ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਕੋ ਵਾਲਾ ਪੈਸੇ ਬਹੁਤ ਕਮਾਉਂਦਾ ਹੈ। ਜੀ ਜੀ, ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਦਾ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ। ਅੱਛਾ, ਮੈਨੂੰ ਬਾਰਾ ਨਹੀਂ ਖਾਂਦਾ ਬਿਨਾ ਪੈਸੇ ਤੋਂ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਹੈ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਗੁਰਕਵਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਹੈ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ। ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹੈ ਨਾ ਜੀ ਵੀਰੇ। ਘੋੜੀਆਂ ਨੂੰ ਲੈ ਕੇ ਜੀ, ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ। ਜੀ, ਸਵਾਲ ਜਿਹੜੇ ਅਗਲੇ ਵੀ ਕਰੂੰਗਾ ਜੀ, ਪਰ ਸਟਾਰਟਿੰਗ ਤੋਂ ਇਹ ਹੈ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਜੀ। ਕਿਵੇਂ ਤੁਹਾਡਾ ਜਿਹੜਾ ਪਿਆਰ ਹੈ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ 'ਚ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ। ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾਂ ਮਤਲਬ ਤੋਂ, ਬਿਨਾਂ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ, ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ ਤੇ ਅਪੋਜਿਟ ਸਾਈਡ ਆ ਅੱਡਾ। ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਅਪੋਜਿਟ ਸਾਈਡ ਨੂੰ ਬਾਈਕ ਆ, ਚੱਕਰ ਵਾਲਾ ਰਾਹ, ਤੇ ਦੂਜਾ ਉਧਰ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ ਜੀ, ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ, ਬਸ। ਅੱਛਾ, ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ, ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ ਉਹਨਾਂ ਚਿਰ ਲੰਘਦਾ ਰਿਹਾ, ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੁੰਦੀਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ, ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ। ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਹੈ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ 'ਚ ਆਉਣ ਵਾਲੀ ਗੱਲ ਆ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ, ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਹੀ ਕੀਤਾ। ਇੱਕ ਨਾ ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ, ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ, ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ।
ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ, ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ, ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ, ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ। ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ, ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਘੋੜੀਆਂ ਤੋਂ। ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਹਾਂ ਪੈਸੇ ਲੈਂਦਾ। ਹਾਂਜੀ ਹਾਂ ਹਾਂ। ਕੀ ਕਹੂੰ, ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਬਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ, ਬੇਕਦਰੀ ਹੋ ਜੂਗੀ। ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ, ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਨਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਦਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ। ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲਏ ਕੈਮਰੇ ਕਰਕੇ, ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਵੀ ਯਾਰ ਹੁਣ ਕਿੱਥੋਂ ਦੇਈਏ। ਐਵੇਂ ਨਹੀਂ ਗੱਲ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ, ਮੈਨੂੰ 12 ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਭੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਹੈ, ਪੱਕੀ ਆ। ਅੱਛਾ, ਇੱਕ ਹੋਰ ਆ ਸੁਖਜਿੰਦਰ, ਯੂਟਿਊਬਰ ਬਹੁਤ ਆ ਜੀ ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ, 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ। ਨਹੀਂ ਦੇਖੋ, ਕਰਦਾ ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ, ਹਨਾ, ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ, ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ, ਉਹ ਕਿਸੇ ਭਰਮ 'ਚ ਨਾ ਦੇਖੇ, ਵਹਿਮ 'ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ, ਤਾਂ ਵੇਖੇ। ਠੀਕ ਹੈ ਕਿ ਨਹੀਂ? ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ, ਜਰੂਰ ਦੇਖੇ। ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ ਬਾਈ, ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ, ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ, ਕੱਲ ਨੂੰ ਤੁਸੀਂ ਗੁਰਕਬਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ, ਤਾਂ ਗੁਰਕਬਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਬਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ? ਬਿਲਕੁਲ। ਜਦੋਂ ਤੁਸੀਂ ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੀ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ? ਕੰਮ ਕਰਦੇ ਆ, ਇਹ ਸਾਰਾ ਕੁਝ ਇਹ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ। ਹਰੇਕ 2 ਘੰਟਿਆਂ ਬਾਅਦ ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ, ਮੈਂ ਵਿਊ ਚੈੱਕ ਕਰਦਾ। ਠੀਕ ਹੈ ਨਾ? ਮਤਲਬ ਮੈਨੂੰ ਰਹਿੰਦਾ ਯਾਰ, ਸੱਚੀ ਰਹਿੰਦਾ ਮੈਨੂੰ ਤਾਂ। ਤੁਹਾਡੀ ਵੀ ਵੀਡੀਓ ਪਊਗੀ, ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ, ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਨਾ। ਬਸ ਮੈਨੂੰ ਰਹਿੰਦਾ ਵੀਰੇ ਯਾਰ, ਮੈਂ ਇਹ ਕਹਿ ਸਕਦਾ ਹਨਾ। ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਿਉਣਾ ਚਾਹੁੰਦਾ ਯਾਰ। ਮਤਲਬ ਜੋ ਸੁਖਜਿੰਦਰ ਅੰਦਰੋਂ ਆ
ਉਹੀ ਬਾਹਰੋਂ ਵੀ ਹੋਣਾ ਵੀ ਚਾਹੀਦਾ। ਮੈਨੂੰ ਐ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ, ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ। ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ। ਬਿਲਕੁਲ ਹਨਾ। ਬਿਲਕੁਲ। ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ। ਸਹੀ ਗੱਲ ਹੈ ਨਾ। ਤਾਂ ਮੈਨੂੰ ਐ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ। ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ? ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ, ਆਪਦਾ ਦਾਇਰਾ ਵੱਡਾ ਕੀਤਾ, ਸਰਕਲ ਬਣਿਆ ਜੀ, ਸੈਟੀਸਫਾਈ? ਜਿੰਨੀ ਕੋ ਔਕਾਤ ਪੈਸਾ ਕਮਾਉਣ ਦੀ ਸੀ, ਮੈਂ ਘੋੜੀਆਂ ਦੇ ਕੰਮ 'ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ। ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ। ਠੀਕ ਹੈ ਨਾ। ਦੱਸ ਕੀ ਕੀ ਕੰਮ ਕੀਤੇ? ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ। ਦੇਖੋ, ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ। ਅੱਛਾ। ਮੈਂ ਇੱਕ ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ। ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ। ਅੱਛਾ। ਠੀਕ ਆ। ਨਾਲ ਖੇਤੀਬਾੜੀ ਵੀ ਕਰ ਰਹੇ ਸੀ, ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ, ਤੇ ਨਾਲ $150 ਲੈ ਕੇ ਕਿਸੇ ਰੇਡੀਓ ਰੂਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ, ਜੇ ਕੋਈ $50 ਦਿੰਦਾ, $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ। ਵੀ 5-4 ਜੌਬਾਂ ਇਕੱਠੀਆਂ, ਕਿਉਂਕਿ ਉਹ ਕਰਦੇ ਸੀ ਇੰਨਾ ਕੁਛ ਇਕੱਠਾ ਕੁੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ। ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ, ਮੁਹੱਬਤ ਵਾਲੀ ਜੌਬ ਕਰਕੇ, ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ। ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ, ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ, ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ। ਠੀਕ ਹੈ ਕਿ ਆਪਣੇ ਇਸ਼ਕ ਦੇ ਵਿੱਚ ਵਸਿਆ। ਹਾਂ, ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ, ਹਨਾ, ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ, ਤਾਂ ਉਹ ਮੇਰਾ ਇਸ਼ਕ ਆ। ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ। ਮੈਂ ਜਾਂਦਾ 3-4 ਜੌਬਾਂ ਕਰਦਾ ਸੀ, ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੀ ਸੀ, ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ, ਢਾ ਲਾਂਗੇ ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ। ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ। ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ। ਹਾਏ ਹਾਏ। ਅੱਛਾ। ਜਿਹੜਾ ਕੋਈ ਮਾਰ ਜੇ। ਹਾਂ, ਜਿਹੜਾ ਮੈਂ ਟੀਚਰ ਮੈਨੂੰ ਕਰ ਗਿਆ ਨਾ, ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ 'ਚ ਬਦਲਣਾ। ਅੱਛਾ। ਜੇ ਅੱਜ ਤੈਨੂੰ ਕਿਸੇ ਨੇ ਟੀਚਰ 'ਚ ਕਹਿ ਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਂਦੇ, ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ। ਠੀਕ ਹੈ ਕਿ ਨਹੀਂ। ਉਹ ਫਿਰ ਆਨੰਦ ਆਉਂਦਾ। ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ, ਜੇ ਹੋਈ ਤਾਂ ਕਿਹੜੀ ਪੂਰੀ ਕੀਤੀ? ਸੁਣ ਸੱਜਣਾ, ਮੈਂ ਰਾਜਨੀਤੀ 'ਚ ਪਹਿਲਾਂ ਸੀਗਾ, ਆਪ ਵਾਲਿਆਂ 'ਚ, ਹਨਾ, ਬਹੁਤ ਦੱਬ ਕੇ ਕੰਮ ਕੀਤਾ। ਆਪਦੇ ਆਪ ਨੂੰ ਮੰਨਦੇ ਵੀ ਸੀ, ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਲੂਲਸਾ ਨਹੀਂ ਸੀ, ਫੁੱਲ ਲਾਲਸਾ ਸੀ। ਲੱਗਦਾ ਸੀ ਆਪਾਂ MLA ਬਣ ਜਾਾਂਗੇ, ਆਪਾਂ ਮਤਲਬ ਹੁੰਦਾ ਯਾਰ। ਠੀਕ ਹੈ ਕਿ ਨਹੀਂ। ਬਸ ਮੈਨੂੰ ਸੀਗਾ, ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ 'ਚ ਵੀ ਚੱਲਦੀ ਸੀ, ਹਨਾ, ਵੀ ਇਹ ਬਣ ਜਾਊਗਾ। ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ, ਪਿੱਛੇ ਹਟੇ, ਰਾਜਨੀਤੀ ਛੱਡੀ, ਮਤਲਬ ਵੀਡੀਓ ਪਾ ਕੇ ਛੱਡੀ। ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ, ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ, ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ। ਜੀ। ਤੇ ਮੈਂ ਜਦੋਂ ਛੱਡਦਾ ਨਾ, ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ, ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ, ਵੀ ਜ਼ਿੰਦਗੀ ਜਾਣਾ ਨਹੀਂ। ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ, ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ, ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ, ਤੇ ਅਸੀਂ ਜਾ ਰਹੇ ਹਾਂ, ਤੇ ਸਾਨੂੰ ਸੱਜਣ ਕਹਿੰਦਾ MLA ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ? ਅੱਛਾ। ਹਾਂ, ਟੀਚਰ ਮਾਰ ਗਿਆ। ਹਾਂ। ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ। ਠੀਕ ਆ ਕਿ ਨਹੀਂ। ਰੱਖ ਲਈ। ਤੇ ਕਮਾਲ ਦੀ ਗੱਲ ਇਹ ਹੋਈ, ਤੇ 2 ਕੁ ਮਹੀਨੇ ਹੋ ਗਏ ਆ, ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ, ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ। ਮੈਂ ਕਿਹਾ ਕਿਹੜੇ? ਮੈਂ ਪੂਰਾ ਵੈਰੀਫਾਈ ਕਰ ਲਿਆ। ਉਹ ਕਹਿੰਦੇ ਫਲਾਨੇ ਦੇ। ਮੈਂ ਕਿਹਾ ਯਾਰ ਉਹੀ ਆ ਗਿਆ ਲੋਟ। ਕਹਿੰਦੇ ਬਾਈ ਆਪਾਂ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ। ਠੀਕ ਆ।
ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ, ਕੋਈ ਚੱਕਰ ਨਹੀਂ। ਪਿੰਡ ਵਾਲੇ ਤੋਂ? ਹਾਂ, ਬਣਾ ਦਿਆਂਗੇ। ਠੀਕ ਹੈ ਕਿ ਨਹੀਂ? ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ, ਜਦੋਂ ਯਾਰ ਦੇ ਰਿਸ਼ਤੇਦਾਰ ਆ, ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵੱਲੋਂ ਬਖਸ਼ਦਾ, ਐਵੇਂ ਤੈਨੂੰ ਝੂਠ ਮਾਰਾਂ। ਮੈਂ ਕਿਹਾ ਬਾਈ ਰੁਪਈਆ ਤਾਂ ਲੈਨੇ 20,000 ਵੀਡੀਓ ਬਣਾਉਣ ਦਾ, ਪਰ ਜੇ ਬਾਈ ਨੇ ਕਹਿਤਾ, ਬਾਈ ਦੇ ਆਪਣੇ ਸਿਰ ਤੇ ਸਾਨ ਹੀ ਬਹੁਤ ਆ, ਦੇਣੇ ਆਏ ਦੇ ਦਿਓ, ਨਹੀਂ ਦੇਣੇ ਨਾ ਦੇ ਦਿਓ। ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ ਤੇ ਬਾਈ ਟਾਲੇ, ਬਾਈ ਤੁਰੇ ਨਾ। ਹਾਂ, ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਕਰੇ। ਅੱਛਾ ਬਾਈ ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ? ਹਾਂ, ਠੀਕ ਹੈ ਕਿ ਨਹੀਂ? ਤੇ ਬਾਈ ਨੇ ਫਿਰ ਆਖਿਆ, ਜਿੰਨੇ ਚ ਆਖਿਆ ਉਹਨੇ ਚ ਕੀਤੀ। ਗੱਲ ਕੀ ਸੀ ਵੀ ਬੋਲ ਹੀ ਪਗਾਉਣਾ ਸੀ, ਬੋਲ ਹੀ ਪਗਾਉਣਾ। ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ, ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ, ਹੈਨਾ? ਵੀ ਗੱਲ ਸੱਜਣਾ ਇਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ। ਸਹੀ ਗੱਲ ਹੈ। ਟੀਚਰ ਨੂੰ ਸਲੂਟ 'ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ, ਇਹ ਮਹਿਨਾ ਰਖਾਉਂਦਾ। ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ। ਸੁਖਜਿੰਦਰ, ਫਿਰ ਦਿੱਕਤਾਂ ਕੀ ਆਈਆਂ? ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ ਹੈ ਨਾ, ਉਸ ਤੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ? ਕਿਉਂਕਿ ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ, ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ, ਮਿਹਨਤ ਵੀ ਬਹੁਤ ਕੀਤੀ, ਬੜੇ ਲਾਈਵ ਹੋਏ, ਬੜੀਆਂ ਵੀਡੀਓ ਪਾਈਆਂ, ਬੜੇ ਲੋਕਾਂ ਦੇ ਕਰੈਕਟਰ ਅਸੈਸੀਨੇਸ਼ਨ ਕੀਤੇ। ਹਾਂ, ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ, ਹਨਾ? ਤੇ ਦਿੱਕਤਾਂ ਯਾਰ ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ, ਮਰ ਕੇ ਦੁਬਾਰਾ ਜੰਮਣ ਵਾਲੀ ਗੱਲ। ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਉਹਦੇ ਪੁਨਰ ਜਨਮ ਵਰਗੀਆਂ ਲੱਗਦੀਆਂ ਹੁਣ, ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ, ਉਹ 'ਚ ਮੈਂ ਰਾਜਨੀਤੀ 'ਚ ਹੁੰਦਾ ਸੀ, ਮੈਨੂੰ ਐਵੇਂ ਮਹਿਸੂਸ ਹੁੰਦਾ। ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ, ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ 'ਚ ਕੀ ਫਰਕ ਸੀ ਨਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ। ਜਦੋਂ ਮੈਂ ਰਾਜਨੀਤੀ ਸੀ ਨਾ, ਲਾਲਸਾ ਤਾਂ ਸੀ ਕੁਛ ਬਣਨ ਦੀ, ਇਹ ਨਹੀਂ ਗੱਲ, ਪਰ ਇਸ ਲਾਲਸਾ ਪਿੱਛੇ ਵੀ ਆਏ ਸੀ, ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ। ਪਤਾ ਨਹੀਂ ਉਮਰ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਯਾਰ ਜਜ਼ਬਾ ਇਹੋ ਜਿਹਾ ਸੀ, ਪਤਾ ਨਹੀਂ ਕੀ ਸੀ। ਹੁਣ ਤਾਂ ਯਾਰ ਜਮਾ ਹੀ ਹੈ ਨਹੀਂਗਾ, ਐਵੇਂ ਤੈਨੂੰ ਝੂਠ ਮਾਰਾਂ, ਹੁਣ ਉਹ ਹੈ ਨਹੀਂ ਨਾ। ਮੈਂ 5 ਪੈਸੇ ਦਾ ਵੀ ਨਹੀਂ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ। ਮਤਲਬ ਸਿਰਫ ਦੇਖਣਾ ਤਾਂ ਆਪ ਦਾ ਨਫਾ ਦੇਖਣਾ, ਤੇ ਬਸ ਇੰਨਾ ਕਿ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ, ਪਰ ਫਾਇਦਾ ਅਸੂਲ ਬਣਾ ਲਏ ਕੁਛ। ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ ਜ ਕੋਈ ਸਾਂਭ ਕੇ ਰੱਖ ਲਈ ਆ ਸੁਖਜਿੰਦਰ ਦੀ, ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਆ, ਲਾਈਵ ਕਰਦਾ ਸੀ, ਸਮਾਜ ਸੇਵਾ ਕਰਦਾ ਸੀ, ਉਹਦੇ ਚੋਂ ਕੁਝ ਵੀ ਨਹੀਂ ਬਚਿਆ। ਅੱਛਾ ਸੁਖਜਿੰਦਰ, ਹੁਣ ਅਗਲਾ ਸਵਾਲ ਕਰਦਾ ਜੀ, ਜਿਹੜੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ, ਜੀ ਜੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲਾਈਵ ਵੀ ਬਹੁਤ ਹੋਏ, ਲੜਾਈਆਂ ਵੀ ਲੜੀਆਂ, ਹਨਾ, ਪੇਚੇ ਵੀ ਪੈਂਦੇ ਰਹੇ, ਪਰਚੇ ਪੁਰਚੇ ਵੀ ਹੋਏ, ਹਾਂ ਜੀ। ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ, ਬਿਲਕੁਲ, ਠੀਕ ਹੈ ਜੀ, ਸੱਤਾ ਦਾ ਆਨੰਦ ਮਾਣ ਰਹੇ, ਬਿਲਕੁਲ ਬਿਲਕੁਲ। ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ, ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ, ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ, ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ? ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ। ਠੀਕ ਆ ਕਿ ਨਹੀਂ? ਇਹ ਜੱਬਲ ਹੀ ਸੀਗੇ, ਠੀਕ ਆ ਕਿ ਨਹੀਂ? ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ, ਤਾਂ ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ, ਠੀਕ ਹੈ, ਠੀਕ ਆ, ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ, ਹੈਗਾ, ਠੀਕ ਆ ਕਿ ਨਹੀਂ? ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ, ਉਹਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ, ਠੀਕ ਆ ਕਿ ਨਹੀਂ? ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇਹ ਨਹੀਂ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ, ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ, ਇੰਨਾ ਕੀ ਹੁੰਦਾ, ਇੰਨਾ ਕ ਹੈਗਾ, ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ, ਇੱਕ ਨਾ
ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਯੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਇਹ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ, ਪਹਿਲੀ ਗੱਲ ਜਾਂਦਾ ਹੀ ਨਹੀਂ ਸੀ ਜੀ। ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ ਤਕਰੀਬਨ ਉਹਨਾਂ ਨੂੰ ਕੰਮ ਮਿਲ ਹੀ ਜਾਂਦਾ ਸੀ। ਇਹਨਾਂ ਨੇ ਯੱਬਲ ਪੁੱਤਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਤੀ। ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਜੋ ਉੱਤੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ, ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ, ਠੀਕ ਹੈ ਕਿ ਨਹੀਂ। ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਆਏ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ, ਉਹਨਾਂ ਦਾ ਕੰਮ ਘਟ ਗਿਆ, ਠੀਕ ਹੈ ਨਹੀਂ। ਤੇ ਇਦੋਂ ਬਿਹਤਰ ਕੀ ਹੁੰਦਾ, ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ ਗੋਰਖਵਾਲ, ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ। ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰੂਗਾ ਨਾ। ਕੀ ਹੋਊਗਾ? ਉਹ ਗੱਡੀ ਨੂੰ ਚਲਾਊਗਾ 2 ਨੰਬਰ ਚ ਮਗਾਰਾਂ ਮਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਬਈ ਸਾਡੀ ਸਰਕਾਰ ਆਈ ਆ ਮੰਨ ਨਵੀਂ, ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ, ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ, 700 ਗੱਡੀ, ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਖੋਲਦੀ, ਨਾਲੇ ਰੈਵਨਿਊ ਬਣਦਾ, ਠੀਕ ਹੈ ਕਿ ਨਹੀਂ। ਹੁਣ ਇੱਕ ਗੱਡੀ ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ, ਠੀਕ ਹੈ ਕਿ ਨਹੀਂ। ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ, ਠੀਕ ਹੈ ਕਿ ਨਹੀਂ। 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਖੜਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ, ਆਉਂਦਾ ਵੀ ਨਹੀਂ ਨਾ, ਠੀਕ ਹੈ ਕਿ ਨਹੀਂ। ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ, ਇਹ ਕਿਹੜਾ ਚਲਾਉਣਾ ਸੌਖਾ। ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ? ਇਹ ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ, ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਯੱਬਲ ਨਹੀਂ ਤਾਂ ਹੋਰ ਕੀ ਹੈ ਇਹ, ਠੀਕ ਆ। ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੋਰਖਵਾਲ ਇੱਕੋ ਹੀ ਪੈਮਾਨਾ ਹੁੰਦਾ, ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ। ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ, ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ। ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ, ਤੁਹਾਨੂੰ ਕਿਹਾ ਕਿਹਨੇ ਸੀ ਲਾਹੋ ਜੀ। ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ। ਇਹੀ ਪੈਮਾਨਾ ਕਿ ਸੱਜਣਾ ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸਾਰੀ ਚਰਚਾ ਕਹਿੰਦੇ ਮਰ ਗਿਆ ਬੰਦਾ। ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ, ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ। ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈਂ, ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ, ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਹੈ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ। ਉਹ ਕਹਿੰਦਾ ਚੰਗਾ ਕਿਵੇਂ ਖਵਾਵਾਂ, ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, ਚਾਰ ਲਫੇੜੇ ਮਰਿਆ ਕਰ ਨਾਲ, ਠੀਕ ਹੈ ਕਿ ਨਹੀਂ। ਉਹਨੇ 5-7 ਨਾਲ ਐ ਕੀਤੀ,
ਪੈਸੇ ਵੀ ਖੋਲਿਆ ਕਰੇ, 4 ਮਾਰਿਆ ਕਰੇ ਲਫੇੜੇ, ਤੇ ਲੋਕ ਕਹਿਣ ਲੱਗੇ ਯਾਰ ਇਦੋਂ ਤੇ ਤਾਂ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ? ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ। ਠੀਕ ਹੈ ਕਿ ਨਹੀਂ? ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ ਤੁਹਾਨੂੰ ਇੱਕ ਹੋਰ ਕਹਿਣ ਲੱਗਿਆ, ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ ਗੋਰਖਵਾਲ, ਜੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ, ਜੀ ਭਗਵੰਤ ਮਾਨ ਇਸ ਵਕਤ ਜੇ ਚਾਹਵੇ ਤਾਂ ਦਿੱਲੀ ਵਾਲੇ ਉਹਦਾ 5 ਪੈਸੇ ਨਹੀਂ ਵਿਗਾੜ ਸਕਦੇ। ਉਹਦੇ ਪਿੱਛੇ ਵੀ ਕਾਰਨ, ਭਾਵੇਂ ਲੱਖ ਕਮਜ਼ੋਰੀਆਂ ਭਗਵੰਤ ਮਾਨ ਦੀਆਂ ਉਹਨਾਂ ਕੋਲੇ ਹੋਣ, ਪਰ ਉਹ ਵਿਗਾੜ ਨਹੀਂ ਸਕਦੇ ਜੇ ਭਗਵੰਤ ਮਾਨ ਚਾਹਵੇ। ਕਿਉਂ? ਹੁਣ ਆ ਗਿਆ ਹਰਿਆਣਾ, ਹਿਮਾਚਲ, ਗੁਜਰਾਤ, ਗੋਆ ਦੇ ਇਲੈਕਸ਼ਨ ਹੈਗੇ ਆ, ਇਧਰਲੇ ਪਾਸੇ ਨੂੰ ਇਲੈਕਸ਼ਨ ਆ। ਬਿਲਕੁਲ ਭਗਵੰਤ ਮਾਨ ਨੂੰ ਲਾ ਕੇ ਧੱਕਾ ਕਰਕੇ ਕਿ ਉਹ ਬੰਦੇ ਦੂਜੇ ਸੂਬਿਆਂ 'ਚ ਹਾਰਨਾ ਚਾਹਣਗੇ? ਬਿਲਕੁਲ ਨਹੀਂ ਚਾਹਣਗੇ ਨਾ। ਚਲੋ ਮੰਨ ਲਓ ਵੀ ਉਹ ਹਾਰ ਗਏ, ਫੇਰ ਵੀ ਉਦੋਂ ਗਾਹਾਂ ਆ ਗਏ ਨਾਲ ਲੱਗਵੇਂ ਐਮਪੀ ਦੇ ਇਲੈਕਸ਼ਨ ਆ ਗਿਆ, ਤੇ ਉਹ ਤਾਂ ਕੇਜਰੀਵਾਲ ਤਾਂ ਬਣਨ ਨੂੰ ਫਿਰਦਾ ਪ੍ਰਧਾਨ ਮੰਤਰੀ, ਤੇ ਉਹ ਇਹ ਬੰਦੇ ਨੂੰ ਲਾ ਕੇ ਤੇ ਆਪਦੇ ਭਾਂਡੇ ਬੋਰੀ ਚ ਪਵਾਉਣਾ ਚਾਹੂਗਾ? ਬਿਲਕੁਲ ਨਹੀਂ ਚਾਹੂਗਾ। ਹਾਈਲਾਈਟਡ ਬੰਦਾ, ਦੁਨੀਆ ਦਾ ਫੇਮਸ ਬੰਦਾ, ਦੁਨੀਆ ਦਾ, ਕੋਈ ਲੱਲੀ ਛੱਲੀ ਹੋਵੇ ਤਾਂ ਗੱਲ ਵੱਖਰੀ ਹੈ। ਠੀਕ ਹੈ ਕਿ ਨਹੀਂ? ਉਹ ਨਹੀਂ ਚਾਹੂਗਾ, ਤੇ ਫੇਰ ਵੀ ਨਹੀਂ ਲਾ ਸਕਦੇ। ਤੇ ਉਦੋਂ ਮਗਰੇ ਹੀ ਆ ਗਏ ਦਿੱਲੀ ਦੇ ਇਲੈਕਸ਼ਨ ਆ ਗਏ, ਤੇ ਉਦੋਂ ਮਗਰੋਂ ਵੀ ਨਹੀਂ ਲਾ ਸਕਦਾ, ਤੇ ਉਦੋਂ ਦਿੱਲੀ ਦੇ 25 ਚ ਆ ਕੇ ਤੇ 27 ਚ ਤਾਂ ਆਪਣੇ ਫੇਰ ਆ ਗਏ ਇਲੈਕਸ਼ਨ। ਤੇ ਜੇ ਦਿੱਲੀ ਵਾਲਿਆਂ ਤੋਂ ਮਗਰੋਂ ਵੀ ਲਾਹੂ, ਤੇ ਉਦੋਂ ਤਾਂ ਚੋਣ ਪ੍ਰਚਾਰ ਪੰਜਾਬ 'ਚ ਸ਼ੁਰੂ ਹੋ ਜਾਣਾ ਦੁਬਾਰਾ, ਤੇ ਦੁਬਾਰਾ ਵੀ ਕਿਉਂ ਕਰਨਾ ਚਾਹੂ? ਵੀ ਮਤਲਬ ਮੇਰੇ ਕਹਿਣ ਤੋਂ ਭਾਵ ਸਾਰੀ ਇਹ ਗੱਲਬਾਤ ਨੂੰ ਜੇ ਭਗਵੰਤ ਮਾਨ ਸੋਚਦਾ ਹੋਵੇ ਤਾਂ ਉਹਦੇ ਸਾਰੀ ਪੱਖ 'ਚ ਹੀ ਜਾਂਦੀ ਆ, ਉਹ ਛਿੱਤਰ ਤੇ ਰੋਟੀ ਦੇ ਸਕਦਾ ਦਿੱਲੀ ਵਾਲਿਆਂ ਨੂੰ। ਤੇ ਨਹੀਂ ਹੋਣਾ ਇਹ ਆ, ਮੈਂ ਤੈਨੂੰ ਇਹ ਗੱਲ ਦੱਸਦਾ ਸੱਚੀ, ਹੋਣਾ ਇਹ ਆ ਕਿ ਇਹਨਾਂ ਨੇ ਸੂਬਿਆਂ ਵਾਲੀਆਂ ਚੋਣਾਂ ਹਾਰ ਕੇ, ਦੇਸ਼ ਵਾਲੀ ਚੋਣ ਹਾਰ ਕੇ, ਤੇ ਦਿੱਲੀ ਵਾਲੀ ਚੋਣ ਹਾਰ ਕੇ, ਤੇ ਸਾਰਿਆਂ ਨੇ ਝੋਲੇ ਲੈ ਕੇ ਪੰਜਾਬ 'ਚ ਆ ਕੇ ਬਹਿ ਜਾਣਾ। ਇਹ ਆਪਣੇ ਹੈਲੀਕਾਪਟਰਾਂ ਤੇ ਝੂਟੇ ਲੈਣਗੇ। ਇਹ ਗੱਲ ਮੇਰੀ ਯਾਦ ਰੱਖੀ, ਜੇ ਇਹਨੇ ਨਾ ਸ਼ਿਸ਼ਕਰੇ। ਠੀਕ ਆ ਨਾ? ਹੁਣ ਸ਼ਿਸ਼ਕਰ ਕੇ ਰੱਖੇ, ਆਪਣੇ ਆਪ ਦੇ ਦਾਇਰੇ 'ਚ ਰਹਿਣਗੇ। ਆਖਰੀ ਸਵਾਲ ਕਰਦਾ, ਗੱਲਬਾਤ ਲੰਬੀ ਹੋ ਜਾਣੀ ਹੈ ਜੀ। ਆਖਰੀ ਸਵਾਲ ਤੁਹਾਨੂੰ ਇਹੀ ਆ ਕਿ ਜੀ ਜਿਹੜੀ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਪਿਆ ਜੀ, ਇਸ ਸਿਸਟਮ ਦੇ ਵਿੱਚ ਜੀ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਸਰਕਾਰ ਤੋਂ ਹੈ, ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਬੂਰ ਪਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਨਾ ਬਾਈ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ, ਜੇ ਕੋਈ ਬੰਦਾ ਕਵੇ ਨਾ ਵੀ ਸਰਕਾਰ ਤੋਂ ਕੋਈ ਉਮੀਦ ਆ, ਜੇ ਪਹਿਲੀਆਂ ਪਾਰਟੀਆਂ ਤੋਂ ਉਮੀਦ ਨਾ ਹੁੰਦੀ ਤਾਂ ਇਹ 92 ਨਾ ਜਿੱਤਦੇ, ਤੇ ਜੇ ਇਹਨਾਂ ਤੋਂ ਕੋਈ ਉਮੀਦ ਹੁੰਦੀ ਤਾਂ ਇਹ ਸੰਗਰੂਰ ਨਾ ਹਾਰਦੇ। ਠੀਕ ਆ ਕਿ ਨਹੀਂ? ਕਹਿੰਦੇ ਨਾ ਕੇਰਾਂ ਇੱਕ ਦੁਨੀਆ ਦਾ ਸਭ ਤੋਂ ਤਕੜਾ ਨਾਸਤਕ ਬੰਦਾ, ਤੇ ਉਹ ਕਿਸੇ ਬੰਦੇ ਨਾਲ ਜਿੱਦ ਪਿਆ ਤੇ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ, ਤੇ ਗੁਰਕਵਾਲ ਬਾਈ ਉਹਨੂੰ ਕੋਈ ਬੰਦਾ ਕਹਿੰਦਾ ਅਮਰੀਕਾ ਜਾ ਜੀ, ਵਾਹਿਗੁਰੂ ਦੀ ਕਿਰਪਾ ਹੈ ਉੱਤੇ, ਰੱਬ ਦੀ ਕਿਰਪਾ ਵੇਖ ਜਾ ਕੇ ਤੈਨੂੰ ਪਤਾ ਲੱਗੂ ਰੱਬ ਹੈਗਾ ਜੀ। ਉਹ ਅਮਰੀਕਾ ਗਿਆ, ਆਇਆ, ਉਹ ਤਾਂ ਨਾਸਤਕ ਦਾ ਨਾਸਤਕ। ਉਹ ਕਹਿੰਦੇ ਵੀ ਤੂੰ ਕੀ ਦੇਖਿਆ ਉੱਥੇ? ਕਹਿੰਦਾ ਉੱਥੇ ਤਾਂ ਰੱਬ ਦਾ ਰੋਲ ਹੀ ਕੋਈ ਨਹੀਂ ਮਿੱਤਰੋ, ਉੱਥੇ ਤਾਂ ਸਿਸਟਮ ਹੀ ਇਹੋ ਜਿਹਾ ਬਣਾਇਆ, ਬੰਦਾ ਚਲਾ ਰਿਹਾ ਸਾਰਾ ਕੁਝ, ਰੱਬ ਦਾ ਉੱਥੇ ਕੀ ਰੋਲ ਆ? ਚੱਲ ਭਾਈ ਉਹ ਮੁੜਿਆ, ਉਹਨੂੰ ਕਹਿੰਦੇ ਵੀ ਨਹੀਂ ਤੂੰ ਗਲਤ ਆ, ਤੂੰ ਇਉਂ ਕਰ, ਜਾਪਾਨ ਜਾ। ਉਹ ਕਹਿੰਦੇ ਜਾਪਾਨ ਗਿਆ, ਦੇਖਿਆ, ਉਹ ਕਹਿੰਦਾ ਬਾਈ ਉੱਥੋਂ ਦੇ ਲੋਕ ਦਿਮਾਗੀ ਆ, ਵਿੱਦਿਆ ਪੜ੍ਹਦੇ ਆ, ਸਿਖਾਉਂਦੇ ਆ, ਸਿੱਖਦੇ ਆ, ਐਕਸਪੈਰੀਮੈਂਟ ਕਰਦੇ ਆ, ਤਾਂ ਵਿਗਿਆਨੀ ਆ, ਬੰਦੇ ਨੇ ਤਰੱਕੀ ਕੀਤੀ ਆ, ਰੱਬ ਦਾ ਤਾਂ ਜਾਪਾਨ ਪਿੱਛੇ ਕੋਈ ਰੋਲ ਨਹੀਂ। ਮੁੜਿਆ ਆ,
ਕਹਿੰਦੇ ਮੁੜਦੇ ਆਉਂਦੇ ਦਾ ਜਹਾਜ਼ ਕਹਿੰਦੇ ਇੰਡੀਆ 'ਚ ਖਰਾਬ ਹੋ ਗਿਆ, ਉਹਨੂੰ ਸਟੇ ਮਿਲ ਗਈ। ਕਹਿੰਦੇ ਸਟੇ ਮਿਲ ਗਈ, ਉਹ ਬਾਹਰ ਨਿਕਲਿਆ ਆ। ਬਾਹਰ ਨਿਕਲਿਆ, ਉਹਨੇ ਗੇੜਾ ਗੂੜਾ ਦਿੱਤਾ ਤੇ ਕਹਿੰਦੇ ਜਦੋਂ ਆਪਦੇ ਮੁਲਕ 'ਚ ਮੁੜਿਆ ਤੇ ਉਹਦੇ ਕਹਿੰਦੇ ਮਾਲਾ ਮਾਲਾ ਪਾਈਆਂ ਵੀਆਂ ਤੇ ਰੱਬ ਰੱਬ ਹੀ ਕਰੀ ਜਾਵੇ। ਅੱਛਾ। ਉਹ ਕਹਿੰਦੇ ਵੀ ਤੂੰ ਰੱਬ ਨੂੰ ਕਿਵੇਂ ਮੰਨਣ ਲੱਗ ਗਿਆ? ਉਹਦਾ ਮੁਲਕ ਹੀ ਇਹ ਆ ਜਿਹੜਾ ਰੱਬ ਆਸਰੇ ਚੱਲਦਾ, ਬੰਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਇੱਥੇ। ਹੈ ਬੰਦਾ ਨਾਂ ਦੀ ਤਾਂ ਕੋਈ ਸਿਸਟਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਉੱਥੇ। ਉਹ ਵਾਕਈ ਇਹੋ ਜਿਹਾ ਮੁਲਕ ਆ ਜਿਹੜਾ ਵਾਹਿਗੁਰੂ ਸਿਰ ਤੇ ਚੱਲਦਾ। ਇਹ ਭਰਾਵਾ ਵਾਹਿਗੁਰੂ ਸਿਰ ਤੇ ਚੱਲ ਰਿਹਾ ਸਿਸਟਮ, ਠੀਕ ਆ ਕਿ ਨਹੀਂ? ਇਹ ਸਿਸਟਮ ਚੱਲ ਕਿਉਂ ਰਿਹਾ? ਇਹਦੇ ਪਿੱਛੇ ਵੀ ਕਾਰਨ ਆ। ਜਿਹੜੀਆਂ ਕਿਸ਼ਤੀਆਂ ਛੋਟੀਆਂ ਹੁੰਦੀਆਂ ਨਾ ਉਹ ਛੇਤੀ ਡੁੱਬ ਜਾਂਦੀਆਂ। ਜਿਹੜੇ ਵੱਡੇ ਸਮੁੰਦਰੀ ਬੇੜੇ ਹੁੰਦੇ ਆ ਨਾ ਉਹ ਡੁੱਬਦੇ ਡੁੱਬਦੇ ਵੀ ਮਹੀਨਾ ਮਹੀਨਾ ਕੱਢ ਜਾਂਦੇ ਆ, ਮਹੀਨਾ ਮਹੀਨਾ ਲਾ ਦਿੰਦੇ ਆ। ਕਈ ਵਾਰੀ ਤਾਂ ਡੁੱਬਦੇ ਡੁੱਬਦੇ ਕਿਨਾਰੇ ਲੱਗ ਜਾਂਦੇ ਆ। ਇਹ ਗੁਰੂ ਸਾਹਿਬ ਦਾ, ਪੀਰਾਂ ਫਕੀਰਾਂ ਦਾ ਬੇੜਾ ਹੀ ਬਾਹਲਾ ਵੱਡਾ ਬੰਨਿਆ ਹੋਇਆ, ਜਿਹੜਾ ਜੇ ਤੁਸੀਂ ਕਹੋ ਨਾ ਗੁਰਕਬਾਲ ਇਹ ਪੰਜਾਬ ਸਰਕਾਰ ਸਿਰ ਤੇ ਚੱਲ ਰਿਹਾ ਤਾਂ ਗਲਤ ਹੈ। ਜੇ ਗੁਰੂ ਸਾਹਿਬ ਦਾ ਫਲਸਫਾ ਨਾ ਹੁੰਦਾ ਤਾਂ ਪੰਜਾਬ ਚੱਲਦਾ। ਇਹ ਗੁਰੂ ਸਾਹਿਬ ਸਿਰ ਤੇ ਸੱਚੀ ਚੱਲ ਰਿਹਾ, ਇਮਾਨਦਾਰੀ ਨਾਲ ਕਹਿਣਾ। ਇਹ ਗੱਲ ਉਹ ਜਾਪਾਨ ਵਾਲੇ ਬੰਦੇ ਨਾਲ ਮੇਲ ਨਹੀਂ ਖਾਂਦੀ। ਇਹ ਸੱਚੀ ਕੋਈ ਸਿੱਖ ਸਿਧਾਂਤ ਆਪਣੇ ਸਿੱਖ ਪਰੰਪਰਾਵਾਂ ਸਿਰ ਤੇ ਚੱਲਦਾ ਕਿ ਜੇ ਕਿਸੇ ਤੇ ਮੁਸੀਬਤ ਆਉਂਦੀ ਆ ਤੇ ਬੰਦਾ ਝੱਟ ਖੜਾ ਹੋ ਜਾਂਦਾ। ਇੱਥੋਂ ਤੱਕ ਆ ਬਾਈ, ਮੈਂ ਗੱਲ ਵੱਡੀ ਕਰ ਰਿਹਾ, ਤੁਹਾਡਾ ਸਵਾਲ ਆਖਰੀ ਸੀ। ਸੋਹਣਿਆ ਸੱਜਣਾ, NRI ਬੰਦਾ ਜਿਹੜਾ ਖੁਦ ਕਰੋੜ ਦਾ ਕਰਜ਼ਾਈ ਆ ਨਾ, ਉਹਨੂੰ ਕੋਈ ਵੀਡੀਓ ਮਿਲ ਜੇ ਵੀ ਫਲਾਨਾ ਕਿਸਾਨ ਫਾਹਾ ਪਾਉਣ ਲੱਗਿਆ ਲੱਖ ਰੁਪਏ ਬਦਲੇ, ਤੇ ਉਹ ਕਹਿੰਦਾ ਕੋਈ ਨਾ, ਮੇਰੇ ਸਿਰ ਜਿੱਥੇ ਕਰੋੜ ਆ ਉੱਥੇ 1 ਕਰੋੜ 1 ਲੱਖ ਹੋ ਜਾਊਗਾ, ਤੂੰ ਲੱਖ ਪਿੱਛੇ ਨਾ ਮਰੀ। ਠੀਕ ਆ ਨਾ? ਤੇ ਇਹ ਗੁਰੂ ਸਾਹਿਬ ਦੇ ਫਲਸਫੇ ਸਿਰ ਤੇ ਚੱਲ ਰਿਹਾ। ਇਹ ਉਹ ਗੁਰੂ ਸਾਹਿਬ ਨੇ ਦਿੱਤਾ ਵੀ ਜੇ ਭਾਈ ਤੇਰੇ ਕੋਲ ਹੈਗਾ ਤਾਂ ਦੂਜੇ ਨੂੰ ਦੇ ਕੇ ਨਗਾ ਦੇ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਪਿਆ ਇਹ ਵੈਂਟੀਲੇਟਰ ਤੇ ਆ। ਜੇ ਆਕਸੀਜਨ ਮਾੜੀ ਜੀ ਆਉਂਦੀ ਆ, NRIਆਂ ਸਿਰ ਤੇ ਆਉਂਦੀ ਆ, ਜਿੱਦਾਂ ਉਹ ਪੈਪ ਕੱਟੀ ਗਈ ਇਹਦੇ ਪ੍ਰਾਣ ਨਿਕਲਣ ਵਾਲੇ ਆ। ਹੋਰ ਇਹਨੂੰ ਚਲਾਉਣ ਵਾਲਾ ਉਮੀਦਾਂ ਮੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਸੋ ਇੱਥੇ ਸਮਾਪਤੀ ਕਰਾਂਗੇ। ਜਿਉਂਦਾ ਗੱਲਬਾਤ ਬਹੁਤ ਵਧੀਆ ਜਿਹੜੀ ਵੱਡੇ ਵੀਰੇ ਨਾਲ ਹੋਈ ਆ। ਗੱਲਾਂ ਪੰਜਾਬ ਦੀਆਂ ਵੀ ਹੋਈਆਂ, ਗੱਲਾਂ ਇਹਨਾਂ ਦੀ ਕਮਾਈ ਦੀਆਂ ਵੀ ਹੋਈਆਂ, ਗੱਲਾਂ ਸਰਕਾਰ ਦੀਆਂ ਵੀ ਹੋਈਆਂ, ਪਰ ਦੇਖ ਕੇ ਸਮਝਣਾ ਤੁਸੀਂ ਆ ਕਿ ਗੱਲ ਜਾਂਦੀ ਕਿਹੜੇ ਵੇਲੇ ਆ, ਕਿਹੜੇ ਪਾਸੇ ਨੂੰ ਗੱਲ ਇਹ ਜਾਂਦੀ ਆ। ਸਰੋਤੇ ਸਮਝਦਾਰ ਆ ਬਾਈ, ਬਿਲਕੁਲ ਸਾਰਾ ਕੁਝ ਜਾਣਦੇ ਆ, ਬਿਲਕੁਲ ਇਸ਼ਾਰੇ ਵੀ ਸਮਝਣਗੇ, ਗੱਲਾਂ ਦੇ ਮਤਲਬ ਵੀ ਸਮਝਣਗੇ। ਪਰ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ। ਜਿਉਂਦੇ ਰਹੋ। ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦੀ ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ। ਜਿੰਨਾ ਬੰਦਾ ਕਰਦਾ ਸਟਰਗਲ, ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਕੋ ਵਾਲਾ ਪੈਸੇ ਬਹੁਤ ਦਿੰਦਾ। ਜੀ ਜੀ, ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ। ਅੱਛਾ, ਮੈਨੂੰ ਬਾਰਾ ਨਹੀਂ ਖਾਂਦਾ ਬਿਨਾਂ ਪੈਸੇ ਤੋਂ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਹੈ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਗੁਰਕਬਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਹੈ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ।
ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਸਤਿ ਇੰਡੋਜ਼ ਸ਼੍ਰੀ TV। ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹਨਾ ਜੀ ਵੀਰੇ। ਘੋੜੀਆਂ ਨੂੰ ਲੈ ਕੇ ਜੀ ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ। ਜੀ ਸਵਾਲ ਜਿਹੜੇ ਅਗਲੇ ਵੀ ਕਰੂੰਗਾ, ਜੀ ਪਰ ਸਟਾਰਟਿੰਗ ਤੋਂ ਇਹ ਆ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ, ਜੀ ਕਿਵੇਂ ਤੁਹਾਡਾ ਜਿਹੜਾ ਪਿਆਰ ਆ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ ਤੇ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ। ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾ ਮਤਲਬ ਤੋਂ ਬਿਨਾ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ, ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ, ਤੇ ਅਪੋਜਿਟ ਸਾਈਡ ਆ ਅੱਡਾ, ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਆਪੋਜਿਟ ਸਾਈਡ ਨੂੰ ਬਾਈਕ ਆ, ਚੱਕਰ ਵਾਲਾ ਰਾਹ, ਤੇ ਦੂਜਾ ਉਧਰ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ, ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ, ਬਸ। ਅੱਛਾ, ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ, ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ, ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ ਉਹਨਾਂ ਚਿਰ ਲੰਘਦਾ ਰਿਹਾ, ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੁੰਦੀਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ, ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ, ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਆ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ ਚ ਆਉਣ ਵਾਲੀ ਗੱਲ ਆ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ, ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਹੀ ਕੀਤਾ। ਇੱਕ ਨਾ ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ, ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ, ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ, ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ, ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ, ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ, ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ, ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਹੈ ਘੋੜੀਆਂ ਤੋਂ। ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਪੈਸੇ ਲੈਂਦਾ। ਹਾਂਜੀ, ਹਾਂ। ਕੀ ਕਹੂੰ, ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਵਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ। ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ, ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਨਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਨਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ, ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲਏ ਕੈਮਰੇ ਕਰਕੇ ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਵੀ ਯਾਰ ਹੁਣ ਕਿੱਥੋਂ ਦੇਈਏ। ਐਵੇਂ ਨਹੀਂ ਗੱਲ।
ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ ਮੈਨੂੰ 12 ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਪੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਹੈ, ਪੱਕੀ ਆ। ਅੱਛਾ ਇੱਕ ਹੋਰ ਆ ਸੁਖਜਿੰਦਰ, ਯੂਟਿਊਬਰ ਬਹੁਤ ਆ ਜੀ ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ। ਨਹੀਂ ਦੇਖੋ ਕਰਦਾ, ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ, ਹਨਾ। ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ, ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ ਉਹ ਕਿਸੇ ਭਰਮ ਚ ਨਾ ਦੇਖੇ, ਵਹਿਮ ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ ਤਾਂ ਵੇਖੇ, ਠੀਕ ਹੈ ਕਿ ਨਹੀਂ। ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ ਜਰੂਰ ਦੇਖੇ। ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ ਬਾਈ, ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ। ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ, ਕੱਲ ਨੂੰ ਤੁਸੀਂ ਗੁਰਕਵਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ। ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਵਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ। ਬਿਲਕੁਲ। ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੀ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ, ਕੰਮ ਕਰਦੇ ਆ। ਇਹ ਸਾਰਾ ਕੁਝ ਇਹ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ। ਹਰੇਕ 2 ਘੰਟਿਆਂ ਬਾਅਦ ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ, ਮੈਂ ਵਿਊ ਚੈੱਕ ਕਰਨਾ। ਠੀਕ ਹੈ ਨਾ, ਮਤਲਬ ਮੈਨੂੰ ਰਹਿੰਦਾ ਯਾਰ, ਸੱਚੀ ਰਹਿੰਦਾ ਮੈਨੂੰ ਤਾਂ। ਤੁਹਾਡੀ ਵੀ ਵੀਡੀਓ ਪਊਗੀ ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ, ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਨਾ। ਬਸ ਮੈਨੂੰ ਰਹਿੰਦਾ ਵੀਰੇ ਯਾਰ, ਮੈਂ ਇਹ ਕਹਿ ਸਕਦਾ ਹਨਾ। ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਾਣਾ ਚਾਹੁੰਦਾ ਯਾਰ। ਮਤਲਬ ਜੋ ਸੁਖਜਿੰਦਰ ਅੰਦਰੋਂ ਆ ਉਹੀ ਬਾਹਰੋਂ ਹੋਣਾ ਵੀ ਚਾਹੀਦਾ। ਮੈਨੂੰ ਐ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ, ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ। ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ। ਬਿਲਕੁਲ ਹਨਾ। ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ। ਸਹੀ ਗੱਲ ਹੈ ਨਾ। ਤਾਂ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ। ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ? ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ, ਆਪਦਾ ਦਾਇਰਾ ਵੱਡਾ ਕੀਤਾ, ਸਰਕਲ ਬਣਿਆ ਜੀ, ਸੈਟੀਸਫਾਈ? ਜਿੰਨੀ ਕੋ ਕਾਂਤ ਪੈਸਾ ਕਮਾਉਣ ਦੀ ਸੀ, ਮੈਂ ਘੋੜੀਆਂ ਦੇ ਕੰਮ ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ। ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ। ਠੀਕ ਹੈ ਨਾ। ਬਸ ਕੀ ਕੰਮ ਕੀਤੇ? ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ। ਦੇਖੋ ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ। ਅੱਛਾ। ਮੈਂ ਇੱਕ ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ। ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ। ਅੱਛਾ। ਠੀਕ ਆ। ਨਾਲ ਖੇਤੀਬਾੜੀ ਵੀ ਕਰ ਰਹੇ ਸੀ, ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ, ਤੇ ਨਾਲ $150 ਲੈ ਕੇ ਕਿਸੇ ਰੇਡੀਓ ਰੂਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ। ਜੇ ਕੋਈ $50 ਦਿੰਦਾ, $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ ਵੀ 5-4 ਜੌਬਾਂ ਇਕੱਠੀਆਂ, ਕਿਉਂਕਿ ਉਹ ਕਰਦੇ ਸੀ। ਇੰਨਾ ਕੁਛ ਇਕੱਠਾ ਕੁੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ। ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ
ਮੁਹੱਬਤ ਵਾਲੀ ਜੌਬ ਕਰਕੇ ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ। ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ। ਠੀਕ ਹੈ ਕਿ ਆਪਣੇ ਇਸ਼ਕ ਦੇ ਵਿੱਚ ਵਸਿਆ। ਹਾਂ, ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ ਹਨਾ, ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ ਤਾਂ ਉਹ ਮੇਰਾ ਇਸ਼ਕ ਆ। ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ। ਮੈਂ ਜਾਂਦਾ 3-4 ਜੌਬਾਂ ਕਰਦਾ ਸੀ, ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੀ ਸੀ, ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ, ਢਾਹ ਲਾਂਗੇ ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ। ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ। ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ। ਹਾਏ ਹਾਏ, ਅੱਛਾ, ਜਿਹੜਾ ਕੋਈ ਮਾਰ ਜੇ। ਹਾਂ, ਜਿਹੜਾ ਮੈਂ ਟੀਚਰ ਮੈਨੂੰ ਕਰ ਗਿਆ ਨਾ, ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ ਚ ਬਦਲਣਾ। ਅੱਛਾ, ਜੇ ਅੱਜ ਤੈਨੂੰ ਕਿਸੇ ਨੇ ਟੀਚਰ ਚ ਕਹਿਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਂਦੇ, ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ। ਠੀਕ ਹੈ ਕਿ ਨਹੀਂ? ਉਹ ਫਿਰ ਆਨੰਦ ਆਉਂਦਾ। ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ, ਜੇ ਹੋਈ ਤਾਂ ਕਿਹੜੀ ਪੂਰੀ ਕੀਤੀ? ਸੁਣ ਸੱਜਣਾ, ਮੈਂ ਰਾਜਨੀਤੀ ਚ ਪਹਿਲਾਂ ਸੀਗਾ, ਆਪ ਵਾਲਿਆਂ ਚ ਬਹੁਤ ਦੱਬ ਕੇ ਕੰਮ ਕੀਤਾ। ਆਪਦੇ ਆਪ ਨੂੰ ਮੰਨਦੇ ਵੀ ਸੀ, ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਲੂਲਸਾ ਨਹੀਂ ਸੀ, ਫੁੱਲ ਲਾਲਸਾ ਸੀ। ਲੱਗਦਾ ਸੀ ਆਪਾਂ MLA ਬਣ ਜਾਾਂਗੇ, ਆਪਾਂ ਮਤਲਬ ਹੁੰਦਾ ਯਾਰ। ਠੀਕ ਹੈ ਕਿ ਨਹੀਂ? ਬਸ ਮੈਨੂੰ ਸੀਗਾ ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ ਚ ਵੀ ਚੱਲਦੀ ਸੀ ਹਨਾ, ਵੀ ਇਹ ਬਣ ਜਾਊਗਾ। ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ, ਪਿੱਛੇ ਹਟੇ, ਰਾਜਨੀਤੀ ਛੱਡੀ, ਮਤਲਬ ਵੀਡੀਓ ਪਾ ਕੇ ਛੱਡੀ। ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ, ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ, ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ। ਜੀ। ਤੇ ਮੈਂ ਜਦੋਂ ਛੱਡਦਾ ਨਾ ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ, ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ ਵੀ ਜ਼ਿੰਦਗੀ ਜਾਣਾ ਨਹੀਂ। ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ, ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ ਸੀ, ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ ਤੇ ਅਸੀਂ ਜਾ ਰਹੇ ਹਾਂ ਤੇ ਸਾਨੂੰ ਸੱਜਣ ਕਹਿੰਦਾ MLA ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ? ਅੱਛਾ, ਹਾਂ, ਟੀਚਰ ਮਾਰ ਗਿਆ। ਹਾਂ, ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ। ਠੀਕ ਆ ਕਿ ਨਹੀਂ? ਰੱਖ ਲਈ। ਤੇ ਕਮਾਲ ਦੀ ਗੱਲ ਇਹ ਹੋਈ ਤੇ 2 ਕੁ ਮਹੀਨੇ ਹੋ ਗਏ ਆ, ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ, ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ। ਮੈਂ ਕਿਹਾ ਕਿਹੜੇ? ਮੈਂ ਪੂਰਾ ਵੈਰੀਫਾਈ ਕਰ ਲਿਆ। ਉਹ ਕਹਿੰਦੇ ਫਲਾਨੇ ਦੇ। ਮੈਂ ਕਿਹਾ ਯਾਰ ਉਹੀ ਆ ਗਿਆ ਲੋਟ। ਕਹਿੰਦੇ ਬਾਈ ਆਪਾਂ ਬਾਈ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ। ਠੀਕ ਆ। ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ, ਕੋਈ ਚੱਕਰ ਨਹੀਂ, ਪਿੰਡ ਵਾਲੇ ਤੋਂ। ਹਾਂ, ਬਣਾ ਦਿਆਂਗੇ। ਠੀਕ ਹੈ ਕਿ ਨਹੀਂ? ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ, ਜਦੋਂ ਯਾਰ ਦੇ ਰਿਸ਼ਤੇਦਾਰ ਆ। ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵੱਲੋਂ ਬਖਸ਼ਦਾ, ਐਵੇਂ ਤੈਨੂੰ ਝੂਠ ਮਾਰਾਂ। ਮੈਂ ਕਿਹਾ ਬਾਈ ਰੁਪਈਆ ਤਾਂ ਲੈਨੇ 20,000 ਵੀਡੀਓ ਬਣਾਉਣ ਦਾ, ਪਰ ਜੇ ਬਾਈ ਨੇ ਕਹਿਤਾ, ਬਾਈ ਦੇ ਆਪਣੇ ਸਿਰ ਤੇ ਸਾਹ ਨਹੀਂ ਬਹੁਤਾ, ਦੇਣੇ ਆਏ ਦੇ ਦਿਓ, ਨਹੀਂ ਦੇਣੇ ਨਾ ਦੇ ਦਿਓ। ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ ਤੇ ਬਾਈ ਟਾਲੇ, ਬਾਈ ਤੁਰੇ ਨਾ। ਹਾਂ, ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਕਰੇ। ਅੱਛਾ ਬਾਈ, ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ? ਠੀਕ ਹੈ ਕਿ ਨਹੀਂ? ਤੇ ਬਾਈ ਨੇ ਫਿਰ ਆਖਿਆ ਜਿੰਨੇ ਚ ਆਖਿਆ ਉਹਨੇ ਚ ਕੀਤੀ। ਗੱਲ ਕੀ ਸੀ ਵੀ ਬੋਲ ਹੀ ਪਗਾਉਣਾ, ਬੋਲ ਹੀ ਪਗਾਉਣਾ। ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ, ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ ਹਨਾ। ਵੀ ਗੱਲ ਸੱਜਣਾ ਇਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ। ਸਹੀ ਗੱਲ ਹੈ। ਟੀਚਰ ਨੂੰ ਸਲੂਟ 'ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ, ਇਹ ਮਹਿਨਾ ਰਖਾਉਂਦਾ। ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ। ਸੁਖਜਿੰਦਰ, ਫਿਰ ਦਿੱਕਤਾਂ ਕੀ ਆਈਆਂ? ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ ਹਨਾ, ਉਦੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ? ਕਿਉਂਕਿ ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ, ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ। ਮਿਹਨਤ ਵੀ ਬਹੁਤ ਕੀਤੀ, ਬੜੇ ਲਾਈਵ ਹੋਏ, ਬੜੀਆਂ ਵੀਡੀਓ ਪਾਈਆਂ, ਬੜੇ ਲੋਕਾਂ ਦੇ ਕੈਰੈਕਟਰ ਅਸੈਸੀਨੇਸ਼ਨ ਕੀਤੇ। ਹਾਂ, ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ ਹਨਾ। ਤੇ ਦਿੱਕਤਾਂ ਯਾਰ ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ, ਮਰ ਕੇ ਦੁਬਾਰਾ ਜੰਮਣ ਵਾਲੀ ਗੱਲ। ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਆਪਦੇ ਪੁਨਰ ਜਨਮ ਵਰਗੀਆਂ ਲੱਗਦੀਆਂ।
ਹੁਣ ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ, ਉਹ ਚ ਮੈਂ ਰਾਜਨੀਤੀ ਚ ਹੁੰਦਾ ਸੀ, ਮੈਨੂੰ ਐਵੇਂ ਮਹਿਸੂਸ ਹੁੰਦਾ। ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ, ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ ਚ ਕੀ ਫਰਕ ਸੀ ਨਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ। ਜਦੋਂ ਮੈਂ ਰਾਜਨੀਤੀ ਸੀ ਨਾ, ਲਾਲਸਾ ਤਾਂ ਸੀ ਕੁਛ ਬਣਨ ਦੀ, ਇਹ ਨਹੀਂ ਗੱਲ, ਪਰ ਇਸ ਲਾਲਸਾ ਪਿੱਛੇ ਵੀ ਐ ਸੀ ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ। ਪਤਾ ਨਹੀਂ ਉਮਰ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਯਾਰ ਜਜ਼ਬਾ ਇਹੋ ਜਿਹਾ ਸੀ, ਪਤਾ ਨਹੀਂ ਕੀ ਸੀ। ਹੁਣ ਤਾਂ ਯਾਰ ਜਮਾ ਹੀ ਹੈ ਨਹੀਂਗਾ, ਐਵੇਂ ਤੈਨੂੰ ਝੂਠ ਮਾਰਾਂ, ਹੁਣ ਉਹ ਹੈ ਨਹੀਂ ਨਾ। ਮੈਂ 5 ਪੈਸੇ ਦਾ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ। ਮਤਲਬ ਸਿਰਫ ਦੇਖਣਾ ਤਾਂ ਆਪ ਦਾ ਨਫਾ ਦੇਖਣਾ, ਤੇ ਬਸ ਇੰਨਾ ਕੀ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ, ਪਰ ਫਾਇਦਾ ਅਸੂਲ ਬਣਾ ਲਏ ਕੁਛ, ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ ਜ ਕੋਈ ਸਾਂਭ ਕੇ ਰੱਖ ਲਈ ਐ ਸੁਖਜਿੰਦਰ ਦੀ। ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਹੋ ਲਾਈਵ ਕਰਦਾ ਸੀ, ਸਮਾਜ ਸੇਵਾ ਕਰਦਾ ਸੀ, ਉਹਦੇ ਚੋਂ ਕੁਝ ਵੀ ਨਹੀਂ ਬਚਿਆ। ਅੱਛਾ ਸੁਖਜਿੰਦਰ, ਹੁਣ ਅਗਲਾ ਸਵਾਲ ਕਰਦਾ ਜੀ। ਜਿਹੜੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ, ਜੀ ਜੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲੜਾਈ ਵੀ ਬਹੁਤ ਹੋਈ, ਲੜਾਈਆਂ ਵੀ ਲੜੀਆਂ, ਹਨਾ, ਪੇਚੇ ਵੀ ਪੈਂਦੇ ਰਹੇ, ਪਰਚੇ ਪੁਰਚੇ ਵੀ ਹੋਏ। ਹਾਂ ਜੀ। ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ, ਬਿਲਕੁਲ, ਠੀਕ ਹੈ ਜੀ, ਸੱਤਾ ਦਾ ਆਨੰਦ ਮਾਣ ਰਹੇ ਹੈ। ਬਿਲਕੁਲ ਬਿਲਕੁਲ। ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ, ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ, ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ, ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ। ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ। ਠੀਕ ਆ ਕਿ ਨਹੀਂ? ਇਹ ਜੱਬਲ ਹੀ ਸੀਗੇ, ਠੀਕ ਆ ਕਿ ਨਹੀਂ? ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ, ਤਾਂ ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ, ਠੀਕ ਹੈ, ਠੀਕ ਆ, ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ, ਹੈਗਾ, ਠੀਕ ਆ ਕਿ ਨਹੀਂ? ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ, ਉਹਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ, ਠੀਕ ਆ ਕਿ ਨਹੀਂ? ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇਹ ਨਹੀਂ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ, ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ। ਇੰਨਾ ਕੀ ਹੁੰਦਾ, ਇੰਨਾ ਕ ਹੈਗਾ, ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ। ਇੱਕ ਨਾ ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਜੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਇਹ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ, ਪਹਿਲੀ ਗੱਲ ਜਾਂਦਾ ਹੀ ਨਹੀਂ ਸੀ। ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ, ਤਕਰੀਬਨ ਉਹਨਾਂ ਨੂੰ ਕੰਮ ਮਿਲ ਹੀ ਜਾਂਦਾ ਸੀ। ਇਹਨਾਂ ਨੇ ਜੱਬਲ ਪੁੱਤਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਦੇ, ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਜੋ ਉੱਤੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ, ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ, ਠੀਕ ਹੈ ਕਿ ਨਹੀਂ? ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਆਏ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ, ਉਹਨਾਂ ਦਾ ਕੰਮ ਘਟ ਗਿਆ, ਠੀਕ ਹੈ ਕਿ ਨਹੀਂ? ਤੇ ਇਦੋਂ ਬਿਹਤਰ ਕੀ ਹੁੰਦਾ? ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ, ਗੁਰਕਵਾਲ ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ, ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ? ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰੂਗਾ ਨਾ। ਕੀ ਹੋਊਗਾ? ਉਹ ਗੱਡੀ ਨੂੰ ਚਲਾਊਗਾ 2 ਨੰਬਰ ਚ ਬਗਾਰਾ ਮਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਬਈ ਸਾਡੀ ਸਰਕਾਰ ਆਈ ਆ ਮੰਨ ਲਓ ਨਵੀਂ,
ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ। ਹਾਂ ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ 700 ਗੱਡੀ ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਖੋਲਦੀ, ਨਾਲੇ ਰੈਵਨਿਊ ਬਣਦਾ। ਠੀਕ ਹੈ ਕਿ ਨਹੀਂ? ਹੁਣ ਇੱਕ ਗੱਡੀ ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ, ਠੀਕ ਹੈ ਕਿ ਨਹੀਂ? ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ। ਠੀਕ ਹੈ ਕਿ ਨਹੀਂ? 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਕਢਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ? ਆਉਂਦਾ ਵੀ ਨਹੀਂ ਨਾ। ਠੀਕ ਹੈ ਕਿ ਨਹੀਂ? ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ। ਇਹ ਕਿਹੜਾ ਚਲਾਉਣਾ ਸੌਖਾ? ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ? ਇਹ ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ? ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਯੱਬਲ ਨਹੀਂ ਤਾਂ ਹੋਰ ਕੀ ਹੈ ਇਹ? ਠੀਕ ਆ, ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੁਰਕਵਾਲ ਇੱਕੋ ਹੀ ਪੈਮਾਨਾ ਹੁੰਦਾ। ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ। ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ। ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ। ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ। ਤੁਹਾਨੂੰ ਕਿਹਾ ਕਿਹਨੇ ਸੀ ਲਾਹੋ ਜੀ? ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ। ਇਹੀ ਪੈਮਾਨਾ ਕਿ ਸੱਜਣਾ ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸਾਰੀ ਚਰਚਾ ਕਹਿੰਦੇ ਮਰ ਗਿਆ ਬੰਦਾ। ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ, ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ। ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈਂ। ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ, ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਹੈ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ। ਉਹ ਕਹਿੰਦਾ ਚੰਗਾ ਕਿਵੇਂ ਕਹਾਵਾਂ? ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, ਚਾਰ ਲਫੇੜੇ ਮਾਰਿਆ ਕਰ ਨਾਲ। ਠੀਕ ਹੈ ਕਿ ਨਹੀਂ? ਉਹਨੇ 5-7 ਨਾਲ ਐ ਕੀਤੀ, ਪੈਸੇ ਵੀ ਖੋਲਿਆ ਕਰੇ, 4 ਮਾਰਿਆ ਕਰੇ ਲਫੇੜੇ। ਤੇ ਲੋਕ ਕਹਿਣ ਲੱਗੇ ਯਾਰ ਇਹਦੂ ਤੇ ਤਾਂ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ? ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ। ਠੀਕ ਹੈ ਕਿ ਨਹੀਂ? ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ ਤੁਹਾਨੂੰ ਇੱਕ ਹੋਰ ਕਹਿਣ ਲੱਗਿਆ, ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ ਗੋਰਖਵਾਲ। ਜੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ, ਜੀ ਭਗਵੰਤ ਮਾਨ ਇਸ ਵਕਤ ਜੇ ਚਾਹਵੇ ਤਾਂ ਦਿੱਲੀ ਵਾਲੇ ਉਹਦਾ 5 ਪੈਸੇ ਨਹੀਂ ਵਿਗਾੜ ਸਕਦੇ। ਉਹਦੇ ਪਿੱਛੇ ਵੀ ਕਾਰਨ ਆ, ਭਾਵੇਂ ਲੱਖ ਕਮਜ਼ੋਰੀਆਂ ਭਗਵੰਤ ਮਾਨ ਦੀਆਂ ਉਹਨਾਂ ਕੋਲੇ ਹੋਣ, ਪਰ ਉਹ ਵਿਗਾੜ ਨਹੀਂ ਸਕਦੇ ਜੇ ਭਗਵੰਤ ਮਾਨ ਚਾਹਵੇ। ਕਿਉਂ? ਹੁਣ ਆ ਗਿਆ ਹਰਿਆਣਾ, ਹਿਮਾਚਲ, ਗੁਜਰਾਤ, ਗੋਆ ਦੇ ਇਲੈਕਸ਼ਨ ਹੈਗੇ ਆ, ਇਧਰਲੇ ਪਾਸੇ ਨੂੰ ਇਲੈਕਸ਼ਨ ਆ। ਬਿਲਕੁਲ ਭਗਵੰਤ ਮਾਨ ਨੂੰ ਲਾ ਕੇ ਧੱਕਾ ਕਰਕੇ ਕਿ ਉਹ ਬੰਦੇ ਦੂਜੇ ਸੂਬਿਆਂ 'ਚ ਹਾਰਨਾ ਚਾਹਣਗੇ? ਬਿਲਕੁਲ ਨਹੀਂ ਚਾਹਣਗੇ। ਚਲੋ ਮੰਨ ਲਓ ਵੀ ਉਹ ਹਾਰ ਗਏ, ਫੇਰ ਵੀ ਉਦੋਂ ਗਾਹਾਂ ਆ ਗਏ ਨਾਲ ਲੱਗਵੇਂ MP ਦੇ ਇਲੈਕਸ਼ਨ ਆ ਗਿਆ, ਤੇ ਉਹ ਤਾਂ ਕੇਜਰੀਵਾਲ ਤਾਂ ਬਣਨ ਨੂੰ ਫਿਰਦਾ ਪ੍ਰਧਾਨ ਮੰਤਰੀ, ਤੇ ਉਹ ਇਹ ਬੰਦੇ ਨੂੰ ਲਾ ਕੇ ਤੇ ਆਪਦੇ ਭਾਂਡੇ ਬੋਰੀ 'ਚ ਪਵਾਉਣਾ ਚਾਹੂਗਾ? ਬਿਲਕੁਲ ਨਹੀਂ ਚਾਹੂਗਾ। ਹਾਈਲਾਈਟਡ ਬੰਦਾ, ਦੁਨੀਆ ਦਾ ਫੇਮਸ ਬੰਦਾ, ਦੁਨੀਆ ਦਾ, ਕੋਈ ਲੱਲੀ ਛੱਲੀ ਹੋਵੇ ਤਾਂ ਗੱਲ ਵੱਖਰੀ ਹੈ। ਠੀਕ ਹੈ ਕਿ ਨਹੀਂ? ਉਹ ਨਹੀਂ ਚਾਹੂਗਾ, ਤੇ ਫੇਰ ਵੀ ਨਹੀਂ ਲਾ ਸਕਦੇ। ਤੇ ਉਦੋਂ ਮਗਰੇ ਹੀ ਆ ਗਏ ਦਿੱਲੀ ਦੇ ਇਲੈਕਸ਼ਨ ਆ ਗਏ।
ਤੇ ਉਦੋਂ ਮਗਰੋਂ ਵੀ ਨਹੀਂ ਲਾ ਸਕਦਾ, ਤੇ ਉਦੋਂ ਦਿੱਲੀ ਦੇ 25 ਚ ਆ ਕੇ ਤੇ 27 ਚ ਤਾਂ ਆਪਣੇ ਫੇਰ ਆ ਫੇਰ ਆ ਗਏ ਗਏ ਇਲੈਕਸ਼ਨ। ਹਾਂ, ਤੇ ਜੇ ਦਿੱਲੀ ਵਾਲਿਆਂ ਤੋਂ ਮਗਰੋਂ ਵੀ ਲਾਹੂ ਤੇ ਉਦੋਂ ਤਾਂ ਚੋਣ ਪ੍ਰਚਾਰ ਪੰਜਾਬ 'ਚ ਸ਼ੁਰੂ ਹੋ ਜਾਣਾ ਹਾਂ। ਦੁਬਾਰਾ। ਤੇ ਦੁਬਾਰਾ ਵੀ ਕਿਉਂ ਕਰਨਾ ਚਾਹੂ? ਵੀ ਮਤਲਬ ਮੇਰੇ ਕਹਿਣ ਤੋਂ ਭਾਵ ਸਾਰੀ ਇਹ ਗੱਲਬਾਤ ਨੂੰ ਜੇ ਭਗਵੰਤ ਮਾਨ ਸੋਚਦਾ ਹੋਵੇ ਤਾਂ ਉਹਦੇ ਸਾਰੀ ਪੱਖ 'ਚ ਹੀ ਜਾਂਦੀ ਆ, ਉਹ ਛਿੱਤਰ ਤੇ ਰੋਟੀ ਦੇ ਸਕਦਾ ਦਿੱਲੀ ਵਾਲਿਆਂ ਨੂੰ। ਤੇ ਨਹੀਂ ਹੋਣਾ ਇਹ ਆ, ਮੈਂ ਤੈਨੂੰ ਇਹ ਗੱਲ ਦੱਸਦਾ ਸੱਚੀ, ਹੋਣਾ ਇਹ ਆ ਕਿ ਇਹਨਾਂ ਨੇ ਸੂਬਿਆਂ ਵਾਲੀਆਂ ਚੋਣਾਂ ਹਾਰ ਕੇ, ਦੇਸ਼ ਵਾਲੀ ਚੋਣ ਹਾਰ ਕੇ ਤੇ ਦਿੱਲੀ ਵਾਲੀ ਚੋਣ ਹਾਰ ਕੇ ਤੇ ਸਾਰਿਆਂ ਨੇ ਝੋਲੇ ਲੈ ਕੇ ਪੰਜਾਬ 'ਚ ਆ ਕੇ ਬਹਿ ਜਾਣਾ। ਇਹ ਆਪਣੇ ਹੈਲੀਕਾਪਟਰਾਂ ਤੇ ਝੂਟੇ ਲੈਣਗੇ। ਇਹ ਗੱਲ ਮੇਰੀ ਯਾਦ ਰੱਖੀ। ਜੇ ਇਹਨੇ ਨਾ ਸ਼ਿਸ਼ਕਰੇ, ਠੀਕ ਆ ਨਾ, ਹੁਣ ਸ਼ਿਸ਼ਕਰ ਕੇ ਰੱਖੇ, ਆਪਣੇ ਆਪ ਦੇ ਦਾਇਰੇ 'ਚ ਰਹਿਣਗੇ। ਆਖਰੀ ਸਵਾਲ ਕਰਦਾ, ਗੱਲਬਾਤ ਲੰਬੀ ਹੋ ਜਾਣੀ ਹੈ ਜੀ। ਆਖਰੀ ਸਵਾਲ ਤੁਹਾਨੂੰ ਇਹੀ ਆ ਕਿ ਜੀ ਜਿਹੜੀ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਪਿਆ ਜੀ, ਇਸ ਸਿਸਟਮ ਦੇ ਵਿੱਚ ਜੀ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਸਰਕਾਰ ਤੋਂ ਹੈ, ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਬੂਰ ਪਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਨਾ ਬਾਈ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ, ਜੇ ਕੋਈ ਬੰਦਾ ਕਵੇ ਨਾ ਵੀ ਸਰਕਾਰ ਤੋਂ ਕੋਈ ਉਮੀਦ ਆ, ਜੇ ਪਹਿਲੀਆਂ ਪਾਰਟੀਆਂ ਤੋਂ ਉਮੀਦ ਨਾ ਹੁੰਦੀ ਤਾਂ ਇਹ 92 ਨਾ ਜਿੱਤਦੇ, ਤੇ ਜੇ ਇਹਨਾਂ ਤੋਂ ਕੋਈ ਉਮੀਦ ਹੁੰਦੀ ਤਾਂ ਇਹ ਸੰਗਰੂਰ ਨਾ ਹਾਰਦੇ। ਠੀਕ ਆ ਕਿ ਨਹੀਂ? ਕਹਿੰਦੇ ਨਾ ਕੇਰਾਂ ਇੱਕ ਦੁਨੀਆ ਦਾ ਸਭ ਤੋਂ ਤਕੜਾ ਨਾਸਤਕ ਬੰਦਾ, ਤੇ ਉਹ ਕਿਸੇ ਬੰਦੇ ਨਾਲ ਜਿੱਦ ਪਿਆ ਤੇ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ, ਤੇ ਗੁਰਕਵਾਲ ਬਾਈ ਉਹਨੂੰ ਕੋਈ ਬੰਦਾ ਕਹਿੰਦਾ ਅਮਰੀਕਾ ਜਾ ਜੀ, ਵਾਹਿਗੁਰੂ ਦੀ ਕਿਰਪਾ ਹੈ ਉੱਤੇ, ਰੱਬ ਦੀ ਕਿਰਪਾ ਵੇਖ ਜਾ ਕੇ ਤੈਨੂੰ ਪਤਾ ਲੱਗੂ ਰੱਬ ਹੈਗਾ ਜੀ। ਉਹ ਅਮਰੀਕਾ ਗਿਆ, ਆਇਆ, ਉਹ ਤਾਂ ਨਾਸਤਕ ਦਾ ਨਾਸਤਕ। ਉਹ ਕਹਿੰਦੇ ਵੀ ਤੂੰ ਕੀ ਦੇਖਿਆ ਉੱਥੇ? ਕਹਿੰਦਾ ਉੱਥੇ ਤਾਂ ਰੱਬ ਦਾ ਰੋਲ ਹੀ ਕੋਈ ਨਹੀਂ ਮਿੱਤਰੋ, ਉੱਥੇ ਤਾਂ ਸਿਸਟਮ ਹੀ ਇਹੋ ਜਿਹਾ ਬਣਾਇਆ, ਬੰਦਾ ਚਲਾ ਰਿਹਾ ਸਾਰਾ ਕੁਝ, ਰੱਬ ਦਾ ਉੱਥੇ ਕੀ ਰੋਲ ਆ? ਚੱਲ ਭਾਈ ਉਹ ਮੁੜਿਆ, ਉਹਨੂੰ ਕਹਿੰਦੇ ਵੀ ਨਹੀਂ ਤੂੰ ਗਲਤ ਆ, ਤੂੰ ਇਉਂ ਕਰ ਜਾਪਾਨ ਜਾ। ਉਹ ਕਹਿੰਦੇ ਜਾਪਾਨ ਗਿਆ, ਦੇਖਿਆ, ਉਹ ਕਹਿੰਦਾ ਬਾਈ ਉੱਥੋਂ ਦੇ ਲੋਕ ਦਿਮਾਗੀ ਆ, ਵਿਦਿਆ ਪੜ੍ਹਦੇ ਆ, ਸਿਖਾਉਂਦੇ ਆ, ਸਿੱਖਦੇ ਆ, ਐਕਸਪੈਰੀਮੈਂਟ ਕਰਦੇ ਆ, ਤਾਂ ਵਿਗਿਆਨੀ ਆ, ਬੰਦੇ ਨੇ ਤਰੱਕੀ ਕੀਤੀ ਆ, ਰੱਬ ਦਾ ਤਾਂ ਜਾਪਾਨ ਪਿੱਛੇ ਕੋਈ ਰੋਲ ਨਹੀਂ। ਮੁੜਿਆ ਆ, ਕਹਿੰਦੇ ਮੁੜਦੇ ਆਉਂਦੇ ਦਾ ਜਹਾਜ਼ ਕਹਿੰਦੇ ਇੰਡੀਆ 'ਚ ਖਰਾਬ ਹੋ ਗਿਆ, ਉਹਨੂੰ ਸਟੇ ਮਿਲ ਗਈ, ਕਹਿੰਦੇ ਸਟੇ ਮਿਲ ਗਈ, ਉਹ ਬਾਹਰ ਨਿਕਲਿਆ ਆ, ਬਾਹਰ ਨਿਕਲਿਆ, ਉਹਨੇ ਗੇੜਾ ਗੂੜਾ ਦਿੱਤਾ, ਤੇ ਕਹਿੰਦੇ ਜਦੋਂ ਆਪਦੇ ਮੁਲਕ 'ਚ ਮੁੜਿਆ ਤੇ ਉਹਦੇ ਕਹਿੰਦੇ ਮਾਲਾ ਮਾਲਾ ਪਾਈਆਂ ਵੀਆਂ ਤੇ ਰੱਬ ਰੱਬ ਹੀ ਕਰੀ ਜਾਵੇ। ਅੱਛਾ। ਉਹ ਕਹਿੰਦੇ ਵੀ ਤੂੰ ਰੱਬ ਨੂੰ ਕਿਵੇਂ ਮੰਨਣ ਲੱਗ ਗਿਆ? ਉਹਦਾ ਮੁਲਕ ਹੀ ਇਹ ਆ ਜਿਹੜਾ ਰੱਬ ਆਸਰੇ ਚੱਲਦਾ, ਬੰਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਇੱਥੇ। ਹੈ ਬੰਦਾ ਨਾਂ ਦੀ ਤਾਂ ਕੋਈ ਸਿਸਟਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਉੱਥੇ। ਉਹ ਵਾਕਈ ਇਹੋ ਜਿਹਾ ਮੁਲਕ ਆ ਜਿਹੜਾ ਵਾਹਿਗੁਰੂ ਸਿਰ ਤੇ ਚੱਲਦਾ। ਇਹ ਭਰਾਵਾ ਵਾਹਿਗੁਰੂ ਸਿਰ ਤੇ ਚੱਲ ਰਿਹਾ ਸਿਸਟਮ, ਠੀਕ ਆ ਕਿ ਨਹੀਂ? ਇਹ ਸਿਸਟਮ ਚੱਲ ਕਿਉਂ ਰਿਹਾ? ਇਹਦੇ ਪਿੱਛੇ ਵੀ ਕਾਰਨ ਆ। ਜਿਹੜੀਆਂ ਕਿਸ਼ਤੀਆਂ ਛੋਟੀਆਂ ਹੁੰਦੀਆਂ ਨਾ ਉਹ ਛੇਤੀ ਡੁੱਬ ਜਾਂਦੀਆਂ, ਜਿਹੜੇ ਵੱਡੇ ਸਮੁੰਦਰੀ ਬੇੜੇ ਹੁੰਦੇ ਆ ਨਾ ਉਹ ਡੁੱਬਦੇ ਡੁੱਬਦੇ ਵੀ ਮਹੀਨਾ ਮਹੀਨਾ ਕੱਢ ਜਾਂਦੇ ਆ, ਮਹੀਨਾ ਮਹੀਨਾ ਲਾ ਦਿੰਦੇ ਆ, ਕਈ ਵਾਰੀ ਤਾਂ ਡੁੱਬਦੇ ਡੁੱਬਦੇ ਕਿਨਾਰੇ ਲੱਗ ਜਾਂਦੇ ਆ। ਇਹ ਗੁਰੂ ਸਾਹਿਬ ਦਾ, ਪੀਰਾਂ ਫਕੀਰਾਂ ਦਾ ਬੇੜਾ ਹੀ ਬਾਹਲਾ ਵੱਡਾ ਬੰਨਿਆ ਹੋਇਆ, ਜਿਹੜਾ ਜੇ ਤੁਸੀਂ ਕਹੋ ਨਾ ਗੁਰਕਵਾਲ ਇਹ ਪੰਜਾਬ ਸਰਕਾਰ ਸਿਰ ਤੇ ਚੱਲ ਰਿਹਾ ਤਾਂ ਗਲਤ ਹੈ। ਜੇ ਗੁਰੂ ਸਾਹਿਬ ਦਾ ਫਲਸਫਾ ਨਾ ਹੁੰਦਾ ਤਾਂ ਪੰਜਾਬ ਚੱਲਦਾ ਨਹੀਂ। ਇਹ ਗੁਰੂ ਸਾਹਿਬ ਸਿਰ ਤੇ ਸੱਚੀ ਚੱਲ ਰਿਹਾ, ਇਮਾਨਦਾਰੀ ਨਾਲ ਕਹਿਣਾ। ਇਹ ਗੱਲ ਉਹ ਜਾਪਾਨ ਵਾਲੇ ਬੰਦੇ ਨਾਲ ਮੇਲ ਨਹੀਂ ਖਾਂਦੀ। ਇਹ ਸੱਚੀ ਕੋਈ ਸਿੱਖ ਸਿਧਾਂਤ, ਆਪਣੇ ਸਿੱਖ ਪਰੰਪਰਾਵਾਂ ਸਿਰ ਤੇ ਚੱਲਦਾ ਕਿ ਜੇ ਕਿਸੇ ਤੇ ਮੁਸੀਬਤ ਆਉਂਦੀ ਆ ਤੇ ਬੰਦਾ ਝੱਟ ਖੜਾ ਹੋ ਜਾਂਦਾ। ਇੱਥੋਂ ਤੱਕ ਆ ਬਾਈ, ਮੈਂ ਗੱਲ ਵੱਡੀ ਕਰ ਰਿਹਾ, ਤੁਹਾਡਾ ਸਵਾਲ ਆਖਰੀ ਸੀ। ਸੋਹਣਿਆ ਸੱਜਣਾ, NRI ਬੰਦਾ ਜਿਹੜਾ ਖੁਦ ਕਰੋੜ ਦਾ ਕਰਜ਼ਾਈ ਆ ਨਾ, ਉਹਨੂੰ ਕੋਈ ਵੀਡੀਓ ਮਿਲ ਜੇ ਵੀ ਫਲਾਨਾ ਕਿਸਾਨ ਫਾਹਾ ਪਾਉਣ ਲੱਗਿਆ, ਲੱਖ ਰੁਪਏ ਬਦਲੇ,
ਤੇ ਉਹ ਕਹਿੰਦਾ ਕੋਈ ਨਾ ਮੇਰੇ ਸਿਰ ਜਿੱਥੇ ਕਰੋੜ ਆ ਉੱਥੇ 1 ਕਰੋੜ 1 ਲੱਖ ਹੋ ਜਾਊਗਾ, ਤੂੰ ਲੱਖ ਪਿੱਛੇ ਨਾ ਮਰੀ। ਠੀਕ ਆ ਨਾ। ਤੇ ਇਹ ਗੁਰੂ ਸਾਹਿਬ ਦੇ ਫਲਸਫੇ ਸਿਰ ਤੇ ਚੱਲ ਰਿਹਾ। ਇਹ ਉਹ ਗੁਰੂ ਸਾਹਿਬ ਨੇ ਦਿੱਤਾ ਵੀ ਜੇ ਭਾਈ ਤੇਰੇ ਕੋਲ ਹੈਗਾ ਤਾਂ ਦੂਜੇ ਨੂੰ ਦੇ ਕੇ ਨਗਾ ਦੇ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਪਿਆ ਇਹ ਵੈਂਟੀਲੇਟਰ ਤੇ ਆ, ਜੇ ਆਕਸੀਜਨ ਮਾੜੀ ਜੀ ਆਉਂਦੀ ਆ NRIਆਂ ਸਿਰ ਤੇ ਆਉਂਦੀ ਆ, ਜਿੱਦਾਂ ਉਹ ਪੈਪ ਕੱਟੀ ਗਈ ਇਹਦੇ ਪ੍ਰਾਣ ਨਿਕਲਣ ਵਾਲੇ ਆ, ਹੋਰ ਇਹਨੂੰ ਚਲਾਉਣ ਵਾਲਾ ਉਮੀਦਾਂ ਮੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਸੋ ਇੱਥੇ ਸਮਾਪਤੀ ਕਰਾਂਗੇ। ਜਿਉਂਦਾ ਗੱਲਬਾਤ ਬਹੁਤ ਵਧੀਆ ਜਿਹੜੀ ਵੱਡੇ ਵੀਰੇ ਨਾਲ ਹੋਈ ਆ, ਗੱਲਾਂ ਪੰਜਾਬ ਦੀਆਂ ਵੀ ਹੋਈਆਂ, ਗੱਲਾਂ ਇਹਨਾਂ ਦੀ ਕਮਾਈ ਦੀਆਂ ਵੀ ਹੋਈਆਂ, ਗੱਲਾਂ ਸਰਕਾਰ ਦੀਆਂ ਵੀ ਹੋਈਆਂ, ਪਰ ਦੇਖ ਕੇ ਸਮਝਣਾ ਤੁਸੀਂ ਆ ਕਿ ਗੱਲ ਜਾਂਦੀ ਕਿਹੜੇ ਵੇਲੇ ਆ, ਕਿਹੜੇ ਪਾਸੇ ਨੂੰ ਗੱਲ ਇਹ ਜਾਂਦੀ ਆ। ਸਰੋਤੇ ਸਮਝਦਾਰ ਆ ਬਾਈ, ਬਿਲਕੁਲ ਸਾਰਾ ਕੁਝ ਜਾਣਦੇ ਆ, ਬਿਲਕੁਲ ਇਸ਼ਾਰੇ ਵੀ ਸਮਝਣਗੇ, ਗੱਲਾਂ ਦੇ ਮਤਲਬ ਵੀ ਸਮਝਣਗੇ। ਪਰ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ। ਜਿਉਂਦੇ ਰਹੋ। ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਕੋ ਵਾਲਾ ਪੈਸੇ ਬਹੁਤ ਖੋਦਾ। ਜੀ ਜੀ, ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਦਾ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ। ਅੱਛਾ, ਮੈਨੂੰ ਬਾਰਾ ਨਹੀਂ ਖਾਂਦਾ ਬਿਨਾ ਪੈਸੇ ਤੋਂ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਹੈ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਕਵਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਹੈ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ। ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹਨਾ ਜੀ ਵੀਰੇ, ਘੋੜੀਆਂ ਨੂੰ ਲੈ ਕੇ ਜੀ। ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ ਜੀ। ਸਵਾਲ ਜਿਹੜੇ ਅਗਲੇ ਵੀ ਕਰੂੰਗਾ ਜੀ, ਪਰ ਸਟਾਰਟਿੰਗ ਤੋਂ ਇਹ ਹੈ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ ਜੀ? ਕਿਵੇਂ ਤੁਹਾਡਾ ਜਿਹੜਾ ਪਿਆਰ ਹੈ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ 'ਚ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ। ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾ ਮਤਲਬ ਤੋਂ ਬਿਨਾ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ, ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ ਤੇ ਅਪੋਜਿਟ ਸਾਈਡ ਆ ਅੱਡਾ, ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਆਪੋਜਿਟ ਸਾਈਡ ਨੂੰ ਬਾਈਕ ਆ, ਚੱਕਰ ਵਾਲਾ ਰਾਹ ਤੇ ਦੂਜਾ ਉਧਰ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ ਜੀ, ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ, ਬਸ। ਅੱਛਾ, ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ, ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ
ਉਹਨਾਂ ਚਿਰ ਲੰਘਦਾ ਰਿਹਾ ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੋਈਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ। ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਆ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ ਚਾਉਣ ਵਾਲੀ ਗੱਲ ਆ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਹੀ ਕੀਤਾ। ਇੱਕ ਨਾ ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ ਜੀ। ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ, ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ। ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਹੈ ਘੋੜੀਆਂ ਤੋਂ। ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਹਾਂ ਪੈਸੇ ਲੈਂਦਾ। ਹਾਂਜੀ ਹਾਂ। ਕੀ ਕਹੂੰ, ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਬਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ। ਬੇਕਦਰੀ ਹੋ ਜੂਗੀ ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ। ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਦਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਨਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ। ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲਏ ਕੈਮਰੇ ਕਰਕੇ ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਵੀ ਯਾਰ ਹੁਣ ਕਿੱਥੋਂ ਦੇਈਏ। ਐਵੇਂ ਨਹੀਂ ਗੱਲ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ ਮੈਨੂੰ 12 ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਭੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਹੈ, ਪੱਕੀ ਆ। ਅੱਛਾ ਇੱਕ ਹੋਰ ਆ ਸੁਖਜਿੰਦਰ, ਯੂਟਿਊਬਰ ਬਹੁਤ ਆ ਜੀ ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ ਨਹੀਂ। ਦੇਖੋ ਕਰਦਾ, ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ ਹਨਾ, ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ। ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ, ਉਹ ਕਿਸੇ ਭਰਮ 'ਚ ਨਾ ਦੇਖੇ, ਵਹਿਮ 'ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ, ਤਾਂ ਵੇਖੇ। ਠੀਕ ਹੈ ਕਿ ਨਹੀਂ? ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ ਜ਼ਰੂਰ ਦੇਖੇ। ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ ਬਾਈ, ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ, ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ, ਕੱਲ ਨੂੰ ਤੁਸੀਂ ਗੁਰਕਵਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ
ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ। ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਵਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ? ਬਿਲਕੁਲ। ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੇ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ? ਕੰਮ ਕਰਦੇ ਆ, ਇਹ ਸਾਰਾ ਕੁਝ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ। ਹਰੇਕ 2 ਘੰਟਿਆਂ ਬਾਅਦ ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ, ਮੈਂ ਵਿਊ ਚੈੱਕ ਕਰਨਾ। ਠੀਕ ਹੈ ਨਾ? ਮਤਲਬ ਮੈਨੂੰ ਰਹਿੰਦਾ ਯਾਰ, ਸੱਚੀ ਰਹਿੰਦਾ ਮੈਨੂੰ ਤਾਂ। ਤੁਹਾਡੀ ਵੀ ਵੀਡੀਓ ਪਾਊਗੀ ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ, ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਨਾ। ਬਸ ਮੈਨੂੰ ਰਹਿੰਦਾ ਵੀਰੇ ਯਾਰ, ਮੈਂ ਇਹ ਕਹਿ ਸਕਦਾ ਹਨਾ। ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਾਣਾ ਚਾਹੁੰਦਾ ਯਾਰ। ਮਤਲਬ ਜੋ ਸੁਖਜਿੰਦਰ ਅੰਦਰੋਂ ਆ ਉਹੀ ਬਾਹਰੋਂ ਵੀ ਹੋਣਾ ਵੀ ਚਾਹੀਦਾ। ਮੈਨੂੰ ਐਂ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ, ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ। ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ। ਬਿਲਕੁਲ ਹਨਾ? ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ। ਸਹੀ ਗੱਲ ਹੈ ਨਾ? ਤਾਂ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ। ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ? ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ, ਆਪਦਾ ਦਾਇਰਾ ਵੱਡਾ ਕੀਤਾ, ਸਰਕਲ ਬਣਿਆ ਜੀ, ਸੈਟੀਸਫਾਈ? ਜਿੰਨੀ ਕੁ ਔਕਾਤ ਪੈਸਾ ਕਮਾਉਣ ਦੀ ਸੀ, ਮੈਂ ਘੋੜੀਆਂ ਦੇ ਕੰਮ ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ। ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ। ਠੀਕ ਹੈ ਨਾ? ਬਸ ਕੀ ਕੰਮ ਕੀਤੇ? ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ। ਦੇਖੋ, ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ। ਅੱਛਾ। ਮੈਂ ਇੱਕ ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ। ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ। ਅੱਛਾ। ਠੀਕ ਆ। ਨਾਲ ਖੇਤੀਬਾੜੀ ਵੀ ਕਰ ਰਹੇ ਸੀ, ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ, ਤੇ ਨਾਲ $150 ਲੈ ਕੇ ਕਿਸੇ ਰੇਡੀਓ ਰੂਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ। ਜੇ ਕੋਈ $50 ਦਿੰਦਾ, $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ? ਵੀ 5-4 ਜੌਬਾਂ ਇਕੱਠੀਆਂ, ਕਿਉਂਕਿ ਉਹ ਕਰਦੇ ਸੀ। ਇੰਨਾ ਕੁਛ ਇਕੱਠਾ ਕੁੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ। ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ, ਮੁਹੱਬਤ ਵਾਲੀ ਜੌਬ ਕਰਕੇ, ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ। ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ, ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ। ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ। ਠੀਕ ਹੈ ਕਿ ਇਸ਼ਕ ਦੇ ਵਿੱਚ ਵਸਿਆ। ਹਾਂ, ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ, ਹਨਾ? ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ, ਤਾਂ ਉਹ ਮੇਰਾ ਇਸ਼ਕ ਆ। ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ। ਮੈਂ ਜਾਂਦਾ 3-4 ਜੌਬਾਂ ਕਰਦਾ ਸੀ, ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੇ ਸੀ। ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ, ਢਾਹ ਲਾਂਗੇ, ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ। ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ। ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ। ਹਾਏ ਹਾਏ। ਅੱਛਾ। ਜਿਹੜਾ ਕੋਈ ਮਾਰ ਜੇ। ਹਾਂ, ਜਿਹੜਾ ਮੈਂ ਟੀਚਰ ਮੈਨੂੰ ਕਰ ਗਿਆ ਨਾ, ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ 'ਚ ਬਦਲਣਾ। ਅੱਛਾ। ਜੇ ਅੱਜ ਤੈਨੂੰ ਕਿਸੇ ਨੇ ਟੀਚਰ 'ਚ ਕਹਿ ਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਂਦੇ, ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ। ਠੀਕ ਹੈ ਕਿ ਨਹੀਂ? ਉਹ ਫਿਰ ਆਨੰਦ ਆਉਂਦਾ। ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ। ਜੇ ਹੋਈ ਤਾਂ ਕਿਹੜੀ ਪੂਰੀ ਕੀਤੀ? ਸੁਣ ਸੱਜਣਾ, ਮੈਂ ਰਾਜਨੀਤੀ 'ਚ ਪਹਿਲਾਂ ਸੀਗਾ, ਆਪ ਵਾਲਿਆਂ 'ਚ ਬਹੁਤ ਦੱਬ ਕੇ ਕੰਮ ਕੀਤਾ। ਆਪਦੇ ਆਪ ਨੂੰ ਮੰਨਦੇ ਵੀ ਸੀ। ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਲੂਲਸਾ ਨਹੀਂ ਸੀ, ਫੁੱਲ ਲਾਲਸਾ ਸੀ। ਲੱਗਦਾ ਸੀ ਆਪਾਂ MLA ਬਣ ਜਾਾਂਗੇ, ਆਪਾਂ ਮਤਲਬ ਹੁੰਦਾ ਯਾਰ। ਠੀਕ ਹੈ ਕਿ ਨਹੀਂ? ਬਸ ਮੈਨੂੰ ਸੀਗਾ। ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ 'ਚ ਵੀ ਚੱਲਦੀ ਸੀ, ਹਨਾ, ਵੀ ਇਹ ਬਣ ਜਾਊਗਾ। ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ, ਪਿੱਛੇ ਹਟੇ, ਰਾਜਨੀਤੀ ਛੱਡੀ, ਮਤਲਬ ਵੀਡੀਓ ਪਾ ਕੇ ਛੱਡੀ। ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ, ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ, ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ। ਜੀ। ਤੇ ਮੈਂ ਜਦੋਂ ਛੱਡਦਾ ਨਾ ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ।
ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ ਵੀ ਜ਼ਿੰਦਗੀ ਜਾਣਾ ਨਹੀਂ ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ ਸੀ ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ ਤੇ ਅਸੀਂ ਜਾ ਰਹੇ ਹਾਂ ਤੇ ਸਾਨੂੰ ਸੱਜਣ ਕਹਿੰਦਾ MLA ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ ਹੈ ਅੱਛਾ ਹਾਂ ਟੀਚਰ ਮਾਰ ਗਿਆ ਹਾਂ ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ ਠੀਕ ਆ ਕਿ ਨਹੀਂ ਰੱਖ ਲਈ ਤੇ ਕਮਾਲ ਦੀ ਗੱਲ ਇਹ ਹੋਈ ਤੇ 2 ਮਹੀਨੇ ਹੋ ਗਏ ਆ ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ ਮੈਂ ਕਿਹਾ ਕਿਹੜੇ ਮੈਂ ਪੂਰਾ ਵੈਰੀਫਾਈ ਕਰ ਲਿਆ ਉਹ ਕਹਿੰਦੇ ਫਲਾਨੇ ਦੇ ਮੈਂ ਕਿਹਾ ਯਾਰ ਉਹੀ ਆ ਗਿਆ ਲੋਟ ਕਹਿੰਦੇ ਬਾਈ ਆਪਾਂ ਬਾਈ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ ਠੀਕ ਆ ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ ਕੋਈ ਚੱਕਰ ਨਹੀਂ ਪਿੰਡ ਵਾਲੇ ਤੋਂ ਹਾਂ ਬਣਾ ਦਿਆਂਗੇ ਠੀਕ ਹੈ ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ ਜਦੋਂ ਯਾਰ ਦੇ ਰਿਸ਼ਤੇਦਾਰ ਆ ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵਾਲੋਂ ਬਖਸ਼ਦਾ ਐਵੇਂ ਤੈਨੂੰ ਝੂਠ ਮਾਰਾਂ ਮੈਂ ਕਿਹਾ 22 ਰੁਪਈਆ ਤਾਂ ਲੈਨੇ 20000 ਵੀਡੀਓ ਬਣਾਉਣ ਦਾ ਪਰ ਜੇ ਬਾਈ ਨੇ ਕਹਿਤਾ ਬਾਈ ਦੇ ਆਪਣੇ ਸਿਰ ਤੇ ਸਾਹ ਨਹੀਂ ਬਹੁਤਾ ਦੇਣੇ ਆਏ ਦੇ ਦਿਓ ਨਹੀਂ ਦੇਣੇ ਨਾ ਦੇ ਦਿਓ ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ ਤੇ ਬਾਈ ਟਾਲੇ ਬਾਈ ਤੁਰੇ ਨਾ ਹਾਂ ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਕਰੇ ਅੱਛਾ ਬਾਈ ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ ਹਾਂ ਠੀਕ ਹੈ ਕਿ ਨਹੀਂ ਤੇ ਬਾਈ ਨੇ ਫਿਰ ਆਖਿਆ ਜਿੰਨੇ ਚ ਆਖਿਆ ਉਹਨੇ ਚ ਕੀਤੀ ਗੱਲ ਕੀ ਸੀ ਵੀ ਬੋਲ ਹੀ ਪਗਾਉਣਾ ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ ਹੈਨਾ ਵੀ ਗੱਲ ਸੱਜਣਾ ਐਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ ਸਹੀ ਗੱਲ ਟੀਚਰ ਨੂੰ ਸਲੂਟ 'ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ ਇਹ ਮਹਿਨਾ ਰਖਾਉਂਦਾ ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ ਸੁਖਜਿੰਦਰ ਫਿਰ ਦਿੱਕਤਾਂ ਕੀ ਆਈਆਂ ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ ਹਨਾ ਉਸ ਤੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ ਕਿਉਂਕਿ ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ ਮਿਹਨਤ ਵੀ ਬਹੁਤ ਕੀਤੀ ਬੜੇ ਲਾਈਵ ਹੋਏ ਬੜੀਆਂ ਵੀਡੀਓ ਪਾਈਆਂ ਬੜੇ ਲੋਕਾਂ ਦੇ ਕੈਰੈਕਟਰ ਅਸੈਸੀਨੇਸ਼ਨ ਕੀਤੇ ਹਾਂ ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ ਹਨਾ ਤੇ ਦਿੱਕਤਾਂ ਯਾਰ ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ ਮਰ ਕੇ ਦੁਬਾਰਾ ਜੰਮਣ ਵਾਲੀ ਗੱਲ ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਆਪਦੇ ਪੁਨਰ ਜਨਮ ਵਰਗੀਆਂ ਲੱਗਦੀਆਂ ਹੁਣ ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ ਉਹ 'ਚ ਮੈਂ ਰਾਜਨੀਤੀ 'ਚ ਹੁੰਦਾ ਸੀ ਮੈਨੂੰ ਐਵੇਂ ਮਹਿਸੂਸ ਹੁੰਦਾ ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ 'ਚ ਕੀ ਫਰਕ ਸੀ ਨਾ ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ ਜਦੋਂ ਮੈਂ ਰਾਜਨੀਤੀ ਸੀ ਨਾ ਲਾਲਸਾ ਤਾਂ ਸੀ ਕੁਛ ਬਣਨ ਦੀ ਇਹ ਨਹੀਂ ਗੱਲ ਪਰ ਇਸ ਲਾਲਸਾ ਪਿੱਛੇ ਵੀ ਐ ਸੀ ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ ਪਤਾ ਨਹੀਂ ਉਮਰ ਇਹ ਜੀ ਹੁੰਦੀ ਆ ਪਤਾ ਨਹੀਂ ਯਾਰ ਜਜ਼ਬਾ ਇਹ ਜਿਹਾ ਸੀ ਪਤਾ ਨਹੀਂ ਕੀ ਸੀ ਹੁਣ ਤਾਂ ਯਾਰ ਜਮਾ ਹੀ ਹੈ ਨਹੀਂਗਾ ਐਵੇਂ ਤੈਨੂੰ ਝੂਠ ਮਾਰਾਂ ਹੁਣ ਉਹ ਹੈ ਨਹੀਂ ਨਾ ਮੈਂ 5 ਪੈਸੇ ਦਾ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ ਮਤਲਬ ਸਿਰਫ ਦੇਖਣਾ ਤਾਂ ਆਪ ਦਾ ਨਫਾ ਦੇਖਣਾ ਤੇ ਬਸ ਇੰਨਾ ਕੀ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ ਪਰ ਫਾਇਦਾ ਅਸੂਲ ਬਣਾ ਲਏ ਕੁਛ ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ ਜ ਕੋਈ ਸਾਂਭ ਕੇ ਰੱਖ ਲਈ ਐ ਸੁਖਜਿੰਦਰ ਦੀ ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਆ ਲਾਈਵ ਕਰਦਾ ਸੀ ਸਮਾਜ ਸੇਵਾ ਕਰਦਾ ਸੀ ਉਹਦੇ ਚੋਂ ਕੁਝ ਵੀ ਨਹੀਂ ਬਚਿਆ ਅੱਛਾ ਸੁਖਜਿੰਦਰ ਹੁਣ ਅਗਲਾ ਸਵਾਲ ਕਰਦਾ ਜੀ ਜਿਹੜੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ ਜੀ ਜੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਲਾਈਵ ਵੀ ਬਹੁਤ ਹੋਏ ਲੜਾਈਆਂ ਵੀ ਲੜੀਆਂ ਹਨਾ ਪੇਚੇ ਵੀ ਪੈਂਦੇ ਰਹੇ ਪਰਚੇ ਪੁਰਚੇ ਵੀ ਹੋਏ ਹਾਂ ਜੀ ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ ਬਿਲਕੁਲ ਠੀਕ ਹੈ ਜੀ ਸੱਤਾ ਦਾ ਆਨੰਦ ਮਾਣ ਰਹੇ ਹੈ ਬਿਲਕੁਲ ਬਿਲਕੁਲ ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ
ਠੀਕ ਆ ਕਿ ਨਹੀਂ, ਇਹ ਜੱਬਲ ਹੀ ਸੀਗੇ, ਠੀਕ ਆ ਕਿ ਨਹੀਂ। ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ, ਤਾਂ ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ, ਠੀਕ ਹੈ, ਠੀਕ ਆ। ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ, ਹੈਗਾ, ਠੀਕ ਆ ਕਿ ਨਹੀਂ। ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ ਉਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ, ਠੀਕ ਆ ਕਿ ਨਹੀਂ। ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇਹ ਨਹੀਂ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ, ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ। ਇੰਨਾ ਕੀ ਹੁੰਦਾ, ਇੰਨਾ ਕ ਹੈਗਾ ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ। ਇੱਕ ਨਾ ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਜੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਇਹ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ। ਪਹਿਲੀ ਗੱਲ ਜਾਂਦਾ ਹੀ ਨਹੀਂ ਸੀ ਜੀ। ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ ਤਕਰੀਬਨ ਉਹਨਾਂ ਨੂੰ ਕੰਮ ਮਿਲੀ ਜਾਂਦਾ ਸੀ। ਇਹਨਾਂ ਨੇ ਜੱਬਲ ਪੁੱਤਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਦੇ, ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਚੌਥੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ, ਠੀਕ ਹੈ ਕਿ ਨਹੀਂ। ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਆਏ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ, ਉਹਨਾਂ ਦਾ ਕੰਮ ਘਟ ਗਿਆ, ਠੀਕ ਹੈ ਕਿ ਨਹੀਂ। ਤੇ ਇਦੋਂ ਬਿਹਤਰ ਕੀ ਹੁੰਦਾ, ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ, ਗੁਰਕਵਾਲ ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ। ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰੂਗਾ ਨਾ। ਕੀ ਹੋਊਗਾ, ਉਹ ਗੱਡੀ ਨੂੰ ਚਲਾਊਗਾ 2 ਨੰਬਰ ਚ ਬਗਾਰਾ ਮਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਬਈ ਸਾਡੀ ਸਰਕਾਰ ਆਈ ਆ ਮੱਲੋ ਨਵੀਂ, ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ। ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ, 700 ਗੱਡੀ, ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਖੋਲਦੀ, ਨਾਲੇ ਰੈਵਨਿਊ ਬਣਦਾ, ਠੀਕ ਆ ਕਿ ਨਹੀਂ। ਹੁਣ ਇੱਕ ਗੱਡੀ ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ, ਠੀਕ ਆ ਕਿ ਨਹੀਂ। ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ, ਠੀਕ ਹੈ ਕਿ ਨਹੀਂ। 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਖੜਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ, ਆਉਂਦਾ ਵੀ ਨਹੀਂ ਨਾ, ਠੀਕ ਹੈ ਕਿ ਨਹੀਂ। ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ, ਇਹ ਕਿਹੜਾ ਚਲਾਉਣਾ ਸੌਖਾ। ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ, ਇਹ ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ, ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਜੱਬਲ ਨਹੀਂ ਤਾਂ ਹੋਰ ਕੀ ਆ ਇਹ, ਠੀਕ ਆ। ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੁਰਕਵਾਲ ਇੱਕੋ ਹੀ ਪੈਮਾਨਾ ਹੁੰਦਾ, ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ। ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ, ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ। ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ, ਤੁਹਾਨੂੰ ਕਿਹਾ ਕਿਹਨੇ ਸੀ ਲਾਹੋ ਜੀ।
ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ। ਇਹੀ ਪੈਮਾਨਾ ਕਿ ਸੱਜਣਾ ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸੌਰੀ ਚਰਚਾ ਕਹਿੰਦੇ ਮਰ ਗਿਆ ਬੰਦਾ, ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ, ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ, ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈ, ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ, ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਹੈ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ। ਉਹ ਕਹਿੰਦਾ ਚੰਗਾ ਕਿਵੇਂ ਖਵਾਵਾਂ, ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, ਚਾਰ ਲਫੇੜੇ ਮਾਰਿਆ ਕਰ ਨਾਲ, ਠੀਕ ਆ ਕਿ ਨਹੀਂ। ਉਹਨੇ 5-7 ਨਾ ਐ ਕੀਤੀ, ਪੈਸੇ ਵੀ ਖੋਲਿਆ ਕਰੇ, 4 ਮਾਰਿਆ ਕਰੇ ਲਫੇੜੇ, ਤੇ ਲੋਕ ਕਹਿਣ ਲੱਗੇ ਯਾਰ ਇਦੋਂ ਤੇ ਤਾਂ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ। ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ, ਠੀਕ ਹੈ ਕਿ ਨਹੀਂ। ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ ਤੁਹਾਨੂੰ ਇੱਕ ਹੋਰ ਕਹਿਣ ਲੱਗਿਆ, ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ ਗੋਰਖਵਾਲ, ਜੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ, ਜੀ ਭਗਵੰਤ ਮਾਨ ਇਸ ਵਕਤ ਜੇ ਚਾਹਵੇ ਤਾਂ ਦਿੱਲੀ ਵਾਲੇ ਉਹਦਾ 5 ਪੈਸੇ ਨਹੀਂ ਵਿਗਾੜ ਸਕਦੇ। ਉਹਦੇ ਪਿੱਛੇ ਵੀ ਕਾਰਨ ਆ, ਭਾਵੇਂ ਲੱਖ ਕਮਜ਼ੋਰੀਆਂ ਭਗਵੰਤ ਮਾਨ ਦੀਆਂ ਉਹਨਾਂ ਕੋਲੇ ਹੋਣ, ਪਰ ਉਹ ਵਿਗਾੜ ਨਹੀਂ ਸਕਦੇ ਜੇ ਭਗਵੰਤ ਮਾਨ ਚਾਹਵੇ। ਕਿਉਂ? ਹੁਣ ਆ ਗਿਆ ਹਰਿਆਣਾ, ਹਿਮਾਚਲ, ਗੁਜਰਾਤ, ਗੋਆ ਦੇ ਇਲੈਕਸ਼ਨ ਹੈਗੇ ਆ, ਇਧਰਲੇ ਪਾਸੇ ਨੂੰ ਇਲੈਕਸ਼ਨ ਆ। ਬਿਲਕੁਲ ਭਗਵੰਤ ਮਾਨ ਨੂੰ ਲਾ ਕੇ ਧੱਕਾ ਕਰਕੇ ਕਿ ਉਹ ਬੰਦੇ ਦੂਜੇ ਸੂਬਿਆਂ 'ਚ ਹਾਰਨਾ ਚਾਹਣਗੇ? ਬਿਲਕੁਲ ਨਹੀਂ ਚਾਹਣਗੇ ਨਾ। ਚਲੋ ਮੰਨ ਲਓ ਵੀ ਉਹ ਹਾਰ ਗਏ, ਫੇਰ ਵੀ ਉਦੋਂ ਗਾਹਾਂ ਆ ਗਏ ਨਾਲ ਲੱਗਵੇਂ MP ਦੇ ਇਲੈਕਸ਼ਨ ਆ ਗਿਆ, ਤੇ ਉਹ ਤਾਂ ਕੇਜਰੀਵਾਲ ਤਾਂ ਬਣਨ ਨੂੰ ਫਿਰਦਾ ਪ੍ਰਧਾਨ ਮੰਤਰੀ, ਤੇ ਉਹ ਇਹ ਬੰਦੇ ਨੂੰ ਲਾ ਕੇ ਤੇ ਆਪਦੇ ਭਾਂਡੇ ਬੋਰੀ 'ਚ ਪਵਾਉਣਾ ਚਾਹੂਗਾ? ਬਿਲਕੁਲ ਨਹੀਂ ਚਾਹੂਗਾ। ਹਾਈਲਾਈਟਡ ਬੰਦਾ, ਦੁਨੀਆ ਦਾ ਫੇਮਸ ਬੰਦਾ, ਦੁਨੀਆ ਦਾ, ਕੋਈ ਲੱਲੀ ਛੱਲੀ ਹੋਵੇ ਤਾਂ ਗੱਲ ਵੱਖਰੀ ਹੈ, ਠੀਕ ਹੈ ਕਿ ਨਹੀਂ। ਉਹ ਨਹੀਂ ਚਾਹੂਗਾ, ਤੇ ਫੇਰ ਵੀ ਨਹੀਂ ਲਾ ਸਕਦੇ। ਤੇ ਉਦੋਂ ਮਗਰੇ ਹੀ ਆ ਗਏ ਦਿੱਲੀ ਦੇ ਇਲੈਕਸ਼ਨ ਆ ਗਏ, ਤੇ ਉਦੋਂ ਮਗਰੋਂ ਵੀ ਨਹੀਂ ਲਾ ਸਕਦਾ, ਤੇ ਉਦੋਂ ਦਿੱਲੀ ਦੇ 25 ਚ ਆ ਕੇ ਤੇ 27 ਚ ਤਾਂ ਆਪਣੇ ਫੇਰ ਆ ਗਏ ਇਲੈਕਸ਼ਨ। ਤੇ ਜੇ ਦਿੱਲੀ ਵਾਲਿਆਂ ਤੋਂ ਮਗਰੋਂ ਵੀ ਲਾਹੂ, ਤੇ ਉਦੋਂ ਤਾਂ ਚੋਣ ਪ੍ਰਚਾਰ ਪੰਜਾਬ 'ਚ ਸ਼ੁਰੂ ਹੋ ਜਾਣਾ ਦੁਬਾਰਾ, ਤੇ ਦੁਬਾਰਾ ਵੀ ਕਿਉਂ ਕਰਨਾ ਚਾਹੂ? ਵੀ ਮਤਲਬ ਮੇਰੇ ਕਹਿਣ ਤੋਂ ਭਾਵ ਸਾਰੀ ਇਹ ਗੱਲਬਾਤ ਨੂੰ ਜੇ ਭਗਵੰਤ ਮਾਨ ਸੋਚਦਾ ਹੋਵੇ ਤਾਂ ਉਹਦੇ ਸਾਰੀ ਪੱਖ 'ਚ ਹੀ ਜਾਂਦੀ ਆ, ਉਹ ਛਿੱਤਰ ਤੇ ਰੋਟੀ ਦੇ ਸਕਦਾ ਦਿੱਲੀ ਵਾਲਿਆਂ ਨੂੰ। ਤੇ ਨਹੀਂ ਹੋਣਾ ਇਹ ਆ, ਮੈਂ ਤੈਨੂੰ ਇਹ ਗੱਲ ਦੱਸਦਾ ਸੱਚੀ, ਹੋਣਾ ਇਹ ਆ ਕਿ ਇਹਨਾਂ ਨੇ ਸੂਬਿਆਂ ਵਾਲੀਆਂ ਚੋਣਾਂ ਹਾਰ ਕੇ, ਦੇਸ਼ ਵਾਲੀ ਚੋਣ ਹਾਰ ਕੇ, ਤੇ ਦਿੱਲੀ ਵਾਲੀ ਚੋਣ ਹਾਰ ਕੇ, ਤੇ ਸਾਰਿਆਂ ਨੇ ਝੋਲੇ ਲੈ ਕੇ ਪੰਜਾਬ 'ਚ ਆ ਕੇ ਬਹਿ ਜਾਣਾ। ਇਹ ਆਪਣੇ ਹੈਲੀਕਾਪਟਰਾਂ ਤੇ ਝੂਟੇ ਲੈਣਗੇ। ਇਹ ਗੱਲ ਮੇਰੀ ਯਾਦ ਰੱਖੀ, ਜੇ ਇਹਨੇ ਨਾ ਸ਼ਿਸ਼ ਕਰੇ, ਠੀਕ ਆ ਨਾ। ਹੁਣ ਸ਼ਿਸ਼ ਕਰਕੇ ਰੱਖੇ, ਆਪਣੇ ਆਪ ਦੇ ਦਾਇਰੇ 'ਚ ਰਹਿਣਗੇ। ਆਖਰੀ ਸਵਾਲ ਕਰਦਾ, ਗੱਲਬਾਤ ਲੰਬੀ ਹੋ ਜਾਣੀ ਹੈ ਜੀ। ਆਖਰੀ ਸਵਾਲ ਤੁਹਾਨੂੰ ਇਹੀ ਆ ਕਿ ਜੀ ਜਿਹੜੀ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਪਿਆ ਜੀ, ਇਸ ਸਿਸਟਮ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਸਰਕਾਰ ਤੋਂ ਹੈ, ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਬੂਰ ਪਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਨਾ ਬਾਈ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ, ਜੇ ਕੋਈ ਬੰਦਾ ਕਵੇ ਨਾ ਵੀ ਸਰਕਾਰ ਤੋਂ ਕੋਈ ਉਮੀਦ ਆ, ਜੇ ਪਹਿਲੀਆਂ ਪਾਰਟੀਆਂ ਤੋਂ ਉਮੀਦ ਨਾ ਹੁੰਦੀ ਤਾਂ ਇਹ 92 ਨਾ ਜਿੱਤਦੇ, ਤੇ ਜੇ ਇਹਨਾਂ ਤੋਂ ਕੋਈ ਉਮੀਦ ਹੁੰਦੀ ਤਾਂ ਇਹ ਸੰਗਰੂਰ ਨਾ ਹਾਰਦੇ। ਠੀਕ ਆ ਕਿ ਨਹੀਂ? ਕਹਿੰਦੇ ਨਾ ਕੇਰਾਂ ਇੱਕ ਦੁਨੀਆ ਦਾ ਸਭ ਤੋਂ ਤਕੜਾ ਨਾਸਤਕ ਬੰਦਾ, ਤੇ ਉਹ ਕਿਸੇ ਬੰਦੇ ਨਾਲ ਜਿੱਦ ਪਿਆ ਤੇ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ, ਤੇ ਗੁਰਕਵਾਲ ਬਾਈ ਉਹਨੂੰ ਕੋਈ ਬੰਦਾ ਕਹਿੰਦਾ ਅਮਰੀਕਾ ਜਾ ਜੀ, ਵਾਹਿਗੁਰੂ ਦੀ ਕਿਰਪਾ ਹੈ ਉੱਤੇ,
ਰੱਬ ਦੀ ਕਿਰਪਾ ਵੇਖ ਜੀ। ਜਾ ਕੇ ਤੈਨੂੰ ਪਤਾ ਲੱਗੂ ਰੱਬ ਹੈਗਾ ਜੀ। ਉਹ ਅਮਰੀਕਾ ਗਿਆ ਆਇਆ ਹੂੰ ਉਹ ਤਾਂ ਨਾਸਤਕ ਦਾ ਨਾਸਤਕ ਹੂੰ ਉਹ ਕਹਿੰਦੇ ਵੀ ਤੂੰ ਕੀ ਦੇਖਿਆ ਉੱਥੇ ਹੂੰ ਕਹਿੰਦਾ ਉੱਥੇ ਤਾਂ ਰੱਬ ਦਾ ਰੋਲ ਹੀ ਕੋਈ ਨਹੀਂ ਮਿੱਤਰੋ ਹੂੰ ਉੱਥੇ ਤਾਂ ਸਿਸਟਮ ਹੀ ਇਹੋ ਜਿਹਾ ਬਣਾਇਆ ਬੰਦਾ ਚਲਾ ਰਿਹਾ ਸਾਰਾ ਕੁਝ ਹੂੰ ਰੱਬ ਦਾ ਉੱਥੇ ਕੀ ਰੋਲ ਆ ਹੂੰ ਚੱਲ ਭਾਈ ਉਹ ਮੁੜਿਆ ਉਹਨੂੰ ਕਹਿੰਦੇ ਵੀ ਨਹੀਂ ਤੂੰ ਗਲਤ ਆ ਤੂੰ ਇਉਂ ਕਰ ਹੂੰ ਜਾਪਾਨ ਜਾ ਹੂੰ ਉਹ ਕਹਿੰਦੇ ਜਾਪਾਨ ਗਿਆ ਦੇਖਿਆ ਉਹ ਕਹਿੰਦਾ ਬਾਈ ਉੱਥੋਂ ਦੇ ਲੋਕ ਦਿਮਾਗੀ ਆ ਵਿਦਿਆ ਪੜ੍ਹਦੇ ਆ ਸਿਖਾਉਂਦੇ ਆ ਸਿੱਖਦੇ ਆ ਐਕਸਪੈਰੀਮੈਂਟ ਕਰਦੇ ਆ ਤਾਂ ਵਿਗਿਆਨੀ ਆ ਹੂੰ ਬੰਦੇ ਨੇ ਤਰੱਕੀ ਕੀਤੀ ਆ ਰੱਬ ਦਾ ਤਾਂ ਜਾਪਾਨ ਪਿੱਛੇ ਕੋਈ ਰੋਲ ਨਹੀਂ ਹੂੰ ਮੁੜਿਆ ਆ ਕਹਿੰਦੇ ਮੁੜਦੇ ਆਉਂਦੇ ਦਾ ਜਹਾਜ਼ ਕਹਿੰਦੇ ਇੰਡੀਆ 'ਚ ਖਰਾਬ ਹੋ ਗਿਆ ਉਹਨੂੰ ਸਟੇ ਮਿਲ ਗਈ ਹੂੰ ਕਹਿੰਦੇ ਸਟੇ ਮਿਲ ਗਈ ਉਹ ਬਾਹਰ ਨਿਕਲਿਆ ਆ ਹੂੰ ਬਾਹਰ ਨਿਕਲਿਆ ਉਹਨੇ ਗੇੜਾ ਗੂੜਾ ਦਿੱਤਾ ਹੂੰ ਤੇ ਕਹਿੰਦੇ ਜਦੋਂ ਆਪਦੇ ਮੁਲਕ 'ਚ ਮੁੜਿਆ ਤੇ ਉਹਦੇ ਕਹਿੰਦੇ ਮਾਲਾ ਮਾਲਾ ਪਾਈਆਂ ਵੀਆਂ ਤੇ ਰੱਬ ਹੀ ਕਰੀ ਜਾਵੇ ਅੱਛਾ ਉਹ ਕਹਿੰਦੇ ਵੀ ਤੂੰ ਰੱਬ ਨੂੰ ਕਿਵੇਂ ਮੰਨਣ ਲੱਗ ਗਿਆ ਉਹਦਾ ਮੁਲਕ ਹੀ ਇਹ ਆ ਜਿਹੜਾ ਰੱਬ ਆਸਰੇ ਚੱਲਦਾ ਬੰਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਇੱਥੇ ਹੈ ਬੰਦਾ ਨਾਂ ਦੀ ਤਾਂ ਕੋਈ ਸਿਸਟਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਉੱਥੇ ਉਹ ਵਾਕਿਆ ਹੀ ਇਹੋ ਜਿਹਾ ਮੁਲਕ ਆ ਜਿਹੜਾ ਵਾਹਿਗੁਰੂ ਸਿਰ ਤੇ ਚੱਲਦਾ ਇਹ ਭਰਾਵਾ ਵਾਹਿਗੁਰੂ ਸਿਰ ਤੇ ਚੱਲ ਰਿਹਾ ਸਿਸਟਮ ਠੀਕ ਆ ਕਿ ਨਹੀਂ ਇਹ ਸਿਸਟਮ ਚੱਲ ਕਿਉਂ ਰਿਹਾ ਇਹਦੇ ਪਿੱਛੇ ਵੀ ਕਾਰਨ ਆ ਜਿਹੜੀਆਂ ਕਿਸ਼ਤੀਆਂ ਛੋਟੀਆਂ ਹੁੰਦੀਆਂ ਨਾ ਉਹ ਛੇਤੀ ਡੁੱਬ ਜਾਂਦੀਆਂ ਜਿਹੜੇ ਵੱਡੇ ਸਮੁੰਦਰੀ ਬੇੜੇ ਹੁੰਦੇ ਆ ਨਾ ਉਹ ਡੁੱਬਦੇ ਡੁੱਬਦੇ ਵੀ ਮਹੀਨਾ ਕੱਢ ਜਾਂਦੇ ਆ ਮਹੀਨਾ ਲਾ ਦਿੰਦੇ ਆ ਕਈ ਵਾਰੀ ਤਾਂ ਡੁੱਬਦੇ ਡੁੱਬਦੇ ਕਿਨਾਰੇ ਲੱਗ ਜਾਂਦੇ ਆ ਇਹ ਗੁਰੂ ਸਾਹਿਬ ਦਾ ਪੀਰਾਂ ਫਕੀਰਾਂ ਦਾ ਬੇੜਾ ਹੀ ਬਾਹਲਾ ਵੱਡਾ ਬੰਨਿਆ ਹੋਇਆ ਜਿਹੜਾ ਜੇ ਤੁਸੀਂ ਕਹੋ ਨਾ ਗੁਰਕਬਾਲ ਇਹ ਪੰਜਾਬ ਸਰਕਾਰ ਸਿਰ ਤੇ ਚੱਲ ਰਿਹਾ ਤਾਂ ਗਲਤ ਹੈ ਜੇ ਗੁਰੂ ਸਾਹਿਬ ਦਾ ਫਲਸਫਾ ਨਾ ਹੁੰਦਾ ਤਾਂ ਪੰਜਾਬ ਚੱਲਦਾ ਨਹੀਂ ਇਹ ਗੁਰੂ ਸਾਹਿਬ ਸਿਰ ਤੇ ਸੱਚੀ ਚੱਲ ਰਿਹਾ ਇਮਾਨਦਾਰੀ ਨਾਲ ਕਹਿਣਾ ਇਹ ਗੱਲ ਉਹ ਜਾਪਾਨ ਵਾਲੇ ਬੰਦੇ ਨਾਲ ਮੇਲ ਨਹੀਂ ਖਾਂਦੀ ਇਹ ਸੱਚੀ ਕੋਈ ਸਿੱਖ ਸਿਧਾਂਤ ਆਪਣੇ ਸਿੱਖ ਪਰੰਪਰਾਵਾਂ ਸਿਰ ਤੇ ਚੱਲਦਾ ਕਿ ਜੇ ਕਿਸੇ ਤੇ ਮੁਸੀਬਤ ਆਉਂਦੀ ਆ ਤੇ ਬੰਦਾ ਝੱਟ ਖੜਾ ਹੋ ਜਾਂਦਾ ਇੱਥੋਂ ਤੱਕ ਆ ਬਾਈ ਮੈਂ ਗੱਲ ਵੱਡੀ ਕਰ ਰਿਹਾ ਤੁਹਾਡਾ ਸਵਾਲ ਆਖਰੀ ਸੀ ਸੋਹਣਿਆ ਸੱਜਣਾ NRI ਬੰਦਾ ਜਿਹੜਾ ਖੁਦ ਕਰੋੜ ਦਾ ਕਰਜ਼ਾਈ ਆ ਨਾ ਉਹਨੂੰ ਕੋਈ ਵੀਡੀਓ ਮਿਲ ਜੇ ਵੀ ਫਲਾਨਾ ਕਿਸਾਨ ਫਾਹਾ ਪਾਉਣ ਲੱਗਿਆ ਲੱਖ ਰੁਪਏ ਬਦਲੇ ਤੇ ਉਹ ਕਹਿੰਦਾ ਕੋਈ ਨਾ ਮੇਰੇ ਸਿਰ ਜਿੱਥੇ ਕਰੋੜ ਆ ਉੱਥੇ 1 ਕਰੋੜ 1 ਲੱਖ ਹੋ ਜਾਊਗਾ ਤੂੰ ਲੱਖ ਪਿੱਛੇ ਨਾ ਮਰੀ ਠੀਕ ਆ ਨਾ ਤੇ ਇਹ ਗੁਰੂ ਸਾਹਿਬ ਦੇ ਫਲਸਫੇ ਸਿਰ ਤੇ ਚੱਲ ਰਿਹਾ ਇਹ ਉਹ ਗੁਰੂ ਸਾਹਿਬ ਨੇ ਦਿੱਤਾ ਵੀ ਜੇ ਭਾਈ ਤੇਰੇ ਕੋਲ ਹੈਗਾ ਤੂੰ ਦੂਜੇ ਨੂੰ ਦੇ ਕੇ ਨਗਾ ਦੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਪਿਆ ਇਹ ਵੈਂਟੀਲੇਟਰ ਤੇ ਆ ਜੇ ਆਕਸੀਜਨ ਮਾੜੀ ਜੀ ਆਉਂਦੀ ਆ NRIਆਂ ਸਿਰ ਤੇ ਆਉਂਦੀ ਆ ਜਿੱਦਾਂ ਉਹ ਪੈਪ ਕੱਟੀ ਗਈ ਇਹਦੇ ਪ੍ਰਾਣ ਨਿਕਲਣ ਵਾਲੇ ਆ ਹੋਰ ਇਹਨੂੰ ਚਲਾਉਣ ਵਾਲਾ ਉਮੀਦਾਂ ਮੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ ਸੋ ਇੱਥੇ ਸਮਾਪਤੀ ਕਰਾਂਗੇ ਜਿਉਂਦਾ ਗੱਲਬਾਤ ਬਹੁਤ ਵਧੀਆ ਜਿਹੜੀ ਵੱਡੇ ਵੀਰੇ ਨਾਲ ਹੋਈ ਆ ਗੱਲਾਂ ਪੰਜਾਬ ਦੀਆਂ ਵੀ ਹੋਈਆਂ ਗੱਲਾਂ ਇਹਨਾਂ ਦੀ ਕਮਾਈ ਦੀਆਂ ਵੀ ਹੋਈਆਂ ਗੱਲਾਂ ਸਰਕਾਰ ਦੀਆਂ ਵੀ ਹੋਈਆਂ ਪਰ ਦੇਖ ਕੇ ਸਮਝਣਾ ਤੁਸੀਂ ਆ ਕਿ ਗੱਲ ਜਾਂਦੀ ਕਿਹੜੇ ਵੇਲੇ ਆ ਕਿਹੜੇ ਪਾਸੇ ਨੂੰ ਗੱਲ ਇਹ ਜਾਂਦੀ ਆ ਸਰੋਤੇ ਸਮਝਦਾਰ ਆ ਬਾਈ ਬਿਲਕੁਲ ਸਾਰਾ ਕੁਝ ਜਾਣਦੇ ਆ ਬਿਲਕੁਲ ਇਸ਼ਾਰੇ ਵੀ ਸਮਝਣਗੇ ਗੱਲਾਂ ਦੇ ਮਤਲਬ ਵੀ ਸਮਝਣਗੇ ਪਰ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ ਸੋ ਹੁਣ ਦਿਓ ਇਜਾਜ਼ਤ ਧੰਨਵਾਦ ਜਿਉਂਦੇ ਰਹੋ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਵੀ ਸੁਣਦੀ ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ ਫਾਈਨਾਂਸ ਦਾ ਵੀ ਕੀਤਾ ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ ਕੰਮਕਾਰ ਬੜੇ ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ ਇੱਕ ਹੋਰ ਸਵਾਲ ਆ ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ ਕਹਿੰਦੇ ਲੋਕੋ ਵਾਲਾ ਪੈਸੇ ਬਹੁਤ ਖੋਦਾ ਜੀ ਜੀ ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਦਾ ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ ਅੱਛਾ ਮੈਨੂੰ ਬਾਰਾ ਨਹੀਂ ਖਾਂਦਾ ਬਿਨਾ ਪੈਸੇ ਤੋਂ
ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਹੈ। ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਕਬਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਹੈ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ। ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹਨਾ ਜੀ ਵੀਰੇ। ਘੋੜੀਆਂ ਨੂੰ ਲੈ ਕੇ ਜੀ ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ ਜੀ। ਸਵਾਲ ਜਿਹੜੇ ਅਗਲੇ ਵੀ ਕਰੂੰਗਾ ਜੀ, ਪਰ ਸਟਾਰਟਿੰਗ ਤੋਂ ਇਹ ਹੈ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ, ਜੀ ਕਿਵੇਂ ਤੁਹਾਡਾ ਜਿਹੜਾ ਪਿਆਰ ਹੈ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ 'ਚ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ। ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ। ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾਂ ਮਤਲਬ ਤੋਂ ਬਿਨਾਂ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ, ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ ਤੇ ਅਪੋਜਿਟ ਸਾਈਡ ਆ ਅੱਡਾ। ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਆਪੋਜਿਟ ਸਾਈਡ ਨੂੰ ਬਾਈਕ ਆ, ਚੱਕਰ ਵਾਲਾ ਰਾਹ ਤੇ ਦੂਜਾ ਉਧਰ ਜੀ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ ਜੀ, ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ ਬਸ। ਅੱਛਾ, ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ। ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ ਉਹਨਾਂ ਚਿਰ ਲੰਘਦਾ ਰਿਹਾ, ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੁੰਦੀਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ, ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ। ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਹੈ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ 'ਚ ਆਉਣ ਵਾਲੀ ਗੱਲ ਆ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਕੀਤਾ। ਇੱਕ ਨਾ ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ। ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ, ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ, ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ, ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ, ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ, ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ। ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਘੋੜੀਆਂ ਤੋਂ। ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਹਾਂ ਪੈਸੇ ਲੈਂਦਾ। ਹਾਂਜੀ, ਹਾਂ ਹਾਂ। ਕੀ ਕਹੂੰ, ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਵਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ, ਬੇਕਦਰੀ ਹੋ ਜੂਗੀ।
ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ, ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਨਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਨਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ। ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲਏ ਕੈਮਰੇ ਕਰਕੇ ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਵੀ ਯਾਰ ਹੁਣ ਕਿੱਥੋਂ ਦੇਈਏ। ਐਵੇਂ ਨਹੀਂ ਗੱਲ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ ਮੈਨੂੰ ਬਾਰਾ ਨਹੀਂ ਖਾਂਦਾ ਬਿਨਾ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਪੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਹੈ, ਪੱਕੀ ਆ। ਅੱਛਾ ਇੱਕ ਹੋਰ ਆ ਸੁਖਜਿੰਦਰ, ਯੂਟਿਊਬਰ ਬਹੁਤ ਆ ਜੀ ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ ਨਹੀਂ। ਦੇਖੋ ਕਰਦਾ, ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ, ਹਨਾ। ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ, ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ, ਉਹ ਕਿਸੇ ਭਰਮ ਚ ਨਾ ਦੇਖੇ, ਵਹਿਮ ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ, ਤਾਂ ਵੇਖੇ। ਠੀਕ ਹੈ ਕਿ ਨਹੀਂ? ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ, ਜਰੂਰ ਦੇਖੇ। ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ, ਬਾਈ ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ, ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ। ਕੱਲ ਨੂੰ ਤੁਸੀਂ ਗੁਰਕਵਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ, ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ। ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਵਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ? ਬਿਲਕੁਲ। ਜਦੋਂ ਤੁਸੀਂ ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੇ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ? ਕੰਮ ਕਰਦੇ ਆ, ਇਹ ਸਾਰਾ ਕੁਝ ਇਹ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ। ਹਰੇਕ 2 ਘੰਟਿਆਂ ਬਾਅਦ ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ, ਮੈਂ ਵਿਊ ਚੈੱਕ ਕਰਨਾ। ਠੀਕ ਹੈ ਨਾ? ਮਤਲਬ ਮੈਨੂੰ ਰਹਿੰਦਾ ਯਾਰ, ਸੱਚੀ ਰਹਿੰਦਾ ਮੈਨੂੰ ਤਾਂ। ਤੁਹਾਡੀ ਵੀ ਵੀਡੀਓ ਪਊਗੀ, ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ, ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਨਾ। ਬਸ ਮੈਨੂੰ ਰਹਿੰਦਾ ਵੀਰੇ ਯਾਰ, ਮੈਂ ਇਹ ਕਹਿ ਸਕਦਾ ਹਨਾ। ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਿਉਣਾ ਚਾਹੁੰਦਾ ਯਾਰ। ਮਤਲਬ ਜੋ ਸੁਖਜਿੰਦਰ ਅੰਦਰੋਂ ਆ ਉਹੀ ਬਾਹਰੋਂ ਵੀ ਹੋਣਾ ਵੀ ਚਾਹੀਦਾ। ਮੈਨੂੰ ਐਂ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ, ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ। ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ। ਬਿਲਕੁਲ ਹਨਾ? ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ। ਸਹੀ ਗੱਲ ਹੈ ਨਾ? ਤਾਂ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ ਹੈ। ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ? ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ, ਆਪਦਾ ਦਾਇਰਾ ਵੱਡਾ ਕੀਤਾ, ਸਰਕਲ ਬਣਿਆ ਜੀ, ਸੈਟੀਸਫਾਈ? ਜਿੰਨੀ ਕੁ ਔਕਾਤ ਪੈਸਾ ਕਮਾਉਣ ਦੀ ਸੀ, ਮੈਂ ਘੋੜੀਆਂ ਦੇ ਕੰਮ 'ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ। ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ। ਠੀਕ ਹੈ ਨਾ? ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ। ਦੇਖੋ ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ। ਅੱਛਾ। ਮੈਂ ਇੱਕ
ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ, ਹੂੰ, ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ। ਅੱਛਾ, ਠੀਕ ਆ, ਨਾਲ ਖੇਤੀਬਾੜੀ ਵੀ ਕਰ ਰਹੇ ਸੀ, ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ, ਤੇ ਨਾਲ $150 ਲੈ ਕੇ ਕਿਸੇ ਰੇਡੀਓ ਰੂਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ, ਜੇ ਕੋਈ $50 ਦਿੰਦਾ $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ ਵੀ 5-4 ਜੋਬਾਂ ਇਕੱਠੀਆਂ, ਕਿਉਂਕਿ ਉਹ ਕਰਦੇ ਸੀ ਇੰਨਾ ਕੁਛ ਇਕੱਠਾ ਕੁੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ। ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ, ਮੁਹੱਬਤ ਵਾਲੀ ਜੌਬ ਕਰਕੇ ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ। ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ, ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ, ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ। ਠੀਕ ਹੈ ਕਿ ਨਹੀਂ? ਆਪਣੇ ਇਸ਼ਕ ਦੇ ਵਿੱਚ ਵਸਿਆ। ਹਾਂ, ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ, ਹਨਾ, ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ, ਤਾਂ ਉਹ ਮੇਰਾ ਇਸ਼ਕ ਆ। ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ। ਮੈਂ ਜਾਂਦਾ 3-4 ਜੌਬਾਂ ਕਰਦਾ ਸੀ, ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੀ ਸੀ, ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ, ਢਾਹ ਲਾਂਗੇ ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ। ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ, ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ। ਹਾਏ ਹਾਏ, ਅੱਛਾ, ਜਿਹੜਾ ਕੋਈ ਮਾਰ ਜੇ। ਹਾਂ, ਜਿਹੜਾ ਮੈਂ ਟੀਚਰ ਮੈਨੂੰ ਘਰ ਗਿਆ ਨਾ, ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ ਚ ਬਦਲਣਾ। ਅੱਛਾ, ਜੇ ਅੱਜ ਤੈਨੂੰ ਕਿਸੇ ਨੇ ਟੀਚਰ ਚ ਕਹਿ ਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਂਦੇ, ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ। ਠੀਕ ਹੈ ਕਿ ਨਹੀਂ? ਉਹ ਫਿਰ ਆਨੰਦ ਆਉਂਦਾ। ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ, ਜੇ ਹੋਈ ਤਾਂ ਕਿਹੜੀ ਪੂਰੀ ਕੀਤੀ। ਸੁਣ ਸੱਜਣਾ, ਮੈਂ ਰਾਜਨੀਤੀ ਚ ਪਹਿਲਾਂ ਸੀਗਾ, ਆਪ ਵਾਲਿਆਂ ਚ ਬਹੁਤ ਦੱਬ ਕੇ ਕੰਮ ਕੀਤਾ, ਆਪਦੇ ਆਪ ਨੂੰ ਮੰਨਦੇ ਵੀ ਸੀ। ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਲੂਲਸਾ ਨਹੀਂ ਸੀ, ਫੁੱਲ ਲਾਲਸਾ ਸੀ, ਲੱਗਦਾ ਸੀ ਆਪਾਂ MLA ਬਣ ਜਾਾਂਗੇ, ਆਪਾਂ ਮਤਲਬ ਹੁੰਦਾ ਯਾਰ। ਠੀਕ ਹੈ ਕਿ ਨਹੀਂ? ਬਸ ਮੈਨੂੰ ਸੀਗਾ, ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ 'ਚ ਵੀ ਚੱਲਦੀ ਸੀ, ਹਨਾ, ਵੀ ਇਹ ਬਣ ਜਾਊਗਾ। ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ, ਪਿੱਛੇ ਹਟੇ, ਰਾਜਨੀਤੀ ਛੱਡੀ, ਮਤਲਬ ਵੀਡੀਓ ਪਾ ਕੇ ਛੱਡੀ। ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ, ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ, ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ। ਜੀ। ਤੇ ਮੈਂ ਜਦੋਂ ਛੱਡਦਾ ਨਾ, ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ, ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ, ਵੀ ਜ਼ਿੰਦਗੀ ਜਾਣਾ ਨਹੀਂ। ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ, ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ, ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ, ਤੇ ਅਸੀਂ ਜਾ ਰਹੇ ਹਾਂ, ਤੇ ਸਾਨੂੰ ਸੱਜਣ ਕਹਿੰਦਾ MLA ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ ਹੈ? ਅੱਛਾ, ਹਾਂ, ਟੀਚਰ ਮਾਰ ਗਿਆ। ਹਾਂ, ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ। ਠੀਕ ਆ ਕਿ ਨਹੀਂ? ਰੱਖ ਲਈ। ਤੇ ਕਮਾਲ ਦੀ ਗੱਲ ਇਹ ਹੋਈ, ਤੇ 2 ਕੁ ਮਹੀਨੇ ਹੋ ਗਏ ਆ, ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ, ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ। ਮੈਂ ਕਿਹਾ ਕਿਹੜੇ? ਮੈਂ ਪੂਰਾ ਵੈਰੀਫਾਈ ਕਰ ਲਿਆ। ਉਹ ਕਹਿੰਦੇ ਫਲਾਨੇ ਦੇ। ਮੈਂ ਕਿਹਾ ਯਾਰ ਉਹੀ ਆ ਗਿਆ ਲੋਟ। ਕਹਿੰਦੇ ਬਾਈ ਆਪਾਂ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ। ਠੀਕ ਆ। ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ, ਕੋਈ ਚੱਕਰ ਨਹੀਂ, ਪਿੰਡ ਵਾਲੇ ਤੋਂ। ਹਾਂ, ਬਣਾ ਲਿਆਂਗੇ। ਠੀਕ ਹੈ ਕਿ ਨਹੀਂ? ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ, ਜਦੋਂ ਯਾਰ ਦੇ ਰਿਸ਼ਤੇਦਾਰ ਆ। ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵੱਲੋਂ ਬਖਸ਼ਦਾ, ਐਵੇਂ ਤੈਨੂੰ ਝੂਠ ਮਾਰਾਂ। ਮੈਂ ਕਿਹਾ ਬਾਈ ਰੁਪਈਆ ਤਾਂ ਲੈਨੇ 20,000 ਵੀਡੀਓ ਬਣਾਉਣ ਦਾ, ਪਰ ਜੇ ਬਾਈ ਨੇ ਕਹਿਤਾ, ਬਾਈ ਦੇ ਆਪਣੇ ਸਿਰ ਤੇ ਸਾਹ ਨਹੀਂ ਬਹੁਤਾ, ਦੇਣੇ ਆਏ ਦੇ ਦਿਓ, ਨਹੀਂ ਦੇਣੇ ਨਾ ਦੇ ਦਿਓ। ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ, ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ, ਤੇ ਬਾਈ ਟਾਲੇ, ਬਾਈ ਤੁਰੇ ਨਾ। ਹਾਂ, ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਘਰੇ। ਅੱਛਾ ਬਾਈ, ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ? ਠੀਕ ਹੈ ਕਿ ਨਹੀਂ? ਤੇ ਬਾਈ ਨੇ ਫਿਰ ਆਖਿਆ, ਜਿੰਨੇ ਚ ਆਖਿਆ ਉਹਨੇ ਚ ਕੀਤੀ। ਗੱਲ ਕੀ ਸੀ ਵੀ ਬੋਲ ਹੀ ਪਗਾਉਣਾ, ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ, ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ, ਹਨਾ। ਵੀ ਗੱਲ ਸੱਜਣਾ ਇਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ, ਟੀਚਰ ਨੂੰ ਸਲੂਟ ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ, ਇਹ ਮਹਿਨਾ ਰਖਾਉਂਦਾ। ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ। ਸੁਖਜਿੰਦਰ, ਫਿਰ ਦਿੱਕਤਾਂ ਕੀ ਆਈਆਂ? ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ, ਹਨਾ। ਉਸ ਤੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ? ਕਿਉਂਕਿ
ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ, ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ, ਮਿਹਨਤ ਵੀ ਬਹੁਤ ਕੀਤੀ, ਬੜੇ ਲਾਈਵ ਹੋਏ, ਬੜੀਆਂ ਵੀਡੀਓ ਪਾਈਆਂ, ਬੜੇ ਲੋਕਾਂ ਦੇ ਕਰੈਕਟਰ ਅਸੈਸੀਨੇਸ਼ਨ ਕੀਤੇ। ਹਾਂ, ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ, ਹਨਾ। ਤੇ ਦਿੱਕਤਾਂ ਯਾਰ ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ, ਮਰ ਕੇ ਦੁਬਾਰਾ ਜੰਮਣ ਵਾਲੀ ਗੱਲ। ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਆਪਦੇ ਪੁਨਰ ਜਨਮ ਵਰਗੀਆਂ ਲੱਗਦੀਆਂ ਹੁਣ, ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ, ਉਹ 'ਚ ਮੈਂ ਰਾਜਨੀਤੀ 'ਚ ਹੁੰਦਾ ਸੀ, ਮੈਨੂੰ ਐਵੇਂ ਮਹਿਸੂਸ ਹੁੰਦਾ। ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ, ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ 'ਚ ਕੀ ਫਰਕ ਸੀ ਨਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ। ਜਦੋਂ ਮੈਂ ਰਾਜਨੀਤੀ ਸੀ ਨਾ, ਲਾਲਸਾ ਤਾਂ ਸੀ ਕੁਛ ਬਣਨ ਦੀ, ਇਹ ਨਹੀਂ ਗੱਲ, ਪਰ ਇਸ ਲਾਲਸਾ ਪਿੱਛੇ ਵੀ ਆਏ ਸੀ ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ। ਪਤਾ ਨਹੀਂ ਉਮਰ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਯਾਰ ਜਜ਼ਬਾ ਇਹੋ ਜਿਹਾ ਸੀ, ਪਤਾ ਨਹੀਂ ਕੀ ਸੀ। ਹੁਣ ਤਾਂ ਯਾਰ ਜਮਾ ਹੀ ਹੈ ਨਹੀਂਗਾ, ਐਵੇਂ ਤੈਨੂੰ ਝੂਠ ਮਾਰਾਂ, ਹੁਣ ਉਹ ਹੈ ਨਹੀਂ ਨਾ। ਮੈਂ 5 ਪੈਸੇ ਦਾ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ। ਮਤਲਬ ਸਿਰਫ ਦੇਖਣਾ ਤਾਂ ਆਪ ਦਾ ਨਫਾ ਦੇਖਣਾ, ਤੇ ਬਸ ਇੰਨਾ ਕੀ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ, ਪਰ ਫਾਇਦਾ ਅਸੂਲ ਬਣਾ ਲਏ ਕੁਛ, ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ ਜ ਕੋਈ ਸਾਂਭ ਕੇ ਰੱਖ ਲਈ ਆ ਸੁਖਜਿੰਦਰ ਦੀ, ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਆ ਲਾਈਵ ਕਰਦਾ ਸੀ, ਸਮਾਜ ਸੇਵਾ ਕਰਦਾ ਸੀ, ਉਹਦੇ ਚੋਂ ਕੁਝ ਵੀ ਨਹੀਂ ਬਚਿਆ। ਅੱਛਾ ਸੁਖਜਿੰਦਰ, ਹੁਣ ਅਗਲਾ ਸਵਾਲ ਕਰਦਾ ਜੀ, ਜਿਹੜੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ, ਜੀ ਜੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲਾਈਵ ਵੀ ਬਹੁਤ ਹੋਏ, ਲੜਾਈਆਂ ਵੀ ਲੜੀਆਂ, ਹਨਾ, ਪੇਚੇ ਵੀ ਪੈਂਦੇ ਰਹੇ, ਹਾਂ ਪਰਚੇ ਪੁਰਚੇ ਵੀ ਹੋਏ, ਹਾਂ ਜੀ, ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ, ਬਿਲਕੁਲ, ਠੀਕ ਹੈ ਜੀ, ਸੱਤਾ ਦਾ ਆਨੰਦ ਮਾਣ ਰਹੇ ਹੈ, ਬਿਲਕੁਲ ਬਿਲਕੁਲ। ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ, ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ, ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ, ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ? ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ, ਠੀਕ ਆ ਕਿ ਨਹੀਂ? ਇਹ ਜੱਬਲ ਹੀ ਸੀਗੇ, ਠੀਕ ਆ ਕਿ ਨਹੀਂ? ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ, ਤਾਂ ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ, ਠੀਕ ਹੈ, ਠੀਕ ਆ, ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ, ਹੈਗਾ, ਠੀਕ ਆ ਕਿ ਨਹੀਂ? ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ, ਉਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ, ਠੀਕ ਆ ਕਿ ਨਹੀਂ? ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇਹ ਨਹੀਂ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ, ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ, ਇੰਨਾ ਕੀ ਹੁੰਦਾ, ਇੰਨਾ ਕ ਹੈਗਾ, ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ। ਇੱਕ ਨਾ ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਜੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ, ਪਹਿਲੀ ਗੱਲ ਜਾਂਦਾ ਹੀ ਨਹੀਂ ਸੀ, ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ ਤਕਰੀਬਨ ਉਹਨਾਂ ਨੂੰ ਕੰਮ ਮਿਲੀ ਜਾਂਦਾ ਸੀ। ਇਹਨਾਂ ਨੇ ਜੱਬਲ ਪੁੱਤਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਦੇ, ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਜੋ ਉੱਤੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ, ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ, ਠੀਕ ਹੈ ਕਿ ਨਹੀਂ? ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਆਏ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ, ਉਹਨਾਂ ਦਾ ਕੰਮ ਘਟ ਗਿਆ, ਠੀਕ ਹੈ ਕਿ ਨਹੀਂ? ਤੇ ਇਦੋਂ ਬਿਹਤਰ ਕੀ ਹੁੰਦਾ? ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ
ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ ਗੁਰਕਵਾਲ, ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ? ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰਦਾ। ਨਹੀਂ ਭਰੂਗਾ ਨਾ। ਨਹੀਂ ਭਰਦਾ। ਕੀ ਹੋਊਗਾ? ਉਹ ਗੱਡੀ ਨੂੰ ਚਲਾਊਗਾ 2 ਨੰਬਰ 'ਚ ਬਗਾਰਾ ਮਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ 'ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਬਈ ਸਾਡੀ ਸਰਕਾਰ ਆਈ ਆ ਮੰਨ ਨਵੀਂ, ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ। ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ, 700 ਗੱਡੀ, ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਖੋਲਦੀ, ਨਾਲੇ ਰੈਵਨਿਊ ਬਣਦਾ। ਠੀਕ ਆ ਕਿ ਨਹੀਂ? ਹੁਣ ਇੱਕ ਗੱਡੀ, ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ। ਠੀਕ ਆ ਕਿ ਨਹੀਂ? ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ। ਠੀਕ ਆ ਕਿ ਨਹੀਂ? 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਖੜਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ? ਆਉਂਦਾ ਵੀ ਨਹੀਂ ਨਾ। ਠੀਕ ਆ ਕਿ ਨਹੀਂ? ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ। ਇਹ ਕਿਹੜਾ ਚਲਾਉਣਾ ਸੌਖਾ? ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ 'ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ? ਇਹ 'ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ? ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਯੱਬਲ ਨਹੀਂ ਤਾਂ ਹੋਰ ਕੀ ਹੈ ਇਹ? ਠੀਕ ਆ, ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੁਰਕਵਾਲ ਇੱਕੋ ਹੀ ਪੈਮਾਨਾ ਹੁੰਦਾ। ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ। ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ। ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ। ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ। ਤੁਹਾਨੂੰ ਕਿਹਾ ਕਿਹਨੇ ਸੀ ਲਾਹੋ ਜੀ? ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ। ਇਹੀ ਪੈਮਾਨਾ ਕਿ ਸੱਜਣਾ, ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸੌਰੀ ਚਰਚਾ, ਕਹਿੰਦੇ ਮਰ ਗਿਆ ਬੰਦਾ। ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ, ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ। ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈਂ, ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ, ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਹੈ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ। ਉਹ ਕਹਿੰਦਾ ਚੰਗਾ ਕਿਵੇਂ ਖਵਾਵਾਂ? ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, 4 ਲਫੇੜੇ ਮਾਰਿਆ ਕਰ ਨਾਲ। ਠੀਕ ਆ ਕਿ ਨਹੀਂ? ਉਹਨੇ 5-7 ਨਾ ਐ ਕੀਤੀ, ਪੈਸੇ ਵੀ ਖੋਲਿਆ ਕਰੇ, 4 ਮਾਰਿਆ ਕਰੇ ਲਫੇੜੇ, ਤੇ ਲੋਕ ਕਹਿਣ ਲੱਗੇ ਯਾਰ ਇਹ ਦੂਤੇ ਦਾ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ? ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ। ਠੀਕ ਹੈ ਕਿ ਨਹੀਂ? ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ ਤੁਹਾਨੂੰ ਇੱਕ ਹੋਰ ਕਹਿਣ ਲੱਗਿਆ, ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ ਗੁਰਕਵਾਲ, ਜੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ। ਜੀ ਭਗਵੰਤ ਮਾਨ ਇਸ ਵਕਤ ਜੇ ਚਾਹਵੇ ਤਾਂ ਦਿੱਲੀ ਵਾਲੇ ਉਹਦਾ 5 ਪੈਸੇ ਨਹੀਂ ਵਿਗਾੜ ਸਕਦੇ। ਉਹਦੇ ਪਿੱਛੇ ਵੀ ਕਾਰਨ, ਭਾਵੇਂ ਲੱਖ ਕਮਜ਼ੋਰੀਆਂ ਭਗਵੰਤ ਮਾਨ ਦੀਆਂ ਉਹਨਾਂ ਕੋਲੇ ਹੋਣ, ਪਰ ਉਹ ਵਿਗਾੜ ਨਹੀਂ ਸਕਦੇ ਜੇ ਭਗਵੰਤ ਮਾਨ ਚਾਹਵੇ। ਕਿਉਂ? ਹੁਣ ਆ ਗਿਆ ਹਰਿਆਣਾ, ਹਿਮਾਚਲ, ਗੁਜਰਾਤ, ਗੋਆ ਦੇ ਇਲੈਕਸ਼ਨ ਹੈਗੇ ਆ, ਇਧਰਲੇ ਪਾਸੇ ਨੂੰ ਇਲੈਕਸ਼ਨ ਆ। ਬਿਲਕੁਲ। ਭਗਵੰਤ ਮਾਨ ਨੂੰ ਲਾ ਕੇ ਧੱਕਾ ਕਰਕੇ
ਕੀ ਉਹ ਬੰਦੇ ਦੂਜੇ ਸੂਬਿਆਂ 'ਚ ਹਾਰਨਾ ਚਾਹਣਗੇ? ਬਿਲਕੁਲ ਨਹੀਂ ਚਾਹਣਗੇ ਨਾ। ਚਲੋ ਮੰਨ ਲਓ ਵੀ ਉਹ ਹਾਰ ਗਏ ਫੇਰ ਵੀ, ਉਦੋਂ ਗਾਹਾਂ ਆ ਗਏ ਨਾਲ ਲੱਗਵੇਂ ਐਮਪੀ ਦੇ ਇਲੈਕਸ਼ਨ ਆ ਗਿਆ, ਤੇ ਉਹ ਤਾਂ ਕੇਜਰੀਵਾਲ ਤਾਂ ਬਣਨ ਨੂੰ ਫਿਰਦਾ ਪ੍ਰਧਾਨ ਮੰਤਰੀ, ਤੇ ਉਹ ਇਹ ਬੰਦੇ ਨੂੰ ਲਾ ਕੇ ਤੇ ਆਪਦੇ ਭਾਂਡੇ ਬੋਰੀ 'ਚ ਪਵਾਉਣਾ ਚਾਹੂਗਾ? ਬਿਲਕੁਲ ਨਹੀਂ ਚਾਹੂਗਾ। ਹਾਈਲਾਈਟਡ ਬੰਦਾ, ਦੁਨੀਆ ਦਾ ਫੇਮਸ ਬੰਦਾ, ਦੁਨੀਆ ਦਾ, ਕੋਈ ਲੱਲੀ ਛੱਲੀ ਹੋਵੇ ਤਾਂ ਗੱਲ ਵੱਖਰੀ ਹੈ, ਠੀਕ ਹੈ ਕਿ ਨਹੀਂ? ਉਹ ਨਹੀਂ ਚਾਹੂਗਾ ਤੇ ਫੇਰ ਵੀ ਨਹੀਂ ਲਾ ਸਕਦੇ। ਤੇ ਉਦੋਂ ਮਗਰੇ ਹੀ ਆ ਗਏ ਦਿੱਲੀ ਦੇ ਇਲੈਕਸ਼ਨ ਆ ਗਏ, ਤੇ ਉਦੋਂ ਮਗਰੋਂ ਵੀ ਨਹੀਂ ਲਾ ਸਕਦਾ। ਤੇ ਉਦੋਂ ਦਿੱਲੀ ਦੇ 25 ਚ ਆ ਕੇ ਤੇ 27 ਚ ਤਾਂ ਆਪਣੇ ਫੇਰ ਆ ਗਏ ਇਲੈਕਸ਼ਨ। ਤੇ ਜੇ ਦਿੱਲੀ ਵਾਲਿਆਂ ਤੋਂ ਮਗਰੋਂ ਵੀ ਲਾਹੂ ਤੇ ਉਦੋਂ ਤਾਂ ਚੋਣ ਪ੍ਰਚਾਰ ਪੰਜਾਬ 'ਚ ਸ਼ੁਰੂ ਹੋ ਜਾਣਾ ਦੁਬਾਰਾ। ਤੇ ਦੁਬਾਰਾ ਵੀ ਕਿਉਂ ਕਰਨਾ ਚਾਹੂ? ਵੀ ਮਤਲਬ ਮੇਰੇ ਕਹਿਣ ਤੋਂ ਭਾਵ ਸਾਰੀ ਇਹ ਗੱਲਬਾਤ ਨੂੰ ਜੇ ਭਗਵੰਤ ਮਾਨ ਸੋਚਦਾ ਹੋਵੇ ਤਾਂ ਉਹਦੇ ਸਾਰੀ ਪੱਖ 'ਚ ਹੀ ਜਾਂਦੀ ਆ। ਉਹ ਛਿੱਤਰ ਤੇ ਰੋਟੀ ਦੇ ਸਕਦਾ ਦਿੱਲੀ ਵਾਲਿਆਂ ਨੂੰ। ਤੇ ਨਹੀਂ ਹੋਣਾ ਇਹ ਆ, ਮੈਂ ਤੈਨੂੰ ਇਹ ਗੱਲ ਦੱਸਦਾ ਸੱਚੀ, ਹੋਣਾ ਇਹ ਆ ਕਿ ਇਹਨਾਂ ਨੇ ਸੂਬਿਆਂ ਵਾਲੀਆਂ ਚੋਣਾਂ ਹਾਰ ਕੇ, ਦੇਸ਼ ਵਾਲੀ ਚੋਣ ਹਾਰ ਕੇ ਤੇ ਦਿੱਲੀ ਵਾਲੀ ਚੋਣ ਹਾਰ ਕੇ ਤੇ ਸਾਰਿਆਂ ਨੇ ਝੋਲੇ ਲੈ ਕੇ ਪੰਜਾਬ 'ਚ ਆ ਕੇ ਬਹਿ ਜਾਣਾ। ਇਹ ਆਪਣੇ ਹੈਲੀਕਾਪਟਰਾਂ ਤੇ ਝੂਟੇ ਲੈਣਗੇ। ਇਹ ਗੱਲ ਮੇਰੀ ਯਾਦ ਰੱਖੀ, ਜੇ ਇਹਨੇ ਨਾ ਸ਼ਿਸ਼ ਕਰੇ, ਠੀਕ ਆ ਨਾ। ਹੁਣ ਸ਼ਿਸ਼ ਕਰਕੇ ਰੱਖੇ, ਆਪਣੇ ਆਪ ਦੇ ਦਾਇਰੇ 'ਚ ਰਹਿਣਗੇ। ਆਖਰੀ ਸਵਾਲ ਕਰਦਾ, ਗੱਲਬਾਤ ਲੰਬੀ ਹੋ ਜਾਣੀ ਹੈ ਜੀ। ਆਖਰੀ ਸਵਾਲ ਤੁਹਾਨੂੰ ਇਹੀ ਆ ਕਿ ਜੀ ਜਿਹੜੀ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਪਿਆ ਜੀ, ਇਸ ਸਿਸਟਮ ਦੇ ਵਿੱਚ ਜੀ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਸਰਕਾਰ ਤੋਂ ਹੈ, ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਬੂਰ ਪਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਨਾ ਬਾਈ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ, ਜੇ ਕੋਈ ਬੰਦਾ ਕਵੇ ਨਾ ਵੀ ਸਰਕਾਰ ਤੋਂ ਕੋਈ ਉਮੀਦ ਆ, ਜੇ ਪਹਿਲੀਆਂ ਪਾਰਟੀਆਂ ਤੋਂ ਉਮੀਦ ਨਾ ਹੁੰਦੀ ਤਾਂ ਇਹ 92 ਨਾ ਜਿੱਤਦੇ, ਤੇ ਜੇ ਇਹਨਾਂ ਤੋਂ ਕੋਈ ਉਮੀਦ ਹੁੰਦੀ ਤਾਂ ਇਹ ਸੰਗਰੂਰ ਨਾ ਹਾਰਦੇ। ਠੀਕ ਆ ਕਿ ਨਹੀਂ? ਕਹਿੰਦੇ ਨਾ ਕੇਰਾਂ ਇੱਕ ਦੁਨੀਆ ਦਾ ਸਭ ਤੋਂ ਤਕੜਾ ਨਾਸਤਕ ਬੰਦਾ, ਤੇ ਉਹ ਕਿਸੇ ਬੰਦੇ ਨਾਲ ਜਿੱਦ ਪਿਆ ਤੇ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ। ਤੇ ਗੁਰਕਵਾਲ ਬਾਈ, ਉਹਨੂੰ ਕੋਈ ਬੰਦਾ ਕਹਿੰਦਾ ਅਮਰੀਕਾ ਜਾ ਜੀ, ਵਾਹਿਗੁਰੂ ਦੀ ਕਿਰਪਾ ਹੈ ਉੱਤੇ, ਰੱਬ ਦੀ ਕਿਰਪਾ ਵੇਖ ਜਾ ਕੇ ਤੈਨੂੰ ਪਤਾ ਲੱਗੂ ਰੱਬ ਹੈਗਾ ਜੀ। ਉਹ ਅਮਰੀਕਾ ਗਿਆ, ਆਇਆ, ਉਹ ਤਾਂ ਨਾਸਤਕ ਦਾ ਨਾਸਤਕ। ਉਹ ਕਹਿੰਦੇ ਵੀ ਤੂੰ ਕੀ ਦੇਖਿਆ ਉੱਥੇ? ਕਹਿੰਦਾ ਉੱਥੇ ਤਾਂ ਰੱਬ ਦਾ ਰੋਲ ਹੀ ਕੋਈ ਨਹੀਂ ਮਿੱਤਰੋ, ਉੱਥੇ ਤਾਂ ਸਿਸਟਮ ਹੀ ਇਹੋ ਜਿਹਾ ਬਣਾਇਆ, ਬੰਦਾ ਚਲਾ ਰਿਹਾ ਸਾਰਾ ਕੁਝ, ਰੱਬ ਦਾ ਉੱਥੇ ਕੀ ਰੋਲ ਆ? ਚੱਲ ਭਾਈ ਉਹ ਮੁੜਿਆ ਆ, ਉਹਨੂੰ ਕਹਿੰਦੇ ਵੀ ਨਹੀਂ ਤੂੰ ਗਲਤ ਆ, ਤੂੰ ਇਉਂ ਕਰ, ਜਾਪਾਨ ਜਾ। ਉਹ ਕਹਿੰਦੇ ਜਾਪਾਨ ਗਿਆ, ਦੇਖਿਆ, ਉਹ ਕਹਿੰਦਾ ਬਾਈ ਉੱਥੋਂ ਦੇ ਲੋਕ ਦਿਮਾਗੀ ਆ, ਵਿੱਦਿਆ ਪੜ੍ਹਦੇ ਆ, ਸਿਖਾਉਂਦੇ ਆ, ਸਿੱਖਦੇ ਆ, ਐਕਸਪੈਰੀਮੈਂਟ ਕਰਦੇ ਆ, ਤਾਂ ਵਿਗਿਆਨੀ ਆ, ਬੰਦੇ ਨੇ ਤਰੱਕੀ ਕੀਤੀ ਆ, ਰੱਬ ਦਾ ਤਾਂ ਜਾਪਾਨ ਪਿੱਛੇ ਕੋਈ ਰੋਲ ਨਹੀਂ। ਮੁੜਿਆ ਆ, ਕਹਿੰਦੇ ਮੁੜਦੇ ਆਉਂਦੇ ਦਾ ਜਹਾਜ਼ ਕਹਿੰਦੇ ਇੰਡੀਆ 'ਚ ਖਰਾਬ ਹੋ ਗਿਆ, ਉਹਨੂੰ ਸਟੇ ਮਿਲ ਗਈ। ਕਹਿੰਦੇ ਸਟੇ ਮਿਲ ਗਈ, ਉਹ ਬਾਹਰ ਨਿਕਲਿਆ ਆ, ਬਾਹਰ ਨਿਕਲਿਆ, ਉਹਨੇ ਗੇੜਾ ਗੂੜਾ ਦਿੱਤਾ, ਤੇ ਕਹਿੰਦੇ ਜਦੋਂ ਆਪਦੇ ਮੁਲਕ 'ਚ ਮੁੜਿਆ ਤੇ ਉਹਦੇ ਕਹਿੰਦੇ ਮਾਲਾ ਮਾਲਾ ਪਾਈਆਂ ਵੀਆਂ ਤੇ ਰੱਬ ਰੱਬ ਹੀ ਕਰੀ ਜਾਵੇ। ਅੱਛਾ, ਉਹ ਕਹਿੰਦੇ ਵੀ ਤੂੰ ਰੱਬ ਨੂੰ ਕਿਵੇਂ ਮੰਨਣ ਲੱਗ ਗਿਆ? ਉਹਦਾ ਮੁਲਕ ਹੀ ਇਹ ਆ ਜਿਹੜਾ ਰੱਬ ਆਸਰੇ ਚੱਲਦਾ, ਬੰਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਇੱਥੇ। ਹੈ ਬੰਦਾ ਨਾਂ ਦੀ ਤਾਂ ਕੋਈ ਸਿਸਟਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਉੱਥੇ। ਉਹ ਵਾਕਿਆ ਹੀ ਇਹੋ ਜਿਹਾ ਮੁਲਕ ਆ ਜਿਹੜਾ ਵਾਹਿਗੁਰੂ ਸਿਰ ਤੇ ਚੱਲਦਾ। ਇਹ ਭਰਾਵਾ ਵਾਹਿਗੁਰੂ ਸਿਰ ਤੇ ਚੱਲ ਰਿਹਾ ਸਿਸਟਮ, ਠੀਕ ਆ ਕਿ ਨਹੀਂ? ਇਹ ਸਿਸਟਮ ਚੱਲ ਕਿਉਂ ਰਿਹਾ? ਇਹਦੇ ਪਿੱਛੇ ਵੀ ਕਾਰਨ ਆ। ਜਿਹੜੀਆਂ ਕਿਸ਼ਤੀਆਂ ਛੋਟੀਆਂ ਹੁੰਦੀਆਂ ਨਾ ਉਹ ਛੇਤੀ ਡੁੱਬ ਜਾਂਦੀਆਂ, ਜਿਹੜੇ ਵੱਡੇ ਸਮੁੰਦਰੀ ਬੇੜੇ ਹੁੰਦੇ ਆ ਨਾ ਉਹ ਡੁੱਬਦੇ ਡੁੱਬਦੇ ਵੀ ਮਹੀਨਾ ਮਹੀਨਾ ਕੱਢ ਜਾਂਦੇ ਆ, ਮਹੀਨਾ ਮਹੀਨਾ ਲਾ ਦਿੰਦੇ ਆ, ਕਈ ਵਾਰੀ ਤਾਂ ਡੁੱਬਦੇ ਡੁੱਬਦੇ ਕਿਨਾਰੇ ਲੱਗ ਜਾਂਦੇ ਆ। ਇਹ ਗੁਰੂ ਸਾਹਿਬ ਦਾ, ਪੀਰਾਂ ਫਕੀਰਾਂ ਦਾ ਬੇੜਾ ਹੀ ਬਾਹਲਾ ਵੱਡਾ ਬੰਨਿਆ ਹੋਇਆ, ਜਿਹੜਾ ਜੇ ਤੁਸੀਂ ਕਹੋ ਨਾ ਗੁਰਕਵਾਲ ਇਹ ਪੰਜਾਬ ਸਰਕਾਰ ਸਿਰ ਤੇ ਚੱਲ ਰਿਹਾ ਤਾਂ ਗਲਤ ਹੈ। ਜੇ ਗੁਰੂ ਸਾਹਿਬ ਦਾ ਫਲਸਫਾ ਨਾ ਹੁੰਦਾ
ਤਾਂ ਪੰਜਾਬ ਚੱਲਦਾ ਨਹੀਂ ਸੀ। ਇਹ ਗੁਰੂ ਸਾਹਿਬ ਸਿਰ ਤੇ ਸੱਚੀ ਚੱਲ ਰਿਹਾ, ਇਮਾਨਦਾਰੀ ਨਾਲ ਕਹਿਣਾ। ਇਹ ਗੱਲ ਉਹ ਜਾਪਾਨ ਵਾਲੇ ਬੰਦੇ ਨਾਲ ਮੇਲ ਨਹੀਂ ਖਾਂਦੀ। ਇਹ ਸੱਚੀ ਕੋਈ ਸਿੱਖ ਸਿਧਾਂਤ ਆਪਣੇ ਸਿੱਖ ਪਰੰਪਰਾਵਾਂ ਸਿਰ ਤੇ ਚੱਲਦਾ ਕਿ ਜੇ ਕਿਸੇ ਤੇ ਮੁਸੀਬਤ ਆਉਂਦੀ ਆ ਤੇ ਬੰਦਾ ਝੱਟ ਖੜਾ ਹੋ ਜਾਂਦਾ। ਇੱਥੋਂ ਤੱਕ ਆ ਬਾਈ, ਮੈਂ ਗੱਲ ਵੱਡੀ ਕਰ ਰਿਹਾ, ਤੁਹਾਡਾ ਸਵਾਲ ਆਖਰੀ ਸੀ। ਸੋਹਣਿਆ ਸੱਜਣਾ, NRI ਬੰਦਾ ਜਿਹੜਾ ਖੁਦ ਕਰੋੜ ਦਾ ਕਰਜ਼ਾਈ ਆ ਨਾ, ਉਹਨੂੰ ਕੋਈ ਵੀਡੀਓ ਮਿਲ ਜੇ ਵੀ ਫਲਾਨਾ ਕਿਸਾਨ ਫਾਹਾ ਪਾਉਣ ਲੱਗਿਆ ਲੱਖ ਰੁਪਏ ਬਦਲੇ, ਤੇ ਉਹ ਕਹਿੰਦਾ ਕੋਈ ਨਾ, ਮੇਰੇ ਸਿਰ ਜਿੱਥੇ ਕਰੋੜ ਆ ਉੱਥੇ 1 ਕਰੋੜ 1 ਲੱਖ ਹੋ ਜਾਊਗਾ, ਤੂੰ ਲੱਖ ਪਿੱਛੇ ਨਾ ਮਰੀ। ਠੀਕ ਆ ਨਾ? ਤੇ ਇਹ ਗੁਰੂ ਸਾਹਿਬ ਦੇ ਫਲਸਫੇ ਸਿਰ ਤੇ ਚੱਲ ਰਿਹਾ। ਇਹ ਉਹ ਗੁਰੂ ਸਾਹਿਬ ਨੇ ਦਿੱਤਾ ਵੀ ਜੇ ਭਾਈ ਤੇਰੇ ਕੋਲ ਹੈਗਾ ਤਾਂ ਦੂਜੇ ਨੂੰ ਦੇ ਕੇ ਨਗਾ ਦੇ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਪਿਆ ਇਹ ਵੈਂਟੀਲੇਟਰ ਤੇ ਆ। ਜੇ ਆਕਸੀਜਨ ਮਾੜੀ ਜੀ ਆਉਂਦੀ ਹੈ NRIਆਂ ਸਿਰ ਤੇ ਆਉਂਦੀ ਆ, ਜਿੱਦਾਂ ਉਹ ਪੈਪ ਕੱਟੀ ਗਈ ਇਹਦੇ ਪ੍ਰਾਣ ਨਿਕਲਣ ਵਾਲੇ ਆ। ਹੋਰ ਇਹਨੂੰ ਚਲਾਉਣ ਵਾਲਾ ਉਮੀਦਾਂ ਮੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਸੋ ਇੱਥੇ ਸਮਾਪਤੀ ਕਰਾਂਗੇ। ਜਿਉਂਦਾ ਗੱਲਬਾਤ ਬਹੁਤ ਵਧੀਆ ਜਿਹੜੀ ਵੱਡੇ ਵੀਰੇ ਨਾਲ ਹੋਈ ਆ। ਗੱਲਾਂ ਪੰਜਾਬ ਦੀਆਂ ਵੀ ਹੋਈਆਂ, ਗੱਲਾਂ ਇਹਨਾਂ ਦੀ ਕਮਾਈ ਦੀਆਂ ਵੀ ਹੋਈਆਂ, ਗੱਲਾਂ ਸਰਕਾਰ ਦੀਆਂ ਵੀ ਹੋਈਆਂ। ਪਰ ਦੇਖ ਕੇ ਸਮਝਣਾ ਤੁਸੀਂ ਆ ਕਿ ਗੱਲ ਜਾਂਦੀ ਕਿਹੜੇ ਵੇਲੇ ਆ, ਕਿਹੜੇ ਪਾਸੇ ਨੂੰ ਗੱਲ ਇਹ ਜਾਂਦੀ ਆ। ਸਰੋਤੇ ਸਮਝਦਾਰ ਆ ਬਾਈ, ਬਿਲਕੁਲ ਸਾਰਾ ਕੁਝ ਜਾਣਦੇ ਆ। ਬਿਲਕੁਲ ਇਸ਼ਾਰੇ ਵੀ ਸਮਝਣਗੇ, ਗੱਲਾਂ ਦੇ ਮਤਲਬ ਵੀ ਸਮਝਣਗੇ। ਪਰ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ। ਜਿਉਂਦੇ ਰਹੋ। ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ। ਜਿੰਨਾ ਬੰਦਾ ਕਰਦਾ ਸਟਰਗਲ, ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਕੋ ਵਾਲਾ ਪੈਸੇ ਬਹੁਤ ਕਮਾਉਂਦਾ। ਜੀ ਜੀ, ਇੱਜ਼ਤ ਲਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਦਾ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ। ਅੱਛਾ, ਮੈਨੂੰ ਬਾਰਾ ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਹੈ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਗੁਰਿਕਪਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਹੈ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ। ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹਨਾ ਜੀ ਵੀਰੇ। ਘੋੜੀਆਂ ਨੂੰ ਲੈ ਕੇ ਜੀ ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ ਜੀ। ਸਵਾਲ ਜਿਹੜੇ ਅਗਲੇ ਵੀ ਕਰੂੰਗਾ ਜੀ, ਪਰ ਸਟਾਰਟਿੰਗ ਤੋਂ ਇਹ ਆ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ ਜੀ? ਕਿਵੇਂ ਤੁਹਾਡਾ ਜਿਹੜਾ ਪਿਆਰ ਆ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ 'ਚ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ। ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ। ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾ ਮਤਲਬ ਤੋਂ ਬਿਨਾ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ।
ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ। ਹੂੰ। ਤੇ ਅਪੋਜਿਟ ਸਾਈਡ ਆ ਅੱਡਾ, ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਆਪੋਜਿਟ ਸਾਈਡ ਵੱਲ ਨੂੰ ਬਾਈਕ ਆ, ਚੱਕਰ ਵਾਲਾ ਰਾਹ ਤੇ ਦੂਜਾ ਉਧਰ ਜੀ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ ਜੀ। ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ ਬਸ। ਅੱਛਾ। ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ। ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ ਉਹਨਾਂ ਚਿਰ ਲੰਘਦਾ ਰਿਹਾ, ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੁੰਦੀਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ, ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ। ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਹੈ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ ਚ ਆਉਣ ਵਾਲੀ ਗੱਲ ਆ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਮੇਰਾ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਹੀ ਕੀਤਾ। ਇੱਕ ਨਾ ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ ਜੀ। ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ, ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ, ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ, ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ, ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ, ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ। ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਹੈ ਘੋੜੀਆਂ ਤੋਂ। ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਪੈਸੇ ਲੈਂਦਾ। ਹਾਂਜੀ ਹਾਂ। ਕੀ ਕਹੋਗੇ? ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਬਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ। ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ, ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਨਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਨਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ। ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲਏ ਕੈਮਰੇ ਕਰਕੇ ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਵੀ ਯਾਰ ਹੁਣ ਕਿੱਥੋਂ ਦੇਈਏ। ਐਵੇਂ ਨਹੀਂ ਗੱਲ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ, ਮੈਨੂੰ 12 ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਪੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਹੈ, ਪੱਕੀ ਆ। ਅੱਛਾ, ਇੱਕ ਹੋਰ ਆ ਸੁਖਜਿੰਦਰ, ਯੂਟਿਊਬਰ ਬਹੁਤ ਆ ਜੀ ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ, 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ ਨਹੀਂ। ਦੇਖੋ ਕਰਦਾ, ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ, ਹਨਾ। ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ, ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ, ਉਹ ਕਿਸੇ ਭਰਮ 'ਚ ਨਾ ਦੇਖੇ, ਵਹਿਮ 'ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ, ਤਾਂ ਵੇਖੇ
ਠੀਕ ਹੈ ਕਿ ਨਹੀਂ, ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ ਜਰੂਰ ਦੇਖੇ, ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ ਬਾਈ, ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ ਹੈ। ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ। ਕੱਲ ਨੂੰ ਤੁਸੀਂ ਗੁਰਕਵਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ। ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਵਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ? ਬਿਲਕੁਲ। ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੇ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ? ਕੰਮ ਕਰਦੇ ਆ, ਇਹ ਸਾਰਾ ਕੁਝ ਇਹ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ। ਹਰੇਕ 2 ਘੰਟਿਆਂ ਬਾਅਦ ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ, ਮੈਂ ਵਿਊ ਚੈੱਕ ਕਰਨਾ। ਠੀਕ ਹੈ ਨਾ? ਮਤਲਬ ਮੈਨੂੰ ਰਹਿੰਦਾ ਯਾਰ, ਸੱਚੀ ਰਹਿੰਦਾ ਮੈਨੂੰ ਤਾਂ। ਤੁਹਾਡੀ ਵੀ ਵੀਡੀਓ ਪਊਗੀ, ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ, ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਨਾ। ਬਸ ਮੈਨੂੰ ਰਹਿੰਦਾ ਵੀਰੇ ਯਾਰ, ਮੈਂ ਇਹ ਕਹਿ ਸਕਦਾ ਹਨਾ। ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਾਣਾ ਚਾਹੁੰਦਾ ਯਾਰ। ਮਤਲਬ ਜੋ ਸੁਖਜਿੰਦਰ ਅੰਦਰੋਂ ਆ ਉਹੀ ਬਾਹਰੋਂ ਹੋਣਾ ਵੀ ਚਾਹੀਦਾ। ਮੈਨੂੰ ਐ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ, ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ। ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ। ਬਿਲਕੁਲ ਹਨਾ? ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ। ਸਹੀ ਗੱਲ ਹੈ ਨਾ? ਤਾਂ ਮੈਨੂੰ ਐ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ। ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ? ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ, ਆਪਦਾ ਦਾਇਰਾ ਵੱਡਾ ਕੀਤਾ, ਸਰਕਲ ਬਣਿਆ ਜੀ, ਸੈਟੀਸਫਾਈ? ਜਿੰਨੀ ਕੋ ਕਾਤ ਪੈਸਾ ਕਮਾਉਣ ਦੀ ਸੀ, ਮੈਂ ਘੋੜੀਆਂ ਦੇ ਕੰਮ 'ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ। ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ। ਠੀਕ ਹੈ ਨਾ? ਦੱਸ ਕੀ ਕੀ ਕੰਮ ਕੀਤੇ? ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ। ਦੇਖੋ, ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ। ਅੱਛਾ। ਮੈਂ ਇੱਕ ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ। ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ। ਅੱਛਾ। ਠੀਕ ਆ। ਨਾਲ ਖੇਤੀਬਾੜੀ ਵੀ ਕਰ ਰਹੇ ਸੀ, ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ, ਤੇ ਨਾਲ $150 ਲੈ ਕੇ ਕਿਸੇ ਰੇਡੀਓ ਰੂਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ, ਜੇ ਕੋਈ $50 ਦਿੰਦਾ, $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ? ਵੀ 5-4 ਜੌਬਾਂ ਇਕੱਠੀਆਂ, ਕਿਉਂਕਿ ਉਹ ਕਰਦੇ ਸੀ। ਇੰਨਾ ਕੁਛ ਇਕੱਠਾ ਕੁੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ। ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ, ਮੁਹੱਬਤ ਵਾਲੀ ਜੌਬ ਕਰਕੇ, ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ। ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ, ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ, ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ। ਠੀਕ ਹੈ, ਇਸ਼ਕ ਦੇ ਵਿੱਚ ਵਸਿਆ। ਹਾਂ, ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ, ਹਨਾ? ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ, ਤਾਂ ਉਹ ਮੇਰਾ ਇਸ਼ਕ ਆ। ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ। ਮੈਂ ਜਾਂਦਾ 3-4 ਜੌਬਾਂ ਕਰਦਾ ਸੀ, ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੀ ਸੀ, ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ, ਢਾਹ ਲਾਂਗੇ ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ। ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ। ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ। ਹਾਏ ਹਾਏ। ਅੱਛਾ, ਜਿਹੜਾ ਕੋਈ ਮਾਰ ਜੇ। ਹਾਂ, ਜਿਹੜਾ ਮੈਂ ਟੀਚਰ ਮੈਨੂੰ ਕਰ ਗਿਆ ਨਾ, ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ 'ਚ ਬਦਲਣਾ। ਅੱਛਾ। ਜੇ ਅੱਜ ਤੈਨੂੰ ਕਿਸੇ ਨੇ ਟੀਚਰ 'ਚ ਕਹਿ ਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਣੇ, ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ। ਠੀਕ ਹੈ ਕਿ ਨਹੀਂ? ਉਹ ਫਿਰ ਆਨੰਦ ਆਉਂਦਾ। ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ। ਜੇ ਹੋਈ ਤਾਂ ਕਿਹੜੀ ਪੂਰੀ ਕੀਤੀ? ਸੁਣ ਸੱਜਣਾ, ਮੈਂ ਰਾਜਨੀਤੀ 'ਚ ਪਹਿਲਾਂ
ਸੀਗਾ ਸ਼ੌਕਣ ਸੀ। ਆਪ ਵਾਲਿਆਂ 'ਚ ਹਨਾ ਬਿਲਕੁਲ, ਬਿਲਕੁਲ। ਬਹੁਤ ਦੱਬ ਕੇ ਕੰਮ ਕੀਤਾ। ਹੂੰ ਆਪਦੇ ਆਪ ਨੂੰ ਮੰਨਦੇ ਵੀ ਸੀ, ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਲੂਲਸਾ ਨਹੀਂ ਸੀ, ਫੁੱਲ ਲਾਲਸਾ ਸੀ। ਲੱਗਦਾ ਸੀ ਆਪਾਂ ਐਮਐਲਏ ਬਣ ਜਾਾਂਗੇ ਆਪਾਂ, ਮਤਲਬ ਹੁੰਦਾ ਯਾਰ, ਠੀਕ ਹੈ ਕਿ ਨਹੀਂ, ਬਸ ਮੈਨੂੰ ਸੀਗਾ। ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ 'ਚ ਵੀ ਚੱਲਦੀ ਸੀ ਹਨਾ, ਵੀ ਇਹ ਬਣ ਜਾਊਗਾ। ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ, ਪਿੱਛੇ ਹਟੇ, ਰਾਜਨੀਤੀ ਛੱਡੀ, ਮਤਲਬ ਵੀਡੀਓ ਪਾ ਕੇ ਛੱਡੀ। ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ, ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ, ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ। ਜੀ ਜੀ ਜੀ। ਤੇ ਮੈਂ ਜਦੋਂ ਛੱਡਦਾ ਨਾ, ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ, ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ, ਵੀ ਜ਼ਿੰਦਗੀ ਜਾਣਾ ਨਹੀਂ। ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ, ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ ਸੀ, ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ, ਤੇ ਅਸੀਂ ਜਾ ਰਹੇ ਹਾਂ, ਤੇ ਸਾਨੂੰ ਸੱਜਣ ਕਹਿੰਦਾ, ਐਮਐਲਏ ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ? ਅੱਛਾ, ਹਾਂ, ਟੀਚਰ ਮਾਰ ਗਿਆ। ਹਾਂ। ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ, ਠੀਕ ਆ ਕਿ ਨਹੀਂ, ਰੱਖ ਲਈ। ਤੇ ਕਮਾਲ ਦੀ ਗੱਲ ਇਹ ਹੋਈ, ਤੇ 2 ਮਹੀਨੇ ਹੋ ਗਏ ਆ, ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ, ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ। ਮੈਂ ਕਿਹਾ ਕਿਹੜੇ? ਮੈਂ ਪੂਰਾ ਵੈਰੀਫਾਈ ਕਰ ਲਿਆ। ਉਹ ਕਹਿੰਦੇ ਫਲਾਨੇ ਦੇ। ਮੈਂ ਕਿਹਾ ਯਾਰ ਉਹੀ ਆ ਗਿਆ ਲੋਟ। ਕਹਿੰਦੇ ਬਾਈ ਆਪਾਂ ਬਾਈ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ। ਠੀਕ ਆ। ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ, ਕੋਈ ਚੱਕਰ ਨਹੀਂ, ਪਿੰਡ ਵਾਲੇ ਤੋਂ। ਹਾਂ, ਬਣਾ ਦਿਆਂਗੇ। ਠੀਕ ਹੈ ਕਿ ਨਹੀਂ? ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ, ਜਦੋਂ ਯਾਰ ਦੇ ਰਿਸ਼ਤੇਦਾਰ ਆ, ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵਾਲੋਂ ਬਖਸ਼ਦਾ, ਐਵੇਂ ਤੈਨੂੰ ਝੂਠ ਮਾਰਾਂ। ਮੈਂ ਕਿਹਾ ਬਾਈ ਰੁਪਈਆ ਤਾਂ ਲੈਨੇ 20,000 ਵੀਡੀਓ ਬਣਾਉਣ ਦਾ, ਪਰ ਜੇ ਬਾਈ ਨੇ ਕਹਿਤਾ, ਬਾਈ ਦੇ ਆਪਣੇ ਸਿਰ ਤੇ ਸਾਹ ਨਹੀਂ ਬਹੁਤਾ, ਦੇਣੇ ਆਏ ਦੇ ਦਿਓ, ਨਹੀਂ ਦੇਣੇ ਨਾ ਦੇ ਦਿਓ। ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ, ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ, ਤੇ ਬਾਈ ਟਾਲੇ, ਬਾਈ ਤੁਰੇ ਨਾ। ਹਾਂ, ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਕਰੇ। ਅੱਛਾ ਬਾਈ ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ? ਠੀਕ ਹੈ ਕਿ ਨਹੀਂ? ਤੇ ਬਾਈ ਨੇ ਫਿਰ ਆਖਿਆ, ਜਿੰਨੇ ਚ ਆਖਿਆ ਉਹਨੇ ਚ ਕੀਤੀ। ਗੱਲ ਕੀ ਸੀ, ਵੀ ਬੋਲ ਹੀ ਪਗਾਉਣਾ, ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ, ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ, ਹਨਾ। ਵੀ ਗੱਲ ਸੱਜਣਾ ਇਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ, ਸਹੀ ਗੱਲ ਹੈ। ਟੀਚਰ ਨੂੰ ਸਲੂਟ 'ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ, ਇਹ ਮਹਿਨਾ ਰਖਾਉਂਦਾ। ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ। ਸੁਖਜਿੰਦਰ, ਫਿਰ ਦਿੱਕਤਾਂ ਕੀ ਆਈਆਂ? ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ ਹਨਾ, ਉਸ ਤੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ? ਕਿਉਂਕਿ ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ, ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ, ਮਿਹਨਤ ਵੀ ਬਹੁਤ ਕੀਤੀ, ਬੜੇ ਲਾਈਵ ਹੋਏ, ਬੜੀਆਂ ਵੀਡੀਓ ਪਾਈਆਂ, ਬੜੇ ਲੋਕਾਂ ਦੇ ਕਰੈਕਟਰ ਅਸੈਸੀਨੇਸ਼ਨ ਕੀਤੇ। ਹਾਂ, ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ ਹਨਾ। ਤੇ ਦਿੱਕਤਾਂ ਯਾਰ, ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ, ਮਰ ਕੇ ਦੁਬਾਰਾ ਜੰਮਣ ਵਾਲੀ ਗੱਲ। ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਉਹਦੇ ਪੁਨਰ ਜਨਮ ਵਰਗੀਆਂ ਲੱਗਦੀਆਂ ਹੁਣ, ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ, ਉਹ 'ਚ ਮੈਂ ਰਾਜਨੀਤੀ 'ਚ ਹੁੰਦਾ ਸੀ, ਮੈਨੂੰ ਐਵੇਂ ਮਹਿਸੂਸ ਹੁੰਦਾ। ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ, ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ 'ਚ ਕੀ ਫਰਕ ਸੀ ਨਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ। ਜਦੋਂ ਮੈਂ ਰਾਜਨੀਤੀ ਸੀ ਨਾ, ਲਾਲਸਾ ਤਾਂ ਸੀ ਕੁਛ ਬਣਨ ਦੀ, ਇਹ ਨਹੀਂ ਗੱਲ, ਪਰ ਇਸ ਲਾਲਸਾ ਪਿੱਛੇ ਵੀ ਆਏ ਸੀ, ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ। ਪਤਾ ਨਹੀਂ ਉਮਰ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਯਾਰ ਜਜ਼ਬਾ ਇਹੋ ਜਿਹਾ ਸੀ, ਪਤਾ ਨਹੀਂ ਕੀ ਸੀ। ਹੁਣ ਤਾਂ ਯਾਰ ਜਮਾ ਹੀ ਹੈ ਨੀਗਾ, ਐਵੇਂ ਤੈਨੂੰ ਝੂਠ ਮਾਰਾਂ, ਹੁਣ ਉਹ ਹੈ ਨਹੀਂ ਨਾ। ਮੈਂ 5 ਪੈਸੇ ਦਾ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ। ਮਤਲਬ ਸਿਰਫ ਦੇਖਣਾ ਤਾਂ ਆਪ ਦਾ ਨਫਾ ਦੇਖਣਾ, ਤੇ ਬਸ ਇੰਨਾ ਕਿ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ, ਪਰ ਫਾਇਦਾ ਅਸੂਲ ਬਣਾ ਲਏ ਕੁਛ। ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ 'ਚ ਕੋਈ ਸਾਂਭ ਕੇ ਰੱਖ ਲਈ ਆ ਸੁਖਜਿੰਦਰ ਦੀ, ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਆ, ਲਾਈਵ ਕਰਦਾ ਸੀ, ਸਮਾਜ ਸੇਵਾ ਕਰਦਾ ਸੀ, ਉਹਦੇ 'ਚੋਂ ਕੁਛ ਵੀ ਨਹੀਂ ਬਚਿਆ। ਅੱਛਾ ਸੁਖਜਿੰਦਰ, ਹੁਣ ਅਗਲਾ ਸਵਾਲ ਕਰਦਾ ਜੀ। ਜਿਹੜੀ ਪਾਰਟੀ ਵਾਸਤੇ ਇੰਨਾ ਕੁਛ ਕੀਤਾ ਜੀ ਜੀ,
ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲੜਾਈ ਵੀ ਬਹੁਤ ਹੋਈ, ਲੜਾਈਆਂ ਵੀ ਲੜੀਆਂ ਹਨਾ, ਪੇਚੇ ਵੀ ਪੈਂਦੇ ਰਹੇ, ਪਰਚੇ ਪੁਰਚੇ ਵੀ ਹੋਏ ਹਾਂ ਜੀ। ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ, ਬਿਲਕੁਲ ਠੀਕ ਹੈ ਜੀ, ਸੱਤਾ ਦਾ ਆਨੰਦ ਮਾਣ ਰਹੇ ਆ। ਬਿਲਕੁਲ ਬਿਲਕੁਲ। ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ, ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ, ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ, ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ। ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ। ਠੀਕ ਆ ਕਿ ਨਹੀਂ? ਇਹ ਜੱਬਲ ਹੀ ਸੀਗੇ, ਠੀਕ ਆ ਕਿ ਨਹੀਂ? ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ, ਤਾਂ ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ, ਠੀਕ ਹੈ, ਠੀਕ ਆ, ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ ਹੈਗਾ, ਠੀਕ ਆ ਕਿ ਨਹੀਂ? ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ, ਉਹਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ, ਠੀਕ ਆ ਕਿ ਨਹੀਂ? ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇਹ ਨਹੀਂ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ, ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ। ਇੰਨਾ ਕੀ ਹੁੰਦਾ, ਇੰਨਾ ਕ ਹੈਗਾ, ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ। ਇੱਕ ਨਾ ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਜੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ, ਪਹਿਲੀ ਗੱਲ ਜਾਂਦਾ ਹੀ ਨਹੀਂ ਸੀ ਜੀ। ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ, ਤਕਰੀਬਨ ਉਹਨਾਂ ਨੂੰ ਕੰਮ ਮਿਲ ਹੀ ਜਾਂਦਾ ਸੀ। ਇਹਨਾਂ ਨੇ ਜੱਬਲ ਪੁੱਤਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਦੇ, ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਜੋ ਉੱਤੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ, ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ, ਠੀਕ ਹੈ ਕਿ ਨਹੀਂ? ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਐ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ, ਉਹਨਾਂ ਦਾ ਕੰਮ ਘਟ ਗਿਆ, ਠੀਕ ਹੈ ਕਿ ਨਹੀਂ? ਤੇ ਇਦੋਂ ਬਿਹਤਰ ਕੀ ਹੁੰਦਾ? ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ, ਗੋਰਖਵਾਲ ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ, ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ? ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰੂਗਾ ਨਾ। ਕੀ ਹੋਊਗਾ? ਉਹ ਗੱਡੀ ਨੂੰ ਚਲਾਊਗਾ 2 ਨੰਬਰ ਚ ਬਗਾਰਾਂ ਬਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਬਈ ਸਾਡੀ ਸਰਕਾਰ ਆਈ ਆ ਮੰਨ ਨਵੀਂ, ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ, ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ, 700 ਗੱਡੀ, ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਖੋਲਦੀ, ਨਾਲੇ ਰੈਵਨਿਊ ਬਣਦਾ, ਠੀਕ ਹੈ ਕਿ ਨਹੀਂ? ਹੁਣ ਇੱਕ ਗੱਡੀ ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ, ਠੀਕ ਹੈ ਕਿ ਨਹੀਂ? ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ, ਠੀਕ ਹੈ ਕਿ ਨਹੀਂ? 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਖੜਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ, ਆਉਂਦਾ ਵੀ ਨਹੀਂ ਨਾ, ਠੀਕ ਹੈ ਕਿ ਨਹੀਂ? ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ, ਇਹ ਕਿਹੜਾ ਚਲਾਉਣਾ ਸੌਖਾ? ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ? ਇਹ ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ? ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਜੱਬਲ ਨਹੀਂ ਤਾਂ ਹੋਰ ਕੀ ਹੈ ਇਹ? ਠੀਕ ਆ, ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੋਰਖਵਾਲ ਇੱਕੋ ਹੀ ਪੈਮਾਨਾ ਹੁੰਦਾ, ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ।
ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ। ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ, ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ। ਤੁਹਾਨੂੰ ਕਿਹਾ ਕਿਹਨੇ ਸੀ ਲਾਹੋ ਜੀ। ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ। ਇਹੀ ਪੈਮਾਨਾ ਹੈ ਕਿ ਸੱਜਣਾ ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸਾਰੀ ਚਰਚਾ ਕਹਿੰਦੇ ਮਰ ਗਿਆ ਬੰਦਾ, ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ, ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈਂ, ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਹੈ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ। ਉਹ ਕਹਿੰਦਾ ਚੰਗਾ ਕਿਵੇਂ ਖਵਾਵਾਂ, ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, ਚਾਰ ਲਫੇੜੇ ਮਾਰਿਆ ਕਰ ਨਾਲ, ਠੀਕ ਆ ਕਿ ਨਹੀਂ? ਉਹਨੇ 5-7 ਨਾ ਐ ਕੀਤੀ, ਪੈਸੇ ਵੀ ਖੋਲਿਆ ਕਰੇ, 4 ਮਾਰਿਆ ਕਰੇ ਲਫੇੜੇ, ਤੇ ਲੋਕ ਕਹਿਣ ਲੱਗੇ ਯਾਰ ਇਦੋਂ ਤੇ ਤਾਂ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ? ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ, ਠੀਕ ਹੈ ਕਿ ਨਹੀਂ? ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ ਤੁਹਾਨੂੰ ਇੱਕ ਹੋਰ ਕਹਿਣ ਲੱਗਿਆ, ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ ਗੋਰਖਵਾਲ, ਜੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ, ਜੀ ਭਗਵੰਤ ਮਾਨ ਇਸ ਵਕਤ ਜੇ ਚਾਹਵੇ ਤਾਂ ਦਿੱਲੀ ਵਾਲੇ ਉਹਦਾ 5 ਪੈਸੇ ਨਹੀਂ ਵਿਗਾੜ ਸਕਦੇ। ਉਹਦੇ ਪਿੱਛੇ ਵੀ ਕਾਰਨ, ਭਾਵੇਂ ਲੱਖ ਕਮਜ਼ੋਰੀਆਂ ਭਗਵੰਤ ਮਾਨ ਦੀਆਂ ਉਹਨਾਂ ਕੋਲੇ ਹੋਣ, ਪਰ ਉਹ ਵਿਗਾੜ ਨਹੀਂ ਸਕਦੇ ਜੇ ਭਗਵੰਤ ਮਾਨ ਚਾਹਵੇ। ਕਿਉਂ? ਹੁਣ ਆ ਗਿਆ ਹਰਿਆਣਾ, ਹਿਮਾਚਲ, ਗੁਜਰਾਤ, ਗੋਆ ਦੇ ਇਲੈਕਸ਼ਨ ਹੈਗੇ ਆ, ਇਧਰਲੇ ਪਾਸੇ ਨੂੰ ਇਲੈਕਸ਼ਨ ਆ। ਬਿਲਕੁਲ ਭਗਵੰਤ ਮਾਨ ਨੂੰ ਲਾ ਕੇ ਧੱਕਾ ਕਰਕੇ ਕਿ ਉਹ ਬੰਦੇ ਦੂਜੇ ਸੂਬਿਆਂ 'ਚ ਹਾਰਨਾ ਚਾਹਣਗੇ? ਬਿਲਕੁਲ ਨਹੀਂ ਚਾਹਣਗੇ ਨਾ। ਚਲੋ ਮੰਨ ਲਓ ਵੀ ਉਹ ਹਾਰ ਗਏ, ਫੇਰ ਵੀ ਉਦੋਂ ਗਾਹਾਂ ਆ ਗਏ ਨਾਲ ਲੱਗਵੇਂ MP ਦੇ ਇਲੈਕਸ਼ਨ ਆ ਗਿਆ, ਤੇ ਉਹ ਤਾਂ ਕੇਜਰੀਵਾਲ ਤਾਂ ਬਣਨ ਨੂੰ ਫਿਰਦਾ ਪ੍ਰਧਾਨ ਮੰਤਰੀ, ਤੇ ਉਹ ਇਹ ਬੰਦੇ ਨੂੰ ਲਾ ਕੇ ਤੇ ਆਪਦੇ ਭਾਂਡੇ ਬੋਰੀ 'ਚ ਪਵਾਉਣਾ ਚਾਹੂਗਾ? ਬਿਲਕੁਲ ਨਹੀਂ ਚਾਹੂਗਾ। ਹਾਈਲਾਈਟਡ ਬੰਦਾ, ਦੁਨੀਆ ਦਾ ਫੇਮਸ ਬੰਦਾ, ਦੁਨੀਆ ਦਾ, ਕੋਈ ਲੱਲੀ ਛੱਲੀ ਹੋਵੇ ਤਾਂ ਗੱਲ ਵੱਖਰੀ ਹੈ, ਠੀਕ ਹੈ ਕਿ ਨਹੀਂ? ਉਹ ਨਹੀਂ ਚਾਹੂਗਾ, ਤੇ ਫੇਰ ਵੀ ਨਹੀਂ ਲਾ ਸਕਦੇ। ਤੇ ਉਦੋਂ ਮਗਰੇ ਹੀ ਆ ਗਏ ਦਿੱਲੀ ਦੇ ਇਲੈਕਸ਼ਨ ਆ ਗਏ, ਤੇ ਉਦੋਂ ਮਗਰੋਂ ਵੀ ਨਹੀਂ ਲਾ ਸਕਦਾ, ਤੇ ਉਦੋਂ ਦਿੱਲੀ ਦੇ 25 'ਚ ਆ ਕੇ ਤੇ 27 'ਚ ਤਾਂ ਆਪਣੇ ਫੇਰ ਆ ਗਏ ਇਲੈਕਸ਼ਨ। ਤੇ ਜੇ ਦਿੱਲੀ ਵਾਲਿਆਂ ਤੋਂ ਮਗਰੋਂ ਵੀ ਲਾਹੂ, ਤੇ ਉਦੋਂ ਤਾਂ ਚੋਣ ਪ੍ਰਚਾਰ ਪੰਜਾਬ 'ਚ ਸ਼ੁਰੂ ਹੋ ਜਾਣਾ ਦੁਬਾਰਾ, ਤੇ ਦੁਬਾਰਾ ਵੀ ਕਿਉਂ ਕਰਨਾ ਚਾਹੂ? ਵੀ ਮਤਲਬ ਮੇਰੇ ਕਹਿਣ ਤੋਂ ਭਾਵ ਸਾਰੀ ਇਹ ਗੱਲਬਾਤ ਨੂੰ ਜੇ ਭਗਵੰਤ ਮਾਨ ਸੋਚਦਾ ਹੋਵੇ ਤਾਂ ਉਹਦੇ ਸਾਰੀ ਪੱਖ 'ਚ ਹੀ ਜਾਂਦੀ ਆ, ਉਹ ਛਿੱਤਰ ਤੇ ਰੋਟੀ ਦੇ ਸਕਦਾ ਦਿੱਲੀ ਵਾਲਿਆਂ ਨੂੰ। ਤੇ ਨਹੀਂ ਹੋਣਾ ਇਹ ਆ, ਮੈਂ ਤੈਨੂੰ ਇਹ ਗੱਲ ਦੱਸਦਾ ਸੱਚੀ, ਹੋਣਾ ਇਹ ਆ ਕਿ ਇਹਨਾਂ ਨੇ ਸੂਬਿਆਂ ਵਾਲੀਆਂ ਚੋਣਾਂ ਹਾਰ ਕੇ, ਦੇਸ਼ ਵਾਲੀ ਚੋਣ ਹਾਰ ਕੇ, ਤੇ ਦਿੱਲੀ ਵਾਲੀ ਚੋਣ ਹਾਰ ਕੇ, ਤੇ ਸਾਰਿਆਂ ਨੇ ਝੋਲੇ ਲੈ ਕੇ ਪੰਜਾਬ 'ਚ ਆ ਕੇ ਬਹਿ ਜਾਣਾ। ਇਹ ਆਪਣੇ ਹੈਲੀਕਾਪਟਰਾਂ ਤੇ ਝੂਟੇ ਲੈਣਗੇ। ਇਹ ਗੱਲ ਮੇਰੀ ਯਾਦ ਰੱਖੀ, ਜੇ ਇਹਨੇ ਨਾ ਸ਼ਿਸ਼ਕਰੇ, ਠੀਕ ਆ ਨਾ? ਹੁਣ ਸ਼ਿਸ਼ਕਰ ਕੇ ਰੱਖੇ, ਆਪਣੇ ਆਪ ਦੇ ਦਾਇਰੇ 'ਚ ਰਹਿਣਗੇ। ਆਖਰੀ ਸਵਾਲ ਕਰਦਾ, ਗੱਲਬਾਤ ਲੰਬੀ ਹੋ ਜਾਣੀ ਹੈ ਜੀ। ਆਖਰੀ ਸਵਾਲ ਤੁਹਾਨੂੰ ਇਹੀ ਆ ਕਿ ਜੀ ਜਿਹੜੀ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਪਿਆ ਜੀ, ਇਸ ਸਿਸਟਮ ਦੇ ਵਿੱਚ ਜੀ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਸਰਕਾਰ ਤੋਂ ਹੈ, ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਬੂਰ ਪਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਨਾ ਬਾਈ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ,
ਜੇ ਕੋਈ ਬੰਦਾ ਕਵੇ ਨਾ ਵੀ ਸਰਕਾਰ ਤੋਂ ਕੋਈ ਉਮੀਦ ਆ, ਜੇ ਪਹਿਲੀਆਂ ਪਾਰਟੀਆਂ ਤੋਂ ਉਮੀਦ ਨਾ ਹੁੰਦੀ ਤਾਂ ਇਹ 92 ਨਾ ਜਿੱਤਦੇ, ਤੇ ਜੇ ਇਹਨਾਂ ਤੋਂ ਕੋਈ ਉਮੀਦ ਹੁੰਦੀ ਤਾਂ ਇਹ ਸੰਗਰੂਰ ਨਾ ਹਾਰਦੇ। ਠੀਕ ਆ ਕਿ ਨਹੀਂ? ਕਹਿੰਦੇ ਨਾ ਕੇਰਾਂ ਇੱਕ ਦੁਨੀਆ ਦਾ ਸਭ ਤੋਂ ਤਕੜਾ ਨਾਸਤਕ ਬੰਦਾ ਤੇ ਉਹ ਕਿਸੇ ਬੰਦੇ ਨਾਲ ਜਿੱਦ ਪਿਆ ਤੇ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ, ਤੇ ਗੁਰਕਵਾਲ ਬਾਈ ਉਹਨੂੰ ਕੋਈ ਬੰਦਾ ਕਹਿੰਦਾ ਅਮਰੀਕਾ ਜਾ ਜੀ, ਵਾਹਿਗੁਰੂ ਦੀ ਕਿਰਪਾ ਹੈ ਉੱਤੇ, ਰੱਬ ਦੀ ਕਿਰਪਾ ਵੇਖ ਜਾ ਕੇ ਤੈਨੂੰ ਪਤਾ ਲੱਗੂ ਰੱਬ ਹੈਗਾ ਜੀ। ਉਹ ਅਮਰੀਕਾ ਗਿਆ, ਆਇਆ, ਉਹ ਤਾਂ ਨਾਸਤਕ ਦਾ ਨਾਸਤਕ। ਉਹ ਕਹਿੰਦੇ ਵੀ ਤੂੰ ਕੀ ਦੇਖਿਆ ਉੱਥੇ? ਕਹਿੰਦਾ ਉੱਥੇ ਤਾਂ ਰੱਬ ਦਾ ਰੋਲ ਹੀ ਕੋਈ ਨਹੀਂ ਮਿੱਤਰੋ, ਉੱਥੇ ਤਾਂ ਸਿਸਟਮ ਹੀ ਇਹੋ ਜਿਹਾ ਬਣਾਇਆ, ਬੰਦਾ ਚਲਾ ਰਿਹਾ ਸਾਰਾ ਕੁਝ, ਰੱਬ ਦਾ ਉੱਥੇ ਕੀ ਰੋਲ ਆ? ਚੱਲ ਭਾਈ ਉਹ ਮੁੜਿਆ, ਉਹਨੂੰ ਕਹਿੰਦੇ ਵੀ ਨਹੀਂ ਤੂੰ ਗਲਤ ਆ, ਤੂੰ ਇਉਂ ਕਰ ਜਾਪਾਨ ਜਾ। ਉਹ ਕਹਿੰਦੇ ਜਾਪਾਨ ਗਿਆ, ਦੇਖਿਆ, ਉਹ ਕਹਿੰਦਾ ਬਾਈ ਉੱਥੋਂ ਦੇ ਲੋਕ ਦਿਮਾਗੀ ਆ, ਵਿਦਿਆ ਪੜ੍ਹਦੇ ਆ, ਸਿਖਾਉਂਦੇ ਆ, ਸਿੱਖਦੇ ਆ, ਐਕਸਪੈਰੀਮੈਂਟ ਕਰਦੇ ਆ, ਤਾਂ ਵਿਗਿਆਨੀ ਆ, ਬੰਦੇ ਨੇ ਤਰੱਕੀ ਕੀਤੀ ਆ, ਰੱਬ ਦਾ ਤਾਂ ਜਾਪਾਨ ਪਿੱਛੇ ਕੋਈ ਰੋਲ ਨਹੀਂ। ਮੁੜਿਆ ਆ, ਕਹਿੰਦੇ ਮੁੜਦੇ ਆਉਂਦੇ ਦਾ ਜਹਾਜ਼ ਕਹਿੰਦੇ ਇੰਡੀਆ 'ਚ ਖਰਾਬ ਹੋ ਗਿਆ, ਉਹਨੂੰ ਸਟੇ ਮਿਲ ਗਈ, ਕਹਿੰਦੇ ਸਟੇ ਮਿਲ ਗਈ, ਉਹ ਬਾਹਰ ਨਿਕਲਿਆ ਆ, ਬਾਹਰ ਨਿਕਲਿਆ, ਉਹਨੇ ਗੇੜਾ ਗੂੜਾ ਦਿੱਤਾ, ਤੇ ਕਹਿੰਦੇ ਜਦੋਂ ਆਪਦੇ ਮੁਲਕ 'ਚ ਮੁੜਿਆ ਤੇ ਉਹਦੇ ਕਹਿੰਦੇ ਮਾਲਾ ਪਾਈਆਂ ਵੀਆਂ ਤੇ ਰੱਬ ਰੱਬ ਹੀ ਕਰੀ ਜਾਵੇ। ਅੱਛਾ। ਉਹ ਕਹਿੰਦੇ ਵੀ ਤੂੰ ਰੱਬ ਨੂੰ ਕਿਵੇਂ ਮੰਨਣ ਲੱਗ ਗਿਆ? ਉਹਦਾ ਮੁਲਕ ਹੀ ਇਹ ਆ ਜਿਹੜਾ ਰੱਬ ਆਸਰੇ ਚੱਲਦਾ, ਬੰਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਇੱਥੇ। ਹੈ ਬੰਦਾ ਨਾਂ ਦੀ ਤਾਂ ਕੋਈ ਸਿਸਟਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਉੱਥੇ। ਉਹ ਵਾਕਈ ਇਹੋ ਜਿਹਾ ਮੁਲਕ ਆ ਜਿਹੜਾ ਵਾਹਿਗੁਰੂ ਸਿਰ ਤੇ ਚੱਲਦਾ। ਇਹ ਭਰਾਵਾ ਵਾਹਿਗੁਰੂ ਸਿਰ ਤੇ ਚੱਲ ਰਿਹਾ ਸਿਸਟਮ। ਠੀਕ ਆ ਕਿ ਨਹੀਂ? ਇਹ ਸਿਸਟਮ ਚੱਲ ਕਿਉਂ ਰਿਹਾ? ਇਹਦੇ ਪਿੱਛੇ ਵੀ ਕਾਰਨ ਆ। ਜਿਹੜੀਆਂ ਕਿਸ਼ਤੀਆਂ ਛੋਟੀਆਂ ਹੁੰਦੀਆਂ ਨਾ ਉਹ ਛੇਤੀ ਡੁੱਬ ਜਾਂਦੀਆਂ, ਜਿਹੜੇ ਵੱਡੇ ਸਮੁੰਦਰੀ ਬੇੜੇ ਹੁੰਦੇ ਆ ਨਾ ਉਹ ਡੁੱਬਦੇ ਡੁੱਬਦੇ ਵੀ ਮਹੀਨਾ ਕੱਢ ਜਾਂਦੇ ਆ, ਮਹੀਨਾ ਲਾ ਦਿੰਦੇ ਆ, ਕਈ ਵਾਰੀ ਤਾਂ ਡੁੱਬਦੇ ਡੁੱਬਦੇ ਕਿਨਾਰੇ ਲੱਗ ਜਾਂਦੇ ਆ। ਇਹ ਗੁਰੂ ਸਾਹਿਬ ਦਾ, ਪੀਰਾਂ ਫਕੀਰਾਂ ਦਾ ਬੇੜਾ ਹੀ ਬਾਹਲਾ ਵੱਡਾ ਬੰਨਿਆ ਹੋਇਆ, ਜਿਹੜਾ ਜੇ ਤੁਸੀਂ ਕਹੋ ਨਾ ਗੁਰਕਵਾਲ ਇਹ ਪੰਜਾਬ ਸਰਕਾਰ ਸਿਰ ਤੇ ਚੱਲ ਰਿਹਾ ਤਾਂ ਗਲਤ ਹੈ। ਜੇ ਗੁਰੂ ਸਾਹਿਬ ਦਾ ਫਲਸਫਾ ਨਾ ਹੁੰਦਾ ਤਾਂ ਪੰਜਾਬ ਚੱਲਦਾ ਨਹੀਂ। ਇਹ ਗੁਰੂ ਸਾਹਿਬ ਸਿਰ ਤੇ ਸੱਚੀ ਚੱਲ ਰਿਹਾ, ਇਮਾਨਦਾਰੀ ਨਾਲ ਕਹਿਣਾ। ਇਹ ਗੱਲ ਉਹ ਜਾਪਾਨ ਵਾਲੇ ਬੰਦੇ ਨਾਲ ਮੇਲ ਨਹੀਂ ਖਾਂਦੀ। ਇਹ ਸੱਚੀ ਕੋਈ ਸਿੱਖ ਸਿਧਾਂਤ, ਆਪਣੇ ਸਿੱਖ ਪਰੰਪਰਾਵਾਂ ਸਿਰ ਤੇ ਚੱਲਦਾ ਕਿ ਜੇ ਕਿਸੇ ਤੇ ਮੁਸੀਬਤ ਆਉਂਦੀ ਆ ਤੇ ਬੰਦਾ ਝੱਟ ਖੜਾ ਹੋ ਜਾਂਦਾ। ਇੱਥੋਂ ਤੱਕ ਆ ਬਾਈ, ਮੈਂ ਗੱਲ ਵੱਡੀ ਕਰ ਰਿਹਾ, ਤੁਹਾਡਾ ਸਵਾਲ ਆਖਰੀ ਸੀ। ਸੋਹਣਿਆ ਸੱਜਣਾ, NRI ਬੰਦਾ ਜਿਹੜਾ ਖੁਦ ਕਰੋੜ ਦਾ ਕਰਜ਼ਾਈ ਆ ਨਾ, ਉਹਨੂੰ ਕੋਈ ਵੀਡੀਓ ਮਿਲ ਜੇ ਵੀ ਫਲਾਨਾ ਕਿਸਾਨ ਫਾਹਾ ਪਾਉਣ ਲੱਗਿਆ ਲੱਖ ਰੁਪਏ ਬਦਲੇ, ਤੇ ਉਹ ਕਹਿੰਦਾ ਕੋਈ ਨਾ, ਮੇਰੇ ਸਿਰ ਜਿੱਥੇ ਕਰੋੜ ਆ ਉੱਥੇ 1 ਕਰੋੜ 1 ਲੱਖ ਹੋ ਜਾਊਗਾ, ਤੂੰ ਲੱਖ ਪਿੱਛੇ ਨਾ ਮਰੀ। ਠੀਕ ਆ ਨਾ? ਤੇ ਇਹ ਗੁਰੂ ਸਾਹਿਬ ਦੇ ਫਲਸਫੇ ਸਿਰ ਤੇ ਚੱਲ ਰਿਹਾ। ਇਹ ਉਹ ਗੁਰੂ ਸਾਹਿਬ ਨੇ ਦਿੱਤਾ ਵੀ ਜੇ ਭਾਈ ਤੇਰੇ ਕੋਲ ਹੈਗਾ ਤਾਂ ਦੂਜੇ ਨੂੰ ਦੇ ਕੇ ਨਗਾ ਦੇ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਪਿਆ ਇਹ ਵੈਂਟੀਲੇਟਰ ਤੇ ਆ। ਜੇ ਆਕਸੀਜਨ ਮਾੜੀ ਜੀ ਆਉਂਦੀ ਆ, NRIਆਂ ਸਿਰ ਤੇ ਆਉਂਦੀ ਆ, ਜਿੱਦਾਂ ਉਹ ਪੈਪ ਕੱਟੀ ਗਈ ਇਹਦੇ ਪ੍ਰਾਣ ਨਿਕਲਣ ਵਾਲੇ ਆ। ਹੋਰ ਇਹਨੂੰ ਚਲਾਉਣ ਵਾਲਾ ਉਮੀਦਾਂ ਮੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਸੋ ਇੱਥੇ ਸਮਾਪਤੀ ਕਰਾਂਗੇ। ਜਿਉਂਦਾ ਗੱਲਬਾਤ ਬਹੁਤ ਵਧੀਆ ਜਿਹੜੀ ਵੱਡੇ ਵੀਰੇ ਨਾਲ ਹੋਈ ਆ। ਗੱਲਾਂ ਪੰਜਾਬ ਦੀਆਂ ਵੀ ਹੋਈਆਂ, ਗੱਲਾਂ ਇਹਨਾਂ ਦੀ ਕਮਾਈ ਦੀਆਂ ਵੀ ਹੋਈਆਂ, ਗੱਲਾਂ ਸਰਕਾਰ ਦੀਆਂ ਵੀ ਹੋਈਆਂ, ਪਰ ਦੇਖ ਕੇ ਸਮਝਣਾ ਤੁਸੀਂ ਆ ਕਿ ਗੱਲ ਜਾਂਦੀ ਕਿਹੜੇ ਵੇਲੇ ਆ, ਕਿਹੜੇ ਪਾਸੇ ਨੂੰ ਗੱਲ ਇਹ ਜਾਂਦੀ ਆ। ਸਰੋਤੇ ਸਮਝਦਾਰ ਆ ਬਾਈ, ਬਿਲਕੁਲ ਸਾਰਾ ਕੁਝ ਜਾਣਦੇ ਆ, ਬਿਲਕੁਲ ਇਸ਼ਾਰੇ ਵੀ ਸਮਝਣਗੇ, ਗੱਲਾਂ ਦੇ ਮਤਲਬ ਵੀ ਸਮਝਣਗੇ। ਪਰ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ, ਜਿਉਂਦੇ ਰਹੋ। ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ,
ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ। ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ, ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਜੀ ਜੀ, ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਦਾ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ। ਅੱਛਾ, ਮੈਨੂੰ ਬਾਰਾ ਨਹੀਂ ਖਾਂਦਾ ਬਿਨਾ ਪੈਸੇ ਤੋਂ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਹੈ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਗੁਰਕਵਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਹੈ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ। ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹਨਾ ਜੀ ਵੀਰੇ, ਘੋੜੀਆਂ ਨੂੰ ਲੈ ਕੇ ਜੀ। ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ ਜੀ। ਸਵਾਲ ਜਿਹੜੇ ਅਗਲੇ ਵੀ ਕਰੂੰਗਾ ਜੀ, ਪਰ ਸਟਾਰਟਿੰਗ ਤੋਂ ਇਹ ਹੈ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ, ਜੀ। ਕਿਵੇਂ ਤੁਹਾਡਾ ਜਿਹੜਾ ਪਿਆਰ ਹੈ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ 'ਚ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ। ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾ ਮਤਲਬ ਤੋਂ, ਬਿਨਾ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ, ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ ਤੇ ਅਪੋਜਿਟ ਸਾਈਡ ਆ ਅੱਡਾ, ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਆਪੋਜਿਟ ਸਾਈਡ ਨੂੰ ਬਾਈਕ ਆ, ਚੱਕਰ ਵਾਲਾ ਰਾਹ ਤੇ ਦੂਜਾ ਉਧਰ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ ਜੀ, ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ ਬਸ। ਅੱਛਾ, ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ, ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ ਉਹਨਾਂ ਚਿਰ ਲੰਘਦਾ ਰਿਹਾ, ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੁੰਦੀਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ, ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ, ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਆ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ 'ਚ ਆਉਣ ਵਾਲੀ ਗੱਲ ਆ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ, ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ, ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ, ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਹੀ ਕੀਤਾ। ਇੱਕ ਨਾ ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ, ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ, ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ, ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ, ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ, ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ, ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ,
ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਜੀ ਪੈਸੇ ਬਹੁਤ ਕਮਾਉਂਦਾ ਹੈ ਘੋੜੀਆਂ ਤੋਂ, ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਹਾਂ ਪੈਸੇ ਲੈਂਦਾ। ਲੈਂਦਾ। ਹਾਂਜੀ ਹਾਂ ਹਾਂ। ਕੀ ਕਹੋਗੇ? ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਬਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫ੍ਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ, ਬੇਕਦਰੀ ਹੋ ਜੂਗੀ। ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ, ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਨਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਨਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ। ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲੈ ਕੈਮਰੇ ਕਰਕੇ ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਵੀ ਯਾਰ ਹੁਣ ਕਿੱਥੋਂ ਦੇਈਏ। ਐਵੇਂ ਨਹੀਂ ਗੱਲ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ ਮੈਨੂੰ 12 ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਪੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਪੱਕੀ ਆ। ਅੱਛਾ ਇੱਕ ਹੋਰ ਆ ਸੁਖਜਿੰਦਰ, ਯੂਟਿਊਬਰ ਬਹੁਤ ਆ ਜੀ ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ, 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ। ਨਹੀਂ ਦੇਖੋ ਕਰਦਾ, ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ, ਹਨਾ। ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ, ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ, ਉਹ ਕਿਸੇ ਭਰਮ ਚ ਨਾ ਦੇਖੇ, ਵਹਿਮ ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ, ਤਾਂ ਵੇਖੇ। ਠੀਕ ਹੈ ਕਿ ਨਹੀਂ? ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ, ਜਰੂਰ ਦੇਖੇ। ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ ਬਾਈ, ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ, ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ, ਕੱਲ ਨੂੰ ਤੁਸੀਂ ਗੁਰਕਵਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ, ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ। ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਵਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ? ਬਿਲਕੁਲ। ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੀ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ? ਕੰਮ ਕਰਦੇ ਆ, ਇਹ ਸਾਰਾ ਕੁਝ ਇਹ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ। ਹਰੇਕ 2 ਘੰਟਿਆਂ ਬਾਅਦ, ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ, ਮੈਂ ਵਿਊ ਚੈੱਕ ਕਰਨਾ। ਠੀਕ ਹੈ ਨਾ? ਮਤਲਬ ਮੈਨੂੰ ਰਹਿੰਦਾ ਯਾਰ, ਸੱਚੀ ਰਹਿੰਦਾ ਮੈਨੂੰ ਤਾਂ। ਤੁਹਾਡੀ ਵੀ ਵੀਡੀਓ ਪਊਗੀ, ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ, ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਨਾ। ਬਸ ਮੈਨੂੰ ਰਹਿੰਦਾ ਵੀਰੇ ਯਾਰ, ਮੈਂ ਇਹ ਕਹਿ ਸਕਦਾ ਹਨਾ। ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਾਣਾ ਚਾਹੁੰਦਾ ਯਾਰ। ਮਤਲਬ ਜੋ ਸੁਖਜਿੰਦਰ ਅੰਦਰੋਂ ਆ ਉਹੀ ਬਾਹਰੋਂ ਵੀ ਹੋਣਾ ਵੀ ਚਾਹੀਦਾ। ਮੈਨੂੰ ਐਂ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ, ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ। ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ। ਬਿਲਕੁਲ ਹਨਾ? ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ। ਸਹੀ ਗੱਲ ਹੈ ਨਾ? ਤਾਂ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ ਹੈ।
ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ? ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ, ਆਪਦਾ ਦਾਇਰਾ ਵੱਡਾ ਕੀਤਾ, ਸਰਕਲ ਬਣਿਆ ਜੀ। ਸੈਟੀਸਫਾਈ? ਜਿੰਨੀ ਕੋ ਕਾਂਤ ਪੈਸਾ ਕਮਾਉਣ ਦੀ ਸੀ, ਮੈਂ ਘੋੜੀਆਂ ਦੇ ਕੰਮ ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ। ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ, ਠੀਕ ਹੈ ਨਾ। ਦੱਸ ਕੀ ਕੰਮ ਕੀਤੇ? ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ। ਦੇਖੋ, ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ। ਅੱਛਾ। ਮੈਂ ਇੱਕ ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ। ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ। ਅੱਛਾ। ਠੀਕ ਆ। ਨਾਲ ਖੇਤੀਬਾੜੀ ਵੀ ਕਰ ਰਹੇ ਸੀ, ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ, ਤੇ ਨਾਲ $150 ਲੈ ਕੇ ਕਿਸੇ ਰੇਡੀਓ ਰੂਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ, ਜੇ ਕੋਈ $50 ਦਿੰਦਾ, $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ? ਵੀ 5-4 ਜੌਬਾਂ ਇਕੱਠੀਆਂ, ਕਿਉਂਕਿ ਉਹ ਕਰਦੇ ਸੀ ਇੰਨਾ ਕੁਛ ਇਕੱਠਾ ਕੁੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ। ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ, ਮੁਹੱਬਤ ਵਾਲੀ ਜੌਬ ਕਰਕੇ, ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ। ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ, ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ, ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ। ਠੀਕ ਹੈ ਕਿ ਇਸ਼ਕ ਦੇ ਵਿੱਚ ਵਸਿਆ। ਹਾਂ, ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ, ਹਨਾ, ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ, ਤਾਂ ਉਹ ਮੇਰਾ ਇਸ਼ਕ ਆ। ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ। ਮੈਂ ਜਾਂਦਾ 3-4 ਜੌਬਾਂ ਕਰਦਾ ਸੀ, ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੀ ਸੀ, ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ, ਢਾਹ ਲਾਂਗੇ ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ। ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ। ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ। ਹਾਏ ਹਾਏ। ਅੱਛਾ। ਜਿਹੜਾ ਕੋਈ ਮਾਰ ਜੇ। ਹਾਂ, ਜਿਹੜਾ ਮੈਂ ਟੀਚਰ ਮੈਨੂੰ ਕਰ ਗਿਆ ਨਾ, ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ 'ਚ ਬਦਲਣਾ। ਅੱਛਾ। ਜੇ ਅੱਜ ਤੈਨੂੰ ਕਿਸੇ ਨੇ ਟੀਚਰ 'ਚ ਕਹਿ ਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਂਦੇ, ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ। ਠੀਕ ਹੈ ਕਿ ਨਹੀਂ? ਉਹ ਫਿਰ ਆਨੰਦ ਆਉਂਦਾ। ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ, ਜੇ ਹੋਈ ਤਾਂ ਕਿਹੜੀ ਪੂਰੀ ਕੀਤੀ? ਸੁਣ ਸੱਜਣਾ, ਮੈਂ ਰਾਜਨੀਤੀ 'ਚ ਪਹਿਲਾਂ ਸੀਗਾ, ਆਪ ਵਾਲਿਆਂ 'ਚ ਬਹੁਤ ਦੱਬ ਕੇ ਕੰਮ ਕੀਤਾ। ਆਪਦੇ ਆਪ ਨੂੰ ਮੰਨਦੇ ਵੀ ਸੀ, ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਲੂਲਸਾ ਨਹੀਂ ਸੀ, ਫੁੱਲ ਲਾਲਸਾ ਸੀ। ਲੱਗਦਾ ਸੀ ਆਪਾਂ MLA ਬਣ ਜਾਾਂਗੇ, ਆਪਾਂ ਮਤਲਬ ਹੁੰਦਾ ਯਾਰ, ਠੀਕ ਹੈ ਕਿ ਨਹੀਂ? ਬਸ ਮੈਨੂੰ ਸੀਗਾ, ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ 'ਚ ਵੀ ਚੱਲਦੀ ਸੀ, ਹਨਾ, ਵੀ ਇਹ ਬਣ ਜਾਊਗਾ। ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ, ਪਿੱਛੇ ਹਟੇ, ਰਾਜਨੀਤੀ ਛੱਡੀ, ਮਤਲਬ ਵੀਡੀਓ ਪਾ ਕੇ ਛੱਡੀ। ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ, ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ, ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ। ਜੀ। ਤੇ ਮੈਂ ਜਦੋਂ ਛੱਡਦਾ ਨਾ, ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ, ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ ਵੀ ਜ਼ਿੰਦਗੀ ਜਾਣਾ ਨਹੀਂ। ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ, ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ ਸੀ, ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ, ਤੇ ਅਸੀਂ ਜਾ ਰਹੇ ਹਾਂ, ਤੇ ਸਾਨੂੰ ਸੱਜਣ ਕਹਿੰਦਾ MLA ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ? ਅੱਛਾ। ਹਾਂ, ਟੀਚਰ ਮਾਰ ਗਿਆ। ਹਾਂ। ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ, ਠੀਕ ਆ ਕਿ ਨਹੀਂ? ਰੱਖ ਲਈ। ਤੇ ਕਮਾਲ ਦੀ ਗੱਲ ਇਹ ਹੋਈ, ਤੇ 2 ਕੁ ਮਹੀਨੇ ਹੋ ਗਏ ਆ, ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ, ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ। ਮੈਂ ਕਿਹਾ ਕਿਹੜੇ? ਮੈਂ ਪੂਰਾ ਵੈਰੀਫਾਈ ਕਰ ਲਿਆ। ਉਹ ਕਹਿੰਦੇ ਫਲਾਨੇ ਦੇ। ਮੈਂ ਕਿਹਾ ਯਾਰ ਉਹੀ ਆ ਗਿਆ ਲੋਟ। ਕਹਿੰਦੇ ਬਾਈ ਆਪਾਂ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ। ਠੀਕ ਆ। ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ, ਕੋਈ ਚੱਕਰ ਨਹੀਂ, ਪਿੰਡ ਵਾਲੇ ਤੋਂ। ਹਾਂ, ਬਣਾ ਦਿਆਂਗੇ। ਠੀਕ ਹੈ ਕਿ ਨਹੀਂ? ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ, ਜਦੋਂ ਯਾਰ ਦੇ ਰਿਸ਼ਤੇਦਾਰ ਆ, ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵੱਲੋਂ ਬਖਸ਼ਦਾ, ਐਵੇਂ ਤੈਨੂੰ ਝੂਠ ਮਾਰਾਂ। ਮੈਂ ਕਿਹਾ ਬਾਈ ਰੁਪਈਆ ਤਾਂ ਲੈਨੇ 20,000 ਵੀਡੀਓ ਬਣਾਉਣ ਦਾ, ਪਰ ਜੇ ਬਾਈ ਨੇ ਕਹਿਤਾ, ਬਾਈ ਦੇ ਆਪਣੇ ਸਿਰ ਤੇ ਸਾਹ ਨਹੀਂ ਬਹੁਤ ਆ, ਦੇਣੇ ਆਏ ਦੇ ਦਿਓ, ਨਹੀਂ ਦੇਣੇ ਨਾ ਦੇ ਦਿਓ।
ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ ਗੱਲ ਕਰਨੀ ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ ਤੇ ਬਾਈ ਟਾਲੇ ਬਾਈ ਤੁਰੇ ਨਾ। ਹਾਂ, ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਕਰੇ। ਅੱਛਾ ਬਾਈ ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ, ਹਾਂ ਠੀਕ ਹੈ ਕਿ ਨਹੀਂ? ਤੇ ਬਾਈ ਨੇ ਫਿਰ ਆਖਿਆ ਜਿੰਨੇ ਚ ਆਖਿਆ ਉਹਨੇ ਚ ਕੀਤੀ। ਗੱਲ ਕੀ ਸੀ ਵੀ ਬੋਲ ਹੀ ਪਗਾਉਣਾ ਸੀ। ਬੋਲ ਹੀ ਪਕਾਉਣਾ। ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ, ਹਾਂ। ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ, ਸਹੀ ਹਨਾ? ਗੱਲ ਹੈ, ਸਹੀ ਵੀ ਗੱਲ ਸੱਜਣਾ ਇਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ। ਸਹੀ ਗੱਲ ਹੈ। ਟੀਚਰ ਨੂੰ ਸਲੂਟ 'ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ, ਇਹ ਮਹਿਨਾ ਰਖਾਉਂਦਾ। ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ। ਸੁਖਜਿੰਦਰ ਫਿਰ ਦਿੱਕਤਾਂ ਕੀ ਆਈਆਂ? ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ ਹਨਾ, ਉਸ ਤੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ? ਕਿਉਂਕਿ ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ, ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ, ਮਿਹਨਤ ਵੀ ਬਹੁਤ ਕੀਤੀ, ਬੜੇ ਲਾਈਵ ਹੋਏ, ਬੜੀਆਂ ਵੀਡੀਓ ਪਾਈਆਂ, ਬੜੇ ਲੋਕਾਂ ਦੇ ਕਰੈਕਟਰ ਅਸੈਸੀਨੇਸ਼ਨ ਕੀਤੇ। ਹਾਂ, ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ ਹਨਾ। ਤੇ ਦਿੱਕਤਾਂ ਯਾਰ ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ, ਮਰ ਕੇ ਦੁਬਾਰਾ ਜੰਮਣ ਵਾਲੀ ਗੱਲ। ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਆਪਦੇ ਪੁਨਰ ਜਨਮ ਵਰਗੀਆਂ ਲੱਗਦੀਆਂ ਹੁਣ ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ, ਉਹ 'ਚ ਮੈਂ ਰਾਜਨੀਤੀ 'ਚ ਹੁੰਦਾ ਸੀ, ਮੈਨੂੰ ਐਵੇਂ ਮਹਿਸੂਸ ਹੁੰਦਾ। ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ, ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ 'ਚ ਕੀ ਫਰਕ ਸੀ ਨਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ। ਜਦੋਂ ਮੈਂ ਰਾਜਨੀਤੀ ਸੀ ਨਾ, ਲਾਲਸਾ ਤਾਂ ਸੀ ਕੁਛ ਬਣਨ ਦੀ, ਇਹ ਨਹੀਂ ਗੱਲ, ਪਰ ਇਸ ਲਾਲਸਾ ਪਿੱਛੇ ਵੀ ਐ ਸੀ ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ। ਪਤਾ ਨਹੀਂ ਉਮਰ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਯਾਰ ਜਜ਼ਬਾ ਇਹੋ ਜਿਹਾ ਸੀ, ਪਤਾ ਨਹੀਂ ਕੀ ਸੀ। ਹੁਣ ਤਾਂ ਯਾਰ ਜਮਾ ਹੀ ਹੈ ਨਹੀਂਗਾ, ਐਵੇਂ ਤੈਨੂੰ ਝੂਠ ਮਾਰਾਂ, ਹੁਣ ਉਹ ਹੈ ਨਹੀਂ ਨਾ। ਮੈਂ 5 ਪੈਸੇ ਦਾ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ। ਮਤਲਬ ਸਿਰਫ ਦੇਖਣਾ ਤਾਂ ਆਪ ਦਾ ਨਫਾ ਦੇਖਣਾ, ਤੇ ਬਸ ਇੰਨਾ ਕੀ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ, ਪਰ ਫਾਇਦਾ ਅਸੂਲ ਬਣਾ ਲਏ ਕੁਛ। ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ ਜ ਕੋਈ ਸਾਂਭ ਕੇ ਰੱਖ ਲਈ ਐ ਸੁਖਜਿੰਦਰ ਦੀ, ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਹੋ ਲਾਈਵ ਕਰਦਾ ਸੀ, ਸਮਾਜ ਸੇਵਾ ਕਰਦਾ ਸੀ, ਉਹਦੇ ਚੋਂ ਕੁਝ ਵੀ ਨਹੀਂ ਬਚਿਆ। ਅੱਛਾ ਸੁਖਜਿੰਦਰ, ਹੁਣ ਅਗਲਾ ਸਵਾਲ ਕਰਦਾ ਜੀ। ਜਿਹੜੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ, ਜੀ ਜੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲਾਈਵ ਵੀ ਬਹੁਤ ਹੋਏ, ਲੜਾਈਆਂ ਵੀ ਲੜੀਆਂ ਹਨਾ, ਪੇਚੇ ਵੀ ਪੈਂਦੇ ਰਹੇ, ਪਰਚੇ ਪੁਰਚੇ ਵੀ ਹੋਏ। ਹਾਂ ਜੀ। ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ। ਬਿਲਕੁਲ। ਠੀਕ ਹੈ ਜੀ। ਸੱਤਾ ਦਾ ਆਨੰਦ ਮਾਣ ਰਹੇ ਹੈ। ਬਿਲਕੁਲ ਬਿਲਕੁਲ। ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ, ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ, ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ, ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ? ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ। ਠੀਕ ਆ ਕਿ ਨਹੀਂ? ਇਹ ਜੱਬਲ ਹੀ ਸੀਗੇ। ਠੀਕ ਆ ਕਿ ਨਹੀਂ? ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ, ਤਾਂ ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ। ਠੀਕ ਹੈ। ਠੀਕ ਆ, ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ ਹੈਗਾ। ਠੀਕ ਆ ਕਿ ਨਹੀਂ? ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ, ਉਹਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ। ਠੀਕ ਆ ਕਿ ਨਹੀਂ? ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇਹ ਨਹੀਂ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ, ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ। ਇੰਨਾ ਕੀ ਹੁੰਦਾ, ਇੰਨਾ ਕ ਹੈਗਾ, ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ। ਇੱਕ ਨਾ ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਜੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਇਹ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ। ਪਹਿਲੀ ਗੱਲ ਜਾਂਦਾ ਹੀ ਨਹੀਂ ਸੀ। ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ, ਤਕਰੀਬਨ ਉਹਨਾਂ ਨੂੰ ਕੰਮ ਮਿਲ ਹੀ ਜਾਂਦਾ ਸੀ। ਇਹਨਾਂ ਨੇ ਯੱਬਲ ਪੁੱਤਾਂ ਨੇ
ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਤੀ। ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਜੋ ਉੱਤੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ, ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ। ਠੀਕ ਹੈ ਕਿ ਨਹੀਂ? ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਆਏ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ। ਉਹਨਾਂ ਦਾ ਕੰਮ ਘਟ ਗਿਆ। ਠੀਕ ਹੈ ਕਿ ਨਹੀਂ? ਤੇ ਇਦੋਂ ਬਿਹਤਰ ਕੀ ਹੁੰਦਾ? ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ, ਗੋਰਖਵਾਲ ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ? ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰੂਗਾ ਨਾ। ਕੀ ਹੋਊਗਾ? ਉਹ ਗੱਡੀ ਨੂੰ ਚਲਾਊਗਾ 2 ਨੰਬਰ ਚ ਬਗਾਰਾ ਮਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਬਈ ਸਾਡੀ ਸਰਕਾਰ ਆਈ ਆ ਮੱਲੋ ਨਵੀਂ, ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ। ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ, 700 ਗੱਡੀ, ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਖੋਲਦੀ, ਨਾਲੇ ਰੈਵਨਿਊ ਬਣਦਾ। ਠੀਕ ਹੈ ਕਿ ਨਹੀਂ? ਹੁਣ ਇੱਕ ਗੱਡੀ, ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ। ਠੀਕ ਹੈ ਕਿ ਨਹੀਂ? ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ। ਠੀਕ ਹੈ ਕਿ ਨਹੀਂ? 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਕਢਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ? ਆਉਂਦਾ ਵੀ ਨਹੀਂ ਨਾ। ਠੀਕ ਹੈ ਕਿ ਨਹੀਂ? ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ। ਇਹ ਕਿਹੜਾ ਚਲਾਉਣਾ ਸੌਖਾ? ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ? ਇਹ ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ? ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਯੱਬਲ ਨਹੀਂ ਤਾਂ ਹੋਰ ਕੀ ਹੈ ਇਹ? ਠੀਕ ਆ, ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੋਰਖਵਾਲ ਇੱਕੋ ਹੀ ਪੈਮਾਨਾ ਹੁੰਦਾ। ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ। ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ। ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ। ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ। ਤੁਹਾਨੂੰ ਕਿਹਾ ਕਿਹਨੇ ਸੀ ਲਾਹੋ ਜੀ? ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ। ਇਹੀ ਪੈਮਾਨਾ ਕਿ ਸੱਜਣਾ, ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸਾਰੀ ਚਰਚਾ ਕਹਿੰਦੇ ਮਰ ਗਿਆ ਬੰਦਾ। ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ, ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ। ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈਂ, ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ, ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ। ਉਹ ਕਹਿੰਦਾ ਚੰਗਾ ਕਿਵੇਂ ਖਵਾਵਾਂ? ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, 4 ਲਫੇੜੇ ਮਾਰਿਆ ਕਰ ਨਾਲ। ਠੀਕ ਹੈ ਕਿ ਨਹੀਂ? ਉਹਨੇ 5-7 ਨਾ ਐ ਕੀਤੀ, ਪੈਸੇ ਵੀ ਖੋਲਿਆ ਕਰੇ, 4 ਮਾਰਿਆ ਕਰੇ ਲਫੇੜੇ, ਤੇ ਲੋਕ ਕਹਿਣ ਲੱਗੇ ਯਾਰ ਇਦੋਂ ਤੇ ਤਾਂ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ? ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ। ਠੀਕ ਹੈ ਕਿ ਨਹੀਂ? ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ
ਤੁਹਾਨੂੰ ਇੱਕ ਹੋਰ ਕਹਿਣ ਲੱਗਿਆ ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ ਗੋਰਖਵਾਲ, ਜੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ ਜੀ ਜੀ ਜੀ, ਭਗਵੰਤ ਮਾਨ ਇਸ ਵਕਤ ਜੇ ਚਾਹਵੇ ਤਾਂ ਦਿੱਲੀ ਵਾਲੇ ਉਹਦਾ 5 ਪੈਸੇ ਨਹੀਂ ਵਿਗਾੜ ਸਕਦੇ। ਉਹਦੇ ਪਿੱਛੇ ਵੀ ਕਾਰਨ ਆ, ਭਾਵੇਂ ਲੱਖ ਕਮਜ਼ੋਰੀਆਂ ਭਗਵੰਤ ਮਾਨ ਦੀਆਂ ਉਹਨਾਂ ਕੋਲੇ ਹੋਣ, ਪਰ ਉਹ ਵਿਗਾੜ ਨਹੀਂ ਸਕਦੇ ਜੇ ਭਗਵੰਤ ਮਾਨ ਚਾਹਵੇ। ਕਿਉਂ? ਹੁਣ ਆ ਗਿਆ ਹਰਿਆਣਾ, ਹਿਮਾਚਲ, ਗੁਜਰਾਤ, ਗੋਆ ਦੇ ਇਲੈਕਸ਼ਨ ਹੈਗੇ ਆ, ਇਧਰਲੇ ਪਾਸੇ ਨੂੰ ਇਲੈਕਸ਼ਨ ਆ। ਬਿਲਕੁਲ। ਭਗਵੰਤ ਮਾਨ ਨੂੰ ਲਾ ਕੇ ਧੱਕਾ ਕਰਕੇ ਕਿ ਉਹ ਬੰਦੇ ਦੂਜੇ ਸੂਬਿਆਂ 'ਚ ਹਾਰਨਾ ਚਾਹਣਗੇ? ਬਿਲਕੁਲ ਨਹੀਂ ਚਾਹਣਗੇ ਨਾ। ਚਲੋ ਮੰਨ ਲਓ ਵੀ ਉਹ ਹਾਰ ਗਏ, ਫੇਰ ਵੀ ਉਦੋਂ ਗਾਹਾਂ ਆ ਗਏ ਨਾਲ ਲੱਗਵੇਂ MP ਦੇ ਇਲੈਕਸ਼ਨ ਆ ਗਿਆ, ਤੇ ਉਹ ਤਾਂ ਕੇਜਰੀਵਾਲ ਤਾਂ ਬਣਨ ਨੂੰ ਫਿਰਦਾ ਪ੍ਰਧਾਨ ਮੰਤਰੀ, ਤੇ ਉਹ ਇਹ ਬੰਦੇ ਨੂੰ ਲਾ ਕੇ ਤੇ ਆਪਦੇ ਭਾਂਡੇ ਬੋਰੀ 'ਚ ਪਵਾਉਣਾ ਚਾਹੂਗਾ? ਬਿਲਕੁਲ ਨਹੀਂ ਚਾਹੂਗਾ। ਹਾਈਲਾਈਟਡ ਬੰਦਾ, ਦੁਨੀਆ ਦਾ ਫੇਮਸ ਬੰਦਾ, ਦੁਨੀਆ ਦਾ, ਕੋਈ ਲੱਲੀ ਛੱਲੀ ਹੋਵੇ ਤਾਂ ਗੱਲ ਵੱਖਰੀ ਹੈ, ਠੀਕ ਆ ਕਿ ਨਹੀਂ? ਉਹ ਨਹੀਂ ਚਾਹੂਗਾ ਤੇ ਫੇਰ ਵੀ ਨਹੀਂ ਲਾ ਸਕਦੇ। ਤੇ ਉਦੋਂ ਮਗਰੇ ਹੀ ਆ ਗਏ ਦਿੱਲੀ ਦੇ ਇਲੈਕਸ਼ਨ ਆ ਗਏ, ਤੇ ਉਦੋਂ ਮਗਰੋਂ ਵੀ ਨਹੀਂ ਲਾ ਸਕਦਾ, ਤੇ ਉਦੋਂ ਦਿੱਲੀ ਦੇ 25 ਚ ਆ ਕੇ ਤੇ 27 ਚ ਤਾਂ ਆਪਣੇ ਫੇਰ ਆ ਗਏ ਇਲੈਕਸ਼ਨ। ਤੇ ਜੇ ਦਿੱਲੀ ਵਾਲਿਆਂ ਤੋਂ ਮਗਰੋਂ ਵੀ ਲਾਹੂ ਤੇ ਉਦੋਂ ਤਾਂ ਚੋਣ ਪ੍ਰਚਾਰ ਪੰਜਾਬ 'ਚ ਸ਼ੁਰੂ ਹੋ ਜਾਣਾ ਦੁਬਾਰਾ, ਤੇ ਦੁਬਾਰਾ ਵੀ ਕਿਉਂ ਕਰਨਾ ਚਾਹੂ? ਵੀ ਮਤਲਬ ਮੇਰੇ ਕਹਿਣ ਤੋਂ ਭਾਵ ਸਾਰੀ ਇਹ ਗੱਲਬਾਤ ਨੂੰ ਜੇ ਭਗਵੰਤ ਮਾਨ ਸੋਚਦਾ ਹੋਵੇ ਤਾਂ ਉਹਦੇ ਸਾਰੀ ਪੱਖ 'ਚ ਹੀ ਜਾਂਦੀ ਆ, ਉਹ ਛਿੱਤਰ ਤੇ ਰੋਟੀ ਦੇ ਸਕਦਾ ਦਿੱਲੀ ਵਾਲਿਆਂ ਨੂੰ। ਤੇ ਨਹੀਂ ਹੋਣਾ ਇਹ ਆ, ਮੈਂ ਤੈਨੂੰ ਇਹ ਗੱਲ ਦੱਸਦਾ ਸੱਚੀ, ਹੋਣਾ ਇਹ ਆ ਕਿ ਇਹਨਾਂ ਨੇ ਸੂਬਿਆਂ ਵਾਲੀਆਂ ਚੋਣਾਂ ਹਾਰ ਕੇ, ਦੇਸ਼ ਵਾਲੀ ਚੋਣ ਹਾਰ ਕੇ ਤੇ ਦਿੱਲੀ ਵਾਲੀ ਚੋਣ ਹਾਰ ਕੇ, ਤੇ ਸਾਰਿਆਂ ਨੇ ਝੋਲੇ ਲੈ ਕੇ ਪੰਜਾਬ 'ਚ ਆ ਕੇ ਬਹਿ ਜਾਣਾ। ਇਹ ਆਪਣੇ ਹੈਲੀਕਾਪਟਰਾਂ ਤੇ ਝੂਟੇ ਲੈਣਗੇ, ਇਹ ਗੱਲ ਮੇਰੀ ਯਾਦ ਰੱਖੀ। ਜੇ ਇਹਨੇ ਨਾ ਸ਼ਿਸ਼ਕਰੇ, ਠੀਕ ਆ ਨਾ, ਹੁਣ ਸ਼ਿਸ਼ਕਰ ਕੇ ਰੱਖੇ, ਆਪਣੇ ਆਪ ਦੇ ਦਾਇਰੇ 'ਚ ਰਹਿਣਗੇ। ਆਖਰੀ ਸਵਾਲ ਕਰਦਾ, ਗੱਲਬਾਤ ਲੰਬੀ ਹੋ ਜਾਣੀ ਹੈ ਜੀ। ਆਖਰੀ ਸਵਾਲ ਤੁਹਾਨੂੰ ਇਹੀ ਆ ਕਿ ਜੀ ਜਿਹੜੀ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਪਿਆ ਜੀ, ਇਸ ਸਿਸਟਮ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਸਰਕਾਰ ਤੋਂ ਹੈ, ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਬੂਰ ਪਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਨਾ ਬਾਈ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ, ਜੇ ਕੋਈ ਬੰਦਾ ਕਵੇ ਨਾ ਵੀ ਸਰਕਾਰ ਤੋਂ ਕੋਈ ਉਮੀਦ ਆ, ਜੇ ਪਹਿਲੀਆਂ ਪਾਰਟੀਆਂ ਤੋਂ ਉਮੀਦ ਨਾ ਹੁੰਦੀ ਤਾਂ ਇਹ 92 ਨਾ ਜਿੱਤਦੇ, ਤੇ ਜੇ ਇਹਨਾਂ ਤੋਂ ਕੋਈ ਉਮੀਦ ਹੁੰਦੀ ਤਾਂ ਇਹ ਸੰਗਰੂਰ ਨਾ ਹਾਰਦੇ। ਠੀਕ ਆ ਕਿ ਨਹੀਂ? ਕਹਿੰਦੇ ਨਾ ਕੇਰਾਂ ਇੱਕ ਦੁਨੀਆ ਦਾ ਸਭ ਤੋਂ ਤਕੜਾ ਨਾਸਤਕ ਬੰਦਾ, ਤੇ ਉਹ ਕਿਸੇ ਬੰਦੇ ਨਾਲ ਜਿੱਦ ਪਿਆ ਤੇ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ, ਤੇ ਗੁਰਕਵਾਲ ਬਾਈ ਉਹਨੂੰ ਕੋਈ ਬੰਦਾ ਕਹਿੰਦਾ ਅਮਰੀਕਾ ਜਾ ਜੀ, ਵਾਹਿਗੁਰੂ ਦੀ ਕਿਰਪਾ ਹੈ ਉੱਤੇ, ਰੱਬ ਦੀ ਕਿਰਪਾ ਵੇਖ ਜਾ ਕੇ ਤੈਨੂੰ ਪਤਾ ਲੱਗੂ ਰੱਬ ਹੈਗਾ ਜੀ। ਉਹ ਅਮਰੀਕਾ ਗਿਆ, ਆਇਆ, ਉਹ ਤਾਂ ਨਾਸਤਕ ਦਾ ਨਾਸਤਕ। ਉਹ ਕਹਿੰਦੇ ਵੀ ਤੂੰ ਕੀ ਦੇਖਿਆ ਉੱਥੇ? ਕਹਿੰਦਾ ਉੱਥੇ ਤਾਂ ਰੱਬ ਦਾ ਰੋਲ ਹੀ ਕੋਈ ਨਹੀਂ ਮਿੱਤਰੋ, ਉੱਥੇ ਤਾਂ ਸਿਸਟਮ ਹੀ ਇਹੋ ਜਿਹਾ ਬਣਾਇਆ, ਬੰਦਾ ਚਲਾ ਰਿਹਾ ਸਾਰਾ ਕੁਝ, ਰੱਬ ਦਾ ਉੱਥੇ ਕੀ ਰੋਲ ਆ? ਚੱਲ ਭਾਈ ਉਹ ਮੁੜਿਆ, ਉਹਨੂੰ ਕਹਿੰਦੇ ਵੀ ਨਹੀਂ ਤੂੰ ਗਲਤ ਆ, ਤੂੰ ਇਉਂ ਕਰ ਜਾਪਾਨ ਜਾ। ਉਹ ਕਹਿੰਦੇ ਜਾਪਾਨ ਗਿਆ, ਦੇਖਿਆ, ਉਹ ਕਹਿੰਦਾ ਬਾਈ ਉੱਥੋਂ ਦੇ ਲੋਕ ਦਿਮਾਗੀ ਆ, ਵਿੱਦਿਆ ਪੜ੍ਹਦੇ ਆ, ਸਿਖਾਉਂਦੇ ਆ, ਸਿੱਖਦੇ ਆ, ਐਕਸਪੈਰੀਮੈਂਟ ਕਰਦੇ ਆ, ਤਾਂ ਵਿਗਿਆਨੀ ਆ, ਬੰਦੇ ਨੇ ਤਰੱਕੀ ਕੀਤੀ ਆ, ਰੱਬ ਦਾ ਤਾਂ ਜਾਪਾਨ ਪਿੱਛੇ ਕੋਈ ਰੋਲ ਨਹੀਂ। ਮੁੜਿਆ ਆ, ਕਹਿੰਦੇ ਮੁੜਦੇ ਆਉਂਦੇ ਦਾ ਜਹਾਜ਼ ਕਹਿੰਦੇ ਇੰਡੀਆ 'ਚ ਖਰਾਬ ਹੋ ਗਿਆ, ਉਹਨੂੰ ਸਟੇ ਮਿਲ ਗਈ, ਕਹਿੰਦੇ ਸਟੇ ਮਿਲ ਗਈ, ਉਹ ਬਾਹਰ ਨਿਕਲਿਆ ਆ, ਬਾਹਰ ਨਿਕਲਿਆ, ਉਹਨੇ ਗੇੜਾ ਗੂੜਾ ਦਿੱਤਾ, ਤੇ ਕਹਿੰਦੇ ਜਦੋਂ ਆਪਦੇ ਮੁਲਕ 'ਚ ਮੁੜਿਆ ਤੇ ਉਹਦੇ ਕਹਿੰਦੇ ਮਾਲਾ ਮਾਲਾ ਪਾਈਆਂ ਵੀਆਂ, ਤੇ ਰੱਬ ਰੱਬ ਹੀ ਕਰੀ ਜਾਵੇ। ਅੱਛਾ। ਉਹ ਕਹਿੰਦੇ ਵੀ ਤੂੰ ਰੱਬ ਨੂੰ ਕਿਵੇਂ ਮੰਨਣ ਲੱਗ ਗਿਆ? ਉਹਦਾ ਮੁਲਕ ਹੀ ਇਹ ਆ ਜਿਹੜਾ ਰੱਬ ਆਸਰੇ ਚੱਲਦਾ, ਬੰਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਇੱਥੇ। ਹੈ ਬੰਦਾ ਨਾਂ ਦੀ ਤਾਂ ਕੋਈ ਸਿਸਟਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਉੱਥੇ। ਉਹ ਵਾਕਈ ਇਹੋ ਜਿਹਾ ਮੁਲਕ ਆ ਜਿਹੜਾ ਵਾਹਿਗੁਰੂ ਸਿਰ ਤੇ ਚੱਲਦਾ। ਇਹ ਭਰਾਵਾ ਵਾਹਿਗੁਰੂ ਸਿਰ ਤੇ ਚੱਲ ਰਿਹਾ ਸਿਸਟਮ।
ਠੀਕ ਆ ਕਿ ਨਹੀਂ। ਇਹ ਸਿਸਟਮ ਚੱਲ ਕਿਉਂ ਰਿਹਾ, ਇਹਦੇ ਪਿੱਛੇ ਵੀ ਕਾਰਨ ਆ। ਜਿਹੜੀਆਂ ਕਿਸ਼ਤੀਆਂ ਛੋਟੀਆਂ ਹੁੰਦੀਆਂ ਨਾ ਉਹ ਛੇਤੀ ਡੁੱਬ ਜਾਂਦੀਆਂ। ਜਿਹੜੇ ਵੱਡੇ ਸਮੁੰਦਰੀ ਬੇੜੇ ਹੁੰਦੇ ਆ ਨਾ ਉਹ ਡੁੱਬਦੇ ਡੁੱਬਦੇ ਵੀ ਮਹੀਨਾ ਕੱਢ ਜਾਂਦੇ ਆ, ਮਹੀਨਾ ਲਾ ਦਿੰਦੇ ਆ। ਕਈ ਵਾਰੀ ਤਾਂ ਡੁੱਬਦੇ ਡੁੱਬਦੇ ਕਿਨਾਰੇ ਲੱਗ ਜਾਂਦੇ ਆ। ਇਹ ਗੁਰੂ ਸਾਹਿਬ ਦਾ, ਪੀਰਾਂ ਫਕੀਰਾਂ ਦਾ ਬੇੜਾ ਹੀ ਬਾਹਲਾ ਵੱਡਾ ਬੰਨਿਆ ਹੋਇਆ, ਜਿਹੜਾ ਜੇ ਤੁਸੀਂ ਕਹੋ ਨਾ ਗੁਰਕਵਾਲ ਇਹ ਪੰਜਾਬ ਸਰਕਾਰ ਸਿਰ ਤੇ ਚੱਲ ਰਿਹਾ ਤਾਂ ਗਲਤ ਹੈ। ਜੇ ਗੁਰੂ ਸਾਹਿਬ ਦਾ ਫਲਸਫਾ ਨਾ ਹੁੰਦਾ ਤਾਂ ਪੰਜਾਬ ਚੱਲਦਾ ਨਹੀਂ। ਇਹ ਗੁਰੂ ਸਾਹਿਬ ਸਿਰ ਤੇ ਸੱਚੀ ਚੱਲ ਰਿਹਾ, ਇਮਾਨਦਾਰੀ ਨਾਲ ਕਹਿਣਾ। ਇਹ ਗੱਲ ਉਹ ਜਾਪਾਨ ਵਾਲੇ ਬੰਦੇ ਨਾਲ ਮੇਲ ਨਹੀਂ ਖਾਂਦੀ। ਇਹ ਸੱਚੀ ਕੋਈ ਸਿੱਖ ਸਿਧਾਂਤ ਆਪਣੇ ਸਿੱਖ ਪਰੰਪਰਾਵਾਂ ਸਿਰ ਤੇ ਚੱਲਦਾ ਕਿ ਜੇ ਕਿਸੇ ਤੇ ਮੁਸੀਬਤ ਆਉਂਦੀ ਆ ਤੇ ਬੰਦਾ ਝੱਟ ਖੜਾ ਹੋ ਜਾਂਦਾ। ਇੱਥੋਂ ਤੱਕ ਆ ਬਾਈ, ਮੈਂ ਗੱਲ ਵੱਡੀ ਕਰ ਰਿਹਾ, ਤੁਹਾਡਾ ਸਵਾਲ ਆਖਰੀ ਸੀ। ਸੋਹਣਿਆ ਸੱਜਣਾ, NRI ਬੰਦਾ ਜਿਹੜਾ ਖੁਦ ਕਰੋੜ ਦਾ ਕਰਜ਼ਾਈ ਆ ਨਾ, ਉਹਨੂੰ ਕੋਈ ਵੀਡੀਓ ਮਿਲ ਜੇ ਵੀ ਫਲਾਨਾ ਕਿਸਾਨ ਫਾਹਾ ਪਾਉਣ ਲੱਗਿਆ ਲੱਖ ਰੁਪਏ ਬਦਲੇ, ਤੇ ਉਹ ਕਹਿੰਦਾ ਕੋਈ ਨਾ, ਮੇਰੇ ਸਿਰ ਜਿੱਥੇ ਕਰੋੜ ਆ ਉੱਥੇ 1 ਕਰੋੜ 1 ਲੱਖ ਹੋ ਜਾਊਗਾ, ਤੂੰ ਲੱਖ ਪਿੱਛੇ ਨਾ ਮਰੀ। ਠੀਕ ਆ ਨਾ। ਤੇ ਇਹ ਗੁਰੂ ਸਾਹਿਬ ਦੇ ਫਲਸਫੇ ਸਿਰ ਤੇ ਚੱਲ ਰਿਹਾ। ਇਹ ਉਹ ਗੁਰੂ ਸਾਹਿਬ ਨੇ ਦਿੱਤਾ ਵੀ ਜੇ ਭਾਈ ਤੇਰੇ ਕੋਲ ਹੈਗਾ ਤਾਂ ਦੂਜੇ ਨੂੰ ਦੇ ਕੇ ਨਗਾ ਦੇ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਪਿਆ ਇਹ ਵੈਂਟੀਲੇਟਰ ਤੇ ਆ। ਜੇ ਆਕਸੀਜਨ ਮਾੜੀ ਜੀ ਆਉਂਦੀ ਆ, NRIਆਂ ਸਿਰ ਤੇ ਆਉਂਦੀ ਆ, ਜਿੱਦਾਂ ਉਹ ਪੈਪ ਕੱਟੀ ਗਈ ਇਹਦੇ ਪ੍ਰਾਣ ਨਿਕਲਣ ਵਾਲੇ ਆ। ਹੋਰ ਇਹਨੂੰ ਚਲਾਉਣ ਵਾਲਾ ਉਮੀਦਾਂ ਮੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਸੋ ਇੱਥੇ ਸਮਾਪਤੀ ਕਰਾਂਗੇ। ਜਿਉਂਦਾ ਗੱਲਬਾਤ ਬਹੁਤ ਵਧੀਆ ਜਿਹੜੀ ਵੱਡੇ ਵੀਰੇ ਨਾਲ ਹੋਈ ਆ। ਗੱਲਾਂ ਪੰਜਾਬ ਦੀਆਂ ਵੀ ਹੋਈਆਂ, ਗੱਲਾਂ ਇਹਨਾਂ ਦੀ ਕਮਾਈ ਦੀਆਂ ਵੀ ਹੋਈਆਂ, ਗੱਲਾਂ ਸਰਕਾਰ ਦੀਆਂ ਵੀ ਹੋਈਆਂ। ਪਰ ਦੇਖ ਕੇ ਸਮਝਣਾ ਤੁਸੀਂ ਆ ਕਿ ਗੱਲ ਜਾਂਦੀ ਕਿਹੜੇ ਵੇਲੇ ਆ, ਕਿਹੜੇ ਪਾਸੇ ਨੂੰ ਗੱਲ ਇਹ ਜਾਂਦੀ ਆ। ਸਰੋਤੇ ਸਮਝਦਾਰ ਆ ਬਾਈ, ਬਿਲਕੁਲ ਸਾਰਾ ਕੁਝ ਜਾਣਦੇ ਆ, ਬਿਲਕੁਲ ਇਸ਼ਾਰੇ ਵੀ ਸਮਝਣਗੇ, ਗੱਲਾਂ ਦੇ ਮਤਲਬ ਵੀ ਸਮਝਣਗੇ। ਪਰ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ। ਜਿਉਂਦੇ ਰਹੋ। ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ। ਜਿੰਨਾ ਬੰਦਾ ਕਰਦਾ ਸਟਰਗਲ, ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ। ਜੀ ਜੀ, ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਦਾ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ। ਅੱਛਾ, ਮੈਨੂੰ ਬਾਰਾ ਨਹੀਂ ਖਾਂਦਾ ਬਿਨਾਂ ਪੈਸੇ ਤੋਂ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਕਵਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ। ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹਨਾ ਜੀ ਵੀਰੇ। ਘੋੜੀਆਂ ਨੂੰ ਲੈ ਕੇ ਜੀ ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ ਜੀ। ਸਵਾਲ ਜਿਹੜੇ ਅਗਲੇ ਵੀ ਕਰੂੰਗਾ ਜੀ, ਪਰ ਸਟਾਰਟਿੰਗ ਤੋਂ ਇਹ ਹੈ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ ਜੀ? ਕਿਵੇਂ ਤੁਹਾਡਾ ਜਿਹੜਾ ਪਿਆਰ ਹੈ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ 'ਚ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ,
ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾਂ ਮਤਲਬ ਤੋਂ ਬਿਨਾਂ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ, ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ ਤੇ ਅਪੋਜਿਟ ਸਾਈਡ ਆ ਅੱਡਾ, ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਆਪੋਜਿਟ ਸਾਈਡ ਨੂੰ ਬਾਈਕ ਆ ਚੱਕਰ ਵਾਲਾ ਰਾਹ ਤੇ ਦੂਜਾ ਉਧਰ ਜੀ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ ਜੀ, ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ ਬਸ। ਅੱਛਾ, ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ, ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ ਉਹਨਾਂ ਚਿਰ ਲੰਘਦਾ ਰਿਹਾ, ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੁੰਦੀਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ, ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ, ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਹੈ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ ਚਾਉਣ ਵਾਲੀ ਗੱਲ ਆ, ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ, ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਕੀਤਾ। ਇੱਕ ਨਾ ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ, ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ, ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ, ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ, ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ, ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ, ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ, ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਘੋੜੀਆਂ ਤੋਂ। ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਹਾਂ ਪੈਸੇ ਲੈਂਦਾ ਹਾਂਜੀ। ਹਾਂ ਹਾਂ, ਕੀ ਕਹੂੰ, ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਬਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ, ਬੇਕਦਰੀ ਹੋ ਜੂਗੀ। ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ, ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਦਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਨਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ, ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲਏ ਕੈਮਰੇ ਕਰਕੇ ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਵੀ ਯਾਰ ਹੁਣ ਕਿੱਥੋਂ ਦੇਈਏ। ਐਵੇਂ ਨਹੀਂ ਗੱਲ, ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ ਮੈਨੂੰ 12 ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਭੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ, ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਹੈ, ਪੱਕੀ ਆ। ਅੱਛਾ, ਇੱਕ ਹੋਰ ਆ ਸੁਖਜਿੰਦਰ,
ਯੂਟਿਊਬਰ ਬਹੁਤ ਆ ਜੀ। ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ। ਨਹੀਂ ਦੇਖੋ ਕਰਦਾ, ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ, ਹਨਾ। ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ, ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ ਉਹ ਕਿਸੇ ਭਰਮ ਚ ਨਾ ਦੇਖੇ, ਵਹਿਮ ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ ਤਾਂ ਵੇਖੇ। ਠੀਕ ਹੈ ਕਿ ਨਹੀਂ? ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ, ਜਰੂਰ ਦੇਖੇ। ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ, ਬਾਈ ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ, ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ। ਕੱਲ ਨੂੰ ਤੁਸੀਂ ਗੁਰਕਵਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ। ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਵਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ? ਬਿਲਕੁਲ। ਜਦੋਂ ਤੁਸੀਂ ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੇ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ? ਕੰਮ ਕਰਦੇ ਆ, ਇਹ ਸਾਰਾ ਕੁਝ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ। ਹਰੇਕ 2 ਘੰਟਿਆਂ ਬਾਅਦ ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ, ਮੈਂ ਵਿਊ ਚੈੱਕ ਕਰਨਾ। ਠੀਕ ਹੈ ਨਾ? ਮਤਲਬ ਮੈਨੂੰ ਰਹਿੰਦਾ ਯਾਰ, ਸੱਚੀ ਰਹਿੰਦਾ ਮੈਨੂੰ ਤਾਂ। ਤੁਹਾਡੀ ਵੀ ਵੀਡੀਓ ਪਊਗੀ, ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ, ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਨਾ। ਬਸ ਮੈਨੂੰ ਰਹਿੰਦਾ ਵੀਰੇ ਯਾਰ, ਮੈਂ ਇਹ ਕਹਿ ਸਕਦਾ ਹਨਾ। ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਾਣਾ ਚਾਹੁੰਦਾ ਯਾਰ। ਮਤਲਬ ਜੋ ਸੁਖਜਿੰਦਰ ਅੰਦਰੋਂ ਆ ਉਹੀ ਬਾਹਰੋਂ ਹੋਣਾ ਵੀ ਚਾਹੀਦਾ। ਮੈਨੂੰ ਐਂ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ, ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ। ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ। ਬਿਲਕੁਲ ਹਨਾ? ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ। ਸਹੀ ਗੱਲ ਹੈ ਨਾ? ਤਾਂ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ। ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ? ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ, ਆਪਦਾ ਦਾਇਰਾ ਵੱਡਾ ਕੀਤਾ, ਸਰਕਲ ਬਣਿਆ ਜੀ, ਸੈਟੀਸਫਾਈ? ਜਿੰਨੀ ਕੁ ਔਕਾਤ ਪੈਸਾ ਕਮਾਉਣ ਦੀ ਸੀ, ਮੈਂ ਘੋੜੀਆਂ ਦੇ ਕੰਮ ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ। ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ। ਠੀਕ ਹੈ ਨਾ? ਬਸ ਕੀ ਕੰਮ ਕੀਤੇ? ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ। ਦੇਖੋ ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ। ਅੱਛਾ। ਮੈਂ ਇੱਕ ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ। ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ। ਅੱਛਾ। ਠੀਕ ਆ। ਨਾਲ ਖੇਤੀਬਾੜੀ ਵੀ ਕਰ ਰਹੇ ਸੀ, ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ, ਤੇ ਨਾਲ $150 ਲੈ ਕੇ ਕਿਸੇ ਰੇਡੀਓ ਰੂਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ। ਜੇ ਕੋਈ $50 ਦਿੰਦਾ, $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ? ਵੀ 5-4 ਜੌਬਾਂ ਇਕੱਠੀਆਂ, ਕਿਉਂਕਿ ਉਹ ਕਰਦੇ ਸੀ। ਇੰਨਾ ਕੁਛ ਇਕੱਠਾ ਕੁੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ। ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ, ਮੁਹੱਬਤ ਵਾਲੀ ਜੌਬ ਕਰਕੇ, ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ। ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ, ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ, ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ। ਠੀਕ ਹੈ ਕਿ ਇਸ਼ਕ ਦੇ ਵਿੱਚ ਵਸਿਆ। ਹਾਂ, ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ, ਹਨਾ? ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ, ਤਾਂ ਉਹ ਮੇਰਾ ਇਸ਼ਕ ਆ। ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ। ਮੈਂ ਜਾਂਦਾ 3-4 ਜੌਬਾਂ ਕਰਦਾ ਸੀ, ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੇ ਸੀ, ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ, ਢਾਹ ਲਾਂਗੇ, ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ। ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ। ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ।
ਹਾਏ ਹਾਏ। ਅੱਛਾ, ਜਿਹੜਾ ਕੋਈ ਮਾਰ ਜੇ। ਹਾਂ, ਜਿਹੜਾ ਮੈਂ ਟੀਚਰ ਮੈਨੂੰ ਘਰ ਗਿਆ ਨਾ, ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ ਚ ਬਦਲਣਾ। ਅੱਛਾ, ਜੇ ਅੱਜ ਤੈਨੂੰ ਕਿਸੇ ਨੇ ਟੀਚਰ ਚ ਕਹਿਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਂਦੇ, ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ। ਠੀਕ ਹੈ ਕਿ ਨਹੀਂ? ਉਹ ਫਿਰ ਆਨੰਦ ਆਉਂਦਾ। ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ, ਜੇ ਹੋਈ ਤਾਂ ਕਿਹੜੀ ਕੀਤੀ? ਸੁਣ ਸੱਜਣਾ, ਮੈਂ ਰਾਜਨੀਤੀ ਚ ਪਹਿਲਾਂ ਸੀਗਾ, ਆਪ ਵਾਲਿਆਂ ਚ ਬਹੁਤ ਦੱਬ ਕੇ ਕੰਮ ਕੀਤਾ। ਆਪਦੇ ਆਪ ਨੂੰ ਮੰਨਦੇ ਵੀ ਸੀ, ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਲੂਲਸਾ ਨਹੀਂ ਸੀ, ਫੁੱਲ ਲਾਲਸਾ ਸੀ। ਲੱਗਦਾ ਸੀ ਆਪਾਂ MLA ਬਣ ਜਾਾਂਗੇ, ਆਪਾਂ ਮਤਲਬ ਹੁੰਦਾ ਯਾਰ, ਠੀਕ ਹੈ ਕਿ ਨਹੀਂ? ਬਸ ਮੈਨੂੰ ਸੀਗਾ। ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ ਚ ਵੀ ਚੱਲਦੀ ਸੀ ਹਨਾ, ਵੀ ਇਹ ਬਣ ਜਾਊਗਾ। ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ, ਪਿੱਛੇ ਹਟੇ, ਰਾਜਨੀਤੀ ਛੱਡੀ, ਮਤਲਬ ਵੀਡੀਓ ਪਾ ਕੇ ਛੱਡੀ। ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ, ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ, ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ। ਜੀ। ਤੇ ਮੈਂ ਜਦੋਂ ਛੱਡਦਾ ਨਾ, ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ, ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ, ਵੀ ਜ਼ਿੰਦਗੀ ਜਾਣਾ ਨਹੀਂ। ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ, ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ, ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ, ਤੇ ਅਸੀਂ ਜਾ ਰਹੇ ਹਾਂ, ਤੇ ਸਾਨੂੰ ਸੱਜਣ ਕਹਿੰਦਾ, MLA ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ? ਅੱਛਾ, ਹਾਂ, ਟੀਚਰ ਮਾਰ ਗਿਆ। ਹਾਂ। ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ, ਠੀਕ ਆ ਕਿ ਨਹੀਂ? ਰੱਖ ਲਈ। ਤੇ ਕਮਾਲ ਦੀ ਗੱਲ ਇਹ ਹੋਈ, ਤੇ 2 ਕੁ ਮਹੀਨੇ ਹੋ ਗਏ ਆ, ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ, ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ। ਮੈਂ ਕਿਹਾ ਕਿਹੜੇ? ਮੈਂ ਪੂਰਾ ਵੈਰੀਫਾਈ ਕਰ ਲਿਆ। ਉਹ ਕਹਿੰਦੇ ਫਲਾਨੇ ਦੇ। ਮੈਂ ਕਿਹਾ ਯਾਰ ਉਹੀ ਆ ਗਿਆ ਲੋਟ। ਕਹਿੰਦੇ ਬਾਈ ਆਪਾਂ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ। ਠੀਕ ਆ। ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ, ਕੋਈ ਚੱਕਰ ਨਹੀਂ, ਪਿੰਡ ਵਾਲੇ ਤੋਂ। ਹਾਂ, ਬਣਾ ਦਿਆਂਗੇ। ਠੀਕ ਹੈ ਕਿ ਨਹੀਂ? ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ, ਜਦੋਂ ਯਾਰ ਦੇ ਰਿਸ਼ਤੇਦਾਰ ਆ। ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵੱਲੋਂ ਬਖਸ਼ਦਾ, ਐਵੇਂ ਤੈਨੂੰ ਝੂਠ ਮਾਰਾਂ। ਮੈਂ ਕਿਹਾ ਬਾਈ ਰੁਪਈਆ ਤਾਂ ਲੈਨੇ 20,000 ਵੀਡੀਓ ਬਣਾਉਣ ਦਾ, ਪਰ ਜੇ ਬਾਈ ਨੇ ਕਹਿਤਾ, ਬਾਈ ਦੇ ਆਪਣੇ ਸਿਰ ਤੇ ਸਾਹ ਨਹੀਂ ਬਹੁਤਾ, ਦੇਣੇ ਆਏ ਦੇ ਦਿਓ, ਨਹੀਂ ਦੇਣੇ ਨਾ ਦੇ ਦਿਓ। ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ, ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ, ਤੇ ਬਾਈ ਟਾਲੇ, ਬਾਈ ਤੁਰੇ ਨਾ। ਹਾਂ, ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਕਰੇ। ਅੱਛਾ ਬਾਈ, ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ? ਠੀਕ ਹੈ ਕਿ ਨਹੀਂ? ਤੇ ਬਾਈ ਨੇ ਫਿਰ ਆਖਿਆ, ਜਿੰਨੇ ਚ ਆਖਿਆ ਉਹਨੇ ਚ ਕੀਤੀ। ਗੱਲ ਕੀ ਸੀ, ਵੀ ਬੋਲ ਹੀ ਪਗਾਉਣਾ ਸੀ। ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ, ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ, ਹਨਾ? ਵੀ ਗੱਲ ਸੱਜਣਾ ਇਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ। ਸਹੀ ਗੱਲ ਹੈ। ਟੀਚਰ ਨੂੰ ਸਲੂਟ 'ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ, ਇਹ ਮਹਿਨਾ ਰਖਾਉਂਦਾ। ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ। ਸੁਖਜਿੰਦਰ, ਫਿਰ ਦਿੱਕਤਾਂ ਕੀ ਆਈਆਂ? ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ, ਹਨਾ? ਉਸ ਤੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ? ਕਿਉਂਕਿ ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ, ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ। ਮਿਹਨਤ ਵੀ ਬਹੁਤ ਕੀਤੀ, ਬੜੇ ਲਾਈਵ ਹੋਏ, ਬੜੀਆਂ ਵੀਡੀਓ ਪਾਈਆਂ, ਬੜੇ ਲੋਕਾਂ ਦੇ ਕਰੈਕਟਰ ਅਸੈਸੀਨੇਸ਼ਨ ਕੀਤੇ। ਹਾਂ, ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ, ਹਨਾ? ਤੇ ਦਿੱਕਤਾਂ ਯਾਰ, ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ, ਮਰ ਕੇ ਦੁਬਾਰਾ ਜੰਮਣ ਵਾਲੀ ਗੱਲ। ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਆਪਦੇ ਪੁਨਰ ਜਨਮ ਵਰਗੀਆਂ ਲੱਗਦੀਆਂ ਹੁਣ, ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ, ਉਹ 'ਚ ਮੈਂ ਰਾਜਨੀਤੀ 'ਚ ਹੁੰਦਾ ਸੀ, ਮੈਨੂੰ ਐਵੇਂ ਮਹਿਸੂਸ ਹੁੰਦਾ। ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ, ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ 'ਚ ਕੀ ਫਰਕ ਸੀ ਨਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ। ਜਦੋਂ ਮੈਂ ਰਾਜਨੀਤੀ ਸੀ ਨਾ, ਲਾਲਸਾ ਤਾਂ ਸੀ ਕੁਛ ਬਣਨ ਦੀ, ਇਹ ਨਹੀਂ ਗੱਲ, ਪਰ ਇਸ ਲਾਲਸਾ ਪਿੱਛੇ ਵੀ ਐ ਸੀ, ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ। ਪਤਾ ਨਹੀਂ ਉਮਰ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਯਾਰ ਜਜ਼ਬਾ ਇਹੋ ਜਿਹਾ ਸੀ, ਪਤਾ ਨਹੀਂ ਕੀ ਸੀ। ਹੁਣ ਤਾਂ ਯਾਰ ਜਮਾ ਹੀ ਹੈ ਨਹੀਂਗਾ, ਐਵੇਂ ਤੈਨੂੰ ਝੂਠ ਮਾਰਾਂ, ਹੁਣ ਉਹ ਹੈ ਨਹੀਂ ਨਾ। ਮੈਂ 5 ਪੈਸੇ ਦਾ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ। ਮਤਲਬ ਸਿਰਫ ਦੇਖਣਾ
ਤਾਂ ਆਪਦਾ ਨਫਾ ਦੇਖਣਾ ਹੂੰ ਤੇ ਬਸ ਇੰਨਾ ਕੀ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ ਹੂੰ ਪਰ ਫਾਇਦਾ ਅਸੂਲ ਬਣਾ ਲਏ ਕੁਛ, ਬਸ ਅਸੂਲ। ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ 'ਚ ਕੋਈ ਸਾਂਭ ਕੇ ਰੱਖ ਲਈ ਐ ਸੁਖਜਿੰਦਰ ਦੀ ਹੂੰ ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਆ ਲਾਈਵ ਕਰਦਾ ਸੀ ਸਮਾਜ ਸੇਵਾ ਕਰਦਾ ਸੀ ਉਹਦੇ ਚੋਂ ਕੁਝ ਵੀ ਨਹੀਂ ਬਚਿਆ। ਅੱਛਾ ਸੁਖਜਿੰਦਰ, ਹੁਣ ਅਗਲਾ ਸਵਾਲ ਕਰਦਾ ਜੀ ਜਿਹੜੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ, ਜੀ ਜੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲੜਾਈ ਵੀ ਬਹੁਤ ਹੋਈ, ਲੜਾਈਆਂ ਵੀ ਲੜੀਆਂ, ਹਨਾ, ਪੇਚੇ ਵੀ ਪੈਂਦੇ ਰਹੇ, ਹਾਂ ਪਰਚੇ ਪੁਰਚੇ ਵੀ ਹੋਏ ਹਾਂ ਜੀ, ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ, ਬਿਲਕੁਲ ਠੀਕ ਹੈ ਜੀ, ਸੱਤਾ ਦਾ ਆਨੰਦ ਮਾਣ ਰਹੇ ਹੈ। ਬਿਲਕੁਲ ਬਿਲਕੁਲ। ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ, ਹੂੰ ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ, ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ, ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ। ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ। ਠੀਕ ਹੈ ਕਿ ਨਹੀਂ? ਇਹ ਜੱਬਲ ਹੀ ਸੀਗੇ, ਠੀਕ ਹੈ ਕਿ ਨਹੀਂ? ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ ਤਾਂ, ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ, ਠੀਕ ਹੈ, ਠੀਕ ਆ, ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ ਹੈਗਾ, ਠੀਕ ਆ ਕਿ ਨਹੀਂ? ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ ਉਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ, ਠੀਕ ਆ ਕਿ ਨਹੀਂ? ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇਹ ਨਹੀਂ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ, ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ, ਇੰਨਾ ਕੀ ਹੁੰਦਾ, ਇੰਨਾ ਕ ਹੈਗਾ ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ। ਇੱਕ ਨਾ ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਜੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਇਹ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ, ਪਹਿਲੀ ਗੱਲ ਜਾਂਦਾ ਹੀ ਨਹੀਂ ਸੀ ਜੀ। ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ ਤਕਰੀਬਨ ਉਹਨਾਂ ਨੂੰ ਕੰਮ ਮਿਲੀ ਜਾਂਦਾ ਸੀ। ਇਹਨਾਂ ਨੇ ਜੱਬਲ ਪੁੱਤਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਦੇ, ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਚੌਥੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ, ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ, ਠੀਕ ਹੈ ਕਿ ਨਹੀਂ? ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਆਏ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ, ਉਹਨਾਂ ਦਾ ਕੰਮ ਘਟ ਗਿਆ, ਠੀਕ ਹੈ ਕਿ ਨਹੀਂ? ਤੇ ਇਦੋਂ ਬਿਹਤਰ ਕੀ ਹੁੰਦਾ? ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ, ਗੁਰਕਵਾਲ ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ? ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰਦਾ, ਨਹੀਂ ਭਰੂਗਾ ਨਾ। ਨਹੀਂ ਭਰਦਾ। ਕੀ ਹੋਊਗਾ? ਉਹ ਗੱਡੀ ਨੂੰ ਚਲਾਊਗਾ 2 ਨੰਬਰ ਚ ਬਗਾਰਾਂ ਬਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਬਈ ਸਾਡੀ ਸਰਕਾਰ ਆਈ ਆ ਮੰਨ ਨਵੀਂ, ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ, ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ, 700 ਗੱਡੀ, ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਕੋਲਦੀ, ਨਾਲੇ ਰੈਵਨਿਊ ਬਣਦਾ, ਠੀਕ ਆ ਕਿ ਨਹੀਂ? ਹੁਣ ਇੱਕ ਗੱਡੀ ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ, ਠੀਕ ਆ ਕਿ ਨਹੀਂ? ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ, ਠੀਕ ਹੈ ਕਿ ਨਹੀਂ? 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਖੜਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ, ਆਉਂਦਾ ਵੀ ਨਹੀਂ ਨਾ, ਠੀਕ ਹੈ ਕਿ ਨਹੀਂ? ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ,
ਇਹ ਕਿਹੜਾ ਚਲਾਉਣਾ ਸੌਖਾ। ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ? ਇਹ ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ? ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਯੱਬਲ ਨਹੀਂ ਤਾਂ ਹੋਰ ਕੀ ਹੈ ਇਹ? ਠੀਕ ਆ, ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੁਰਕਵਾਲ ਇੱਕੋ ਹੀ ਪੈਮਾਨਾ ਹੁੰਦਾ। ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ। ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ। ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ। ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ। ਤੁਹਾਨੂੰ ਕਿਹਾ ਕਿਹਨੇ ਸੀ ਲਾਹੋ ਜੀ? ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ। ਇਹੀ ਪੈਮਾਨਾ ਕਿ ਸੱਜਣਾ ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸੌਰੀ ਚਰਚਾ ਕਹਿੰਦੇ ਮਰ ਗਿਆ ਬੰਦਾ। ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ, ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ। ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈਂ, ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ, ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ। ਉਹ ਕਹਿੰਦਾ ਚੰਗਾ ਕਿਵੇਂ ਖਵਾਵਾਂ? ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, ਚਾਰ ਲਫੇੜੇ ਮਰਿਆ ਕਰ ਨਾਲ। ਠੀਕ ਆ ਕਿ ਨਹੀਂ? ਉਹਨੇ 5-7 ਨਾ ਐ ਕੀਤੀ, ਪੈਸੇ ਵੀ ਖੋਲਿਆ ਕਰੇ, 4 ਮਾਰਿਆ ਕਰੇ ਲਫੇੜੇ, ਤੇ ਲੋਕ ਕਹਿਣ ਲੱਗੇ ਯਾਰ ਇਦੋਂ ਤੇ ਤਾਂ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ? ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ। ਠੀਕ ਹੈ ਕਿ ਨਹੀਂ? ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ ਤੁਹਾਨੂੰ ਇੱਕ ਹੋਰ ਕਹਿਣ ਲੱਗਿਆ, ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ ਗੋਰਖਵਾਲ, ਜੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ। ਜੀ ਭਗਵੰਤ ਮਾਨ ਇਸ ਵਕਤ ਜੇ ਚਾਹਵੇ ਤਾਂ ਦਿੱਲੀ ਵਾਲੇ ਉਹਦਾ 5 ਪੈਸੇ ਨਹੀਂ ਵਿਗਾੜ ਸਕਦੇ। ਉਹਦੇ ਪਿੱਛੇ ਵੀ ਕਾਰਨ ਆ, ਭਾਵੇਂ ਲੱਖ ਕਮਜ਼ੋਰੀਆਂ ਭਗਵੰਤ ਮਾਨ ਦੀਆਂ ਉਹਨਾਂ ਕੋਲੇ ਹੋਣ, ਪਰ ਉਹ ਵਿਗਾੜ ਨਹੀਂ ਸਕਦੇ ਜੇ ਭਗਵੰਤ ਮਾਨ ਚਾਹਵੇ। ਕਿਉਂ? ਹੁਣ ਆ ਗਿਆ ਹਰਿਆਣਾ, ਹਿਮਾਚਲ, ਗੁਜਰਾਤ, ਗੋਆ ਦੇ ਇਲੈਕਸ਼ਨ ਹੈਗੇ ਆ, ਇਧਰਲੇ ਪਾਸੇ ਨੂੰ ਇਲੈਕਸ਼ਨ ਆ। ਬਿਲਕੁਲ। ਭਗਵੰਤ ਮਾਨ ਨੂੰ ਲਾ ਕੇ ਧੱਕਾ ਕਰਕੇ ਕਿ ਉਹ ਬੰਦੇ ਦੂਜੇ ਸੂਬਿਆਂ 'ਚ ਹਾਰਨਾ ਚਾਹਣਗੇ? ਬਿਲਕੁਲ ਨਹੀਂ ਚਾਹਣਗੇ ਨਾ। ਚਲੋ ਮੰਨ ਲਓ ਵੀ ਉਹ ਹਾਰ ਗਏ, ਫੇਰ ਵੀ ਉਦੋਂ ਗਾਹਾਂ ਆ ਗਏ ਨਾਲ ਲੱਗਵੇਂ MP ਦੇ ਇਲੈਕਸ਼ਨ ਆ ਗਿਆ, ਤੇ ਉਹ ਤਾਂ ਕੇਜਰੀਵਾਲ ਤਾਂ ਬਣਨ ਨੂੰ ਫਿਰਦਾ ਪ੍ਰਧਾਨ ਮੰਤਰੀ, ਤੇ ਉਹ ਇਹ ਬੰਦੇ ਨੂੰ ਲਾ ਕੇ ਤੇ ਆਪਦੇ ਭਾਂਡੇ ਬੋਰੀ 'ਚ ਪਵਾਉਣਾ ਚਾਹੂਗਾ? ਬਿਲਕੁਲ ਨਹੀਂ ਚਾਹੂਗਾ। ਹਾਈਲਾਈਟਡ ਬੰਦਾ, ਦੁਨੀਆ ਦਾ ਫੇਮਸ ਬੰਦਾ, ਦੁਨੀਆ ਦਾ, ਕੋਈ ਲੱਲੀ ਛੱਲੀ ਹੋਵੇ ਤਾਂ ਗੱਲ ਵੱਖਰੀ ਹੈ। ਠੀਕ ਹੈ ਕਿ ਨਹੀਂ? ਉਹ ਨਹੀਂ ਚਾਹੂਗਾ, ਤੇ ਫੇਰ ਵੀ ਨਹੀਂ ਲਾ ਸਕਦੇ। ਤੇ ਉਦੋਂ ਮਗਰੇ ਹੀ ਆ ਗਏ ਦਿੱਲੀ ਦੇ ਇਲੈਕਸ਼ਨ ਆ ਗਏ, ਤੇ ਉਦੋਂ ਮਗਰੋਂ ਵੀ ਨਹੀਂ ਲਾ ਸਕਦਾ, ਤੇ ਉਦੋਂ ਦਿੱਲੀ ਦੇ 25 'ਚ ਆ ਕੇ ਤੇ 27 'ਚ ਤਾਂ ਆਪਣੇ ਫੇਰ ਆ ਗਏ ਇਲੈਕਸ਼ਨ। ਤੇ ਜੇ ਦਿੱਲੀ ਵਾਲਿਆਂ ਤੋਂ ਮਗਰੋਂ ਵੀ ਲਾਹੂ, ਤੇ ਉਦੋਂ ਤਾਂ ਚੋਣ ਪ੍ਰਚਾਰ ਪੰਜਾਬ 'ਚ ਸ਼ੁਰੂ ਹੋ ਜਾਣਾ ਦੁਬਾਰਾ। ਤੇ ਦੁਬਾਰਾ ਵੀ ਕਿਉਂ ਕਰਨਾ ਚਾਹੂ? ਵੀ ਮਤਲਬ ਮੇਰੇ ਕਹਿਣ ਤੋਂ ਭਾਵ ਸਾਰੀ ਇਹ ਗੱਲਬਾਤ ਨੂੰ ਜੇ ਭਗਵੰਤ ਮਾਨ ਸੋਚਦਾ ਹੋਵੇ ਤਾਂ ਉਹਦੇ ਸਾਰੀ ਪੱਖ 'ਚ ਹੀ ਜਾਂਦੀ ਆ, ਉਹ ਛਿੱਤਰ ਤੇ ਰੋਟੀ ਦੇ ਸਕਦਾ ਦਿੱਲੀ ਵਾਲਿਆਂ ਨੂੰ। ਤੇ ਨਹੀਂ ਹੋਣਾ ਇਹ ਆ, ਮੈਂ ਤੈਨੂੰ ਇਹ ਗੱਲ ਦੱਸਦਾ ਸੱਚੀ, ਹੋਣਾ ਇਹ ਆ ਕਿ ਇਹਨਾਂ ਨੇ ਸੂਬਿਆਂ ਵਾਲੀਆਂ ਚੋਣਾਂ ਹਾਰ ਕੇ, ਦੇਸ਼ ਵਾਲੀ ਚੋਣ ਹਾਰ ਕੇ, ਤੇ ਦਿੱਲੀ ਵਾਲੀ ਚੋਣ ਹਾਰ ਕੇ, ਤੇ ਸਾਰਿਆਂ ਨੇ ਝੋਲੇ ਲੈ ਕੇ ਪੰਜਾਬ 'ਚ ਆ ਕੇ ਬਹਿ ਜਾਣਾ। ਇਹ ਆਪਣੇ ਹੈਲੀਕਾਪਟਰਾਂ ਤੇ ਝੂਟੇ ਲੈਣਗੇ। ਇਹ ਗੱਲ ਮੇਰੀ ਯਾਦ ਰੱਖੀ। ਜੇ ਇਹਨੇ ਨਾ ਸ਼ਿਸ਼ ਕਰੇ,
ਠੀਕ ਆ ਨਾ। ਹੁਣ ਛਿਛ ਕਰਕੇ ਰੱਖੇ ਆਪਣੇ ਆਪ ਦੇ ਦਾਇਰੇ 'ਚ ਰਹਿਣਗੇ। ਆਖਰੀ ਸਵਾਲ ਕਰਦਾ, ਗੱਲਬਾਤ ਲੰਬੀ ਹੋ ਜਾਣੀ ਹੈ ਜੀ। ਆਖਰੀ ਸਵਾਲ ਤੁਹਾਨੂੰ ਇਹੀ ਆ ਕਿ ਜੀ ਜਿਹੜੀ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਪਿਆ ਜੀ ਇਸ ਸਿਸਟਮ ਦੇ ਵਿੱਚ ਜੀ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਸਰਕਾਰ ਤੋਂ ਹੈ, ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਬੂਰ ਪਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਨਾ ਬਾਈ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ, ਜੇ ਕੋਈ ਬੰਦਾ ਕਵੇ ਨਾ ਵੀ ਸਰਕਾਰ ਤੋਂ ਕੋਈ ਉਮੀਦ ਆ, ਜੇ ਪਹਿਲੀਆਂ ਪਾਰਟੀਆਂ ਤੋਂ ਉਮੀਦ ਨਾ ਹੁੰਦੀ ਤਾਂ ਇਹ 92 ਨਾ ਜਿੱਤਦੇ, ਤੇ ਜੇ ਇਹਨਾਂ ਤੋਂ ਕੋਈ ਉਮੀਦ ਹੁੰਦੀ ਤਾਂ ਇਹ ਸੰਗਰੂਰ ਨਾ ਹਾਰਦੇ। ਠੀਕ ਆ ਕਿ ਨਹੀਂ? ਕਹਿੰਦੇ ਨਾ ਕੇਰਾਂ ਇੱਕ ਦੁਨੀਆ ਦਾ ਸਭ ਤੋਂ ਤਕੜਾ ਨਾਸਤਕ ਬੰਦਾ, ਤੇ ਉਹ ਕਿਸੇ ਬੰਦੇ ਨਾਲ ਜਿੱਦ ਪਿਆ ਤੇ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ, ਤੇ ਗੁਰਕਵਾਲ ਬਾਈ ਉਹਨੂੰ ਕੋਈ ਬੰਦਾ ਕਹਿੰਦਾ ਅਮਰੀਕਾ ਜਾ ਜੀ, ਵਾਹਿਗੁਰੂ ਦੀ ਕਿਰਪਾ ਹੈ ਉੱਤੇ, ਰੱਬ ਦੀ ਕਿਰਪਾ ਵੇਖ ਜਾ ਕੇ ਤੈਨੂੰ ਪਤਾ ਲੱਗੂ ਰੱਬ ਹੈਗਾ ਜੀ। ਉਹ ਅਮਰੀਕਾ ਗਿਆ, ਆਇਆ, ਉਹ ਤਾਂ ਨਾਸਤਕ ਦਾ ਨਾਸਤਕ। ਉਹ ਕਹਿੰਦੇ ਵੀ ਤੂੰ ਕੀ ਦੇਖਿਆ ਉੱਥੇ? ਕਹਿੰਦਾ ਉੱਥੇ ਤਾਂ ਰੱਬ ਦਾ ਰੋਲ ਹੀ ਕੋਈ ਨਹੀਂ ਮਿੱਤਰੋ, ਉੱਥੇ ਤਾਂ ਸਿਸਟਮ ਹੀ ਇਹੋ ਜਿਹਾ ਬਣਾਇਆ, ਬੰਦਾ ਚਲਾ ਰਿਹਾ ਸਾਰਾ ਕੁਝ, ਰੱਬ ਦਾ ਉੱਥੇ ਕੀ ਰੋਲ ਆ? ਚੱਲ ਭਾਈ ਉਹ ਮੁੜਿਆ, ਉਹਨੂੰ ਕਹਿੰਦੇ ਵੀ ਨਹੀਂ ਤੂੰ ਗਲਤ ਆ, ਤੂੰ ਇਉਂ ਕਰ ਜਾਪਾਨ ਜਾ। ਉਹ ਕਹਿੰਦੇ ਜਾਪਾਨ ਗਿਆ, ਦੇਖਿਆ, ਉਹ ਕਹਿੰਦਾ ਬਾਈ ਉੱਥੋਂ ਦੇ ਲੋਕ ਦਿਮਾਗੀ ਆ, ਵਿਦਿਆ ਪੜ੍ਹਦੇ ਆ, ਸਿਖਾਉਂਦੇ ਆ, ਸਿੱਖਦੇ ਆ, ਐਕਸਪੈਰੀਮੈਂਟ ਕਰਦੇ ਆ, ਤਾਂ ਵਿਗਿਆਨੀ ਆ, ਬੰਦੇ ਨੇ ਤਰੱਕੀ ਕੀਤੀ ਆ, ਰੱਬ ਦਾ ਤਾਂ ਜਾਪਾਨ ਪਿੱਛੇ ਕੋਈ ਰੋਲ ਨਹੀਂ। ਮੁੜਿਆ ਆ, ਕਹਿੰਦੇ ਮੁੜਦੇ ਆਉਂਦੇ ਦਾ ਜਹਾਜ਼ ਕਹਿੰਦੇ ਇੰਡੀਆ 'ਚ ਖਰਾਬ ਹੋ ਗਿਆ, ਉਹਨੂੰ ਸਟੇ ਮਿਲ ਗਈ, ਕਹਿੰਦੇ ਸਟੇ ਮਿਲ ਗਈ, ਉਹ ਬਾਹਰ ਨਿਕਲਿਆ ਆ, ਬਾਹਰ ਨਿਕਲਿਆ, ਉਹਨੇ ਗੇੜਾ ਗੂੜਾ ਦਿੱਤਾ, ਤੇ ਕਹਿੰਦੇ ਜਦੋਂ ਆਪਦੇ ਮੁਲਕ 'ਚ ਮੁੜਿਆ ਤੇ ਉਹਦੇ ਕਹਿੰਦੇ ਮਾਲਾ ਪਾਈਆਂ ਵੀਆਂ ਤੇ ਰੱਬ ਹੀ ਕਰੀ ਜਾਵੇ। ਅੱਛਾ। ਉਹ ਕਹਿੰਦੇ ਵੀ ਤੂੰ ਰੱਬ ਨੂੰ ਕਿਵੇਂ ਮੰਨਣ ਲੱਗ ਗਿਆ? ਉਹਦਾ ਮੁਲਕ ਹੀ ਇਹ ਆ ਜਿਹੜਾ ਰੱਬ ਆਸਰੇ ਚੱਲਦਾ, ਬੰਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਇੱਥੇ। ਹੈ ਬੰਦਾ ਨਾਂ ਦੀ ਤਾਂ ਕੋਈ ਸਿਸਟਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਉੱਥੇ। ਉਹ ਵਾਕਿਆ ਹੀ ਇਹੋ ਜਿਹਾ ਮੁਲਕ ਆ ਜਿਹੜਾ ਵਾਹਿਗੁਰੂ ਸਿਰ ਤੇ ਚੱਲਦਾ। ਇਹ ਭਰਾਵਾ ਵਾਹਿਗੁਰੂ ਸਿਰ ਤੇ ਚੱਲ ਰਿਹਾ ਸਿਸਟਮ, ਠੀਕ ਆ ਕਿ ਨਹੀਂ? ਇਹ ਸਿਸਟਮ ਚੱਲ ਕਿਉਂ ਰਿਹਾ? ਇਹਦੇ ਪਿੱਛੇ ਵੀ ਕਾਰਨ ਆ। ਜਿਹੜੀਆਂ ਕਿਸ਼ਤੀਆਂ ਛੋਟੀਆਂ ਹੁੰਦੀਆਂ ਨਾ ਉਹ ਛੇਤੀ ਡੁੱਬ ਜਾਂਦੀਆਂ, ਜਿਹੜੇ ਵੱਡੇ ਸਮੁੰਦਰੀ ਬੇੜੇ ਹੁੰਦੇ ਆ ਨਾ ਉਹ ਡੁੱਬਦੇ ਵੀ ਮਹੀਨਾ ਕੱਢ ਜਾਂਦੇ ਆ, ਮਹੀਨਾ ਲਾ ਦਿੰਦੇ ਆ, ਕਈ ਵਾਰੀ ਤਾਂ ਡੁੱਬਦੇ ਕਿਨਾਰੇ ਲੱਗ ਜਾਂਦੇ ਆ। ਇਹ ਗੁਰੂ ਸਾਹਿਬ ਦਾ, ਪੀਰਾਂ ਫਕੀਰਾਂ ਦਾ ਬੇੜਾ ਹੀ ਬਾਹਲਾ ਵੱਡਾ ਬੰਨਿਆ ਹੋਇਆ, ਜਿਹੜਾ ਜੇ ਤੁਸੀਂ ਕਹੋ ਨਾ ਗੁਰਕਵਾਲ ਇਹ ਪੰਜਾਬ ਸਰਕਾਰ ਸਿਰ ਤੇ ਚੱਲ ਰਿਹਾ ਤਾਂ ਗਲਤ ਹੈ। ਜੇ ਗੁਰੂ ਸਾਹਿਬ ਦਾ ਫਲਸਫਾ ਨਾ ਹੁੰਦਾ ਤਾਂ ਪੰਜਾਬ ਚੱਲਦਾ ਨਹੀਂ। ਇਹ ਗੁਰੂ ਸਾਹਿਬ ਸਿਰ ਤੇ ਸੱਚੀ ਚੱਲ ਰਿਹਾ, ਇਮਾਨਦਾਰੀ ਨਾਲ ਕਹਿਣਾ। ਇਹ ਗੱਲ ਉਹ ਜਾਪਾਨ ਵਾਲੇ ਬੰਦੇ ਨਾਲ ਮੇਲ ਨਹੀਂ ਖਾਂਦੀ। ਇਹ ਸੱਚੀ ਕੋਈ ਸਿੱਖ ਸਿਧਾਂਤ, ਆਪਣੇ ਸਿੱਖ ਪਰੰਪਰਾਵਾਂ ਸਿਰ ਤੇ ਚੱਲਦਾ ਕਿ ਜੇ ਕਿਸੇ ਤੇ ਮੁਸੀਬਤ ਆਉਂਦੀ ਆ ਤੇ ਬੰਦਾ ਝੱਟ ਖੜਾ ਹੋ ਜਾਂਦਾ। ਇੱਥੋਂ ਤੱਕ ਆ ਬਾਈ, ਮੈਂ ਗੱਲ ਵੱਡੀ ਕਰ ਰਿਹਾ, ਤੁਹਾਡਾ ਸਵਾਲ ਆਖਰੀ ਸੀ। ਸੋਹਣਿਆ ਸੱਜਣਾ, NRI ਬੰਦਾ ਜਿਹੜਾ ਖੁਦ ਕਰੋੜ ਦਾ ਕਰਜ਼ਾਈ ਆ ਨਾ, ਉਹਨੂੰ ਕੋਈ ਵੀਡੀਓ ਮਿਲ ਜੇ ਵੀ ਫਲਾਨਾ ਕਿਸਾਨ ਫਾਹਾ ਪਾਉਣ ਲੱਗਿਆ ਲੱਖ ਰੁਪਏ ਬਦਲੇ, ਤੇ ਉਹ ਕਹਿੰਦਾ ਕੋਈ ਨਾ, ਮੇਰੇ ਸਿਰ ਜਿੱਥੇ ਕਰੋੜ ਆ ਉੱਥੇ 1 ਕਰੋੜ 1 ਲੱਖ ਹੋ ਜਾਊਗਾ, ਤੂੰ ਲੱਖ ਪਿੱਛੇ ਨਾ ਮਰੀ। ਠੀਕ ਆ ਨਾ? ਤੇ ਇਹ ਗੁਰੂ ਸਾਹਿਬ ਦੇ ਫਲਸਫੇ ਸਿਰ ਤੇ ਚੱਲ ਰਿਹਾ। ਇਹ ਉਹ ਗੁਰੂ ਸਾਹਿਬ ਨੇ ਦਿੱਤਾ ਵੀ ਜੇ ਭਾਈ ਤੇਰੇ ਕੋਲ ਹੈਗਾ ਤੂੰ ਦੂਜੇ ਨੂੰ ਦੇ ਕੇ ਨਗਾ ਦੇ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਪਿਆ ਇਹ ਵੈਂਟੀਲੇਟਰ ਤੇ ਆ, ਜੇ ਆਕਸੀਜਨ ਮਾੜੀ ਜੀ ਆਉਂਦੀ ਆ NRIਆਂ ਸਿਰ ਤੇ ਆਉਂਦੀ ਆ, ਜਿੱਦਾਂ ਉਹ ਪੈਪ ਕੱਟੀ ਗਈ ਇਹਦੇ ਪ੍ਰਾਣ ਨਿਕਲਣ ਵਾਲੇ ਆ, ਹੋਰ ਇਹਨੂੰ ਚਲਾਉਣ ਵਾਲਾ ਉਮੀਦਾਂ ਮੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਸੋ ਇੱਥੇ ਸਮਾਪਤੀ ਕਰਾਂਗੇ। ਜਿਉਂਦਾ ਗੱਲਬਾਤ ਬਹੁਤ ਵਧੀਆ ਜਿਹੜੀ ਵੱਡੇ ਵੀਰੇ ਨਾਲ ਹੋਈ ਆ, ਗੱਲਾਂ ਪੰਜਾਬ ਦੀਆਂ ਵੀ ਹੋਈਆਂ, ਗੱਲਾਂ ਇਹਨਾਂ ਦੀ ਕਮਾਈ ਦੀਆਂ ਵੀ ਹੋਈਆਂ, ਗੱਲਾਂ ਸਰਕਾਰ ਦੀਆਂ ਵੀ ਹੋਈਆਂ, ਪਰ ਦੇਖ ਕੇ ਸਮਝਣਾ ਤੁਸੀਂ ਆ ਕਿ ਗੱਲ ਜਾਂਦੀ ਕਿਹੜੇ ਵੇਲੇ ਆ, ਕਿਹੜੇ ਪਾਸੇ ਨੂੰ ਗੱਲ ਇਹ ਜਾਂਦੀ ਆ।
ਸਰੋਤੇ ਸਮਝਦਾਰ ਆ ਬਾਈ, ਬਿਲਕੁਲ ਸਾਰਾ ਕੁਝ ਜਾਣਦੇ ਆ, ਬਿਲਕੁਲ ਇਸ਼ਾਰੇ ਵੀ ਸਮਝਣਗੇ, ਗੱਲਾਂ ਦੇ ਮਤਲਬ ਵੀ ਸਮਝਣਗੇ। ਪਰ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ। ਜਿਉਂਦੇ ਰਹੋ। ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਕੋ ਵਾਲਾ ਪੈਸੇ ਬਹੁਤ ਕਮਾਉਂਦਾ। ਜੀ ਜੀ, ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਦਾ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ। ਅੱਛਾ, ਮੈਨੂੰ ਬਾਰਾ ਨਹੀਂ ਖਾਂਦਾ ਬਿਨਾ ਪੈਸੇ ਤੋਂ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਹੈ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਗੁਰਕਵਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਹੈ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ। ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹਨਾ ਜੀ ਵੀਰੇ। ਘੋੜੀਆਂ ਨੂੰ ਲੈ ਕੇ ਜੀ, ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ ਜੀ। ਸਵਾਲ ਜਿਹੜੇ ਅਗਲੇ ਵੀ ਕਰੂੰਗਾ ਜੀ, ਪਰ ਸਟਾਰਟਿੰਗ ਤੋਂ ਇਹ ਹੈ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਜੀ, ਕਿਵੇਂ ਤੁਹਾਡਾ ਜਿਹੜਾ ਪਿਆਰ ਹੈ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ 'ਚ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ। ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾ ਮਤਲਬ ਤੋਂ ਬਿਨਾ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ, ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ ਤੇ ਅਪੋਜਿਟ ਸਾਈਡ ਆ ਅੱਡਾ। ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਆਪੋਜਿਟ ਸਾਈਡ ਨੂੰ ਬਾਈਕ ਆ, ਚੱਕਰ ਵਾਲਾ ਰਾਹ ਤੇ ਦੂਜਾ ਉਧਰ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ ਜੀ, ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ, ਬਸ। ਅੱਛਾ, ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ, ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ ਉਹਨਾਂ ਚਿਰ ਲੰਘਦਾ ਰਿਹਾ, ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੁੰਦੀਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ, ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ। ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਹੈ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ 'ਚ ਆਉਣ ਵਾਲੀ ਗੱਲ ਆ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਹੀ ਕੀਤਾ।
ਇੱਕ ਨਾ ਵਫਾ ਤੇ ਨਫਾ ਦੋ ਅਲੱਗ ਚੀਜ਼ਾਂ। ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ ਜੀ। ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ, ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ, ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ, ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ, ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ, ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ। ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ, ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਹੈ ਘੋੜੀਆਂ ਤੋਂ। ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਹਾਂ ਪੈਸੇ ਲੈਂਦਾ। ਹਾਂਜੀ ਹਾਂ। ਕੀ ਕਹੂੰ, ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਵਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ, ਬੇਕਦਰੀ ਹੋ ਜੂਗੀ। ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ, ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਨਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਨਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ। ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲੈ ਕੈਮਰੇ ਕਰਕੇ ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਬਈ ਯਾਰ ਹੁਣ ਕਿੱਥੋਂ ਦੇਈਏ। ਐਵੇਂ ਨਹੀਂ ਗੱਲ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ ਮੈਨੂੰ 12 ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਭੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਹੈ, ਪੱਕੀ ਆ। ਅੱਛਾ, ਇੱਕ ਹੋਰ ਆ ਸੁਖਜਿੰਦਰ, ਯੂਟਿਊਬਰ ਬਹੁਤ ਆ ਜੀ ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ, 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ। ਨਹੀਂ ਦੇਖੋ, ਕਰਦਾ ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ, ਹਨਾ, ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ। ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ, ਉਹ ਕਿਸੇ ਭਰਮ 'ਚ ਨਾ ਦੇਖੇ, ਵਹਿਮ 'ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ, ਤਾਂ ਵੇਖੇ। ਠੀਕ ਹੈ ਕਿ ਨਹੀਂ? ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ, ਜਰੂਰ ਦੇਖੇ। ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ ਬਾਈ, ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ, ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ, ਕੱਲ ਨੂੰ ਤੁਸੀਂ ਗੁਰਕਵਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ, ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ। ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਵਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ? ਬਿਲਕੁਲ। ਜਦੋਂ ਤੁਸੀਂ ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੇ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ? ਕੰਮ ਕਰਦੇ ਆ, ਇਹ ਸਾਰਾ ਕੁਝ ਇਹ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ,
ਹਰੇਕ 2 ਘੰਟਿਆਂ ਬਾਅਦ ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ ਮੈਂ ਵਿਊ ਚੈੱਕ ਕਰਨਾ ਠੀਕ ਹੈ ਨਾ ਮਤਲਬ ਮੈਨੂੰ ਰਹਿੰਦਾ ਯਾਰ ਸੱਚੀ ਰਹਿੰਦਾ ਮੈਨੂੰ ਤਾਂ ਤੁਹਾਡੀ ਵੀ ਵੀਡੀਓ ਪਾਉਗੀ ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਹਨਾ ਬਸ ਮੈਨੂੰ ਰਹਿੰਦਾ ਵੀਰੇ ਯਾਰ ਮੈਂ ਇਹ ਕਹਿ ਸਕਦਾ ਹਨਾ ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਾਣਾ ਚਾਹੁੰਦਾ ਯਾਰ ਮਤਲਬ ਜੋ ਸੁਖਜਿੰਦਰ ਅੰਦਰੋਂ ਆ ਉਹੀ ਬਾਹਰੋਂ ਵੀ ਹੋਣਾ ਵੀ ਚਾਹੀਦਾ ਮੈਨੂੰ ਐ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ ਬਿਲਕੁਲ ਹਨਾ ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ ਸਹੀ ਗੱਲ ਹੈ ਨਾ ਤਾਂ ਮੈਨੂੰ ਐ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ ਆਪਦਾ ਦਾਇਰਾ ਵੱਡਾ ਕੀਤਾ ਸਰਕਲ ਬਣਿਆ ਜੀ ਸੈਟੀਸਫਾਈ ਜਿੰਨੀ ਕੋ ਕਾਤ ਪੈਸਾ ਕਮਾਉਣ ਦੀ ਸੀ ਮੈਂ ਘੋੜੀਆਂ ਦੇ ਕੰਮ ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ ਠੀਕ ਹੈ ਨਾ ਦੱਸ ਕੀ ਕੰਮ ਕੀਤੇ ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ ਦੇਖੋ ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ ਅੱਛਾ ਮੈਂ ਇੱਕ ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ ਅੱਛਾ ਠੀਕ ਆ ਨਾਲ ਖੇਤੀਬਾੜੀ ਵੀ ਕਰ ਰਹੇ ਸੀ ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ ਤੇ ਨਾਲ $150 ਲੈ ਕੇ ਕਿਸੇ ਰੇਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ ਜੇ ਕੋਈ $50 ਦਿੰਦਾ $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ ਵੀ 5-4 ਜੌਬਾਂ ਇਕੱਠੀਆਂ ਕਿਉਂਕਿ ਉਹ ਕਰਦੇ ਸੀ ਇੰਨਾ ਕੁਛ ਇਕੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ ਮੁਹੱਬਤ ਵਾਲੀ ਜੌਬ ਕਰਕੇ ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ ਠੀਕ ਹੈ ਕਿ ਇਸ਼ਕ ਦੇ ਵਿੱਚ ਵਸਿਆ ਹਾਂ ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ ਹਨਾ ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ ਤਾਂ ਉਹ ਮੇਰਾ ਇਸ਼ਕ ਆ ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ ਮੈਂ ਜਾਂਦਾ 3-4 ਜੌਬਾਂ ਕਰਦਾ ਸੀ ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੀ ਸੀ ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ ਢਾ ਲਾਂਗੇ ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ ਹਾਏ ਹਾਏ ਅੱਛਾ ਜਿਹੜਾ ਕੋਈ ਮਾਰ ਜੇ ਹਾਂ ਜਿਹੜਾ ਮੈਂ ਟੀਚਰ ਮੈਨੂੰ ਕਰ ਗਿਆ ਨਾ ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ ਚ ਬਦਲਣਾ ਅੱਛਾ ਜੇ ਅੱਜ ਤੈਨੂੰ ਕਿਸੇ ਨੇ ਟੀਚਰ ਚ ਕਹਿਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਂਦੇ ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ ਠੀਕ ਹੈ ਕਿ ਨਹੀਂ ਉਹ ਫਿਰ ਆਨੰਦ ਆਉਂਦਾ ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ ਜੇ ਹੋਈ ਤਾਂ ਕਿਹੜੀ ਪੂਰੀ ਕੀਤੀ ਸੁਣ ਸੱਜਣਾ ਮੈਂ ਰਾਜਨੀਤੀ ਚ ਪਹਿਲਾਂ ਸੀਗਾ ਆਪ ਵਾਲਿਆਂ ਚ ਬਹੁਤ ਦੱਬ ਕੇ ਕੰਮ ਕੀਤਾ ਆਪਦੇ ਆਪ ਨੂੰ ਮੰਨਦੇ ਵੀ ਸੀ ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਨਹੀਂ ਸੀ ਫੁੱਲ ਲਾਲਸਾ ਸੀ ਲੱਗਦਾ ਸੀ ਆਪਾਂ ਐਮਐਲਏ ਬਣ ਜਾਾਂਗੇ ਆਪਾਂ ਮਤਲਬ ਹੁੰਦਾ ਯਾਰ ਠੀਕ ਹੈ ਕਿ ਨਹੀਂ ਬਸ ਮੈਨੂੰ ਸੀਗਾ ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ 'ਚ ਵੀ ਚੱਲਦੀ ਸੀ ਹਨਾ ਵੀ ਇਹ ਬਣ ਜਾਊਗਾ ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ ਪਿੱਛੇ ਹਟੇ ਰਾਜਨੀਤੀ ਛੱਡੀ ਮਤਲਬ ਵੀਡੀਓ ਪਾ ਕੇ ਛੱਡੀ ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ ਜੀ ਤੇ ਮੈਂ ਜਦੋਂ ਛੱਡਦਾ ਨਾ ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ ਵੀ ਜ਼ਿੰਦਗੀ ਜਾਣਾ ਨਹੀਂ ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ ਤੇ ਅਸੀਂ ਜਾ ਰਹੇ ਹਾਂ ਤੇ ਸਾਨੂੰ ਸੱਜਣ ਕਹਿੰਦਾ ਐਮਐਲਏ ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ ਅੱਛਾ ਹਾਂ ਟੀਚਰ ਮਾਰ ਗਿਆ ਹਾਂ ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ ਠੀਕ ਆ ਕਿ ਨਹੀਂ ਰੱਖ ਲਈ ਤੇ ਕਮਾਲ ਦੀ ਗੱਲ ਇਹ ਹੋਈ ਤੇ 2 ਮਹੀਨੇ ਹੋ ਗਏ ਆ
ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ, ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ। ਮੈਂ ਕਿਹਾ ਕਿਹੜੇ? ਮੈਂ ਪੂਰਾ ਵੈਰੀਫਾਈ ਕਰ ਲਿਆ। ਉਹ ਕਹਿੰਦੇ ਫਲਾਨੇ ਦੇ। ਮੈਂ ਕਿਹਾ ਯਾਰ ਉਹੀ ਆ ਗਿਆ ਲੋਟ। ਕਹਿੰਦੇ ਬਾਈ ਆਪਾਂ ਬਾਈ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ। ਠੀਕ ਆ। ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ, ਕੋਈ ਚੱਕਰ ਨਹੀਂ। ਪਿੰਡ ਵਾਲੇ ਤੋਂ? ਹਾਂ, ਬਣਾ ਦਿਆਂਗੇ। ਠੀਕ ਹੈ ਕਿ ਨਹੀਂ? ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ, ਜਦੋਂ ਯਾਰ ਦੇ ਰਿਸ਼ਤੇਦਾਰ ਆ। ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵੱਲੋਂ ਬਖਸ਼ਦਾ, ਐਵੇਂ ਤੈਨੂੰ ਝੂਠ ਮਾਰਾਂ। ਮੈਂ ਕਿਹਾ ਬਾਈ ਰੁਪਈਆ ਤਾਂ ਲੈਨੇ 20,000 ਵੀਡੀਓ ਬਣਾਉਣ ਦਾ, ਪਰ ਜੇ ਬਾਈ ਨੇ ਕਹਿਤਾ, ਬਾਈ ਦੇ ਆਪਣੇ ਸਿਰ ਤੇ ਸਾਹ ਨਹੀਂ ਬਹੁਤਾ, ਦੇਣੇ ਆਏ ਦੇ ਦਿਓ, ਨਹੀਂ ਦੇਣੇ ਨਾ ਦੇ ਦਿਓ। ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ ਤੇ ਬਾਈ ਟਾਲੇ, ਬਾਈ ਤੁਰੇ ਨਾ। ਹਾਂ, ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਕਰੇ। ਅੱਛਾ ਬਾਈ ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ? ਹਾਂ, ਠੀਕ ਹੈ ਕਿ ਨਹੀਂ? ਤੇ ਬਾਈ ਨੇ ਫਿਰ ਆਖਿਆ ਜਿੰਨੇ ਚ ਆਖਿਆ ਉਹਨੇ ਚ ਕੀਤੀ। ਗੱਲ ਕੀ ਸੀ ਵੀ ਬੋਲ ਹੀ ਪਗਾਉਣਾ ਸੀ। ਬੋਲ ਹੀ ਪਗਾਉਣਾ। ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ, ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ, ਹੈਨਾ? ਵੀ ਗੱਲ ਸੱਜਣਾ ਇਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ। ਸਹੀ ਗੱਲ ਹੈ। ਟੀਚਰ ਨੂੰ ਸਲੂਟ 'ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ, ਇਹ ਮਹਿਨਾ ਰਖਾਉਂਦਾ। ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ। ਸੁਖਜਿੰਦਰ, ਫਿਰ ਦਿੱਕਤਾਂ ਕੀ ਆਈਆਂ? ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ ਹੈ ਨਾ, ਉਸ ਤੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ? ਕਿਉਂਕਿ ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ, ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ। ਮਿਹਨਤ ਵੀ ਬਹੁਤ ਕੀਤੀ, ਬੜੇ ਲਾਈਵ ਹੋਏ, ਬੜੀਆਂ ਵੀਡੀਓ ਪਾਈਆਂ, ਬੜੇ ਲੋਕਾਂ ਦੇ ਕਰੈਕਟਰ ਅਸੈਸੀਨੇਸ਼ਨ ਕੀਤੇ। ਹਾਂ, ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ, ਹਨਾ? ਤੇ ਦਿੱਕਤਾਂ ਯਾਰ ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ, ਮਰ ਕੇ ਦੁਬਾਰਾ ਜੰਮਣ ਵਾਲੀ ਗੱਲ। ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਆਪਦੇ ਪੁਨਰ ਜਨਮ ਵਰਗੀਆਂ ਲੱਗਦੀਆਂ ਹੁਣ। ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ, ਉਹ 'ਚ ਮੈਂ ਰਾਜਨੀਤੀ 'ਚ ਹੁੰਦਾ ਸੀ, ਮੈਨੂੰ ਐਵੇਂ ਮਹਿਸੂਸ ਹੁੰਦਾ। ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ। ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ 'ਚ ਕੀ ਫਰਕ ਸੀ ਨਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ। ਜਦੋਂ ਮੈਂ ਰਾਜਨੀਤੀ ਸੀ ਨਾ, ਲਾਲਸਾ ਤਾਂ ਸੀ ਕੁਛ ਬਣਨ ਦੀ, ਇਹ ਨਹੀਂ ਗੱਲ, ਪਰ ਇਸ ਲਾਲਸਾ ਪਿੱਛੇ ਵੀ ਆਏ ਸੀ ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ। ਪਤਾ ਨਹੀਂ ਉਮਰ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਯਾਰ ਜਜ਼ਬਾ ਇਹੋ ਜਿਹਾ ਸੀ, ਪਤਾ ਨਹੀਂ ਕੀ ਸੀ। ਹੁਣ ਤਾਂ ਯਾਰ ਜਮਾ ਹੀ ਹੈ ਨਹੀਂਗਾ, ਐਵੇਂ ਤੈਨੂੰ ਝੂਠ ਮਾਰਾਂ। ਹੁਣ ਉਹ ਹੈ ਨਹੀਂ ਨਾ, ਮੈਂ 5 ਪੈਸੇ ਦਾ ਵੀ ਨਹੀਂ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ। ਮਤਲਬ ਸਿਰਫ ਦੇਖਣਾ ਤਾਂ ਆਪਦਾ ਨਫਾ ਦੇਖਣਾ, ਤੇ ਬਸ ਇੰਨਾ ਕੀ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ, ਪਰ ਫਾਇਦਾ ਅਸੂਲ ਬਣਾ ਲਏ ਕੁਛ। ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ ਜ ਕੋਈ ਸਾਂਭ ਕੇ ਰੱਖ ਲਈ ਆ ਸੁਖਜਿੰਦਰ ਦੀ। ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਆ, ਲਾਈਵ ਕਰਦਾ ਸੀ, ਸਮਾਜ ਸੇਵਾ ਕਰਦਾ ਸੀ, ਉਹਦੇ ਚੋਂ ਕੁਝ ਵੀ ਨਹੀਂ ਬਚਿਆ। ਅੱਛਾ ਸੁਖਜਿੰਦਰ, ਹੁਣ ਅਗਲਾ ਸਵਾਲ ਕਰਦਾ ਜੀ। ਜਿਹੜੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ, ਜੀ ਜੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲਾਈਵ ਵੀ ਬਹੁਤ ਹੋਏ, ਲੜਾਈਆਂ ਵੀ ਲੜੀਆਂ, ਹਨਾ, ਪੇਚੇ ਵੀ ਪੈਂਦੇ ਰਹੇ, ਪਰਚੇ ਪੁਰਚੇ ਵੀ ਹੋਏ। ਹਾਂ ਜੀ। ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ। ਬਿਲਕੁਲ। ਠੀਕ ਹੈ ਜੀ। ਸੱਤਾ ਦਾ ਆਨੰਦ ਮਾਣ ਰਹੇ ਹੈ। ਬਿਲਕੁਲ ਬਿਲਕੁਲ। ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ, ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ, ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ, ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ? ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ। ਠੀਕ ਆ ਕਿ ਨਹੀਂ? ਇਹ ਜੱਬਲ ਹੀ ਸੀਗੇ। ਠੀਕ ਆ ਕਿ ਨਹੀਂ? ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ ਤਾਂ, ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ। ਠੀਕ ਹੈ। ਠੀਕ ਆ। ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ ਹੈਗਾ। ਠੀਕ ਆ ਕਿ ਨਹੀਂ? ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ, ਉਹਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ। ਠੀਕ ਆ ਕਿ ਨਹੀਂ? ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇਹ ਨਹੀਂ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ।
ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ, ਇੰਨਾ ਕੀ ਹੁੰਦਾ, ਇੰਨਾ ਕ ਹੈਗਾ ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ। ਇੱਕ ਨਾ ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਜੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ। ਪਹਿਲੀ ਗੱਲ ਜਾਂਦਾ ਹੀ ਨਹੀਂ ਸੀ ਜੀ। ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ, ਤਕਰੀਬਨ ਉਹਨਾਂ ਨੂੰ ਕੰਮ ਮਿਲੀ ਜਾਂਦਾ ਸੀ। ਇਹਨਾਂ ਨੇ ਜੱਬਲ ਪੁੱਤਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਦੇ। ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਜੋ ਉੱਤੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ, ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ, ਠੀਕ ਹੈ ਕਿ ਨਹੀਂ। ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਆਏ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ, ਉਹਨਾਂ ਦਾ ਕੰਮ ਘਟ ਗਿਆ, ਠੀਕ ਹੈ ਕਿ ਨਹੀਂ। ਤੇ ਇਦੋਂ ਬਿਹਤਰ ਕੀ ਹੁੰਦਾ, ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ, ਗੁਰਕਵਾਲ ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ। ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰੂਗਾ ਨਾ। ਕੀ ਹੋਊਗਾ, ਉਹ ਗੱਡੀ ਨੂੰ ਚਲਾਊਗਾ 2 ਨੰਬਰ ਚ ਬਗਾਰਾ ਮਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਬਈ ਸਾਡੀ ਸਰਕਾਰ ਆਈ ਆ ਮੱਲੋ ਨਵੀਂ, ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ, ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ, 700 ਗੱਡੀ, ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਖੋਲਦੀ, ਨਾਲੇ ਰੈਵਨਿਊ ਬਣਦਾ, ਠੀਕ ਹੈ ਕਿ ਨਹੀਂ। ਹੁਣ ਇੱਕ ਗੱਡੀ, ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ, ਠੀਕ ਹੈ ਕਿ ਨਹੀਂ। ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ, ਠੀਕ ਹੈ ਕਿ ਨਹੀਂ। 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਖੜਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ, ਆਉਂਦਾ ਵੀ ਨਹੀਂ ਨਾ, ਠੀਕ ਹੈ ਕਿ ਨਹੀਂ। ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ, ਇਹ ਕਿਹੜਾ ਚਲਾਉਣਾ ਸੌਖਾ। ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ, ਇਹ ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ, ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਜੱਬਲ ਨਹੀਂ ਤਾਂ ਹੋਰ ਕੀ ਹੈ ਇਹ, ਠੀਕ ਆ। ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੁਰਕਵਾਲ ਇੱਕੋ ਹੀ ਪੈਮਾਨਾ ਹੁੰਦਾ, ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ। ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ, ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ। ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ, ਤੁਹਾਨੂੰ ਕਿਹਾ ਕਿਹਨੇ ਸੀ ਲਾਹੋ ਜੀ। ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ, ਇਹੀ ਪੈਮਾਨਾ ਕਿ ਸੱਜਣਾ ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸੌਰੀ ਚਰਚਾ ਕਹਿੰਦੇ ਮਰ ਗਿਆ ਬੰਦਾ। ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ, ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ, ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈਂ। ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ, ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਹੈ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ।
ਉਹ ਕਹਿੰਦਾ ਚੰਗਾ ਕਿਵੇਂ ਖਵਾਵਾਂ, ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, ਚਾਰ ਲਫੇੜੇ ਮਾਰਿਆ ਕਰ ਨਾਲ। ਠੀਕ ਆ ਕਿ ਨਹੀਂ। ਉਹਨੇ 5-7 ਨਾ ਐ ਕੀਤੀ, ਪੈਸੇ ਵੀ ਖੋਲਿਆ ਕਰੇ, ਚਾਰ ਮਾਰਿਆ ਕਰੇ ਲਫੇੜੇ, ਤੇ ਲੋਕ ਕਹਿਣ ਲੱਗੇ ਯਾਰ ਇਦੂ ਤੇ ਤਾਂ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ। ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ। ਠੀਕ ਹੈ ਕਿ ਨਹੀਂ, ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ ਤੁਹਾਨੂੰ ਇੱਕ ਹੋਰ ਕਹਿਣ ਲੱਗਿਆ, ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ ਗੋਰਖਵਾਲ, ਜੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ। ਜੀ ਭਗਵੰਤ ਮਾਨ ਇਸ ਵਕਤ ਜੇ ਚਾਹਵੇ ਤਾਂ ਦਿੱਲੀ ਵਾਲੇ ਉਹਦਾ 5 ਪੈਸੇ ਨਹੀਂ ਵਿਗਾੜ ਸਕਦੇ। ਉਹਦੇ ਪਿੱਛੇ ਵੀ ਕਾਰਨ, ਭਾਵੇਂ ਲੱਖ ਕਮਜ਼ੋਰੀਆਂ ਭਗਵੰਤ ਮਾਨ ਦੀਆਂ ਉਹਨਾਂ ਕੋਲੇ ਹੋਣ, ਪਰ ਉਹ ਵਿਗਾੜ ਨਹੀਂ ਸਕਦੇ ਜੇ ਭਗਵੰਤ ਮਾਨ ਚਾਹਵੇ। ਕਿਉਂ? ਹੁਣ ਆ ਗਿਆ ਹਰਿਆਣਾ, ਹਿਮਾਚਲ, ਗੁਜਰਾਤ, ਗੋਆ ਦੇ ਇਲੈਕਸ਼ਨ ਹੈਗੇ ਆ, ਇਧਰਲੇ ਪਾਸੇ ਨੂੰ ਇਲੈਕਸ਼ਨ ਆ। ਬਿਲਕੁਲ। ਭਗਵੰਤ ਮਾਨ ਨੂੰ ਲਾ ਕੇ ਧੱਕਾ ਕਰਕੇ ਕਿ ਉਹ ਬੰਦੇ ਦੂਜੇ ਸੂਬਿਆਂ 'ਚ ਹਾਰਨਾ ਚਾਹਣਗੇ? ਬਿਲਕੁਲ ਨਹੀਂ ਚਾਹਣਗੇ ਨਾ। ਚਲੋ ਮੰਨ ਲਓ ਵੀ ਉਹ ਹਾਰ ਗਏ, ਫੇਰ ਵੀ ਉਦੋਂ ਗਾਹਾਂ ਆ ਗਏ ਨਾਲ ਲੱਗਵੇਂ ਐਮਪੀ ਦੇ ਇਲੈਕਸ਼ਨ ਆ ਗਿਆ, ਤੇ ਉਹ ਤਾਂ ਕੇਜਰੀਵਾਲ ਤਾਂ ਬਣਨ ਨੂੰ ਫਿਰਦਾ ਪ੍ਰਧਾਨ ਮੰਤਰੀ, ਤੇ ਉਹ ਇਹ ਬੰਦੇ ਨੂੰ ਲਾ ਕੇ ਤੇ ਆਪਦੇ ਭਾਂਡੇ ਬੋਰੀ 'ਚ ਪਵਾਉਣਾ ਚਾਹੂਗਾ? ਬਿਲਕੁਲ ਨਹੀਂ ਚਾਹੂਗਾ। ਹਾਈਲਾਈਟਡ ਬੰਦਾ, ਦੁਨੀਆ ਦਾ ਫੇਮਸ ਬੰਦਾ, ਦੁਨੀਆ ਦਾ, ਕੋਈ ਲੱਲੀ ਛੱਲੀ ਹੋਵੇ ਤਾਂ ਗੱਲ ਵੱਖਰੀ ਹੈ। ਠੀਕ ਹੈ ਕਿ ਨਹੀਂ, ਉਹ ਨਹੀਂ ਚਾਹੂਗਾ, ਤੇ ਫੇਰ ਵੀ ਨਹੀਂ ਲਾ ਸਕਦੇ। ਤੇ ਉਦੋਂ ਮਗਰੇ ਹੀ ਆ ਗਏ ਦਿੱਲੀ ਦੇ ਇਲੈਕਸ਼ਨ ਆ ਗਏ, ਤੇ ਉਦੋਂ ਮਗਰੋਂ ਵੀ ਨਹੀਂ ਲਾ ਸਕਦਾ, ਤੇ ਉਦੋਂ ਦਿੱਲੀ ਦੇ 25 'ਚ ਆ ਕੇ ਤੇ 27 'ਚ ਤਾਂ ਆਪਣੇ ਫੇਰ ਆ ਗਏ ਇਲੈਕਸ਼ਨ। ਤੇ ਜੇ ਦਿੱਲੀ ਵਾਲਿਆਂ ਤੋਂ ਮਗਰੋਂ ਵੀ ਲਾਹੂ, ਤੇ ਉਦੋਂ ਤਾਂ ਚੋਣ ਪ੍ਰਚਾਰ ਪੰਜਾਬ 'ਚ ਸ਼ੁਰੂ ਹੋ ਜਾਣਾ ਦੁਬਾਰਾ, ਤੇ ਦੁਬਾਰਾ ਵੀ ਕਿਉਂ ਕਰਨਾ ਚਾਹੂ? ਵੀ ਮਤਲਬ ਮੇਰੇ ਕਹਿਣ ਤੋਂ ਭਾਵ ਸਾਰੀ ਇਹ ਗੱਲਬਾਤ ਨੂੰ ਜੇ ਭਗਵੰਤ ਮਾਨ ਸੋਚਦਾ ਹੋਵੇ ਤਾਂ ਉਹਦੇ ਸਾਰੀ ਪੱਖ 'ਚ ਹੀ ਜਾਂਦੀ ਆ, ਉਹ ਛਿੱਤਰ ਤੇ ਰੋਟੀ ਦੇ ਸਕਦਾ ਦਿੱਲੀ ਵਾਲਿਆਂ ਨੂੰ। ਤੇ ਨਹੀਂ ਹੋਣਾ ਇਹ ਆ, ਮੈਂ ਤੈਨੂੰ ਇਹ ਗੱਲ ਦੱਸਦਾ ਸੱਚੀ, ਹੋਣਾ ਇਹ ਆ ਕਿ ਇਹਨਾਂ ਨੇ ਸੂਬਿਆਂ ਵਾਲੀਆਂ ਚੋਣਾਂ ਹਾਰ ਕੇ, ਦੇਸ਼ ਵਾਲੀ ਚੋਣ ਹਾਰ ਕੇ, ਤੇ ਦਿੱਲੀ ਵਾਲੀ ਚੋਣ ਹਾਰ ਕੇ, ਤੇ ਸਾਰਿਆਂ ਨੇ ਝੋਲੇ ਲੈ ਕੇ ਪੰਜਾਬ 'ਚ ਆ ਕੇ ਬਹਿ ਜਾਣਾ। ਇਹ ਆਪਣੇ ਹੈਲੀਕਾਪਟਰਾਂ ਤੇ ਝੂਟੇ ਲੈਣਗੇ। ਇਹ ਗੱਲ ਮੇਰੀ ਯਾਦ ਰੱਖੀ, ਜੇ ਇਹਨੇ ਨਾ ਸ਼ਿਸ਼ ਕਰੇ। ਠੀਕ ਆ ਨਾ। ਹੁਣ ਸ਼ਿਸ਼ ਕਰਕੇ ਰੱਖੇ, ਆਪਣੇ ਆਪ ਦੇ ਦਾਇਰੇ 'ਚ ਰਹਿਣਗੇ। ਆਖਰੀ ਸਵਾਲ ਕਰਦਾ, ਗੱਲਬਾਤ ਲੰਬੀ ਹੋ ਜਾਣੀ ਹੈ ਜੀ। ਆਖਰੀ ਸਵਾਲ ਤੁਹਾਨੂੰ ਇਹੀ ਆ ਕਿ ਜੀ ਜਿਹੜੀ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਪਿਆ ਜੀ, ਇਸ ਸਿਸਟਮ ਦੇ ਵਿੱਚ ਜੀ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਸਰਕਾਰ ਤੋਂ ਹੈ, ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਬੂਰ ਪਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਨਾ ਬਾਈ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ, ਜੇ ਕੋਈ ਬੰਦਾ ਕਵੇ ਨਾ ਵੀ ਸਰਕਾਰ ਤੋਂ ਕੋਈ ਉਮੀਦ ਆ, ਜੇ ਪਹਿਲੀਆਂ ਪਾਰਟੀਆਂ ਤੋਂ ਉਮੀਦ ਨਾ ਹੁੰਦੀ ਤਾਂ ਇਹ 92 ਨਾ ਜਿੱਤਦੇ, ਤੇ ਜੇ ਇਹਨਾਂ ਤੋਂ ਕੋਈ ਉਮੀਦ ਹੁੰਦੀ ਤਾਂ ਇਹ ਸੰਗਰੂਰ ਨਾ ਹਾਰਦੇ। ਠੀਕ ਆ ਕਿ ਨਹੀਂ? ਕਹਿੰਦੇ ਨਾ ਕੇਰਾਂ ਇੱਕ ਦੁਨੀਆ ਦਾ ਸਭ ਤੋਂ ਤਕੜਾ ਨਾਸਤਕ ਬੰਦਾ, ਤੇ ਉਹ ਕਿਸੇ ਬੰਦੇ ਨਾਲ ਜਿੱਦ ਪਿਆ ਤੇ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ, ਤੇ ਗੁਰਕਵਾਲ ਬਾਈ ਉਹਨੂੰ ਕੋਈ ਬੰਦਾ ਕਹਿੰਦਾ ਅਮਰੀਕਾ ਜਾ ਜੀ, ਵਾਹਿਗੁਰੂ ਦੀ ਕਿਰਪਾ ਹੈ ਉੱਤੇ, ਰੱਬ ਦੀ ਕਿਰਪਾ ਵੇਖ ਜਾ ਕੇ ਤੈਨੂੰ ਪਤਾ ਲੱਗੂ ਰੱਬ ਹੈਗਾ ਜੀ। ਉਹ ਅਮਰੀਕਾ ਗਿਆ, ਆਇਆ, ਉਹ ਤਾਂ ਨਾਸਤਕ ਦਾ ਨਾਸਤਕ। ਉਹ ਕਹਿੰਦੇ ਵੀ ਤੂੰ ਕੀ ਦੇਖਿਆ ਉੱਥੇ? ਕਹਿੰਦਾ ਉੱਥੇ ਤਾਂ ਰੱਬ ਦਾ ਰੋਲ ਹੀ ਕੋਈ ਨਹੀਂ ਮਿੱਤਰੋ, ਉੱਥੇ ਤਾਂ ਸਿਸਟਮ ਹੀ ਇਹੋ ਜਿਹਾ ਬਣਾਇਆ, ਬੰਦਾ ਚਲਾ ਰਿਹਾ ਸਾਰਾ ਕੁਝ, ਰੱਬ ਦਾ ਉੱਥੇ ਕੀ ਰੋਲ ਆ? ਚੱਲ ਭਾਈ ਉਹ ਮੁੜਿਆ, ਉਹਨੂੰ ਕਹਿੰਦੇ ਵੀ ਨਹੀਂ ਤੂੰ ਗਲਤ ਆ, ਤੂੰ ਇਉਂ ਕਰ, ਜਾਪਾਨ ਜਾ। ਉਹ ਕਹਿੰਦੇ ਜਾਪਾਨ ਗਿਆ, ਦੇਖਿਆ, ਉਹ ਕਹਿੰਦਾ ਬਾਈ ਉੱਥੋਂ ਦੇ ਲੋਕ ਦਿਮਾਗੀ ਆ, ਵਿੱਦਿਆ ਪੜ੍ਹਦੇ ਆ, ਸਿਖਾਉਂਦੇ ਆ, ਸਿੱਖਦੇ ਆ, ਐਕਸਪੈਰੀਮੈਂਟ ਕਰਦੇ ਆ, ਤਾਂ ਵਿਗਿਆਨੀ ਆ, ਬੰਦੇ ਨੇ ਤਰੱਕੀ ਕੀਤੀ ਆ।
ਰੱਬ ਦਾ ਤਾਂ ਜਾਪਾਨ ਪਿੱਛੇ ਕੋਈ ਰੋਲ ਨਹੀਂ। ਹੂੰ ਮੁੜਿਆ ਆ, ਕਹਿੰਦੇ ਮੁੜਦੇ ਆਉਂਦੇ ਦਾ ਜਹਾਜ਼ ਕਹਿੰਦੇ ਇੰਡੀਆ 'ਚ ਖਰਾਬ ਹੋ ਗਿਆ, ਉਹਨੂੰ ਸਟੇ ਮਿਲ ਗਈ। ਹੂੰ ਕਹਿੰਦੇ ਸਟੇ ਮਿਲ ਗਈ, ਉਹ ਬਾਹਰ ਨਿਕਲਿਆ ਆ। ਹੂੰ ਬਾਹਰ ਨਿਕਲਿਆ, ਉਹਨੇ ਗੇੜਾ ਗੂੜਾ ਦਿੱਤਾ ਹੂੰ ਤੇ ਕਹਿੰਦੇ ਜਦੋਂ ਆਪਦੇ ਮੁਲਕ 'ਚ ਮੁੜਿਆ ਤੇ ਉਹਦੇ ਕਹਿੰਦੇ ਮਾਲਾ ਮਾਲਾ ਪਾਈਆਂ ਵੀਆਂ ਤੇ ਰੱਬ ਰੱਬ ਹੀ ਕਰੀ ਜਾਵੇ। ਅੱਛਾ ਉਹ ਕਹਿੰਦੇ ਵੀ ਤੂੰ ਰੱਬ ਨੂੰ ਕਿਵੇਂ ਮੰਨਣ ਲੱਗ ਗਿਆ? ਉਹਦਾ ਮੁਲਕ ਹੀ ਇਹ ਆ ਜਿਹੜਾ ਰੱਬ ਆਸਰੇ ਚੱਲਦਾ, ਬੰਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਇੱਥੇ। ਹੈ ਅੱਛਾ ਬੰਦਾ ਨਾਂ ਦੀ ਤਾਂ ਕੋਈ ਸਿਸਟਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਉੱਥੇ। ਉਹ ਵਾਕਈ ਇਹੋ ਜਿਹਾ ਮੁਲਕ ਆ ਜਿਹੜਾ ਵਾਹਿਗੁਰੂ ਸਿਰ ਤੇ ਚੱਲਦਾ। ਇਹ ਭਰਾਵਾ ਵਾਹਿਗੁਰੂ ਸਿਰ ਤੇ ਚੱਲ ਰਿਹਾ ਸਿਸਟਮ, ਹੂੰ ਠੀਕ ਆ ਕਿ ਨਹੀਂ? ਇਹ ਸਿਸਟਮ ਚੱਲ ਕਿਉਂ ਰਿਹਾ? ਇਹਦੇ ਪਿੱਛੇ ਵੀ ਕਾਰਨ ਆ। ਜਿਹੜੀਆਂ ਕਿਸ਼ਤੀਆਂ ਛੋਟੀਆਂ ਹੁੰਦੀਆਂ ਨਾ ਉਹ ਛੇਤੀ ਡੁੱਬ ਜਾਂਦੀਆਂ। ਜਿਹੜੇ ਵੱਡੇ ਸਮੁੰਦਰੀ ਬੇੜੇ ਹੁੰਦੇ ਆ ਨਾ ਉਹ ਡੁੱਬਦੇ ਡੁੱਬਦੇ ਵੀ ਮਹੀਨਾ ਮਹੀਨਾ ਕੱਢ ਜਾਂਦੇ ਆ, ਮਹੀਨਾ ਮਹੀਨਾ ਲਾ ਦਿੰਦੇ ਆ। ਕਈ ਵਾਰੀ ਤਾਂ ਡੁੱਬਦੇ ਡੁੱਬਦੇ ਕਿਨਾਰੇ ਲੱਗ ਜਾਂਦੇ ਆ। ਇਹ ਗੁਰੂ ਸਾਹਿਬ ਦਾ, ਪੀਰਾਂ ਫਕੀਰਾਂ ਦਾ ਬੇੜਾ ਹੀ ਬਾਹਲਾ ਵੱਡਾ ਬੰਨਿਆ ਹੋਇਆ, ਜਿਹੜਾ ਜੇ ਤੁਸੀਂ ਕਹੋ ਨਾ ਗੁਰਕਬਾਲ, ਇਹ ਪੰਜਾਬ ਸਰਕਾਰ ਸਿਰ ਤੇ ਚੱਲ ਰਿਹਾ ਤਾਂ ਗਲਤ ਹੈ। ਜੇ ਗੁਰੂ ਸਾਹਿਬ ਦਾ ਫਲਸਫਾ ਨਾ ਹੁੰਦਾ ਤਾਂ ਪੰਜਾਬ ਚੱਲਦਾ ਨਹੀਂ ਸੀ। ਇਹ ਗੁਰੂ ਸਾਹਿਬ ਸਿਰ ਤੇ ਸੱਚੀ ਚੱਲ ਰਿਹਾ, ਇਮਾਨਦਾਰੀ ਨਾਲ ਕਹਿਣਾ। ਇਹ ਗੱਲ ਉਹ ਜਾਪਾਨ ਵਾਲੇ ਬੰਦੇ ਨਾਲ ਮੇਲ ਨਹੀਂ ਖਾਂਦੀ। ਇਹ ਸੱਚੀ ਕੋਈ ਸਿੱਖ ਸਿਧਾਂਤ, ਆਪਣੇ ਸਿੱਖ ਪਰੰਪਰਾਵਾਂ ਸਿਰ ਤੇ ਚੱਲਦਾ ਕਿ ਜੇ ਕਿਸੇ ਤੇ ਮੁਸੀਬਤ ਆਉਂਦੀ ਆ ਤੇ ਬੰਦਾ ਝੱਟ ਖੜਾ ਹੋ ਜਾਂਦਾ। ਇੱਥੋਂ ਤੱਕ ਆ ਬਾਈ, ਮੈਂ ਗੱਲ ਵੱਡੀ ਕਰ ਰਿਹਾ, ਤੁਹਾਡਾ ਸਵਾਲ ਆਖਰੀ ਸੀ। ਸੋਹਣਿਆ ਸੱਜਣਾ, NRI ਬੰਦਾ ਜਿਹੜਾ ਖੁਦ ਕਰੋੜ ਦਾ ਕਰਜ਼ਾਈ ਆ ਨਾ, ਉਹਨੂੰ ਕੋਈ ਵੀਡੀਓ ਮਿਲ ਜੇ ਵੀ ਫਲਾਨਾ ਕਿਸਾਨ ਫਾਹਾ ਪਾਉਣ ਲੱਗਿਆ ਲੱਖ ਰੁਪਏ ਬਦਲੇ, ਤੇ ਉਹ ਕਹਿੰਦਾ ਕੋਈ ਨਾ, ਮੇਰੇ ਸਿਰ ਜਿੱਥੇ ਕਰੋੜ ਆ ਉੱਥੇ 1 ਕਰੋੜ 1 ਲੱਖ ਹੋ ਜਾਊਗਾ, ਤੂੰ ਲੱਖ ਪਿੱਛੇ ਨਾ ਮਰੀ। ਠੀਕ ਆ ਨਾ? ਤੇ ਇਹ ਗੁਰੂ ਸਾਹਿਬ ਦੇ ਫਲਸਫੇ ਸਿਰ ਤੇ ਚੱਲ ਰਿਹਾ। ਇਹ ਉਹ ਗੁਰੂ ਸਾਹਿਬ ਨੇ ਦਿੱਤਾ ਵੀ ਜੇ ਭਾਈ ਤੇਰੇ ਕੋਲ ਹੈਗਾ ਤਾਂ ਦੂਜੇ ਨੂੰ ਦੇ ਕੇ ਨਗਾ ਦੇ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਪਿਆ ਇਹ ਵੈਂਟੀਲੇਟਰ ਤੇ ਆ। ਜੇ ਆਕਸੀਜਨ ਮਾੜੀ ਜੀ ਆਉਂਦੀ ਹੈ, NRIਆਂ ਸਿਰ ਤੇ ਆਉਂਦੀ ਆ, ਜਿੱਦਾਂ ਉਹ ਪੈਪ ਕੱਟੀ ਗਈ ਇਹਦੇ ਪ੍ਰਾਣ ਨਿਕਲਣ ਵਾਲੇ ਆ। ਹੋਰ ਇਹਨੂੰ ਚਲਾਉਣ ਵਾਲਾ ਉਮੀਦਾਂ ਮੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਸੋ ਇੱਥੇ ਸਮਾਪਤੀ ਕਰਾਂਗੇ। ਜਿਉਂਦਾ ਗੱਲਬਾਤ ਬਹੁਤ ਵਧੀਆ ਜਿਹੜੀ ਵੱਡੇ ਵੀਰੇ ਨਾਲ ਹੋਈ ਆ। ਗੱਲਾਂ ਪੰਜਾਬ ਦੀਆਂ ਵੀ ਹੋਈਆਂ, ਗੱਲਾਂ ਇਹਨਾਂ ਦੀ ਕਮਾਈ ਦੀਆਂ ਵੀ ਹੋਈਆਂ, ਗੱਲਾਂ ਸਰਕਾਰ ਦੀਆਂ ਵੀ ਹੋਈਆਂ, ਪਰ ਦੇਖ ਕੇ ਸਮਝਣਾ ਤੁਸੀਂ ਆ ਕਿ ਗੱਲ ਜਾਂਦੀ ਕਿਹੜੇ ਵੇਲੇ ਆ, ਕਿਹੜੇ ਪਾਸੇ ਨੂੰ ਗੱਲ ਇਹ ਜਾਂਦੀ ਆ। ਸਰੋਤੇ ਸਮਝਦਾਰ ਆ ਬਾਈ, ਬਿਲਕੁਲ ਸਾਰਾ ਕੁਝ ਜਾਣਦੇ ਆ, ਬਿਲਕੁਲ ਇਸ਼ਾਰੇ ਵੀ ਸਮਝਣਗੇ, ਗੱਲਾਂ ਦੇ ਮਤਲਬ ਵੀ ਸਮਝਣਗੇ। ਪਰ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ। ਜਿਉਂਦੇ ਰਹੋ। ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ? ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ। ਜਿੰਨਾ ਬੰਦਾ ਕਰਦਾ ਸਟਰਗਲ, ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਕੋ ਵਾਲਾ ਪੈਸੇ ਬਹੁਤ ਦਿੰਦਾ। ਜੀ ਜੀ, ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਦਾ। ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ। ਅੱਛਾ, ਮੈਨੂੰ ਬਾਰਾ ਨਹੀਂ ਖਾਂਦਾ ਬਿਨਾਂ ਪੈਸਿਆਂ ਤੋਂ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ। ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਗੁਰਕਬਾਲ ਸਿੰਘ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ 'ਚ ਪਹੁੰਚੇ ਆ ਤੇ ਲੋਪੋ ਦਾ ਇੱਕ ਹੈ ਸ਼ੌਂਕੀ ਸਰਦਾਰ। ਸ਼ੌਂਕੀ ਸਰਦਾਰ ਘੋੜੀਆਂ ਕਰਕੇ ਜਾਣਿਆ ਜਾਂਦਾ ਹੈ ਤੇ ਉਸ ਸ਼ੌਂਕੀ ਸਰਦਾਰ ਦਾ ਨਾਮ ਹੈ ਸੁਖਜਿੰਦਰ ਲੋਪੋ। ਸੁਖਜਿੰਦਰ ਲੋਪੋ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ
ਗੱਲਾਂ ਬਾਤਾਂ ਕਰਾਂਗੇ ਘੋੜੀਆਂ ਬਾਰੇ। ਸਾਡੇ ਨਾਲ ਸੁਖਜਿੰਦਰ ਲੋਪੋ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਖਜਿੰਦਰ, ਬਹੁਤ ਬਹੁਤ ਸਵਾਗਤ ਹੈ ਸਤਿ ਇੰਡੋਸ ਸ਼੍ਰੀ TV। ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਬਾਈ ਗੁਰਕਵਾਲ। ਸਵਾਦ ਆ ਰਿਹਾ ਤੁਹਾਡੇ ਨਾਲ ਬੈਠ ਕੇ, ਸਵਾਦ ਆ ਰਿਹਾ, ਜਿਉਂਦਾ ਰਹੇ। ਸੁਖਜਿੰਦਰ, ਕੰਮ ਬਹੁਤ ਲੋਕਾਂ ਨੇ ਕੀਤਾ ਹਨਾ ਜੀ ਵੀਰੇ। ਘੋੜੀਆਂ ਨੂੰ ਲੈ ਕੇ ਜੀ ਜਿਸ ਤਰੀਕੇ ਦਾ ਤੁਸੀਂ ਕੰਮ ਕਰ ਰਹੇ ਹੋ, ਇੱਕ ਵਿਲੱਖਣ ਤਰ੍ਹਾਂ ਦਾ ਕੰਮ ਆ ਉਹ। ਜੀ ਸਵਾਲ ਜਿਹੜੇ ਅਗਲੇ ਵੀ ਕਰੂੰਗਾ, ਜੀ ਪਰ ਸਟਾਰਟਿੰਗ ਤੋਂ ਇਹ ਆ ਵੀ ਇਸ ਧੰਦੇ ਦੇ ਵਿੱਚ ਐਂਟਰੀ ਕਿਵੇਂ ਵੱਜੀ, ਜੀ ਕਿਵੇਂ ਤੁਹਾਡਾ ਜਿਹੜਾ ਪਿਆਰ ਆ ਉਹ ਇਸ ਧੰਦੇ ਨਾਲ ਜੁੜਿਆ ਜਾਂ ਇਸ ਕਾਰੋਬਾਰ 'ਚ ਤੁਸੀਂ ਆਏ? ਮੈਂ ਨਾ ਗੁਰਕਵਾਲ ਇੱਕ ਹੀ ਗੱਲ ਜਾਣਦਾ, ਤੁਸੀਂ ਕੰਮਕਾਰ ਰੋਜੀ ਰੋਟੀ ਲਈ ਬਹੁਤ ਕਰਦੇ ਆ। ਕੰਮਕਾਰ ਰੋਜੀ ਰੋਟੀ ਤੁਹਾਨੂੰ ਦੇਣ ਵੀ ਲੱਗ ਜਾਂਦਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਇਸ਼ਕ ਤੋਂ ਦੂਰ ਆ ਤਾਂ ਉਹ ਕੰਮਕਾਰ ਤੁਹਾਨੂੰ ਮਸ਼ੀਨ ਮਹਿਸੂਸ ਕਰਾਉਣ ਲੱਗ ਜਾਂਦਾ ਆਪਦੇ ਆਪ ਨੂੰ। ਤੇ ਬੰਦਾ ਹਮੇਸ਼ਾ ਕੰਮਕਾਰ ਉਹੀ ਕਰਨਾ ਚਾਹੁੰਦਾ ਜਿਹੜਾ ਉਹਦਾ ਇਸ਼ਕ ਹੁੰਦਾ, ਜਿਹਦੇ ਲਈ ਬੰਦਾ ਘੰਟਿਆਂ ਬੱਧੀ ਗੱਲਾਂ ਬਿਨਾ ਮਤਲਬ ਤੋਂ ਬਿਨਾ ਪੈਸੇ ਤੋਂ ਕੀਤੀਆਂ ਹੁੰਦੀਆਂ, ਜਿਹੜੀ ਚੀਜ਼ ਦੇ ਇਸ਼ਕ ਨਾਲ ਗੱਲਾਂ, ਜਾਂ ਜਿਹੜੇ ਲਈ ਬੰਦੇ ਨੇ ਟਾਈਮ ਉਹੀ ਖਰਾਬ ਕੀਤਾ ਹੁੰਦਾ। ਘੋੜੀਆਂ ਦੀ ਗੱਲ ਦੱਸਦਾ, ਸਾਡੇ ਘੋੜੀਆਂ ਵਾਲਾ ਪਰਿਵਾਰ ਹੈ, ਮੇਰੇ ਮਿੱਤਰ ਵੀ ਆ ਬਾਈ ਕਰਮੇ ਵਰਗੇ, ਦਰਸ਼ੀ ਵਰਗੇ ਪਿੰਡ ਦੇ, ਉਹ ਚੱਕਰ ਦੇ ਰਾਹ ਲਈ ਉਹਨਾਂ ਦਾ ਘਰ ਆ ਤੇ ਅਪੋਜਿਟ ਸਾਈਡ ਆ ਅੱਡਾ, ਮਤਲਬ ਕਹਿ ਲਓ ਵੀ ਸਾਡੇ ਘਰ ਤੋਂ ਅੱਧਾ ਪੌਣਾ ਕਿਲੋਮੀਟਰ ਆਪੋਜਿਟ ਸਾਈਡ ਵੱਲ ਨੂੰ ਬਾਈਕ ਚੱਕਰ ਵਾਲਾ ਰਾਹ ਤੇ ਦੂਜਾ ਉਧਰ। ਜੀ। ਘਰਦਿਆਂ ਨੇ ਨਿਆਣੇ ਹੁੰਦੇ ਨੂੰ ਕੈਂਚੀ ਸਾਈਕਲ ਆਉਂਦਾ ਸੀ, ਭੇਜਣਾ ਕਿ ਅੱਡੇ ਤੇ ਜਾ। ਜੀ। ਮੈਂ ਸਾਈਕਲ ਚੱਕਣਾ, ਸਿਰਫ ਉਹਨਾਂ ਦੇ ਘਰ ਦੇ ਮੂਹਰ ਦੀ ਲੰਘਣਾ ਕਿ ਜਦੋਂ ਮੈਂ ਦਰਵਾਜ਼ੇ ਦੇ ਵਿੱਚ ਦੀ ਦੇਖੂੰਗਾ ਤੇ ਉਹਨਾਂ ਦੀ ਘੋੜੀ ਦਿਸੂਗੀ, ਬਸ। ਅੱਛਾ। ਉਹਨਾਂ ਦੇ ਘਰੇ ਵੜਨ ਦੀ ਹਿੰਮਤ ਨਹੀਂ ਸੀ ਕਿਉਂਕਿ ਉਹਨਾਂ ਦੇ ਕੁੱਤੇ ਬਹੁਤ ਵੱਡੇ ਹੁੰਦੇ ਸੀਗੇ ਤੇ ਇੱਕ ਨਿਆਣਾ ਸੀਗਾ, ਤਾਂ ਮੈਂ ਬਸ ਉਹਨਾਂ ਦੇ ਦਰਵਾਜ਼ੇ ਵੱਲ ਨੂੰ ਦੇਖ ਕੇ ਲੰਘ ਜਾਣਾ। ਜਿੰਨਾ ਚਿਰ ਮੈਂ ਨਿਆਣਾ ਸੀ ਉਹਨਾਂ ਚਿਰ ਲੰਘਦਾ ਰਿਹਾ, ਤੇ ਜਦੋਂ ਤੁਸੀਂ ਜਵਾਨ ਹੋ ਜਾਂਦੇ ਆ ਤਾਂ ਤੁਸੀਂ ਇਹ ਗੱਲ ਸਮਝਣ ਲੱਗ ਜਾਂਦੇ ਆ ਕਿ ਕਿਸੇ ਦੇ ਘਰ ਬਾਪੂ ਹੁਣਾਂ ਦੀਆਂ ਸਮਝਾਈਆਂ ਗੱਲਾਂ ਹੁੰਦੀਆਂ ਸੀ ਕਿ ਪੁੱਤ ਕਿਸੇ ਦੇ ਖੁੱਲੇ ਦਰਵਾਜ਼ੇ ਵੱਲ ਨਹੀਂ ਦੇਖੀਦਾ, ਹਨਾ। ਤੇ ਉਦੋਂ ਮਜਬੂਰੀ ਬਣ ਗਈ ਕਿ ਨਹੀਂ ਦੇਖਿਆ, ਪਰ ਇੱਕ ਇਸ਼ਕ ਇਹੋ ਜਿਹੀ ਚੀਜ਼ ਆ ਕਿ ਜਦੋਂ ਇਹਨੂੰ ਤੁਸੀਂ ਦੱਬ ਦਿੰਨੇ ਆ ਤਾਂ ਫਿਰ ਇਹ ਕਈ ਗੁਣਾ ਹੋ ਕੇ ਫੁੱਟਦਾ। ਬਿਲਕੁਲ ਠੀਕ ਹੈ ਨਾ ਬਾਈ। ਹੁਣ ਇਹ ਘੋੜੀਆਂ ਵਾਲੇ ਕਿੱਤੇ ਚ ਆਉਣ ਵਾਲੀ ਗੱਲ ਆ। ਕਾਰੋਬਾਰ ਮੈਂ ਹੋਰ ਵੀ ਬਥੇਰੇ ਕੀਤੇ, ਫਾਈਨਾਂਸ ਦਾ ਵੀ ਕੀਤਾ, ਜ਼ਮੀਨਾਂ ਵੇਚਣ ਖਰੀਦਣ ਦਾ ਵੀ ਕੀਤਾ, ਕੰਮਕਾਰ ਬੜੇ, ਜਿੰਨਾ ਬੰਦਾ ਕਰਦਾ ਸਟਰਗਲ ਹਰੇਕ ਬੰਦਾ ਰੋਜੀ ਰੋਟੀ ਲਈ ਕਰਦਾ, ਪਰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਸਬਰ ਉਹਨਾਂ ਚਿਰ ਨਹੀਂ ਆਇਆ ਜਿੰਨਾ ਚਿਰ ਵਫਾ ਇਸੇ ਕਾਰੋਬਾਰ ਨੇ ਕੀਤਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਵਫਾ ਤੇ ਨਫਾ ਦੋਨੇ ਹੀ ਕੀਤਾ। ਇੱਕ ਨਾ ਤੁਹਾਡੀ ਗੱਲ ਚੋਂ ਗੱਲ ਮਤਲਬ ਮੇਰੇ ਦਿਮਾਗ 'ਚ ਆ ਰਹੀ ਹੈ, ਕਹਿੰਦੇ ਹੁੰਦੇ ਜਿਹੜਾ ਕੰਮ ਤੁਸੀਂ ਇਸ਼ਕ ਨਾਲ ਕਰਦੇ ਹੋ ਨਾ, ਜਿਹੜੇ ਕੰਮ ਦੇ ਵਿੱਚ ਤੁਹਾਡੀ ਲਗਨ ਹੁੰਦੀ ਹੈ, ਉਹ ਕੰਮ ਕਦੇ ਵੀ ਤੁਸੀਂ ਉਸ ਕੰਮ ਦੇ ਵਿੱਚ ਡੇਗਾ ਨਹੀਂ ਖਾਂਦੇ। ਹਾਂ, ਉਹ ਕੰਮ ਨੂੰ ਕਰਦੇ ਤੁਸੀਂ ਥੱਕਦੇ ਨਹੀਂ, ਤੁਸੀਂ ਮਸ਼ੀਨ ਨਹੀਂ ਮਹਿਸੂਸ ਕਰਦੇ ਆਪਦੇ ਆਪ ਨੂੰ, ਲੱਜਤ ਜੀ ਆਉਂਦੀ ਹੈ। ਹਾਂ, ਤੁਹਾਨੂੰ ਇੱਕ ਕੰਮ ਇਹ ਹੁੰਦਾ ਕਿ ਤੁਸੀਂ ਜਿਹਨੂੰ ਕਰਕੇ ਥੱਕਦੇ ਆ, ਇੱਕ ਕੰਮ ਉਹ ਹੁੰਦਾ ਜਿਹਨੂੰ ਕਰਕੇ ਤੁਹਾਡਾ ਥਕੇਵਾਂ ਲੈਂਦਾ। ਠੀਕ ਆ, ਬਿਲਕੁਲ। ਤੁਹਾਨੂੰ ਮੈਂ ਘੜੀਸ ਕੇ ਕਿਸੇ ਕੰਮ ਲਈ ਤੋਰ ਕੇ ਲੈ ਕੇ ਜਾ ਰਿਹਾ 3 ਕਿਲੋਮੀਟਰ, ਤਾਂ ਤੁਸੀਂ ਕਹੋਗੇ ਮਰ ਕੇ ਆ ਕੇ ਡਿੱਗੋਗੇ, ਤੇ ਸਵੇਰ ਦੀ ਸੈਰ ਨਾਲ ਤੁਹਾਨੂੰ ਇਸ਼ਕ ਆ, ਉਹ 3 ਕਿਲੋਮੀਟਰ ਤੁਸੀਂ ਜਾਓਗੇ ਕਹੋਗੇ ਸਵਾਦ ਆ ਗਿਆ। ਇੱਕ ਹੋਰ ਸਵਾਲ ਆ, ਮਾਰਕੀਟ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਲੋਪੋ ਵਾਲਾ ਪੈਸੇ ਬਹੁਤ ਕਮਾਉਂਦਾ ਹੈ ਘੋੜੀਆਂ ਤੋਂ। ਜੀ ਜੀ ਬਿਲਕੁਲ। ਤੇ ਪ੍ਰਮੋਸ਼ਨਾਂ ਇੰਨੀਆਂ ਕੁ ਮਿਲਦੀਆਂ ਵੀ ਪ੍ਰਮੋਸ਼ਨਾਂ ਤੋਂ ਪੈਸੇ ਲੈਂਦਾ। ਹਾਂਜੀ, ਹਾਂ ਹਾਂ। ਕੀ ਕਹੂੰ, ਕਦੇ ਵੀ ਜਿਹੜਾ ਤੁਹਾਡਾ ਹੁਨਰ ਆ ਨਾ ਬਾਈ ਗੁਰਕਵਾਲ, ਉਹ ਕਦੇ ਵੀ ਤੁਸੀਂ ਜਿਹੜੇ ਕੰਮ 'ਚ ਤੁਸੀਂ ਬਹੁਤ ਮਾਹਰ ਆ ਨਾ, ਉਹ ਕੰਮ ਕਦੇ ਵੀ ਤੁਸੀਂ ਕਿਸੇ ਨੂੰ ਫਰੀ ਨਾ ਦਿਓ, ਮੁਫਤ ਨਾ ਦਿਓ, ਨਹੀਂ ਤੁਹਾਡੇ ਇਸ਼ਕ ਦੀ, ਤੁਹਾਡੇ ਹੁਨਰ ਦੀ ਬੇਕਦਰੀ ਹੋ ਜੂਗੀ, ਬੇਕਦਰੀ ਹੋ ਜੂਗੀ। ਜਦੋਂ ਤੁਸੀਂ ਕਿਸੇ ਨੂੰ ਆਪਦਾ ਟੈਲੈਂਟ ਦਿੰਨੇ ਆ, ਮੈਂ ਇੱਕ ਗੱਲ ਤੁਹਾਨੂੰ ਗੱਲ ਕਹਿ ਦਿੰਨਾ ਕਿ ਮਿਹਨਤ ਵੇਚਣ ਤੇ ਇੱਜ਼ਤ ਵੇਚਣ 'ਚ ਫਰਕ ਹੈ ਜੀ। ਮੈਂ ਮਿਹਨਤ ਲੁਟਾ ਦਿੰਨਾ ਅਗਲੇ ਤੋਂ, ਪਰ ਇੱਜ਼ਤ ਨਹੀਂ ਲੁਟਾਉਂਦਾ, ਨਾ ਲੁੱਟਦਾ ਨਾ ਲਟਵਾਉਣਾ। ਇੱਜ਼ਤ ਲੁਟਾਉਣ ਦੇ ਪੈਸੇ ਨਹੀਂ ਲੈਂਦਾ ਮੈਂ ਪੈਸੇ ਲੈਣਾ ਮਿਹਨਤ ਕਰਨ ਦੇ, ਤੇ ਪੈਸੇ ਵੀ ਕੋਈ ਠਾਹ ਸੋਟਾ ਨਹੀਂ ਮਾਰਦੇ ਅਗਲੇ ਦੇ, ਵੀ ਅਗਲੇ ਦੇ ਜਾ ਕੇ ਵਿਹੜੇ 'ਚ ਧਰ ਲਏ ਕੈਮਰੇ ਕਰਕੇ ਅਗਲੇ ਦੀ ਦਿਹਾੜੀ ਖਰਾਬ, 10 ਬੰਦਿਆਂ ਸਾਹਮਣੇ ਮੁੜ ਕੇ ਕਹਿਣਾ ਲਿਆਓ ਬਈ ਪੈਸੇ, ਤੇ ਅਗਲਾ ਕਵੇ ਬਈ ਯਾਰ ਹੁਣ ਕਿੱਥੋਂ ਦੇਈਏ।
ਐਵੇਂ ਨਹੀਂ ਗੱਲ। ਹੂੰ ਅਗਲੇ ਨੂੰ ਪਹਿਲਾਂ ਕਹਿਣਾ ਕਿ ਮਿੱਤਰਾ ਮੈਨੂੰ ਸੱਦਣਾ ਤੇ ਮੈਂ ਤਾਂ ਪੈਸੇ ਲਊਂਗਾ, ਅੱਛਾ ਮੈਨੂੰ 12 ਨਹੀਂ ਖਾਂਦਾ ਬਿਨਾ ਪੈਸਿਆਂ ਤੋਂ ਆਉਣਾ। ਉਹਦੀ ਹਿੰਮਤ ਹੈ, ਉਹ ਦੇ ਸੱਦ ਲੈ। ਤੇ ਦੂਜੀ ਉਹਦੇ ਕੋਲੇ ਕੰਡੀਸ਼ਨ ਇੱਕ ਹੋਰ ਆ, ਕੋਈ ਥਰਮਾਮੀਟਰ ਨਹੀਂ ਮੇਰੇ ਕੋਲੇ, ਕੋਈ ਮੈਂ ਅਗਲੇ ਦੀ ਪੈਲੀ ਨਹੀਂ ਦੇਖਣੀ, ਕੋਈ ਮੈਂ ਤੇਰਾ ਬੈਂਕ ਬੈਲੈਂਸ ਨਹੀਂ ਦੇਖਣਾ। ਸਿਰਫ ਇੱਕ ਹੀ ਗੱਲ ਉਹਨੂੰ ਕੰਡੀਸ਼ਨ ਰੱਖੀ ਆ ਵੀ ਤੂੰ ਕਹਿ ਦੇ ਮੈਂ ਗਰੀਬ ਆ, ਤੇਰੇ ਲਈ ਮੁਫਤ ਆ। ਇਹ ਵੀ ਕੰਡੀਸ਼ਨ ਹੈਗੀ ਹੈ, ਪੱਕੀ ਆ। ਅੱਛਾ ਇੱਕ ਹੋਰ ਆ ਸੁਖਜਿੰਦਰ, ਯੂਟਿਊਬਰ ਬਹੁਤ ਆ ਜੀ ਪੰਜਾਬ ਦੇ ਵਿੱਚ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ 50,000 ਦੇ ਕਰੀਬ ਜਿਹੜਾ ਯੂਟਿਊਬਰ ਆ ਜਿਹੜਾ ਵੀਡੀਓ ਪਾ ਰਿਹਾ ਜੀ। ਕੱਲਾ ਸੁਖਜਿੰਦਰ ਹੀ ਕਹਿੰਦਾ ਵੀ ਪੈਸੇ ਲੈ ਕੇ ਕੰਮ ਕਰਦਾ। ਨਹੀਂ ਦੇਖੋ ਕਰਦਾ, ਮੈਨੂੰ ਐ ਲੱਗਦਾ ਕਿ ਬਾਕੀ ਮੰਨਦੇ ਹੀ ਨਹੀਂ। ਦੇਖੋ ਕਰਦੇ ਵੀ ਹੋਣਗੇ, ਪੈਸੇ ਵੀ ਲੈਂਦੇ ਹੋਣਗੇ, ਹਨਾ। ਕਿਸੇ ਦਾ ਮੰਨਣਾ ਨਾ ਮੰਨਣਾ ਆਪਣੇ ਲਈ ਮਹਿਨਾ ਨਹੀਂ ਰਖਾਉਂਦਾ, ਪਰ ਮੈਨੂੰ ਐ ਲੱਗਦਾ ਕਿ ਜੋ ਬੰਦਾ ਮੈਨੂੰ ਦੇਦਾ ਨਾ ਉਹ ਕਿਸੇ ਭਰਮ ਚ ਨਾ ਦੇਖੇ, ਵਹਿਮ ਚ ਨਾ ਦੇਖੇ, ਮੈਨੂੰ ਮਹਾਨ ਸਮਝ ਕੇ ਨਾ ਦੇਖੇ ਕਿ ਮਹਾਨ ਆ ਇਹ। ਉਹਨੂੰ ਵਾਕਿਆ ਹੀ ਲੱਗਦਾ ਕਿ ਮੇਰੇ ਵਿਊ ਨਾਲ ਇਹਦੀ ਰੋਜੀ ਰੋਟੀ ਚੱਲਦੀ ਆ ਤੇ ਉਹ ਮੇਰੀ ਰੋਜੀ ਰੋਟੀ ਚਲਾਉਣਾ ਚਾਹੁੰਦਾ ਤਾਂ ਵੇਖੇ, ਠੀਕ ਹੈ ਕਿ ਨਹੀਂ। ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਮੇਰੀ ਗੱਲ ਸੁਣ ਕੇ, ਵੇਖੇ ਜਰੂਰ ਦੇਖੇ। ਵੈਲਕਮ ਆ, ਆਵਾਜ਼ ਮਾਰਦੇ ਆ ਵੀ ਮੇਰਾ ਚੈਨਲ ਵੇਖੋ, ਸ਼ੇਅਰ ਕਰੋ ਬਾਈ, ਸਬਸਕ੍ਰਾਈਬ ਕਰੋ, ਸਭ ਕੁਝ ਕਹਿੰਦੇ ਆ। ਪਰ ਉਸ ਬੰਦਾ, ਕੋਈ ਬੰਦਾ ਭੁਲੇਖੇ 'ਚ ਦੇਖ ਰਿਹਾ ਕਿ ਯਾਰ ਲੋਪੋ ਵਾਲਾ ਬੜਾ ਪੰਜਾਬ ਦਾ, ਪੰਜਾਬੀਅਤ ਦਾ, ਬੜਾ ਕਲਚਰ ਦਾ ਹਮਦਰਦੀ ਆ, ਉਹਦੇ ਮਨ 'ਚ ਇਹ ਭੁਲੇਖਾ, ਤਾਂ ਉਹ ਭੁਲੇਖੇ ਵਾਲਾ ਨਾ ਦੇਖੇ। ਕਿਉਂ ਨਾ ਦੇਖੇ? ਕਿਉਂਕਿ ਮੈਂ ਧੜਕਣ ਵਾਲੇ ਰਿਸ਼ਤਿਆਂ ਨੂੰ ਬਣਾਉਣ 'ਚ ਹੀ ਵਿਸ਼ਵਾਸ ਨਹੀਂ ਰੱਖਦਾ। ਠੀਕ ਹੈ। ਕੱਲ ਨੂੰ ਤੁਸੀਂ ਗੁਰਕਵਾਲ ਦਾ ਰਿਸ਼ਤਾ ਮੇਰੀ ਅਸਲੀਅਤ ਜਾਣਨ ਤੋਂ ਬਾਅਦ ਮੇਰੇ ਨਾਲ ਤਿੜਕੇ ਤਾਂ ਗੁਰਕਵਾਲ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਸੁਖਜਿੰਦਰ ਆਪਦੀ ਕਲਾ ਪ੍ਰਤੀ ਲਾਲਚੀ ਆ, ਤਾਂ ਤੁਸੀਂ ਮੇਰੇ ਨਾਲ ਓਨਾ ਕੀ ਰੱਖੋਗੇ ਰਿਸ਼ਤਾ, ਤੇ ਉਹਦੇ ਨਾਲ ਮੇਰੇ ਤੋਂ ਕਦੇ ਵੀ ਗੁਰਕਵਾਲ ਗਵਾਚੂਗਾ ਨਹੀਂ ਜੀ। ਠੀਕ ਹੈ ਨਾ। ਬਿਲਕੁਲ। ਜਦੋਂ ਅੱਜ ਕੋਈ ਨਹੀਂ ਆ ਰਿਹਾ ਤਾਂ ਉਹਦੇ ਨਾਲ ਰਿਸ਼ਤਾ ਨਹੀਂ ਬਣ ਰਿਹਾ। ਜਿਹੜਾ ਨਹੀਂ ਆ ਰਿਹਾ ਉਹ ਜਾ ਵੀ ਨਹੀਂ ਰਿਹਾ। ਜੇ ਤੁਸੀਂ ਸੱਦ ਰਹੇ ਆ ਤੇ ਕੱਲ ਨੂੰ ਤੁਹਾਡੀ ਅਸਲੀਅਤ ਦੇਖ ਕੇ ਕੋਈ ਜਾ ਰਿਹਾ ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਮੈਂ ਤਾਂ ਇੱਕ ਹੀ ਗੱਲ ਜਾਣਦਾ ਕਿ ਮੈਂ ਆਪਦੇ ਢਿੱਡ ਲਈ ਕਰਦਾ, ਵਿਊਆਂ ਲਈ ਕਰਦਾ, ਫੇਮ ਲਈ ਕਰਦਾ, ਪੈਸੇ ਲਈ ਕਰਦਾ। ਠੀਕ ਹੈ ਕਿ ਨਹੀਂ ਬਈ, ਕੰਮ ਕਰਦੇ ਆ। ਇਹ ਸਾਰਾ ਕੁਝ ਇਹ ਮੇਰੇ ਮਕਸਦ ਆ। ਮੇਰਾ ਨਾਂ ਦੀ ਮੈਨੂੰ ਬਹੁਤ ਭੁੱਖ ਆ, ਵਿਊਆਂ ਦੀ ਮੈਨੂੰ ਬਹੁਤ ਭੁੱਖ ਆ। ਹਰੇਕ 2 ਘੰਟਿਆਂ ਬਾਅਦ ਹੁਣ ਵੀ ਮੈਨੂੰ ਭਲਕ ਜੀ ਉੱਠੀ ਸੀਗੀ, ਮੈਂ ਵਿਊ ਚੈੱਕ ਕਰਨਾ। ਠੀਕ ਹੈ ਨਾ, ਮਤਲਬ ਮੈਨੂੰ ਰਹਿੰਦਾ ਯਾਰ, ਸੱਚੀ ਰਹਿੰਦਾ ਮੈਨੂੰ ਤਾਂ। ਤੁਹਾਡੀ ਵੀ ਵੀਡੀਓ ਪਊਗੀ ਮੈਂ ਉੱਤੇ ਵੀ ਚੈੱਕ ਕਰੂੰਗਾ ਵਿਊ ਵੀ, ਯਾਰ ਅੱਛਾ ਯਾਰ ਬਾਈ ਕਿੰਨੇ ਹੋ ਗਏ ਨਾ। ਬਸ ਮੈਨੂੰ ਰਹਿੰਦਾ ਵੀਰੇ ਯਾਰ, ਮੈਂ ਇਹ ਕਹਿ ਸਕਦਾ ਹਨਾ। ਪਰ ਮੈਂ ਇਹ ਚੀਜ਼ਾਂ ਨੂੰ ਦੱਬ ਕੇ ਯਾਰ ਚੋਰ ਜਿਹਾ ਬਣ ਕੇ ਨਹੀਂ ਜਿਉਣਾ ਚਾਹੁੰਦਾ ਯਾਰ। ਮਤਲਬ ਜੋ ਸੁਖਜਿੰਦਰ ਅੰਦਰੋਂ ਆ ਉਹੀ ਬਾਹਰੋਂ ਹੋਣਾ ਵੀ ਚਾਹੀਦਾ। ਮੈਨੂੰ ਐ ਲੱਗਦਾ ਵੀ ਉਹਦੇ ਨਾਲ ਤੁਹਾਡਾ ਬੋਝ ਘਟਦਾ ਯਾਰ, ਉਹਦੇ ਨਾਲ ਤੁਹਾਡੇ ਟੈਨਸ਼ਨ ਜੀ ਖਤਮ ਹੁੰਦੀ ਆ। ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਯਾਰ ਪੈਸਾ ਕਮਾਉਣ ਤੋਂ ਬਾਅਦ ਕੋਈ ਵੀ ਬੰਦਾ ਇੰਨਾ ਕੁ ਤਾਂ ਚਾਹੁੰਦਾ ਹੀ ਆ ਵੀ ਉਹਦੀ ਇੱਜ਼ਤ ਹੋਵੇ। ਬਿਲਕੁਲ ਹਨਾ। ਤੇ ਚਲੋ ਜੇ ਇੱਜ਼ਤ ਨਾ ਵੀ ਹੋਵੇ ਤਾਂ ਬੰਦਾ ਇਹ ਤਾਂ ਜ਼ਰੂਰ ਹੀ ਚਾਹੁੰਦਾ ਵੀ ਉਹਦੀ ਬੇਇੱਜ਼ਤੀ ਨਾ ਹੋਵੇ। ਸਹੀ ਗੱਲ ਹੈ ਨਾ। ਤਾਂ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਨਾਲ ਮੇਰੇ ਦਿਲ ਤੋਂ ਬੋਝ ਉਤਰ ਜਾਂਦਾ। ਘੋੜੀਆਂ ਨੇ ਹੁਣ ਤਾਈਂ ਕੀ ਕੁਛ ਦਿੱਤਾ? ਸੈਟੀਸਫਾਈ ਹੋ ਜ਼ਿੰਦਗੀ ਤੋਂ ਕਿ ਜਿੰਨਾ ਕੁ ਆਪਦਾ ਦਾਇਰਾ ਫੈਲਾਇਆ, ਆਪਦਾ ਦਾਇਰਾ ਵੱਡਾ ਕੀਤਾ, ਸਰਕਲ ਬਣਿਆ ਜੀ, ਸੈਟੀਸਫਾਈ? ਜਿੰਨੀ ਕੋ ਔਕਾਤ ਪੈਸਾ ਕਮਾਉਣ ਦੀ ਸੀ, ਮੈਂ ਘੋੜੀਆਂ ਦੇ ਕੰਮ 'ਚ ਆਉਣ ਤੋਂ ਪਹਿਲਾਂ 4 ਜੌਬਾਂ ਕਰਦਾ ਸੀ। ਉਹ ਸਾਰੀਆਂ ਛੱਡ ਕੇ ਇੱਕ ਹੀ ਇਸ਼ਕ ਵਾਲੀ ਮਿਲ ਗਈ। ਠੀਕ ਹੈ ਨਾ। ਦੱਸ ਕੀ ਕੀ ਕੰਮ ਕੀਤੇ? ਮੈਂ ਬਈ ਐਟ ਏ ਟਾਈਮ ਹੀ ਦੱਸ ਦੇਣਾ ਵੀ ਇੱਕੋ ਦਿਨ ਇੱਕੋ ਸਮੇਂ ਕਿੰਨਾ ਕਰਦਾ ਸੀ। ਦੇਖੋ ਮੈਂ ਇੱਕ ਚੈਨਲ 'ਚ ਜੌਬ ਕਰਦਾ ਸੀ। ਅੱਛਾ। ਮੈਂ ਇੱਕ ਮਤਲਬ ਫਾਈਨਾਂਸ ਕੰਪਨੀ ਤੇ ਜੌਬ ਕਰਦਾ ਸੀ। ਇੱਕ ਸਪਰੇਹਾਂ ਵਾਲੀ ਕੰਪਨੀ 'ਚ ਵੀ ਜੌਬ ਕਰਦਾ ਸੀ ਨਾਲ। ਅੱਛਾ। ਠੀਕ ਆ। ਨਾਲ ਖੇਤੀਬਾੜੀ ਵੀ ਕਰ ਰਹੇ ਸੀ, ਨਾਲ ਆਪਦਾ ਚੈਨਲ ਵੀ ਖੜਾ ਕਰ ਰਹਿੰਦੇ ਸੀ, ਤੇ ਨਾਲ $150 ਲੈ ਕੇ ਕਿਸੇ ਰੇਡੀਓ ਰੂਡੀਓ ਤੇ ਵੀ ਬੋਲ ਦੇਈਦਾ ਸੀ ਵਿੱਚ ਵੀ ਯਾਰ ਘੰਟਾ ਫੋਨ ਤੇ ਹੀ ਬੋਲਣਾ, ਜੇ ਕੋਈ $50 ਦਿੰਦਾ, $100 ਤੁਹਾਡੇ ਅਕਾਊਂਟ 'ਚ ਪਾਉਂਦਾ ਤੇ ਹਰਜ ਕੀ ਆ ਵੀ 5-4 ਜੌਬਾਂ ਇਕੱਠੀਆਂ, ਕਿਉਂਕਿ ਉਹ ਕਰਦੇ ਸੀ। ਇੰਨਾ ਕੁਛ ਇਕੱਠਾ ਕੁੱਠਾ ਕਰਕੇ ਮਹੀਨੇ ਬਾਅਦ ਹਿਸਾਬ ਹੁੰਦਾ ਸੀ। ਤਾਂ ਉਦੋਂ ਵੱਧ ਹੁਣ ਇੱਕੋ ਜੌਬ ਕਰਕੇ
ਮੁਹੱਬਤ ਵਾਲੀ ਜੌਬ ਕਰਕੇ ਵੀ ਤੁਹਾਨੂੰ ਮੁਹੱਬਤ ਕਰਨ ਦੇ ਪੈਸੇ ਮਿਲਦੇ। ਹੁਣ ਤੱਕ ਤਾਂ ਮੈਂ ਇਹੀ ਸੁਣਿਆ ਸੀਗਾ ਵੀ ਆਸ਼ਕੀ ਦੇ ਵਿੱਚ ਮੁਹੱਬਤ ਦੇ ਵਿੱਚ ਉੱਜੜ ਜਾਂਦੇ ਆ, ਤੇ ਮੈਂ ਵਸਦਾ ਜੇ ਕੋਈ ਦੇਖਿਆ ਜਹਾਨ ਤੇ ਤਾਂ ਮੈਂ ਹੀ ਵੇਖਿਆ। ਠੀਕ ਹੈ ਕਿ ਆਪਣੇ ਇਸ਼ਕ ਦੇ ਵਿੱਚ ਵਸਿਆ। ਹਾਂ, ਇਸ਼ਕ ਨੇ ਕਿਸੇ ਦਾ ਘਰ ਹੀ ਵਸਾਤਾ ਹੋਵੇ, ਹਨਾ, ਇਸ਼ਕ ਨੇ ਕਿਸੇ ਨੂੰ ਸੌਖਾ ਹੀ ਕਰਤਾ ਹੋਵੇ, ਤਾਂ ਉਹ ਮੇਰਾ ਇਸ਼ਕ ਆ। ਇਹ ਚੀਜ਼ ਨੇ ਮੈਨੂੰ ਸੌਖਾ ਕਰਤਾ। ਮੈਂ ਜਾਂਦਾ 3-4 ਜੌਬਾਂ ਕਰਦਾ ਸੀ, ਪਰ ਹਾਂ ਇੰਨਾ ਕੁ ਹੈਗਾ ਕਿ ਪਤਾ ਨਹੀਂ ਕਿਉਂ ਖੁਸ਼ ਉਦੋਂ ਵੀ ਐਂ ਜੀ ਸੀ, ਪਤਾ ਨਹੀਂ ਐਂ ਜੇ ਸੀ ਮਨ ਨੂੰ ਵੀ ਯਾਰ ਕੁਛ ਨਾ ਕੁਛ ਕਰ ਲਾਂਗੇ, ਢਾਹ ਲਾਂਗੇ ਜ਼ਮਾਨੇ ਦੀ ਹਿੱਕ ਤੇ ਬਹਿ ਜਾਾਂਗੇ। ਪਰ ਮੈਂ ਇੱਕ ਚੀਜ਼ ਨੂੰ ਬਾਈ ਗੁਰਕਵਾਲ ਮੈਂ ਬਹੁਤ ਸੀਰੀਅਸ ਲੈਣਾ। ਮੈਂ ਸੀਰੀਅਸ ਲੈਣਾ ਕਿਸੇ ਦੀ ਟੀਚਰ ਨੂੰ। ਹਾਏ ਹਾਏ, ਅੱਛਾ, ਜਿਹੜਾ ਕੋਈ ਮਾਰ ਜੇ। ਹਾਂ, ਜਿਹੜਾ ਮੈਂ ਟੀਚਰ ਮੈਨੂੰ ਕਰ ਗਿਆ ਨਾ, ਬਸ ਮੈਨੂੰ ਐ ਹੁੰਦਾ ਕਿ ਇਹਦੀ ਟੀਚਰ ਨੂੰ ਸਲਾਮ ਚ ਬਦਲਣਾ। ਅੱਛਾ, ਜੇ ਅੱਜ ਤੈਨੂੰ ਕਿਸੇ ਨੇ ਟੀਚਰ ਚ ਕਹਿ ਤਾ ਨਾ ਵੀ ਯਾਰ ਕਿਵੇਂ ਆ ਸਟਾਰ ਸਾਹਿਬ ਕੀ ਜਾਂਦੇ, ਤਾਂ ਮੈਨੂੰ ਐ ਲੱਗਦਾ ਕਿ ਉਹਦਾ ਰਿਸ਼ਤੇਦਾਰ ਕਿਸੇ ਦਿਨ ਉਹਦੇ ਘਰੇ ਆਵੇ ਤੇ ਕਵੇ ਯਾਰ ਸੁਖਜਿੰਦਰ ਨੂੰ ਮਿਲਾ ਕੇ ਲਿਆ। ਠੀਕ ਹੈ ਕਿ ਨਹੀਂ? ਉਹ ਫਿਰ ਆਨੰਦ ਆਉਂਦਾ। ਬਸ ਉਹ ਚੀਜ਼ ਬਸ ਮੈਨੂੰ ਐ ਹੋ ਜਾਂਦਾ ਵੀ ਟੀਚਰਾਂ ਹੋਈਆਂ, ਜੇ ਹੋਈ ਤਾਂ ਕਿਹੜੀ ਪੂਰੀ ਕੀਤੀ? ਸੁਣ ਸੱਜਣਾ, ਮੈਂ ਰਾਜਨੀਤੀ ਚ ਪਹਿਲਾਂ ਸੀਗਾ, ਆਪ ਵਾਲਿਆਂ ਚ ਬਹੁਤ ਦੱਬ ਕੇ ਕੰਮ ਕੀਤਾ। ਆਪਦੇ ਆਪ ਨੂੰ ਮੰਨਦੇ ਵੀ ਸੀ, ਐਵੇਂ ਮੈਂ ਕਹਿ ਦਿਆਂ ਕਿ ਆਪਾਂ ਨੂੰ ਲਾਲਸਾ ਲੂਲਸਾ ਨਹੀਂ ਸੀ, ਫੁੱਲ ਲਾਲਸਾ ਸੀ। ਲੱਗਦਾ ਸੀ ਆਪਾਂ ਐਮਐਲਏ ਬਣ ਜਾਾਂਗੇ, ਆਪਾਂ ਮਤਲਬ ਹੁੰਦਾ ਯਾਰ, ਠੀਕ ਹੈ ਕਿ ਨਹੀਂ? ਬਸ ਮੈਨੂੰ ਸੀਗਾ, ਤੇ ਉਸ ਲੈਵਲ ਦੀ ਗੱਲਬਾਤ ਕਿਤੇ ਨਾ ਕਿਤੇ ਜਨਤਾ ਚ ਵੀ ਚੱਲਦੀ ਸੀ, ਹਨਾ, ਵੀ ਇਹ ਬਣ ਜਾਊਗਾ। ਤੇ ਉਹ ਬਾਈ ਗੁਰਕਵਾਲ ਜਦੋਂ ਉਹ ਚੀਜ਼ ਨੇ ਝਟਕਿਆ, ਪਿੱਛੇ ਹਟੇ, ਰਾਜਨੀਤੀ ਛੱਡੀ, ਮਤਲਬ ਵੀਡੀਓ ਪਾ ਕੇ ਛੱਡੀ। ਮੈਂ ਇੱਕ ਗੱਲ ਆ ਕਿ ਮੈਂ ਜਦੋਂ ਵੀ ਕੋਈ ਚੀਜ਼ ਛੱਡਦਾ, ਮੈਂ ਆਪਦੀ ਗੱਲ ਨੂੰ ਗਾਂਹ ਲੈ ਕੇ ਜਾਊਂਗਾ, ਪਹਿਲਾਂ ਮੈਂ ਪਛਾਣ ਵਾਲੀ ਕਰ ਲਾਂ। ਜੀ। ਤੇ ਮੈਂ ਜਦੋਂ ਛੱਡਦਾ ਨਾ, ਤੇ ਮੈਂ ਵੀਡੀਓ ਪਾ ਕੇ ਛੱਡੀ ਕਿ ਮੈਂ ਦੁਬਾਰਾ ਨਾ ਆ ਸਕਾਂ, ਵੀ ਮੇਰੇ ਸਾਹਮਣੇ ਇੱਕ ਦਾਇਰਾ ਖੜਾ ਹੋ ਜੇ ਕਿ ਜੇ ਮੈਨੂੰ ਕੋਈ ਲਿਜਾਂਦਾ ਵੀ ਹੋਵੇ ਤਾਂ ਮੈਨੂੰ ਉਹ ਸ਼ਰਮ ਹੋਵੇ ਕਿ ਉਦੋਂ ਵੀਡੀਓ ਪਾਈ ਸੀ, ਵੀ ਜ਼ਿੰਦਗੀ ਜਾਣਾ ਨਹੀਂ। ਤੇ ਉਹ ਜਦੋਂ ਮੈਂ ਬਈ ਇਹ ਚੋਂ ਝਟਕਿਆ, ਉਦੋਂ ਬਾਅਦ ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਤੇ ਇੱਕ ਸੱਜਣ ਨੇ ਮੇਰੇ ਪਿੰਡੋਂ ਮੈਨੂੰ ਮੋਟਰਸਾਈਕਲ ਤੇ ਜਾਂਦੇ, ਸਾਡੇ ਐ ਇੱਕ ਬਾਂਹ 'ਚ ਸਟੈਂਡ ਜਿਹਾ ਪਾਇਆ ਹੋਇਆ, ਤੇ ਅਸੀਂ ਜਾ ਰਹੇ ਹਾਂ, ਤੇ ਸਾਨੂੰ ਸੱਜਣ ਕਹਿੰਦਾ, ਐਮਐਲਏ ਸਾਹਿਬ ਅੱਜ ਫਿਰ ਕਿਹਦੇ ਕੁੱਤੇ ਦੀ ਵੀਡੀਓ ਬਣਾਉਣੀ? ਅੱਛਾ, ਹਾਂ, ਟੀਚਰ ਮਾਰ ਗਿਆ। ਹਾਂ, ਤੇ ਬਸ ਉਹ ਤਕਲੀਫ ਸੀ ਜਿਹੜੀ ਅੰਦਰ ਰੱਖ ਲਈ, ਠੀਕ ਆ ਕਿ ਨਹੀਂ? ਰੱਖ ਲਈ। ਤੇ ਕਮਾਲ ਦੀ ਗੱਲ ਇਹ ਹੋਈ, ਤੇ 2 ਮਹੀਨੇ ਹੋ ਗਏ ਆ, ਉਹ ਸੱਜਣ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ, ਉਹਦੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਫਲਾਨੇ ਬੰਦੇ ਦੇ ਰਿਸ਼ਤੇਦਾਰ ਬੋਲਦੇ। ਮੈਂ ਕਿਹਾ ਕਿਹੜੇ? ਮੈਂ ਪੂਰਾ ਵੈਰੀਫਾਈ ਕਰ ਲਿਆ। ਉਹ ਕਹਿੰਦੇ ਫਲਾਨੇ ਦੇ। ਮੈਂ ਕਿਹਾ ਯਾਰ ਉਹੀ ਆ ਗਿਆ ਲੋਟ। ਕਹਿੰਦੇ ਬਾਈ ਆਪਾਂ ਆਪਣੇ ਘੋੜੇ ਦੀ ਵੀਡੀਓ ਬਣਾਉਣੀ ਆ। ਠੀਕ ਆ। ਮੈਂ ਕਿਹਾ ਬਾਈ ਤੋਂ ਫੋਨ ਕਰਾ ਦਿਓ, ਕੋਈ ਚੱਕਰ ਨਹੀਂ, ਪਿੰਡ ਵਾਲੇ ਤੋਂ। ਹਾਂ, ਬਣਾ ਦਿਆਂਗੇ। ਠੀਕ ਹੈ ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਯਾਰ, ਜਦੋਂ ਯਾਰ ਦੇ ਰਿਸ਼ਤੇਦਾਰ, ਵੈਸੇ ਮੈਂ ਆਪਦਾ ਰਿਸ਼ਤੇਦਾਰ ਵੀ ਨਹੀਂ ਪੈਸੇ ਲੈਣ ਵਾਲੋਂ ਬਖਸ਼ਦਾ, ਐਵੇਂ ਤੈਨੂੰ ਝੂਠ ਮਾਰਾਂ। ਮੈਂ ਕਿਹਾ ਬਾਈ ਰੁਪਈਆ ਤਾਂ ਲੈਨੇ 20,000 ਵੀਡੀਓ ਬਣਾਉਣ ਦਾ, ਪਰ ਜੇ ਬਾਈ ਨੇ ਕਹਿਤਾ, ਬਾਈ ਦੇ ਆਪਣੇ ਸਿਰ ਤੇ ਸਾਹ ਨਹੀਂ ਬਹੁਤ ਆ, ਦੇਣੇ ਆਏ ਦੇ ਦਿਓ, ਨਹੀਂ ਦੇਣੇ ਨਾ ਦੇ ਦਿਓ। ਉਹਨਾਂ ਦੀ ਮਜਬੂਰੀ ਬਣਾਤੀ ਵੀ ਬਾਈ ਕੋਲੇ ਆਓ, ਤੇ ਬਾਈ ਉਹ ਕਹਿਣ ਬਾਈ ਨੂੰ ਗੱਲ ਕਰ, ਤੇ ਬਾਈ ਟਾਲੇ, ਬਾਈ ਤੁਰੇ ਨਾ। ਹਾਂ, ਫਿਰ ਅਖੀਰ ਨੂੰ ਬਾਈ ਨੂੰ ਕਾਊਂਟਰ ਤੇ ਬਾਇਆ ਲਿਆ ਕੇ ਕਰੇ। ਅੱਛਾ ਬਾਈ, ਮੈਂ ਕਿਹਾ ਦੱਸ ਕਿੰਨੇ ਚ ਕਰ ਦਈਏ? ਠੀਕ ਹੈ ਕਿ ਨਹੀਂ? ਤੇ ਬਾਈ ਨੇ ਫਿਰ ਆਖਿਆ, ਜਿੰਨੇ ਚ ਆਖਿਆ ਉਹਨੇ ਚ ਕੀਤੀ। ਗੱਲ ਕੀ ਸੀ ਵੀ ਬੋਲ ਹੀ ਪਗਾਉਣਾ, ਹਰ ਥਾਂ ਪੈਸਾ ਵੀ ਮੁੱਖ ਨਹੀਂ ਹੁੰਦਾ, ਕਿਸੇ ਥਾਂ ਤੁਹਾਡਾ ਮਕਸਦ ਵੀ ਮੁੱਖ ਹੋ ਜਾਂਦਾ, ਹਨਾ? ਵੀ ਗੱਲ ਸੱਜਣਾ ਇਉਂ ਆ ਵੀ ਟੀਚਰ ਜ਼ਮਾਨਾ ਕਰਦਾ ਹੁੰਦਾ, ਟੀਚਰ ਨੂੰ ਸਲੂਟ ਚ ਬਦਲਣ ਵਾਸਤੇ ਤੁਸੀਂ ਕੀ ਕਰਦੇ ਆ, ਇਹ ਮਹਿਨਾ ਰਖਾਉਂਦਾ। ਕੋਈ ਟੀਚਰ ਕਰਦਾ ਤੁਹਾਨੂੰ ਇਹ ਮਹਿਨਾ ਨਹੀਂ ਰਖਾਉਂਦਾ। ਸੁਖਜਿੰਦਰ, ਫਿਰ ਦਿੱਕਤਾਂ ਕੀ ਆਈਆਂ? ਜਿਵੇਂ ਆ ਟੀਚਰਾਂ ਵਾਲੀ ਗੱਲ ਆਪਣੀ ਤਾਂ ਹੋ ਹੀ ਗਈ, ਹਨਾ, ਉਦੋਂ ਬਾਅਦ ਹੋਰ ਦਿੱਕਤਾਂ ਕੀ ਆਈਆਂ? ਕਿਉਂਕਿ ਖਾਸਾ ਨਾਂ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ, ਕਿਉਂਕਿ ਸ਼ੁਰੂਆਤੀ ਦੌਰ ਸੀ ਉਦੋਂ ਪਾਰਟੀ ਦਾ, ਮਿਹਨਤ ਵੀ ਬਹੁਤ ਕੀਤੀ, ਬੜੇ ਲਾਈਵ ਹੋਏ, ਬੜੀਆਂ ਵੀਡੀਓ ਪਾਈਆਂ, ਬੜੇ ਲੋਕਾਂ ਦੇ ਕੈਰੈਕਟਰ ਅਸੈਸੀਨੇਸ਼ਨ ਕੀਤੇ। ਹਾਂ, ਲੋਕਾਂ ਨੂੰ ਜਿਹੜਾ ਮਾਈਂਡ ਵੀ ਉਹਨਾਂ ਦੇ ਵਾਸ਼ ਕੀਤੇ ਗੱਲਾਂ ਨਾਲ, ਹਨਾ। ਤੇ ਦਿੱਕਤਾਂ ਯਾਰ, ਮੈਂ ਤੈਨੂੰ ਇੱਕ ਹੀ ਗੱਲ ਦੱਸਦਾ ਵੀ ਜਦੋਂ ਕਿਸੇ ਇੱਕ ਫੀਲਡ ਨੂੰ ਛੱਡ ਕੇ ਬੰਦਾ ਦੂਜੇ ਫੀਲਡ 'ਚ ਖੜਾ ਹੁੰਦਾ ਨਾ, ਮਰ ਕੇ ਦੁਬਾਰਾ ਜੰਮਣ ਵਾਲੀ ਗੱਲ। ਮੈਨੂੰ ਉਹ ਰਾਜਨੀਤੀ ਵਾਲੀਆਂ ਗੱਲਾਂ ਉਹਦੇ ਪੁਨਰ ਜਨਮ ਵਰਗੀਆਂ ਲੱਗਦੀਆਂ।
ਹੁਣ ਵੀ ਮਤਲਬ ਮੇਰਾ ਕੋਈ ਪੁਰਾਣਾ ਜਨਮ ਸੀ, ਉਹ ਚ ਮੈਂ ਰਾਜਨੀਤੀ ਚ ਹੁੰਦਾ ਸੀ, ਮੈਨੂੰ ਐਵੇਂ ਮਹਿਸੂਸ ਹੁੰਦਾ। ਮਤਲਬ ਇੱਥੋਂ ਇਹ ਹਿਸਾਬ ਲਾ ਲਓ ਵੀ ਸੁਖਜਿੰਦਰ ਉਹ ਮਰ ਗਿਆ ਤੇ ਆਹ ਪੈਦਾ ਹੋ ਗਿਆ, ਪਰ ਉਹ ਸੁਖਜਿੰਦਰ ਤੇ ਆਹ ਸੁਖਜਿੰਦਰ ਚ ਕੀ ਫਰਕ ਸੀ ਨਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਬਾਈ। ਜਦੋਂ ਮੈਂ ਰਾਜਨੀਤੀ ਸੀ ਨਾ, ਲਾਲਸਾ ਤਾਂ ਸੀ ਕੁਛ ਬਣਨ ਦੀ, ਇਹ ਨਹੀਂ ਗੱਲ, ਪਰ ਇਸ ਲਾਲਸਾ ਪਿੱਛੇ ਵੀ ਐ ਸੀ ਪੰਜਾਬ ਲਈ ਕੁਛ ਕਰਨ ਦੀ ਲਾਲਸਾ ਸੀ ਸੱਚੀ। ਪਤਾ ਨਹੀਂ ਉਮਰ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਯਾਰ ਜਜ਼ਬਾ ਇਹੋ ਜਿਹਾ ਸੀ, ਪਤਾ ਨਹੀਂ ਕੀ ਸੀ। ਹੁਣ ਤਾਂ ਯਾਰ ਜਮਾ ਹੀ ਹੈ ਨਹੀਂਗਾ, ਐਵੇਂ ਤੈਨੂੰ ਝੂਠ ਮਾਰਾਂ, ਹੁਣ ਉਹ ਹੈ ਨਹੀਂ ਨਾ ਮੈਂ 5 ਪੈਸੇ ਦਾ ਵੀ ਨਹੀਂ ਵੀ ਮਤਲਬ ਮੈਂ ਕਹਿ ਦਿਆਂ ਵੀ ਮੈਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਜਾਂ ਕੌਮ ਨੂੰ ਸਮਰਪਿਤ ਵਾਲੀ ਗੱਲ ਕੋਈ ਨਹੀਂ ਗੀ। ਮਤਲਬ ਸਿਰਫ ਦੇਖਣਾ ਤਾਂ ਆਪ ਦਾ ਨਫਾ ਦੇਖਣਾ ਤੇ ਬਸ ਇੰਨਾ ਕਿ ਆਪਦੇ ਦੁਆਲੇ ਦਾਇਰਾ ਬਣਾ ਲਿਆ ਕਿ ਪੰਜਾਬ ਦਾ ਨੁਕਸਾਨ ਕਰਕੇ ਨਫਾ ਨਹੀਂ ਕਰਨਾ, ਪਰ ਫਾਇਦਾ ਅਸੂਲ ਬਣਾ ਲਏ ਕੁਛ, ਬਸ ਕੁਛ ਅਸੂਲ ਹੀ ਬਣਾ ਲਏ ਵੀ ਪੁਰਾਣੇ ਬੰਦੇ ਦੀ ਲਾਸ਼ ਜ ਕੋਈ ਸਾਂਭ ਕੇ ਰੱਖ ਲਈ ਆ ਸੁਖਜਿੰਦਰ ਦੀ। ਬਈ ਜੇ ਤੁਸੀਂ ਕਹੋਗੇ ਕਿ ਉਹ ਜਿਉਂਦਾ ਜਿਹਨੂੰ ਤੁਸੀਂ ਪਹਿਲਾਂ ਦੇਖਦੇ ਹੋ ਲਾਈਵ ਕਰਦਾ ਸੀ, ਸਮਾਜ ਸੇਵਾ ਕਰਦਾ ਸੀ, ਉਹਦੇ ਚੋਂ ਕੁਝ ਵੀ ਨਹੀਂ ਬਚਿਆ। ਅੱਛਾ ਸੁਖਜਿੰਦਰ, ਹੁਣ ਅਗਲਾ ਸਵਾਲ ਕਰਦਾ ਜੀ। ਜਿਹੜੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ, ਜੀ ਜੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲੜਾਈ ਵੀ ਬਹੁਤ ਹੋਈ, ਲੜਾਈਆਂ ਵੀ ਲੜੀਆਂ, ਹਨਾ, ਪੇਚੇ ਵੀ ਪੈਂਦੇ ਰਹੇ, ਪਰਚੇ ਪੁਰਚੇ ਵੀ ਹੋਏ। ਹਾਂ ਜੀ। ਤੇ ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ, ਬਿਲਕੁਲ ਠੀਕ ਹੈ ਜੀ, ਸੱਤਾ ਦਾ ਆਨੰਦ ਮਾਣ ਰਹੇ, ਬਿਲਕੁਲ ਬਿਲਕੁਲ। ਜਿਹੜੇ ਸੁਪਨੇ ਵੇਖੇ ਸੀ ਉਸ ਟਾਈਮ, ਜਿਹੜੇ ਸੁਪਨਿਆਂ ਦੀ ਗੱਲ ਉਦੋਂ ਲਾਈਵ ਹੋ ਕੇ ਕਰਦੇ ਸੀ, ਅੱਜ ਲੱਗਦਾ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਟੈਪ ਪੱਟੇ ਜਾ ਰਹੇ ਆ, ਜਾਂ ਜਿਹੜੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ ਉਹ ਬਦਲਾਅ ਆ ਰਿਹਾ। ਮੈਂ ਨਾ ਯਾਰ ਇਹ ਸਰਕਾਰ ਬਾਰੇ ਇੱਕ ਹੀ ਗੱਲ ਕਹਿਣਾ ਵੀ ਜਿਵੇਂ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਯੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਜੇ ਇਹ ਯੱਬਲ ਨਾ ਹੁੰਦੇ ਤੇ ਆਪਾਂ ਰਾਜਨੀਤੀ ਛੱਡਦੇ ਨਹੀਂ ਸੀ। ਠੀਕ ਆ ਕਿ ਨਹੀਂ? ਇਹ ਜੱਬਲ ਹੀ ਸੀਗੇ, ਠੀਕ ਆ ਕਿ ਨਹੀਂ? ਜੱਬਲਾਂ ਦੀ ਤੈਨੂੰ ਮੈਂ ਗੱਲ ਦੱਸਦਾ ਵੀ ਜੱਬਲ ਕਿਵੇਂ ਆ। ਮੈਂ ਕੋਈ ਐ ਨਹੀਂ ਗੱਲ ਵੀ ਇਹ ਮੈਂ ਛੱਡ ਚੁੱਕਿਆ ਹੁਣ ਮੈਨੂੰ ਕੋਈ ਰਿਗਰੈਟ ਆ, ਤਾਂ ਕਿਉਂਕਿ ਇਹਨਾਂ ਦੇ ਐਮਐਲਏ ਕਿ ਜਿੰਨੇ ਤਾਂ ਮੈਂ ਬਣਾ ਲੈਣਾ, ਠੀਕ ਹੈ, ਠੀਕ ਆ, ਤੇ ਇਹਨਾਂ ਦੇ ਐਮਐਲਏ ਨਾਲੋਂ ਵੱਧ ਮੇਰੇ ਕੋਲੇ ਨਾਂ ਵੀ ਆ, ਹੈਗਾ, ਠੀਕ ਆ ਕਿ ਨਹੀਂ? ਤੇ ਜਿੰਨੀ ਕਿ ਇਹਨਾਂ ਦੀ ਸਰਕਾਰੇ ਦਰਬਾਰੇ ਸੁਣਦੇ ਆ, ਉਹਨੇ ਕਿ ਮੇਰੀ ਵੀ ਅਫਸਰ ਸੁਣਦੇ ਆ, ਉਹਨਾਂ ਨੂੰ ਵੀ ਆਏ ਆ ਵੀ ਇਹਦਾ ਨਾਂ ਹੈ, ਠੀਕ ਆ ਕਿ ਨਹੀਂ? ਤੇ ਹੋਰ ਹੁਣ ਆਪਾਂ ਚਿੱਟੇ ਵਾਲਾ ਤਾਂ ਛਡਾਉਣਾ ਹੀ ਨਹੀਂ। ਇੰਨਾ ਹੀ ਹੁੰਦਾ ਵੀ ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਅਗਲੇ ਨੂੰ ਤੇ ਅਗਲਾ ਮੈਨੂੰ ਹੱਥ ਕੱਢ ਲੇ, ਅਗਲਾ ਕਹੇ ਠੀਕ ਆ ਕਾਕਾ ਐ ਨਾ ਕਹੇ, ਇੰਨਾ ਕੀ ਹੁੰਦਾ, ਇੰਨਾ ਕ ਹੈਗਾ ਤੇ ਇੰਨਾ ਕੀ ਇਹਨਾਂ ਦਾ। ਹੁਣ ਜਿਹੜੀ ਮਤਲਬ ਮੈਂ ਗੱਲ ਕਰਦਾ ਜੱਬਲ ਪੁੱਤ ਵਾਲੀ, ਉਹ ਆਏ ਆ ਬਈ ਫੈਸਲਾ ਆਉਂਦਾ ਸਰਕਾਰ ਦਾ। ਇੱਕ ਨਾ ਪਹਿਲਾਂ ਮੋਟਰਸਾਈਕਲਾਂ ਦੇ ਮਗਰਲੇ ਪਾਸੇ ਵਾਲੇ ਭੁੰਡੇ ਜੇ ਚੱਲਦੇ ਹੁੰਦੇ, ਰੇੜੀਆਂ ਜਿਹਨੂੰ ਕਹਿੰਦੇ ਸੀ, ਉਹ ਜਦੋਂ ਚੱਲਦੀਆਂ ਹੁੰਦੀਆਂ ਸੀ, ਮਤਲਬ ਮੈਂ ਜੱਬਲ ਪੁੱਤ ਵਾਲੀ ਗੱਲ ਦੱਸਦਾ, ਜਦੋਂ ਉਹ ਚੱਲਦੀਆਂ ਸੀ ਨਾ ਤੇ ਹਰੇਕ ਚਲਾਉਣ ਵਾਲੇ ਨੂੰ ਪਤਾ ਸੀ ਇਹ ਮੇਰੇ ਕੋਲੇ ਗੈਰ ਕਾਨੂੰਨੀ ਆ। ਉਹ ਦੂਜੇ ਪਿੰਡ ਦਾ ਸੌਦਾ ਨਹੀਂ ਸੀ ਚੱਕਦਾ, ਉਹ ਨਾਕੇ ਤੋਂ ਡਰ ਕੇ ਲੰਘਦਾ ਸੀ, ਪਹਿਲੀ ਗੱਲ ਜਾਂਦਾ ਹੀ ਨਹੀਂ ਸੀ। ਜੀ ਤੇ ਇਹਦੇ ਨਾਲ ਜਿੰਨੇ ਟੈਕਸ ਪੇਡ ਗੱਡੀਆਂ ਸੀ ਨਾ, ਤਕਰੀਬਨ ਉਹਨਾਂ ਨੂੰ ਕੰਮ ਮਿਲ ਹੀ ਜਾਂਦਾ ਸੀ। ਇਹਨਾਂ ਨੇ ਜੱਬਲ ਪੁੱਤਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਬੰਦ ਕਰਨ ਤੋਂ ਮਗਰੋਂ ਉਹ ਲੀਗਲ ਕਰਦੇ, ਹੁਣ ਉਹ ਝੋਟੀਆਂ ਲੱਦੀ ਫਿਰਦੇ ਆ ਮੋਟਰਸਾਈਕਲਾਂ ਤੇ। ਮੈਂ ਪਰਸੋਂ ਜੋ ਉੱਤੇ ਦੇਖਿਆ, ਮੈਂ ਵੀਡੀਓ ਬਣਾਉਂਦਾ ਰਹਿ ਗਿਆ। ਅਸੀਂ ਨਾਕੇ ਤੇ ਐ ਖੜੇ ਆ, ਮਤਲਬ ਟਰੱਕ ਆ ਗਿਆ, ਸਾਡੇ ਕੋਲ ਦੀ ਭੁੰਡੇ ਵਾਲਾ ਝੋਟੀ ਲੱਦ ਕੇ ਲੈ ਗਿਆ ਮੋਟਰਸਾਈਕਲ ਤੇ, ਝੋਟੀ ਲੱਦੀ, ਠੀਕ ਹੈ ਕਿ ਨਹੀਂ? ਹੁਣ ਉਹ ਲੱਦੀ ਫਿਰਦੇ ਆ ਝੋਟੀਆਂ ਤੇ ਨਾਕੇ ਤੋਂ ਲੰਘਦੇ ਆਏ ਮੇਲ ਦੇ, ਕਹਿੰਦੇ ਸਾਡਾ ਲੀਗਲ ਆ। ਇਹ ਫਿਰ ਜੱਬਲ ਪੁੱਤਾਂ ਵਾਲੀ ਗੱਲ ਹੀ ਹੋਈ। ਹੁਣ ਟੈਕਸ ਪੇਡ ਗੱਡੀਆਂ ਗਾਲਣ ਲੱਗ ਗਈਆਂ, ਉਹਨਾਂ ਦਾ ਕੰਮ ਘਟ ਗਿਆ, ਠੀਕ ਹੈ ਨਹੀਂ? ਤੇ ਇਦੋਂ ਬਿਹਤਰ ਕੀ ਹੁੰਦਾ? ਇਦੋਂ ਬਿਹਤਰ ਇਹ ਵੀ ਹੋ ਸਕਦਾ ਸੀ ਵੀ ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟੇ ਵਾਲੀ ਗੱਡੀ ਆ, ਗੁਰਕਵਾਲ ਮੈਂ ਵਿਸ਼ੇ ਤੋਂ ਬਦਲ ਰਿਹਾ ਪਰ ਗੱਲ ਕਰਨ ਵਾਲੀ ਆ। ਜੇ ਸਰਕਾਰ ਦੀ ਗੱਲ, ਜੇ ਬਦਲਾਅ ਦੀ ਗੱਲ ਆ, ਜੇ ਸਮਝ ਦੀ ਗੱਲ ਆ ਤੇ ਜੇ ਸੋਚ ਦੀ ਗੱਲ ਹੋਵੇ, ਕੀ ਕੀਤਾ ਜਾ ਸਕਦਾ ਸੀ? ਜਿਹੜੀ ਗੱਡੀ ਅੱਜ ਤੋਂ 6 ਸਾਲ ਪਹਿਲਾਂ ਟੈਕਸ ਟੁੱਟਿਆ ਵਾ, ਕੀ ਉਹ ਬੰਦਾ 6 ਸਾਲਾਂ ਦਾ ਟੈਕਸ ਭਰੂਗਾ? ਨਹੀਂ ਭਰੂਗਾ ਨਾ। ਕੀ ਹੋਊਗਾ? ਉਹ ਗੱਡੀ ਨੂੰ ਚਲਾਊਗਾ 2 ਨੰਬਰ ਚ ਮਗਾਰਾਂ ਮਗੂਰਾਂ ਦੇ ਕੇ, ਜਦੋਂ ਗਲ ਗਈ ਕਬਾੜ ਚ ਜਾਊਗੀ ਨਾ। ਹੁਣ ਜੇ ਇਹ ਹੁੰਦਾ ਵੀ ਸਾਡੀ ਸਰਕਾਰ ਆਈ ਆ ਮੰਨ ਲਓ ਨਵੀਂ,
ਆ ਚੱਕੋ ਜਿੰਨੀਆਂ ਟੁੱਟੀਆਂ ਵੀਆਂ ਇਹਨਾਂ ਦਾ ਟੈਕਸ ਕੀਤਾ ਮਾਫ, ਸਾਲ ਦਾ ਭਰੋ ਤੇ ਲੀਗਲ ਚਲਾਓ। ਹਾਂ ਤਾਂ ਇੱਕ ਸ਼ਹਿਰ ਦੇ ਵਿੱਚ 500 ਗੱਡੀ 700 ਗੱਡੀ ਆਟੋ ਸਭ ਟੈਕਸ ਭਰਦੇ ਨਵੇਂ ਸਿਰੋਂ। ਅਗਲਾ ਐ ਨੰਗਾਂਗੇ ਯਾਰ ਡੀਟੀਓ ਖੋਲਦੀ, ਨਾਲੇ ਰੈਵਨਿਊ ਬਣਦਾ। ਠੀਕ ਹੈ ਕਿ ਨਹੀਂ? ਹੁਣ ਇੱਕ ਗੱਡੀ ਇੱਕ ਸ਼ਹਿਰ ਦੇ ਵਿੱਚ 500 ਗੱਡੀ ਟੈਕਸ ਟੁੱਟੇ ਵਾਲੀ ਆ, ਠੀਕ ਹੈ ਕਿ ਨਹੀਂ? ਤੇ ਜੇ ਉਹ ਗੱਡੀ 5000 ਰੁਪਈਆ ਵੀ ਭਰਦੀ ਆ ਤੇ 25-30 ਲੱਖ ਰੁਪਈਆ ਬਣਦਾ। ਠੀਕ ਹੈ ਕਿ ਨਹੀਂ? 25-30 ਲੱਖ ਨਵੇਂ ਸਿਰੋਂ ਤਾਂ ਆਉਣ ਲੱਗੇ ਸੀ। ਜੇ ਹੁਣ ਤੁਸੀਂ ਕਿਸੇ ਸਿਰ 20 ਸਾਲਾਂ ਦਾ ਟੈਕਸ ਕਢਾਈ ਖੜੇ ਆ, ਹੋਊਗਾ 20 ਲੱਖ ਤੇਰਾ ਬਣਦਾ, ਤੇ ਉਹ ਕਿਹੜਾ ਤੈਨੂੰ ਮਿਲ ਜਾਣਾ? ਆਉਂਦਾ ਵੀ ਨਹੀਂ ਨਾ। ਠੀਕ ਹੈ ਕਿ ਨਹੀਂ? ਤੇ ਜਿੰਨੇ ਆਹ ਸੀਗੇ ਮੋਟਰਸਾਈਕਲਾਂ ਵਾਲੇ, ਨਾਲੇ ਤਾਂ ਇਹ ਬਣਾਉਂਦੇ ਫਿਰਦੇ ਆ ਗੋਡੇ। ਇਹ ਕਿਹੜਾ ਚਲਾਉਣਾ ਸੌਖਾ? ਜੇ ਤੂੰ ਕਵੇਂ ਮੋਟਰਸਾਈਕਲ ਵਾਲਾ ਚਲਾਉਣਾ ਨਹੀਂ ਸੌਖਾ, ਤੇ ਇਹਨਾਂ ਨੇ ਸਾਰਿਆਂ ਨੇ ਟੈਕਸ ਟੁੱਟਿਆਂ ਵਾਲੇ ਆਟੋ ਊਟੋ ਖੜੇ ਖੁੜੇ ਲੈ ਕੇ ਤੇ ਸਾਲ ਦਾ ਭਰ ਕੇ ਚਲਾ ਲੈਣੇ ਸੀ, ਤੇ ਸਾਰੇ ਟੈਕਸ ਨਾਲ ਚੱਲਦੇ ਸੀ। ਇਹ ਹੁੰਦੇ ਆ ਮੱਤ ਵਾਲੀ ਗੱਲ। ਤੇ ਇਹਦੇ ਚ ਸਰਕਾਰ ਦਾ ਲੱਗਣ ਕੀ ਲੱਗਿਆ ਸੀ? ਇਹ ਚ ਸਰਕਾਰ ਨੂੰ ਪੈਸੇ ਦੀ ਕੀ ਲੋੜ ਸੀ? ਸਿਰਫ ਵਿਜ਼ਨ ਦੀ ਲੋੜ ਸੀ, ਮੱਤ ਦੀ ਲੋੜ ਸੀ। ਤੇ ਫਿਰ ਯੱਬਲ ਨਹੀਂ ਤਾਂ ਹੋਰ ਕੀ ਹੈ ਇਹ? ਠੀਕ ਆ, ਗਾਂ ਲੱਗਦਾ ਕੁਝ ਚੰਗਾ ਕਰ ਲੈਣਗੇ। ਦੇਸ਼ ਨੂੰ ਨਾਪਣ ਦਾ ਗੁਰਕਵਾਲ ਇੱਕੋ ਹੀ ਪੈਮਾਨਾ ਹੁੰਦਾ। ਕਿਸੇ ਦੀ ਤਰੱਕੀ ਨੂੰ ਨਾਪਣ ਦਾ ਵੀ ਇੱਕ ਹੀ ਪੈਮਾਨਾ ਹੁੰਦਾ। ਦੇਸ਼ ਨੂੰ ਨਾਪਣਾ ਹੋਵੇ ਕਿ ਉਹ ਤਰੱਕੀ ਵੱਲ ਨੂੰ ਜਾ ਰਿਹਾ ਕਿ ਨਿਘਾਰ ਵੱਲ ਨੂੰ ਜਾ ਰਿਹਾ, ਤਾਂ ਤੁਸੀਂ ਪਿਛਲੇ ਨੇਤਾ ਨੂੰ ਯਾਦ ਕਰੋ। ਜੇ ਤੈਨੂੰ ਉਹ ਮਾੜਾ ਜਿਹਾ ਵੀ ਚੰਗਾ ਲੱਗੇ ਤਾਂ ਸਮਝ ਲੈ ਬੇੜਾ ਗਰਕ ਹੋ ਰਿਹਾ। ਠੀਕ ਹੈ। ਜੇ ਅੱਜ ਮਨਮੋਹਨ ਸਿੰਘ ਦੀਆਂ ਲੋਕ ਪੋਸਟਾਂ ਪਾ ਰਹੇ ਆ ਵੀ ਤੁਹਾਨੂੰ ਮਨਮੋਹਨ ਸਿੰਘ ਘੈਂਟ ਲੱਗਦਾ ਕਿ ਮੋਦੀ ਸਾਹਿਬ ਘੈਂਟ ਲੱਗਦੇ ਆ, ਤੇ ਲੋਕ ਲਿਖੀ ਜਾਂਦੇ ਆ ਮਨਮੋਹਨ ਸਿੰਘ, 99 ਬੰਦੇ ਲਿਖੀ ਜਾਂਦੇ ਆ ਮਨਮੋਹਨ ਸਿੰਘ। ਤੇ ਜੇ ਮਨਮੋਹਨ ਸਿੰਘ ਇੰਨਾ ਹੀ ਚੰਗਾ ਸੀ ਤੇ ਲਾਹਿਆ ਕਾਹਤੋਂ ਬਈ? ਸਹੀ ਹੈ। ਤੁਹਾਨੂੰ ਕਿਹਾ ਕਿਹਨੇ ਸੀ ਲਾਹੋ? ਜੀ। ਗੱਲ ਕੀ ਆ ਕਿ ਉਦੋਂ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ, ਹੋ ਗਿਆ ਉਦੋਂ ਮਾੜਾ, ਤਾਂ ਹੀ ਉਹਦੇ ਹੱਕ 'ਚ ਕਮੈਂਟ ਆਉਂਦੇ ਆ। ਸਹੀ ਹੈ। ਤੇ ਇਹ ਪੈਮਾਨਾ ਹੀ ਆ ਦੇਸ਼ ਨੂੰ ਨਾਪਣ ਦਾ। ਇਹੀ ਪੈਮਾਨਾ ਹੈ ਕਿ ਸੱਜਣਾ, ਸਾਲ ਨੂੰ ਮੇਰੀ ਗੱਲ ਯਾਦ ਰੱਖ ਲਈ ਵੀ ਜਿਵੇਂ ਨਾ ਕਿਸੇ ਬੰਦੇ ਨੇ ਨਾ, ਕੋਈ ਬੰਦੇ ਦਾ ਪਿਓ ਸੀ ਜਮਾਂ ਮਾੜਾ ਬੰਦਾ ਹੈ, ਉਹ ਕਹਿੰਦੇ ਵੀ ਉਹ ਕਹਿੰਦੇ ਕਿਸੇ ਤੋਂ ਪੈਸੇ ਪੂਸੇ ਖੋਹ ਲਿਆ ਕਰੇ, ਸਾਰੀ ਚਰਚਾ ਕਹਿੰਦੇ ਮਰ ਗਿਆ ਬੰਦਾ। ਤੇ ਮੁੰਡਾ ਕਹਿੰਦਾ ਵੀ ਬਾਪੂ ਯਾਰ ਕੋਈ ਵੀ ਆ ਯਾਰ, ਜਿੱਥੇ ਮੈਨੂੰ ਮਿਲਦਾ ਬਾਪੂ ਦਾ ਕਲੰਕ ਬੜਾ ਲੱਗਦਾ ਯਾਰ। ਲੋਕ ਕਹਿੰਦੇ ਯਾਰ ਤੁਹਾਡਾ ਬੁੜਾ ਬੜਾ ਮਾੜਾ ਸੀ ਹੈਂ। ਤੇ ਉਹਨੇ ਬੜੇ ਚੰਗੇ ਚੁੰਗੇ ਕੰਮ ਕੀਤੇ, ਤੇ ਲੋਕ ਉਦੋਂ ਵੀ ਕਹਿਣ ਯਾਰ ਤੂੰ ਦੇਖ ਲੈ ਕਿੱਡਾ ਚੰਗਾ ਹੈ ਯਾਰ, ਬਾਪੂ ਤੇਰਾ ਕਿੱਡਾ ਮਾੜਾ ਸੀ। ਉਹ ਕਹਿੰਦਾ ਚੰਗਾ ਕਿਵੇਂ ਖਵਾਵਾਂ? ਸਿਆਣਾ ਬੰਦਾ ਕਹਿੰਦਾ ਵੀ ਤੂੰ ਪੈਸੇ ਵੀ ਖੋਇਆ ਕਰ, ਚਾਰ ਲਫੇੜੇ ਮਾਰਿਆ ਕਰ ਨਾਲ। ਠੀਕ ਹੈ ਕਿ ਨਹੀਂ? ਉਹਨੇ 5-7 ਨਾਲ ਐ ਕੀਤੀ, ਪੈਸੇ ਵੀ ਖੋਲਿਆ ਕਰੇ, 4 ਮਾਰਿਆ ਕਰੇ ਲਫੇੜੇ। ਤੇ ਲੋਕ ਕਹਿਣ ਲੱਗੇ ਯਾਰ ਇਦੋਂ ਤੇ ਤਾਂ ਬਾਪੂ ਹੀ ਚੰਗਾ ਸੀ। ਠੀਕ ਹੈ ਕਿ ਨਹੀਂ? ਹੁਣ ਜਾਣੀਦਾ ਵੀ ਆਪਾਂ ਇਹ ਕਹਿ ਸਕਦੇ ਆ ਵੀ ਜੇ ਇਹਨਾਂ ਨੂੰ ਮੱਤ ਨਾ ਆਈ ਸੱਜਣਾ, ਤੇ ਇਹਨਾਂ ਨੇ ਕੈਪਟਨ ਸਾਹਿਬ ਬਾਦਲ ਸਾਹਿਬ ਕਹਿਣ ਲਾ ਦੇਣਾ, ਸਾਨੂੰ ਸਾਹਿਬ ਕਹਿਣ ਲਾ ਦੇਣਾ ਜੋ ਮੈਂ ਕਹਿ ਰਿਹਾ। ਠੀਕ ਹੈ ਕਿ ਨਹੀਂ? ਵੀ ਇਹ ਕਹਿਣ ਲਾ ਦੇਣਾ, ਤੇ ਇਹਦੇ ਪਿੱਛੇ ਉਹਨਾਂ ਦੀ ਚੰਗਿਆਈ ਨਹੀਂ ਹੋਣੀ, ਇਹਨਾਂ ਦਾ ਜੱਬਲਪੁਣਾ ਹੋਊਗਾ। ਜਿਹੜੀ ਗੱਲ ਮੈਂ ਮਤਲਬ ਤੁਹਾਨੂੰ ਇੱਕ ਹੋਰ ਕਹਿਣ ਲੱਗਿਆ, ਰਾਜਨੀਤੀ ਨਾਲ ਸੰਬੰਧਿਤ ਹੋਣਾ ਕੀ ਆ।